ਸਾਹਿਬ ਜੀ ਜਾਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਾਲ ਤਰੀ ਗਲੀ ਮੇਰੀ ਆਓ। ਇਤ ਮਾਰਗ ਪੈਰ ਤਰੀਜਾ, ਸਿਰ ਦੀਜਾ ਖਾਣ ਨਾ ਕੀਜਾ। ਉਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਜਿਉ ਤਪਤ ਹੈ ਬਾਰੋ ਬਾਰ, ਤਪ ਤਪ ਖਪਾ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਾਓ ਪੱਕਾ ਰੋਗੀ ਬਿਲ ਲਾਏ। ਜਿਉ ਤਪਤ ਹੈ ਬਾਰੋ ਬਾਰ, ਤਪ ਤਪ ਖਪਾ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਉ ਪੱਕਾ ਰੋਗੀ ਮਿਲ ਲਾਏ। ਬਹੁਤਾ ਬੋਲਣਾ ਚਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ ਜਿਨ ਕਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਦ ਪਵਨ ਆਖਾ ਸਭ ਜਾਏ। ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ ਮੋਹ ਤਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਬਾਪੂ ਗੁਰਚਰਨ ਸਿੰਘ ਜੀ ਸਿਰਫ ਫਤਿਹ ਬੁਲਾ ਕੇ ਨੌਜਵਾਨਾਂ ਦਾ ਜਥਾ ਇੱਥੋਂ ਆਰੰਭ ਕਰਨਗੇ। ਬਾਪੂ ਗੁਰਚਰਨ ਸਿੰਘ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਅਗਵਾਈ ਵਿੱਚ ਲੱਗਿਆ ਕੌਮੀ ਇਨਸਾਫ ਮੋਰਚਾ ਉਹ 'ਚ ਪਹੁੰਚੀ ਸਮੂਹ ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੌਮੀ ਹੱਕਾਂ ਲਈ ਕੌਮੀ ਇਨਸਾਫ ਮੋਰਚਾ ਲੱਗਿਆ ਦਰ ਪਰ ਦਰ ਕੋਈ ਪ੍ਰੋਗਰਾਮ ਦੇਣ ਵਾਸਤੇ ਅੱਜ ਦਾ ਜੋ ਪ੍ਰੋਗਰਾਮ ਹੈ, ਕਿਉਂਕਿ ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ, ਇਸ ਲਈ ਇਹ ਸਰਕਾਰ ਦੇ ਜ਼ੁਲਮ ਨੂੰ ਉਜਾਗਰ ਕਰਨ ਵਾਸਤੇ ਦੁਨੀਆ ਦੇ ਸਾਹਮਣੇ ਰੱਖਣ ਵਾਸਤੇ ਅੱਜ ਅਸੀਂ 31 ਮੈਂਬਰਾਂ ਦਾ ਜਥਾ ਜੋ ਸ਼ਾਂਤਮਈ ਤਰੀਕੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਹੋਇਆ ਮੁੱਖ ਮੰਤਰੀ ਦੀ ਕੋਠੀ ਅੱਗੇ ਜਾ ਕੇ 2 ਘੰਟੇ ਉੱਥੇ ਨਾਮ ਸਿਮਰਨ ਕਰੇਗਾ, ਤਾਂ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਜਾਪ, ਗੁਰਬਾਣੀ ਦਾ ਜਾਪ, ਜਿਸ ਦੀ ਸਰਕਾਰਾਂ ਨੇ ਜਦੋਂ ਵੀ ਬੇਅਬਦੀਆਂ ਹੋਈਆਂ ਉਹਨਾਂ ਦਾ ਇਨਸਾਫ ਨਹੀਂ ਦਿੱਤਾ, ਸੋ ਦੁਨੀਆ ਦੇ ਸਾਹਮਣੇ ਰੱਖਣ ਵਾਸਤੇ ਕਿ ਸਰਕਾਰਾਂ ਜਿੱਥੇ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੀਆਂ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਬਦੀ ਦਾ ਇਨਸਾਫ ਨਹੀਂ ਦੇ ਰਹੀਆਂ। ਸੋ ਇਹਨਾਂ ਦੇ ਜਿਹੜਾ ਪਾਪ ਦਾ ਭਾਂਡਾ ਉਹ ਭੰਨਣ ਵਾਸਤੇ ਅੱਜ ਇੱਕ 31 ਮੈਂਬਰੀ ਜਥਾ ਇੱਥੇ ਤੋਂ ਰਵਾਨਾ ਹੋ ਰਿਹਾ। ਸੋ ਅਸੀਂ ਉਸ ਜਥੇ ਦਾ ਧੰਨਵਾਦ ਕਰਦੇ ਹੋਏ ਉਹਨਾਂ ਨੂੰ ਰਵਾਨਗੀ ਦੇਣੀ ਹੈ। ਜੈਕਾਰੇ ਦੇ ਰੂਪ ਵਿੱਚ ਅਸੀਂ ਉਹਨਾਂ ਨੂੰ ਚੱਲਣ ਦੀ ਰਵਾਨਗੀ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਜਥੇ ਦੀ ਰਵਾਨਗੀ ਤੋਂ ਬਾਅਦ ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਪੰਡਾਲ 'ਚ ਹੀ ਬੈਠੀ ਰਹੇ। ਇੱਥੇ ਉਸੇ ਤਰੀਕੇ ਦੇ ਨਾਲ ਗੁਰਬਾਣੀ, ਕਥਾ, ਕੀਰਤਨ ਜਾਂ ਬੁਲਾਰਿਆਂ ਦੀ ਵਿਚਾਰਾਂ ਉਹ ਚੱਲਦੀਆਂ ਹੀ ਰਹਿਣਗੀਆਂ। ਬਾਕੀ ਸੰਗਤ ਹੈ ਉਹ ਕਿਰਪਾ ਕਰਕੇ ਬੇਨਤੀ ਹੈ ਨਾਲ ਨਾ ਜਾਵੇ। ਜਿਹੜੇ ਵੀਰਾਂ ਦੇ ਨਾਂ ਲਿਖੇ ਹੋਏ ਨੇ ਕੇਵਲ ਉਹ ਜਾਣ, ਬਾਕੀ ਨਾਂ ਲਿਖੇ ਜਾ ਰਹੇ ਨੇ ਬਾਕੀ ਸੰਗਤ ਨੂੰ ਵੀ ਰੋਜ਼ਾਨਾ ਇਸੇ ਤਰੀਕੇ ਦੇ ਨਾਲ ਭੇਜਿਆ ਜਾਵੇਗਾ। ਬੋਲੇ ਸੋ ਨਿਹਾਲ। ਸੋ ਹੁਣ ਸਾਡੇ ਕੋਲੇ ਭਾਈ ਬਲਵਿੰਦਰ ਸਿੰਘ ਜੀ ਭੱਠਲ, ਬਲਵੀਰ ਸਿੰਘ ਭੱਠਲ
ਉਹ ਵੀ ਉਚੇਚੇ ਤੌਰ ਤੇ ਮੋਰਚੇ 'ਚ ਹਾਜ਼ਰੀ ਲਵਾਉਣ ਆਪਣੇ ਜੱਥੇ ਨਾਲ ਪਹੁੰਚੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਉਹ 10 ਕੁ ਮਿੰਟਾਂ ਵਾਸਤੇ ਆਪ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਦਾ ਮਰਦਾਂ ਨੂੰ ਪੂਜਦਾ ਜਗ ਸਾਰਾ, ਮਰਦ ਜੰਮਦੇ ਵਿਰਲੇ ਸੰਸਾਰ ਅੰਦਰ। ਮਰਦ ਵਿੱਚ ਨਹੀਂ ਮਹਿਲਾ ਦੇ ਜਨਮ ਲੈਂਦੇ, ਉਹ ਤੇ ਜੰਮਦੇ ਆਮ ਪਰਿਵਾਰ ਅੰਦਰ। ਹੁੰਦਾ ਵੇਖ ਕੇ ਜ਼ੁਲਮ ਸਹਾਰ ਦੇ ਨਾ, ਉੱਚਾ ਰੱਖਦੇ ਸਦਾ ਕਰਦਾਰ ਅੰਦਰ। ਪੱਠਲ ਸ਼ਾਸਤਰ ਤਾਂ ਮੁੱਲ ਖਰੀਦ ਲਾਂਗੇ, ਜਿਗਰੇ ਵਿਗੜਨਾ ਕਿਸੇ ਬਾਜ਼ਾਰ ਅੰਦਰ। ਵੱਡੇ ਜਿਗਰੇ ਵਾਲਿਆਂ ਦੀ ਕਹਾਣੀ ਏ, ਵੱਡੇ ਜਿਗਰੇ ਵਾਲਿਆਂ ਦਾ ਇਤਿਹਾਸ ਬਣਦਾ ਹੈ। ਵੱਡੇ ਜਿਗਰੇ ਵਾਲਿਆਂ ਦੇ ਤੁਰ ਜਾਣ ਤੋਂ ਬਾਅਦ ਢਾਡੀ ਕਵੀਸ਼ਰ ਉਹਨਾਂ ਦੀਆਂ ਵਾਰਾਂ ਗਾਉਂਦੇ ਨੇ। ਜਿਨ੍ਹਾਂ ਮਰਦਾਂ ਦੀ ਹਰਿਆਈ ਵਾਸਤੇ ਆਪਾਂ ਸਾਰੇ ਇੱਥੇ ਜੁੜ ਕੇ ਬੈਠੇ ਆ, ਉਹ ਵੱਡਿਆਂ ਹਿਰਦਿਆਂ ਵਾਲੇ, ਵੱਡਿਆਂ ਦਿਲਾਂ ਵਾਲੇ ਮਰਦ ਹਨ। ਉਹਨਾਂ ਨੇ ਵੱਡੇ ਕਾਰਨਾਮੇ ਕੀਤੇ। ਕੌਮ ਦੀ ਲੱਥੀ ਹੋਈ ਪੱਗ ਉਹਨਾਂ ਨੇ ਸਿਰ ਤੇ ਰੱਖੀ। ਇਸ ਧਰਤੀ ਉੱਤੇ ਸਾਡੀ ਸਰਕਾਰ ਨੇ, ਸਾਡੇ ਹੀ ਦੇਸ਼ ਦੇ ਸਿਪਾਹੀਆਂ ਨੇ, ਸਾਡੇ ਹੀ ਦੇਸ਼ ਦੇ ਉਹਨਾਂ ਨੌਜਵਾਨਾਂ ਤੇ ਇੰਨਾ ਜ਼ੁਲਮ ਕੀਤਾ ਕਿ ਸਾਡੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਸਿੱਖ ਕੌਮ ਨੂੰ ਇੱਕ ਵੰਗਾਰ ਪਾਈ। ਤੇ ਮੇਰੇ ਕੌਮ ਦੇ ਉਹਨਾਂ ਜਵਾਨਾਂ ਨੇ ਉਹ ਪਾਈ ਭਾਜੀ ਦਾ ਨਿਉਂਦਾ ਸਮੇਂ-ਸਮੇਂ ਤੇ ਤਾਰਿਆ। ਕਿਉਂਕਿ ਸਾਡਾ ਇਤਿਹਾਸ ਇਹ ਗੱਲ ਕਹਿੰਦਾ ਹੈ, ਅਸੀਂ ਭਾਜੀਆਂ ਮੋੜਨਾ ਜਾਣਦੇ ਹਾਂ। ਜਾ ਕੇ ਪੁੱਛ ਲਓ ਮੁਗਲ ਦਰਬਾਰ ਕੋਲੋਂ, ਜੇਕਰ ਫੇਰ ਵੀ ਕਿਸੇ ਨੂੰ ਸ਼ੱਕ ਹੋਵੇ, ਪੁੱਛ ਵੇਖਿਓ ਡਾਇਰ ਪਰਿਵਾਰ ਕੋਲੋਂ। ਮੈਂ ਦਾਸ ਬਲਬੀਰ ਸਿੰਘ ਪੱਠਲ, ਜਿੱਥੇ ਕੌਮ ਨੇ ਮੈਨੂੰ ਢਾਡੀ ਹੋਣ ਦਾ ਮਾਣ ਦਿੱਤਾ ਹੈ, ਤੇ ਉੱਥੇ ਆਪਣੇ ਨਗਰ ਦੇ ਜ਼ਿੰਮੇਵਾਰੀ ਦਾ ਮਾਣ ਵੀ ਦਿੱਤਾ ਹੈ। ਅੱਜ ਮੈਂ ਆਪਣੀ ਗ੍ਰਾਮ ਪੰਚਾਇਤ ਪੱਠਲ ਭਾਈਕੇ ਵੱਲੋਂ ਆਪਣੇ 10 ਸਿੰਘਾਂ ਦਾ ਜਥਾ ਲੈ ਕੇ 4 ਦਿਨ ਤੋਂ ਇੱਥੇ ਆਏ ਹੋਏ ਆ, ਔਰ ਢਾਡੀ ਹੋਣ ਦੇ ਨਾਂ ਤੇ, ਪ੍ਰਚਾਰਕ ਹੋਣ ਦੇ ਨਾਂ ਤੇ ਸਟੇਜ ਤੇ ਹਾਜ਼ਰੀ ਲਵਾਉਣ ਦਾ ਮਨ ਸੀ। ਆਓ ਸਾਧ ਸੰਗਤ, ਮੈਂ ਅਗਲੀ ਵਾਰ ਜਦੋਂ ਆਵਾਂਗਾ ਆਪਣੇ ਢਾਡੀ ਜਥੇ ਨਾਲ ਆਵਾਂਗਾ। ਉਹਨਾਂ ਸੂਰਬੀਰ ਯੋਧਿਆਂ ਦੀ ਕਹਾਣੀ ਢਾਡੀ ਵਾਰਾਂ ਦੇ ਰੂਪ ਵਿੱਚ ਕਹਾਂਗਾ। ਮੈਂ ਅੱਜ ਬਾਪੂ ਜੀ ਹੋਣਾ ਨੂੰ ਕਿਹਾ ਹੈ ਕਿ ਉਹਨਾਂ ਸੂਰਮਿਆਂ ਦਾ ਜਿਹੜਾ ਜੀਵਨ ਹੈ ਉਹ ਮੈਨੂੰ ਅੱਜ ਲਿਖਤੀ ਰੂਪ ਵਿੱਚ ਦੇ ਦਿਓ। ਉਹਨਾਂ ਜਿਗਰਿਆਂ ਦੀ ਕਹਾਣੀ ਪੜਾਂਗੇ ਤੇ ਅੱਖਾਂ 'ਚੋਂ ਅਥਰੂ ਆ ਜਾਂਦੇ ਨੇ, ਕਈ ਵਾਰ ਦਿਲ ਆਸ਼ਾ ਸ਼ਿਕਾਰ ਉੱਠਦਾ ਹੈ। ਆਓ ਮੈਂ ਕਵਿਤਾ ਦੇ ਬੋਲ ਕਹਿਣ ਲੱਗਾ। ਜਿਗਰੇ ਦਾ ਮਿਲਣ ਬਾਜ਼ਾਰੋਂ, ਸ਼ਾਸਤਰ ਤਾਂ ਮਿਲਦੇ ਨੇ। ਘਰ ਛੱਡ ਕੇ ਬਣ ਨਾ ਖਾੜਕੂ, ਸੌਖੀ ਕੋਈ ਗੱਲ ਨਹੀਂ। ਚੱਬਣਾ ਅੱਕ ਪੈਂਦਾ ਮਸਲਾ, ਹੁੰਦਾ ਜਦ ਹੱਲ ਨਹੀਂ। ਚੱਬਣਾ ਅੱਕ ਪੈਂਦਾ ਮਸਲਾ, ਹੁੰਦਾ ਜਦ ਹੱਲ ਨਹੀਂ। ਦੇਸ਼ ਨਾਲ ਮੱਥਾ ਲਾਉਣਾ ਵੱਡੇ ਕੰਮ ਦਿਲ ਦੇ ਨੇ। ਸ਼ਾਸਤਰ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਨੇ। ਸ਼ਾਸਤਰ ਤਾਂ ਮਿਲਣ ਬਾਜ਼ਾਰੋਂ। ਸਿੱਖਾਂ ਤੇ ਜ਼ੁਲਮ ਕਮਾਇਆ ਦੇਸ਼ ਦੀ ਇੰਦਰਾ ਰਾਣੀ। ਉਹਦੇ ਘਰ ਅੰਦਰ ਜਾ ਕੇ ਕਰਨੀ ਪਈ ਖਤਮ ਕਹਾਣੀ। ਭਾਜੀ ਦਾ ਨਿਉਂਦਾ ਪਾਉਣਾ, ਭਾਜੀ ਦਾ ਨਿਉਂਦਾ ਪਾਉਣਾ। ਕੰਮ ਨਾ ਢਿੱਲਦੇ ਨੇ। ਸ਼ਾਸਤਰ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਨੇ। ਸ਼ਾਸਤਰ ਤਾਂ ਮਿਲਣ ਬਾਜ਼ਾਰੋਂ। ਪੂਨੇ ਜਾ ਬਦਲਾ ਲੈਣਾ। ਪ੍ਰਬੰਧਕਾਂ ਵੱਲੋਂ ਸੰਗਤ ਨੂੰ ਬੇਨਤੀ ਹੈ ਕਿ ਸੰਗਤ ਅੱਗੇ ਆ ਕੇ ਬੈਠੇ। ਸਟੇਜ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਸੰਗਤ ਨੂੰ ਕਿ ਸੰਗਤ ਪਿੱਛੇ ਬਹਿ ਰਹੀ ਹੈ,
ਥੋੜੀ ਜਿਹੀ ਧੁੱਪ ਦੀ ਜ਼ਰੂਰਤ ਆ, ਜ਼ਰੂਰ ਧੁੱਪ ਲਓ ਤੇ ਪ੍ਰਬੰਧਕਾਂ ਦੀ ਬੇਨਤੀ ਨੂੰ ਪ੍ਰਵਾਨ ਕਰੋ। ਪੂਨੇ ਜਾ ਬਦਲਾ ਲੈਣਾ ਕੰਮ ਦਲੇਰਾਂ ਦੇ, ਫਾਂਸੀ ਦੇ ਰੱਸੇ ਗਲ ਵਿੱਚ ਪੈ ਗਏ ਸੀ ਸ਼ੇਰਾਂ ਦੇ, ਵੇਖ ਕੇ ਮੌਤ ਨੂੰ ਚਿਹਰੇ ਕਿ ਲਾਲ ਕਿਲ੍ਹੇ ਵੇਖ ਕੇ ਮੌਤ ਨੂੰ ਚਿਹਰੇ ਫੁੱਲਾਂ ਵਾਂਗ ਖਿਲਦੇ ਐ, ਸ਼ਾਸਤਰ ਤਾਂ ਮਿਲਣ ਬਾਜ਼ਾਰੋਂ ਜਿਗਰੇ ਨਾ ਮਿਲਦੇ ਐ, ਸ਼ਾਸਤਰ ਤਾਂ ਮਿਲਣ ਬਾਜ਼ਾਰੋਂ। ਪੜ੍ਹ ਕੇ ਤਵਾਰੀਖ ਵੇਖ ਲਓ ਕਲਗੀਧਰ ਸ਼ੇਰਾਂ ਦੀ, ਪੜ੍ਹ ਕੇ ਤਵਾਰੀਖ ਵੇਖ ਲਓ ਕਲਗੀਧਰ ਸ਼ੇਰਾਂ ਦੀ, ਦੁਨੀਆ ਤੇ ਚਰਚਾ ਹੁੰਦੀ ਮਰਦ ਦਲੇਰਾਂ ਦੀ, ਪੱਠਲ ਕੈ ਸ਼ੇਰ ਮਰਦਨਾ ਪੱਠਲ ਕੈ ਸ਼ੇਰ ਮਰਦਨਾ, ਬਚਨਾ ਤੋਂ ਜਿਨ੍ਹਾਂ ਦੀ ਰਿਹਾਈ ਦੀ ਮੰਗ ਕਰ ਰਹੇ ਆ ਉਹਨਾਂ ਦੇ ਬੜੇ ਵੱਡੇ ਜਿਗਰੇ ਸੀ, ਬੜੇ ਵੱਡੇ ਉਹਨਾਂ ਦੇ ਹੌਸਲੇ ਸੀ। ਤੁਸੀਂ ਜਾਣਦੇ ਜੇ ਜਦੋਂ ਉਹਨਾਂ ਨੇ ਜੇਲ੍ਹ ਦੇ ਵਿੱਚ ਸੁਰੰਗ ਪੁੱਟੀ, ਮੇਰੇ ਨਾਲ ਸਰਦਾਰ ਕਰਤਾਰ ਸਿੰਘ ਜੀ ਆਏ ਨੇ, ਰਾਤ ਅਸੀਂ ਬੈਠੇ ਵਿਚਾਰ ਕਰ ਰਹੇ ਸਾਂ, ਪੁੱਛ ਰਿਹਾ ਸੀ ਉਹਨਾਂ ਨੂੰ, ਉਹ ਕਹਿੰਦੇ ਇੱਕ ਵਾਰ ਸੁਰੰਗ ਪੁੱਟ ਲਈ ਤੇ ਜਾ ਕੇ ਜਿੱਥੇ ਪਾਣੀ ਦੀ ਸਪਲਾਈ ਸੀ ਉਹਨੂੰ ਟੱਚ ਕਰ ਗਈ, ਪਾਣੀ ਲੀਕ ਹੋ ਗਿਆ। ਇਹਨਾਂ ਮਰਦਾਂ ਨੇ ਇੱਕਦਮ ਜਿਹੜੀ ਜਗ੍ਹਾ ਤੋਂ ਪੁੱਟਿਆ ਸੀ ਉਹਨੂੰ ਫੇਰ ਪੂਰ ਕੇ ਜਗ੍ਹਾ ਨੂੰ ਕਰੜੀ ਕਰਕੇ ਇੱਕ ਵਾਰ ਜੇਲ੍ਹ ਕਰਮਚਾਰੀਆਂ ਨੂੰ ਭਾਜੜ ਪੈ ਗਈ, ਜਦੋਂ ਢਿੱਗਾਂ ਡਿੱਗੀਆਂ ਪਈਏ ਕੀ ਬਣ ਗਿਆ, ਇਹਨਾਂ ਦੀਆਂ ਬੈਰਕਾਂ ਬਦਲੀਆਂ, ਪਰ ਇਹਨਾਂ ਨੇ ਮਿੱਥੇ ਨਿਸ਼ਾਨੇ ਤੇ ਪਹੁੰਚਣ ਵਾਸਤੇ ਇੰਨੀ ਵੱਡੀ ਜਦੋਜਹਿਦ ਕੀਤੀ, ਇੰਨੀ ਲੰਮੀ ਸੁਰੰਗ ਪੁੱਟੀ, ਕਿਵੇਂ ਉਹਨਾਂ ਨੇ ਆਪਣੇ ਹੱਥਾਂ ਤੇ ਉੱਥੋਂ ਤੋੜੇ ਬੋਰੀਆਂ ਲੈ ਕੇ ਚੜਾ ਕੇ ਪੈਰਾਂ ਤੇ ਚੜਾ ਕੇ ਜੇਲ੍ਹ ਨੂੰ ਟੱਪਿਆ ਔਰ ਆ ਕੇ ਕੌਮੀ ਸੰਘਰਸ਼ ਵਿੱਚ ਕੁੱਦ ਪਏ। ਇਹਨਾਂ ਦੀ ਬੜੀ ਵੱਡੀ ਦਾਸਤਾਨ ਹੈ, ਮੈਂ ਯਤਨ ਕਰਾਂਗਾ ਜਦੋਂ ਦੁਬਾਰਾ ਆਵਾਂ ਆਪਣੇ ਜਥੇ ਨਾਲ, ਇਹ ਜਿਹੜੀ ਸਾਰੀ ਕਹਾਣੀ ਹੈ, ਇਹ ਜਿਹੜਾ ਸਾਰਾ ਇਤਿਹਾਸ ਹੈ, ਇਹਨੂੰ ਢਾਡੀ ਵਾਰਾਂ ਦੇ ਰੂਪ ਵਿੱਚ ਲਿਖ ਕੇ ਆਪ ਸੰਗਤਾਂ ਦੇ ਸਨਮੁਖ ਰੱਖਣ ਦਾ ਮੈਂ ਯਤਨ ਕਰਾਂਗਾ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਫਤਿਹ ਬੁਲਾਉਣੀ ਚਾਹੁੰਦਾ। ਸਟੇਜ ਸੈਕਟਰੀ ਸਾਹਿਬ ਨੇ ਜਿਹੜਾ ਸਮਾਂ 10 ਮਿੰਟ ਦਿੱਤਾ ਸੀ ਹੋ ਗਿਆ, ਸੋ ਆਓ ਹੁਣ ਠੀਕ ਹੈ ਜੀ, ਹੁਕਮ ਹੋ ਗਿਆ ਵੀ ਇੱਕ ਕਵਿਤਾ ਹੋਰ ਤੁਸੀਂ ਪੜ੍ਹੋ। ਆਓ ਸਾਧ ਸੰਗਤ ਜੀ, ਮੈਂ ਕਵਿਤਾ ਪੜ੍ਹਨ ਲੱਗਾ ਇੱਕ ਹੋਰ। ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈ, ਇਹਨਾਂ ਸਿੰਘਾਂ ਦਾ ਇਹਨਾਂ ਤੇ ਇਲਜ਼ਾਮ ਹੈ ਕਿ ਇਹਨਾਂ ਨੇ ਬੇਅੰਤੇ ਨੂੰ ਮਾਰਿਆ। ਉਹਨੂੰ ਕਿਉਂ ਮਾਰਿਆ? ਕਿਉਂਕਿ ਉਹਨੇ ਜ਼ੁਲਮ ਇਹਨੇ ਕੀਤੇ, ਸਾਡੇ ਸਿੱਖਾਂ ਦੇ ਬੱਚੇ ਘਰਾਂ ਚੋਂ ਚੁੱਕ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਸੈਂਕੜੇ ਜਵਾਨਾਂ ਦੀਆਂ ਸ਼ਹੀਦੀਆਂ ਕਰਾਈਆਂ, ਔਰ ਬਜ਼ੁਰਗਾਂ ਦਾ ਲਿਹਾਜ਼ ਨਹੀਂ ਕੀਤਾ, ਮਾਤਾਵਾਂ ਦਾ ਲਿਹਾਜ਼ ਨਹੀਂ ਕੀਤਾ, ਭੈਣਾਂ ਦਾ ਲਿਹਾਜ਼ ਨਹੀਂ ਕੀਤਾ। ਸਾਧ ਸੰਗਤ, ਜਿਨ੍ਹਾਂ ਨੇ ਇਹ ਕੁਰਬਾਨੀ ਕੀਤੀ, ਆਪਣੇ ਭਰਾਵਾਂ ਦਾ ਬਦਲਾ ਲਿਆ, ਉਹਨਾਂ ਨੂੰ ਅੱਤਵਾਦੀ ਆਖਿਆ ਜਾਂਦਾ ਹੈ। ਜਿਨ੍ਹਾਂ ਨੇ ਸਿੱਖਾਂ ਦੇ ਕਤਲ ਕੀਤੇ, ਦਿੱਲੀ ਦੇ ਅੰਦਰ ਕਤਲੇਆਮ ਹੋਇਆ ਹੈ, ਕਤਲ ਕਰਨ ਵਾਲੇ ਕਾਤਲ ਵਜ਼ੀਰੀਆਂ ਮਾਣਦੇ ਨੇ, ਉਹ ਕੁਰਸੀਆਂ ਤੇ ਬੈਠਦੇ ਨੇ। ਮੈਂ ਆਪਣੀ ਕਲਮ ਨਾਲ ਲਿਖਣ ਦਾ ਯਤਨ ਕੀਤਾ ਹੈ। ਸਜ਼ਾ ਭਾਵੇਂ ਪੂਰੀ ਹੋ ਗਈ, ਸਿੰਘ ਅਜੇ ਵੀ ਜੇਲਾਂ ਦੇ ਵਿੱਚ ਤਾੜੇ, ਸ਼ਰੇਆਮ ਉਹ ਘੁੰਮਦੇ ਟਹਿਰ ਪਾ ਕੇ ਜਿਨ੍ਹਾਂ ਨੇ ਸਿੱਖ ਸਾੜੇ, ਸ਼ਰੇਆਮ ਉਹ ਘੁੰਮਦੇ ਟਹਿਰ ਪਾ ਕੇ ਜਿਨ੍ਹਾਂ ਨੇ ਸਿੱਖ ਸਾੜੇ। ਦੇਸ਼ ਦੀ ਆਜ਼ਾਦੀ ਵਾਸਤੇ ਸਿੰਘਾਂ ਹੱਦੋਂ ਵੱਧ ਕੀਤੀ ਕੁਰਬਾਨੀ, ਪੱਲੇ ਸਾਡੇ ਪਿਆ ਕੱਖ ਨਾ, ਅਸੀਂ ਆਪਣੀ ਮਰਾ ਲਈ ਜਵਾਨੀ। ਜੇਤੂ ਅਸੀਂ ਦੁਨੀਆ ਦੇ, ਪਰ ਆਪਣੇ ਮੁਲਕ ਵਿੱਚ ਹਾਰੇ। ਸਜ਼ਾ ਭਾਵੇਂ ਪੂਰੀ ਹੋ ਗਈ, ਸਿੰਘ ਅਜੇ ਵੀ ਜੇਲਾਂ ਦੇ ਵਿੱਚ ਤਾੜੇ, ਸ਼ਰੇਆਮ ਉਹ ਘੁੰਮਦੇ। ਉਹਨਾਂ ਵਿੱਚ 799 ਕੱਲੇ ਸਿੱਖ ਸਨ, ਉਹਨਾਂ ਵਿੱਚ 799 ਕੱਲੇ ਸਿੱਖ ਸਨ।
799 ਇਕੱਲੇ ਸਿੱਖਾਂ ਦੀਆਂ ਲਾਸ਼ਾਂ ਤੇ ਬਾਕੀ ਸਾਰੇ ਧਰਮਾਂ ਦੀਆਂ ਮਿਲਾ ਕੇ 1302 ਲਾਸ਼ਾਂ। ਉਥੇ ਕੌਣ ਸੀ ਜਿਹੜਾ ਲਾਸ਼ਾਂ ਵੇਖ ਕੇ ਇੱਕ ਪਰਨ ਕਰਦਾ? ਉਹ ਇੱਕ ਸਰਦਾਰ ਸੀ। ਉਹਨੇ ਪਰਨ ਕਰ ਲਿਆ, ਜਦ ਤੱਕ ਇਹ ਡੁੱਲੇ ਹੋਏ ਲਹੂ ਦਾ ਬਦਲਾ ਨਹੀਂ ਲੈਂਦਾ ਚੈਨ ਨਾਲ ਨਹੀਂ ਬੈਠਾਂਗਾ। ਸਾਧ ਸੰਗਤ, ਉਹ ਮਰਦ 21 ਸਾਲ ਉਸ ਜ਼ਾਲਮ ਦੀ ਤਲਾਸ਼ ਵਿੱਚ ਤੁਰਿਆ। ਉਸਨੇ ਦੁਸ਼ਮਣ ਨੂੰ ਲੱਭ ਕੇ 21 ਸਾਲਾਂ ਬਾਅਦ ਲੰਡਨ ਜਾ ਕੇ ਮਾਰਿਆ। ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੇ ਗਲਾਂ ਵਿੱਚ ਫਾਂਸੀ ਦੇ ਰੱਸੇ ਪਵਾਏ, ਉਹ ਅੱਤਵਾਦੀ ਹੋ ਗਏ। ਦੇਸ਼ ਆਜ਼ਾਦ ਹੋ ਗਿਆ। ਸਾਡੇ ਆਗੂਆਂ ਨੇ ਹਿੰਦੁਸਤਾਨ 'ਚ ਰਹਿਣਾ ਮੰਨ ਲਿਆ। ਥੋੜੇ ਦਿਨਾਂ ਦੇ ਬਾਅਦ ਇੱਕ ਸਾਨੂੰ ਖਿਤਾਬ ਮਿਲਿਆ ਜਰੈਮ ਪੇਸ਼ਾ ਕੌਮ ਦਾ। ਉਹ ਕਲੰਕ ਅੱਜ ਤੱਕ ਸਰਕਾਰ ਦੇ ਰਿਕਾਰਡ ਵਿੱਚ ਸਾਡੇ ਮੱਥੇ ਤੇ ਹੈ। ਕਿਸੇ ਆਗੂ ਨੇ ਅੱਜ ਤੱਕ ਪਈ ਬਰਬਾਦੀ ਅੱਤਵਾਦੀ ਆਖ ਆਖ ਕੇ ਲੱਖਾਂ ਸਿੰਘ ਸਰਕਾਰ ਨੇ ਮਾਰੇ। ਸ਼ਰੇਆਮ ਉਹ ਘੁੰਮਦੇ ਟਹਿਰ ਪਾ ਕੇ ਜਿਨ੍ਹਾਂ ਨੇ ਸਿੱਖ ਸਾੜੇ। ਸਜ਼ਾ ਭਾਵੇਂ ਪੂਰੀ ਹੋ ਗਈ, ਸਿੰਘ ਅਜੇ ਵੀ ਜੇਲਾਂ ਦੇ ਵਿੱਚ ਤਾੜੇ। ਮੰਗਿਆ ਨਹੀਂ ਹੱਕ ਮਿਲਦੇ, ਇਕੱਠੇ ਹੋ ਕੇ ਕਰ ਲਓ ਵਿਚਾਰਾਂ। ਸਾਧ ਸੰਗਤ, ਮੰਗਿਆ ਕਦੇ ਖੈਰ ਕਿਸੇ ਨੇ ਝੋਲੀ 'ਚ ਨਹੀਂ ਪਾਈ। ਜਦੋਂ ਵੀ ਹੱਕ ਲੈਣੇ ਪਏ ਉਦੋਂ ਤਲਵਾਰ ਨਾਲ ਲੈਣੇ ਪੈਣੇ ਆ। ਸਾਧ ਸੰਗਤ, ਮੰਗਿਆ ਖੈਰ ਝੋਲੀ ਵਿੱਚ ਨਹੀਂ ਪੈਂਦੀ। ਸਾਨੂੰ ਉਦੋਂ ਹੀ ਕੁਝ ਮਿਲਦਾ ਜਦੋਂ ਅਸੀਂ ਆਪਣਾ ਹੱਥ ਵਿਖਾਉਨੇ ਆ। ਆ ਪਿਛਲਾ ਸੰਘਰਸ਼ ਦਿੱਲੀ ਵਿੱਚ ਲੜਿਆ, ਸਰਕਾਰ ਮੰਨਦੀ ਸੀ ਨਹੀਂ ਮੰਨਦੀ ਸੀ। ਜਦੋਂ ਤੁਸੀਂ ਤੁਰੇ, ਬੈਰੀਗੇਡ ਪੁੱਟੇ, ਦਿੱਲੀ ਦੇ ਸਾਰੇ ਬਾਰਡਰ ਬੰਦ ਕਰਕੇ ਬਹਿ ਗਏ। ਜਦੋਂ ਸਰਕਾਰ ਨੇ ਵੇਖਿਆ ਇਹਨਾਂ ਦਾ ਲੰਗਰ ਨਹੀਂ ਮੁੱਕਣਾ, ਇਹਨਾਂ ਦੇ ਜਥੇ ਆਉਂਦੇ ਰਹਿਣੇ ਨੇ। ਉਹ ਸਮਾਂ ਸਾਡੇ ਤੇ ਪਹਿਲਾਂ ਵੀ ਗੁਜ਼ਰਿਆ। ਸਾਡੇ ਆਗੂਆਂ ਨੇ ਆਪਣੀ ਆਪਣੀ ਡਫਲੀ ਵਜਾਈ, ਪਰ ਫਿਰ ਜਦੋਂ ਇਕੱਠੇ ਹੋਏ ਫਿਰ ਸਿੱਖ ਰਾਜ ਕਾਇਮ ਵੀ ਹੋ ਗਿਆ। ਇਸ ਲਈ ਖੀਰਲਾ ਬੰਦ ਕਹਿ ਕੇ ਮੈਂ ਫਤਿਹ ਬੁਲਾਦਾ। ਮੰਗਿਆ ਨਹੀਂ ਹੱਕ ਮਿਲਦੇ, ਇਕੱਠੇ ਹੋ ਕੇ ਕਰ ਲੋ ਵਿਚਾਰਾਂ। ਸਿੱਖ ਕੌਮ ਰਹਿਣ ਨਹੀਂ ਦੇਣੀ, ਇਹ ਸੋਚਦੀਆਂ ਨੇ ਸਰਕਾਰਾਂ। ਇੱਕ ਮੁੱਠ ਹੋਵੋ ਖਾਲਸਾ, ਕਲਮ ਭੱਠਲ ਦੀ ਇਹੋ ਪ੍ਰਚਾਰੇ। ਸ਼ਰੇਆਮ ਉਹ ਘੁੰਮਦੇ ਟਹਿਰ ਪਾ ਕੇ ਜਿਨ੍ਹਾਂ ਨੇ ਸਿੱਖ ਸਾੜੇ। ਸਜ਼ਾ ਭਾਵੇਂ ਪੂਰੀ ਹੋ ਗਈ, ਸਿੰਘ ਅਜੇ ਵੀ ਜੇਲਾਂ ਦੇ ਵਿੱਚ ਤਾੜੇ। ਸਜ਼ਾ ਭਾਵੇਂ ਪੂਰੀ ਹੋ ਗਈ, ਸਿੰਘ ਅਜੇ ਵੀ ਜੇਲਾਂ ਦੇ ਵਿੱਚ ਤਾੜੇ। ਇਹਨਾਂ ਬੇਨਤੀਆਂ ਨਾਲ ਦਾਸ ਦੀਆਂ ਭੁੱਲਾਂ ਦਾਸ ਦੀ ਝੋਲੀ ਵਿੱਚ ਪਾਉਣੀਆਂ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਧੰਨਵਾਦੀ ਹਾਂ ਭੱਠਲ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਵਾਰਾਂ ਰਾਹੀਂ ਸਾਡੇ ਸ਼ਹੀਦਾਂ ਦੀ ਗੱਲਾਂ ਨੇ, ਬੰਦੀ ਸਿੰਘਾਂ ਦੀ ਵਿਚਾਰਾਂ ਨੇ, ਉਹਨਾਂ ਦਾ ਇਤਿਹਾਸ ਹੈ ਉਹ ਦੱਸਿਆ। ਅਸੀਂ ਧੰਨਵਾਦੀ ਹਾਂ। ਸੋ ਇੱਕ ਲੰਗਰ ਪ੍ਰਬੰਧਕ ਕਮੇਟੀ ਵੱਲੋਂ ਹੁਕਮ ਹੋਇਆ ਕਿ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਲੰਗਰ ਦੇ ਵਿੱਚ ਕੋਈ ਵੀ ਸਾਧਨ ਹੈ, ਜਿਵੇਂ ਕਿ ਮੋਟਰਸਾਈਕਲ ਹੈ, ਕਾਰ ਹੈ ਜਾਂ ਕੋਈ ਹੋਰ ਸਾਧਨ ਹੈ, ਉਹ ਕਿਰਪਾ ਕਰਕੇ ਲੈ ਕੇ ਨਾ ਆਇਆ ਜਾਵੇ। ਜੇ ਕਿਤੇ ਲੈ ਕੇ ਜਾਣਾ, ਪਹਿਲਾਂ ਉਹਨਾਂ ਨਾਲ ਸਲਾਹ ਵਿਚਾਰ ਕਰਨੀ ਹੈ, ਤਾਂ ਹੀ ਅੱਗੇ ਲੈ ਕੇ ਜਾਣਾ। ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਸਾਧਨ ਹੈ ਲੰਗਰ ਦੇ ਵਿੱਚ ਆਪਾਂ ਨਾ ਲੈ ਕੇ ਜਾਈਏ। ਪਿੰਡ ਹਮੀਦੀ, ਜ਼ਿਲ੍ਹਾ ਮਾਨਸਾ, ਉੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪਿੰਡ ਦੀ ਸਮੁੱਚੀ ਸੰਗਤ ਵੱਲੋਂ 2 ਬੱਸਾਂ ਇਸ ਮੋਰਚੇ 'ਚ ਉਹ ਭਰ ਕੇ ਲੈ ਕੇ ਆਏ ਨੇ। ਪਿੰਡ ਹਮੀਦੀ ਦਾ ਅਸੀਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੁਲਦੀਪ ਸਿੰਘ
ਗੁਰੂ ਮਾਨਿਓ ਗ੍ਰੰਥ ਸੇਵਾ ਸੁਸਾਇਟੀ ਲਾਲੜੂ, ਇਹ ਵੀ ਸਿੰਘ ਕਈ ਦਿਨਾਂ ਤੋਂ ਆਪਣੇ ਜਥੇ ਨਾਲ ਇੱਥੇ ਲਗਾਤਾਰ ਹਾਜ਼ਰੀ ਭਰ ਰਹੇ ਨੇ। ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਨਰਿੰਦਰ ਸਿੰਘ ਜੀ ਸ਼੍ਰੀ ਹਜੂਰ ਸਾਹਿਬ ਵਾਲੇ, ਉਹ ਵੀ ਇੱਥੇ ਪਹੁੰਚ ਗਏ ਨੇ। ਉਹਨਾਂ ਦੇ ਨਾਲ ਬਾਬਾ ਲੀਡਰ ਸਿੰਘ ਜੀ, ਬਾਬਾ ਜੈ ਸਿੰਘ ਜੀ, ਮਹਿਮਦੀਵਾਲ ਡੇਰਾ ਬਾਬਾ ਸ਼੍ਰੀ ਚੰਦ, ਬਾਬਾ ਸੁਲੱਖਣ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ। ਸੋ ਇਹਨਾਂ ਮਹਾਂਪੁਰਸ਼ਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਉਹ ਬਹੁਤ ਵੱਡੇ ਕਾਫਲੇ 'ਚ ਆਏ ਨੇ, ਉਹਨਾਂ ਦਾ ਇੱਥੇ ਪਹੁੰਚਣ ਦੇ ਆਪਾਂ ਜਕਾਰਾ ਲਗਾ ਕੇ ਗਜਾ ਕੇ ਸਵਾਗਤ ਵੀ ਕਰਦਾ। ਬੋਲੇ ਸੋ ਨਿਹਾਲ। ਸੋ ਜ਼ਿਲ੍ਹਾ ਮਾਨਸਾ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਬੱਸ ਭਰ ਕੇ ਲੈ ਕੇ ਆਈ ਹੈ ਸੰਗਤ ਜ਼ਿਲ੍ਹਾ ਮਾਨਸਾ ਤੋਂ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਜ਼ਿਲ੍ਹਾ ਮਾਨਸਾ ਦੀ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਸੋ ਹੁਣ ਗੁਰਬਾਣੀ ਅਖੰਡ ਬਾਣੀ ਚੈਨਲ ਦੇ ਸੰਚਾਲਕ ਭਾਈ ਪ੍ਰੀਤ ਸਿੰਘ ਜੀ ਸੈਣੀ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ। ਕੇਵਲ 5 ਮਿੰਟਾਂ ਵਾਸਤੇ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਉਹਨਾਂ ਤੋਂ ਪਹਿਲਾਂ 1 ਮਿੰਟ ਵਾਸਤੇ ਭਾਈ ਭੁਪਿੰਦਰ ਸਿੰਘ ਜੀ ਭਲਵਾਨ ਜਰਮਨੀ, ਉਹ ਸੰਗਤਾਂ ਲਈ ਕੁਝ ਬੇਨਤੀਆਂ ਕਰਨਾ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਹੋ ਜੋ ਦੂਰੋਂ ਨੇੜੋਂ ਚੱਲ ਕੇ ਗੁਰੂ ਆਸ਼ੇ ਅਨੁਸਾਰ ਕੌਮੀ ਇਨਸਾਫ ਮੋਰਚੇ ਵਿੱਚ ਆਪਣਾ ਯੋਗਦਾਨ ਬੜੇ ਹਵਾ ਕੇ ਪਾ ਰਹੇ ਹੋ। ਸੋ ਬੜੇ ਹੀ ਐਨ ਵਧੀਆ ਤਰੀਕੇ ਦੇ ਨਾਲ ਜੋ ਇਨਸਾਫ ਮੋਰਚਾ ਉਹ ਚੱਲ ਰਿਹਾ ਵਾ। ਇੱਕ ਜ਼ਰੂਰੀ 1-2 ਬੇਨਤੀਆਂ ਸੀ ਆਪਾਂ ਆਪਣੇ ਵਾਸਤੇ ਕਰਨੀਆਂ ਨੇ ਵੀ ਜਿਹੜੇ ਸਿੰਘ ਚਾਹੇ ਜਿਹੜੇ ਇੱਥੇ ਜਿਹੜੇ ਰਿਹਾਇਸ਼ ਜਿਨ੍ਹਾਂ ਵੀਰਾਂ ਨੇ ਕੀਤੀ ਆ, ਜਿਹੜੇ ਇੱਥੇ ਲਗਾਤਾਰ ਕੰਟੀਨਿਊ ਰਾਤ ਰਹਿ ਰਹੇ ਆ, ਤੇ ਉਹਨਾਂ ਦੀ ਸੁਵਿਧਾ ਵਾਸਤੇ ਅੱਜ ਆਪਾਂ ਜਿਹੜੀ ਬੇਗਮਪੁਰਾ ਇੰਟਰਨੈਸ਼ਨਲ ਸੁਸਾਇਟੀ ਆ ਫਰਾਂਸ ਵੱਲੋਂ, ਉਹਨਾਂ ਵੱਲੋਂ ਆਪਣੇ ਵਸੀਲਿਆਂ ਦੇ ਰਾਹੀਂ ਲਗਾਤਾਰ ਕਦੀ ਕਿਸੇ ਢੰਗ ਦੇ ਨਾਲ ਕਿਸੇ ਉਹ ਆਪਣਾ ਸਹਿਯੋਗ ਕਰ ਰਹੇ ਆ। ਅੱਜ ਉਹ ਮੇਰੇ ਨਾਲ ਵੀਰ ਉੱਥੋਂ ਪਹੁੰਚੇ ਨੇ। ਉਹ ਰਜਾਈਆਂ ਤੇ ਕੰਬਲ ਜਿਨ੍ਹਾਂ ਵੀਰਾਂ ਨੂੰ ਇਸੇ ਰਹਿਣ ਦੀ ਕੋਈ ਪ੍ਰੋਬਲਮ ਹੈ, ਜਿਨ੍ਹਾਂ ਕੋਲ ਕੰਬਲ ਜਾਂ ਰਜਾਈਆਂ ਨਹੀਂ ਆ, ਉਹ ਇੱਥੇ ਆਪਾਂ ਅੱਜ ਉਹਨਾਂ ਨੂੰ ਮੁਹੱਈਆ ਕਰਵਾਵਾਂਗੇ। ਕੌਮੀ ਬੇਗਮਪੁਰਾ ਇੰਟਰਨੈਸ਼ਨਲ ਸੁਸਾਇਟੀ ਜਿਹੜੀ ਫਰਾਂਸ ਵਾਲੀ ਵੱਲੋਂ। ਸੋ ਅਸੀਂ ਇੱਥੇ ਜਿਹੜੇ ਜ਼ਿੰਮੇਵਾਰ ਵੀਰ ਆ ਜਾਂ ਉਹਨਾਂ ਦੇ ਸਪੁਰਦ ਕਰਦੇ ਹਾਂ। ਸੁਸਾਇਟੀ ਇੰਟਰਨੈਸ਼ਨਲ ਫਰਾਂਸ, ਉਹਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਨ੍ਹਾਂ ਵਿੱਚ ਭਾਈ ਸ਼ਿੰਗਾਰਾ ਸਿੰਘ ਜੀ ਮਾਨ ਫਰਾਂਸ ਤੋਂ ਤੇ ਭਾਈ ਰਾਮ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਜਿਹੜੇ ਲਗਾਤਾਰ ਇਸ ਕੌਮੀ ਇਨਸਾਫ ਮੋਰਚੇ ਦੇ ਨਾਲ ਜੁੜੇ ਆ ਤੇ ਆਪਣਾ ਵੱਡਾ ਯੋਗਦਾਨ ਪਾ ਰਹੇ ਆ। ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ। ਤੇ ਉਹਨਾਂ ਦੇ ਸਾਥੀ ਜਿਹੜੇ ਇੱਥੇ ਜਿਨ੍ਹਾਂ ਦੇ ਰਾਹੀਂ ਉਹ ਲੈ ਕੇ ਭੇਜਿਆ ਗਿਆ ਸਮਾਨ, ਉਹ ਵੀ ਥੋੜੀ ਦੇਰ ਤੱਕ ਆਪਣੇ ਜਿਹੜੇ ਵਿਚਾਰ ਉਹ ਵੀ ਆਪਣੇ ਇੱਥੇ ਦੇਣਗੇ ਅਤੇ ਉਹਨਾਂ ਤੋਂ ਵੀ ਆਪਾਂ ਵਿਚਾਰ ਸੁਣਨੇ ਆ। ਸੋ ਇਹ ਬੇਨਤੀ ਆ ਕਿ ਜਿਹੜਾ ਵੀ ਜਿਸ ਨੂੰ ਲੋੜ ਹੈ ਸਾਡੇ ਕੋਲ ਹੁਣੇ ਲੈ ਸਕਦਾ, ਪਰ ਜਿਹਨੂੰ ਜੇ ਨਾ ਲੋੜ ਹੋਵੇ ਉਹ ਇੱਥੇ ਜਿਹੜੇ ਸਾਡੇ ਪ੍ਰਬੰਧਕ ਨੇ ਵੀਰ ਬੈਠੇ ਆ, ਭਾਈ ਬਲਬੀਰ ਸਿੰਘ ਜੀ ਅਸਹਾਰ ਅਤੇ ਬਾਪੂ ਜੀ ਗੁਰਚਰਨ ਸਿੰਘ ਜੀ ਹੁਣੀ, ਜਾਂ ਜਿਹੜੇ ਉਹ ਬਾਪੂ ਜੀ ਗੁਰਚਰਨ ਸਿੰਘ ਜੀ ਅੱਜ ਰਜੇਵਾਂ ਕਰਕੇ ਕਿਤੇ ਗਏ ਨੇ, ਜਾਂ ਭਾਈ ਪਾਲ ਸਿੰਘ ਜੀ ਫਰਾਂਸ, ਉਹਨਾਂ ਕੋਲੋਂ ਉਹ ਆਪਣਾ ਜਿਹੜਾ ਉਹ ਇੱਥੋਂ ਆਪਣੇ ਕੰਬਲ ਤੇ ਰਜਾਈਆਂ ਉਹ ਲੈ ਸਕਦੇ ਆ। ਤੇ ਜਿਨ੍ਹਾਂ ਨੂੰ ਹੁਣੇ ਲੋੜ ਆ ਉਹ ਦਾਸ ਨਾਲ ਇੱਥੇ ਬੈਠੇ ਆ, ਆਪਾਂ ਉਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਆ। ਸੋ ਬੁਲਾਰੇ ਆਪਣੇ ਜਿਹੜੇ ਆਪਣੇ ਵਿਚਾਰ ਰੱਖਣਗੇ ਉਹ ਤੁਹਾਨੂੰ ਆਪਣੇ ਜਿਹੜੇ ਪ੍ਰਬੰਧਕ ਉਹ ਦੱਸ ਦੇਣਗੇ ਆਪਣੇ ਵਿਚਾਰ ਗਾਂ ਅੱਗੋਂ ਕਿਹਨੇ ਰੱਖਣੇ ਆ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਾਂ ਵੀ ਇਸ ਮੋਰਚੇ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਸਾਡੇ ਨਾਲ ਅੱਜ ਅੰਮ੍ਰਿਤਸਰ ਸਾਹਿਬ ਤੋਂ ਭਾਈ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਜੋ ਇਸ ਕਮੇਟੀ ਦੇ ਮੈਂਬਰ ਵੀ ਨੇ ਉਹ ਵੀ ਆਏ ਨੇ, ਭਾਈ ਮਹਾਂਵੀਰ ਸਿੰਘ ਜੀ ਉਹ ਵੀ ਆਏ ਨੇ, ਪੰਜ ਪਿਆਰਿਆਂ ਚੋਂ ਭਾਈ ਸਤਨਾਮ ਸਿੰਘ ਜੀ ਝੰਜੀਆਂ ਉਹਨਾਂ ਨੇ ਵੀ ਹਾਜ਼ਰੀ ਭਰੀ ਆ। ਉਹ ਲਗਾਤਾਰ ਇੱਕ ਦੋ ਦਿਨ ਛੱਡ ਕੇ ਆਪਣੀਆਂ ਕੰਟੀਨਿਊ ਹਾਜ਼ਰੀਆਂ ਭਰ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਵਿਚਕਾਰ ਬਾਬਾ ਨਰਿੰਦਰ ਸਿੰਘ ਜੀ ਸ਼੍ਰੀ ਹਜੂਰ ਸਾਹਿਬ ਵਾਲੇ, ਬਾਬਾ ਲੀਡਰ ਸਿੰਘ ਜੀ, ਬਾਬਾ ਜੈ ਸਿੰਘ ਜੀ ਮਹਿੰਦੀਵਾਲ, ਡੇਰਾ ਬਾਬਾ ਸ਼੍ਰੀ ਚੰਦ, ਬਾਬਾ ਸੁਲੱਖਣ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ, ਇਹ ਬਹੁਤ ਵੱਡੀ ਗਿਣਤੀ ਜੱਥਾ ਲੈ ਕੇ ਆਏ ਨੇ। ਇਹਨਾਂ ਦਾ ਪਹੁੰਚਣ ਦੇ ਉੱਤੇ ਅਸੀਂ ਉਹ ਚੱਲ ਰਹੀਆਂ ਨੇ ਤੇ ਅੱਜ ਵੀ ਕੌਮੀ ਇਨਸਾਫ ਮੋਰਚੇ ਦੇ ਵਿੱਚ 21,000 ਰੁਪਏ ਦੀ ਭੇਟਾ ਮਾਇਆ ਦੇ ਕੇ ਜਿਹੜਾ ਸੇਵਾ ਦੇ ਵਿੱਚ ਹਿੱਸਾ ਵੀ ਪਾਇਆ। ਸੋ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਾਲ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਉਹ ਵੀ ਆਪਣੇ ਜੱਥੇ ਨਾਲ ਪਹੁੰਚੇ ਨੇ। ਉਹਨਾਂ ਦਾ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਬਾਬਾ ਨਰਿੰਦਰ ਸਿੰਘ ਜੀ ਉਹ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸੰਗਤ ਨੂੰ ਬੇਨਤੀ ਹੈ ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ। परम सत्कारयोग गुरु रूप गुरु प्यारी साध संगत जी, झुकाओ सीस गुरु ग्रंथ साहब जी नूं। प्यार विच आओ बुलाओ फतेह। वाहिगुरू जी का खालसा, वाहिगुरू जी। सतनाम वाहिगुरु, सतनाम वाहिगुरू, सतनाम वाहिगुरू, सतनाम वाहिगुरु, सतनाम वाहिगुरु, सतनाम वाहिगुरू, सतनाम वाहिगुरू, सतनाम वाहिगुरु, सतनाम वाहिगुरु, सतनाम वाहिगुरू, सतनाम वाहिगुरू, सतनाम वाहिगुरु, सतनाम वाहिगुरू, सतनाम वाहिगुरू, सतनाम वाहिगुरु, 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 सतनाम वाहिगुरु। जे तो प्रेम खेलन का चाओ, सिर धर तली गली मेरी आओ। इत मार्ग पैर त्रीजे, सिर दीजे कान न कीजे। गुरु की संगत, गुरु ग्रंथ साहब की बेअदबी, बंदी ਸਿੰਘਾਂ ਦੀ ਹਰਿਆਈ वास्ते जो कौमी
ਇਨਸਾਫ ਮੋਰਚਾ ਲੱਗਾ ਹੋਇਆ। ਸਰਬੱਤ ਖਾਲਸਾ ਪੰਥ ਸਮੁੱਚੇ ਰੂਪ ਵਿੱਚ ਇਸ ਧਰਨੇ ਵਿੱਚ, ਇਸ ਮੋਰਚੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਸਮੁੱਚੀਆਂ ਸੰਗਤਾਂ ਪਹੁੰਚੀਆਂ ਨੇ, ਕਿਉਂਕਿ ਜਿੱਥੇ ਇਨਸਾਫ ਦੀ ਗੱਲ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਆ, ਤੇ ਗੁਰੂ ਕੀ ਸੰਗਤ ਉੱਥੇ ਸਾਰੇ ਸਮੁੱਚੇ ਖਾਲਸੇ ਪੰਥ ਨੂੰ ਇੱਕ ਝੰਡੇ ਥੱਲੇ ਇਕੱਤਰ ਹੋਣਾ ਪਵੇਗਾ। ਸਾਰਿਆਂ ਨੂੰ ਇਕਜੁੱਟ ਹੋਣਾ ਪਵੇਗਾ, ਕਿਉਂਕਿ ਜਿੱਥੇ ਏਕਤਾ ਹੋਵੇ, ਜਿੱਥੇ ਸਲੂਕ ਥਪਾਕ ਹੋਵੇ, ਉੱਥੇ ਇਵੱਛ ਮੋਰਚੇ ਜਿਹੜੇ ਉਹ ਜਿੱਤੇ ਜਾਂਦੇ ਨੇ। ਆਪਣਾ ਇਨਸਾਫ ਹੱਕ ਜਿਹੜਾ ਉਹ ਲਿਆ ਜਾਂਦਾ ਵਾ। ਗੁਰੂ ਕੀ ਸੰਗਤ ਜਦੋਂ 10ਵੇਂ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾ ਕੇ ਨਾਂ ਰੱਖਿਆ ਗੁਰਬਖਸ਼ ਸਿੰਘ, ਬੰਦੇ ਬਹਾਦਰ ਦਾ ਖਿਤਾਬ ਦਿੱਤਾ, 5 ਪਿਆਰੇ ਦਿੱਤੇ, ਨਿਸ਼ਾਨ ਸਾਹਿਬ ਨਗਾਰਾ ਦਿੱਤਾ, ਸਿੱਖ ਕੌਮ ਦਾ ਪਹਿਲਾ ਬਾਦਸ਼ਾਹ ਥਾਪ ਕੇ ਨਾਲ 25 ਸਿੰਘ ਦਿੱਤੇ। ਸਿੱਖ ਕੌਮ ਦਾ ਪਹਿਲਾ ਬਾਦਸ਼ਾਹ ਥਾਪ ਕੇ ਹਜੂਰ ਸਾਹਿਬ ਦੀ ਧਰਤੀ ਤੋਂ, ਨੰਦੇੜ ਦੀ ਧਰਤੀ ਤੋਂ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ, ਜ਼ੁਲਮ ਨੂੰ ਠੱਲ ਪਾਉਣ ਵਾਸਤੇ ਮਹਾਰਾਜ ਨੇ ਥਾਪੜਾ ਦੇ ਕੇ ਭੇਜਿਆ। ਉਸ ਸਮੇਂ ਤੇ ਗੁਰੂ ਕੀ ਸੰਗਤ 700 ਵਰ੍ਹੇ ਦੀ ਮੁਗਲੀਆ ਹਕੂਮਤ ਸੀ। ਇੱਕ ਬੰਨੇ ਗੁਰੂ ਕੀ ਸੰਗਤ ਕਲਗੀਆਂ ਵਾਲੇ ਦੇ 25 ਸਿੰਘ, 5 ਪਿਆਰੇ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ। ਦੂਜੇ ਬੰਨੇ ਗੁਰੂ ਕੀ ਸੰਗਤ ਇਸੇ ਹੀ ਹਿੰਦੁਸਤਾਨ ਦੀ 700 ਵਰ੍ਹੇ ਦੀ ਮੁਗਲੀਆ ਹਕੂਮਤ ਸੀ, ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਣ ਕੇ ਲੋਹਾ ਲਿਆ। ਗੁਰੂ ਕੀ ਸੰਗਤ ਅਲੱਗ-ਅਲੱਗ ਥਾਵਾਂ ਤੇ ਝੜਪ ਹੋਈ, ਖਾਲਸੇ ਦੀ ਜਿੱਤ ਹੁੰਦੀ ਰਹੀ। ਆਖਰ ਗੁਰੂ ਕੀ ਸੰਗਤ ਜ਼ੁਲਮ ਰਾਜ ਦੀਆਂ ਜੜ੍ਹਾਂ ਜਿਹੜੀਆਂ ਕਲਗੀਆਂ ਵਾਲੇ ਨੇ ਪੁੱਟ ਦਿੱਤੀਆਂ ਸੀ, ਔਰ ਉਸ ਰਾਜ ਨੂੰ ਖੇਰੂ ਕਰ ਦਿੱਤਾ। ਗੁਰੂ ਕੀ ਸੰਗਤ ਅੱਜ, ਉਸ ਸਮੇਂ ਤਾਂ 25 ਸਿੰਘ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਅੱਜ ਸਮੁੱਚੇ ਰੂਪ ਵਿੱਚ ਤੁਸੀਂ ਕਿੰਨੇ ਬੈਠੇ ਜੇ? ਕਰੋੜਾਂ ਦੀ ਗਿਣਤੀ ਆ ਖਾਲਸਾ ਜੀ ਤੁਹਾਡੇ ਵਿੱਚ, ਤੇ ਸਾਰੇ ਹੀ ਇੱਕ ਤੋਂ ਇੱਕ ਚੜੰਦੀਆਂ ਵਾਲੀ ਗੱਲ ਆ। ਗੁਰੂ ਕੀ ਸੰਗਤ ਇੱਕ ਚੀਜ਼ ਦੇ ਉੱਤੇ ਸਾਡੀ ਘਾਟ ਪੈ ਰਹੀ ਆ। ਮਹਾਰਾਜ ਨੇ ਕਿਹਾ, ਜਬ ਲਗ ਰਹੇ ਖਾਲਸਾ ਨਿਆਰਾ, ਤਬ ਲਗ ਤੇਜ ਦੇਹੂੰ ਮੈਂ ਸਾਰਾ, ਜਾਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂ ਇਨਕੀ ਪ੍ਰਤੀਤ। ਗੁਰੂ ਕੀ ਸੰਗਤ ਕਲਗੀਆਂ ਕਰ ਲਿਆ, ਗੁਰੂ ਕੀ ਸੰਗਤ ਖਾਲਸੇ ਦੇ ਨਾਲ ਵਾਅਦਾ ਕਰ ਲਿਆ ਵੀ ਜੇ ਸਿੱਖਾਂ ਤੂੰ ਨਿਆਰਾ ਹੋ ਜਾਵੇਂਗਾ ਤੇ ਸਾਰੇ ਦਾ ਸਾਰਾ ਤੈਨੂੰ ਤੇਜ ਦੇ ਦੇਵਾਂਗਾ। ਮੇਰਾ ਇਹ ਨਹੀਂ, ਗੁਰੂ ਕਲਗੀਆਂ ਵਾਲੇ ਨੇ ਵੀ ਬਚਨ ਦਿੱਤਾ ਵਾ ਤੇ ਕਰਕੇ ਨਹੀਂ ਵਿਖਾਇਆ। ਗੁਰੂ ਕੀ ਸੰਗਤ ਚਮਕੌਰ ਦੀ ਗੜੀ ਦੇ ਅੰਦਰ 1.25 ਲੱਖ ਦੇ ਨਾਲ ਇੱਕ ਨੇ ਟੱਕਰ ਲੈ ਜਾਣੀ। ਇਹ ਕੀ ਸੀ? ਕਲਗੀਆਂ ਵਾਲੇ ਦਾ ਤੇਜ ਚੱਲ ਰਿਹਾ ਸੀ। 40 ਨੇ 10 ਲੱਖ ਦਾ ਮੱਥਾ ਲਾ ਦੇਣਾ, ਇਹ ਕਲਗੀਆਂ ਵਾਲੇ ਦਾ ਤੇਜ ਸੀ। ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਵੱਡੇ ਸੀਸ ਤੋਂ 7 ਮੀਲ ਜੰਗ ਲੜ ਕੇ ਹਰਮੰਦਰ ਸਾਹਿਬ ਨੂੰ ਯਾਦ ਕਰਾ ਦੇਣਾ, ਕਲਗੀਆਂ ਵਾਲੇ ਦਾ ਤੇਜ ਸੀ। ਗੁਰੂ ਬੰਦ ਕਟਵਾਲਾ ਨੇ ਸੀ ਨਾ ਉਚਾਰਨ ਕਰਨੀ, ਤਾਂ ਗੁਰੂ ਕੀ ਸੰਗਤ ਖਾਲਸੇ ਪੰਥ ਦੀ ਆਨ ਸ਼ਾਨ ਨੂੰ ਉੱਚਿਆ ਰੱਖਣਾ। ਇੱਥੇ ਹੀ ਬਸ ਨਹੀਂ, ਗੁਰੂ ਕੀ ਸੰਗਤ ਸਮੁੱਚਾ ਖਾਲਸਾ ਪੰਥ ਸਮੇਂ ਅਨੁਸਾਰ ਗੁਰੂ ਕੀ ਸੰਗਤ ਲੋਹਾ ਲੈਂਦਾ ਰਿਹਾ। ਇਹ ਅੱਜ ਤੋਂ ਨਹੀਂ, ਗੁਰੂ ਨਾਨਕ ਸਾਹਿਬ ਦੇ ਟਾਈਮ ਤੋਂ ਇਹ ਸਰਕਾਰਾਂ ਨਾਲ ਮੱਥਾ ਲੱਗਦਾ ਆਇਆ। ਗੁਰੂ ਕੀ ਸੰਗਤ ਜਿੱਥੇ ਜਬਰ ਆ ਉੱਥੇ ਸਬਰ ਨਾਲ ਮੁਕਾਬਲਾ ਕੀਤਾ। ਉਦੋਂ ਤੋਂ ਲੈ ਕੇ ਗੁਰੂ ਕੀ ਸੰਗਤ ਜਿੱਥੇ ਜੰਗਾਂ ਦੀ ਲੋੜ ਪਈ, ਗੁਰੂ ਸਾਹਿਬਾਂ ਨੇ ਜੰਗਾਂ ਕੀਤੀਆਂ। ਜਿੱਥੇ ਸ਼ਾਂਤੀ ਦੀ ਲੋੜ ਸੀ ਉੱਥੇ ਮਹਾਰਾਜ ਨੇ ਸ਼ਾਂਤੀ ਵਰਤਾਈ। ਗੁਰੂ ਕੀ ਸੰਗਤ ਅੱਜ ਜਿੱਥੇ ਜਬਰ ਹੋ ਰਿਹਾ ਉੱਥੇ ਗੁਰੂ ਕੀ ਸੰਗਤ ਤੁਸੀਂ ਸਬਰ ਨਾਲ ਮੁਕਾਬਲਾ ਕਰ ਰਹੇ ਜੇ। ਅੱਜ ਤੁਸੀਂ ਸਾਰੇ ਜਿਹੜੇ ਇੱਥੇ ਬੈਠੇ ਜੇ ਕਾਨੂੰਨ ਦੇ ਦਾਇਰੇ ਵਿੱਚ ਬੈਠੇ ਜੇ ਕਾਨੂੰਨ ਦੀ ਉਲੰਘਣਾ ਕਰ ਰਹੀ ਹੈ ਤੇ ਸਰਕਾਰ ਕਰ ਰਹੀ ਆ, ਕਿਉਂਕਿ ਜਿਹੜੇ ਬੰਦੀ ਸਿੰਘ ਆ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਗੁਰੂ ਕੀ ਸੰਗਤ ਉਹ ਜਿਨ੍ਹਾਂ ਦੀਆਂ ਡਬਲ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਗੁਰੂ ਕੀ ਸੰਗਤ ਉਹਨਾਂ ਨੂੰ ਵੀ ਅੱਜ ਗੌਰਮੈਂਟ ਜਿਹੜੀ ਉਹ ਨਹੀਂ ਛੱਡਣ ਡਈ। ਕਹਿਣ ਤੋਂ ਭਾਵ ਕਿ ਉਹ ਕਾਨੂੰਨ ਦੇ ਦਾਇਰੇ ਤੋਂ ਬਾਹਰ ਆ। ਖਾਲਸਾ ਪੰਥ ਕਾਨੂੰਨ ਦੇ ਦਾਇਰੇ ਵਿੱਚ ਆ।
ਕਹਿਣ ਤੋਂ ਭਾਵ ਖਾਲਸਾ ਜਿਹੜਾ ਏਕਤਾ ਵਿੱਚ ਆਵੇ। ਤੇ ਇੱਕ ਬੇਨਤੀ ਆਖਰੀ ਅਸੀਂ ਕਰਾਂਗੇ, ਗੁਰੂ ਕੀ ਸੰਗਤ, ਇਹ ਬਚਨ ਸਾਰੀ ਸੰਗਤ ਪੰਜਾਬ, ਹਰਿਆਣਾ, ਸਮੁੱਚਾ ਭਾਰਤ, ਦੇਸ਼ਾਂ ਤੇ ਵਿਦੇਸ਼ਾਂ ਦੀ ਸੰਗਤ ਨੂੰ ਬੇਨਤੀ ਆ ਕਿ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ, ਜਿਹੜੀ ਘਾਟ ਆ ਉਹ ਪੂਰੀ ਕਰਨ ਵਾਸਤੇ ਗੁਰੂ ਕੀ ਸੰਗਤ ਜਿੱਥੇ ਜਿੱਥੇ ਵੀ ਨਗਰਾਂ ਵਿੱਚ ਗੁਰਦੁਆਰੇ, ਤਾਂ ਉਹਨਾਂ ਗੁਰਦੁਆਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਤੇ ਬੰਦੀ ਸਿੰਘਾਂ ਦੀ ਹਰਿਆਈ ਵਾਸਤੇ ਇੱਕ ਅਖੰਡ ਪਾਠ ਆਪੋ ਆਪਣੇ ਗੁਰਦੁਆਰੇ ਕਰਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਔਰ ਬੰਦੀ ਸਿੰਘਾਂ ਦੀ ਹਰਿਆਈ ਵਾਸਤੇ ਅਰਦਾਸ ਗੁਰੂ ਗ੍ਰੰਥ ਸਾਹਿਬ ਦੇ ਭੋਗ ਦੇ ਸਮੇਂ ਤੇ ਕਰਿਓ। ਇਸ ਧਰਨੇ ਦੀ ਜਿੱਤ ਪ੍ਰਾਪਤ ਵਾਸਤੇ ਕਰਿਓ। ਗੁਰੂ ਸਾਹਿਬ ਜਿੱਤ ਦਿਹਾੜੀ ਝੋਲੀ ਵਿੱਚ ਪਾ ਦੇਣਗੇ, ਸਾਰੇ ਮੋਰਚੇ ਗੁਰੂ ਸਾਹਿਬ ਫਤਿਹ ਕਰ ਦੇਣਗੇ। ਸਤਿ ਸ੍ਰੀ ਅਕਾਲ। ਗੁਰੂ ਕੀ ਸੰਗਤ ਜਿੱਥੇ ਭਗਤੀ ਉੱਥੇ ਸ਼ਕਤੀ। ਧਿਆਨੋ, ਗੁਰੂ ਕੀ ਸੰਗਤ ਸੰਤ ਔਰ ਸਿਪਾਹੀ ਬਣਾਇਆ ਖਾਲਸੇ ਨੂੰ ਕਲਗੀਆਂ ਵਾਲੇ ਨੇ। ਗੁਰੂ ਕੀ ਸੰਗਤ ਇਸ ਕਿਤੇ ਦਿੱਲੀ ਤਖਤ ਦੇ ਉੱਤੇ ਖਾਲਸੇ ਦਾ ਵੀ ਰਾਜ ਰਿਹਾ। ਬਾਬਾ ਬਘੇਲ ਸਿੰਘ ਹੋਣੀ ਇੱਥੇ ਰਾਜ ਕਰਦੇ ਰਹੇ। ਗੁਰੂ ਕੀ ਸੰਗਤ ਵੇਖੋ ਕਿੱਡੀ ਫਰਾਕ ਦਿਲੀ ਆ, ਕਿੱਡੀ ਖਾਲਸੇ ਦੇ ਵਿੱਚ ਦਇਆ ਵਾ, ਕਿੰਨੀ ਭਾਵਨਾ ਵਾ। ਜੇ ਗੁਰੂ ਕੀ ਸੰਗਤ ਮੁਗ ਬੇਗਮ ਜਿਹੜੀ ਆ ਉਹ ਭੈਣ ਬਣ ਕੇ ਆ ਗਈ ਵੀ ਵੀਰ ਤੇਰੇ ਗੁੜ ਤੇ ਰੱਖਣੀ ਬਣੀ, ਗੁੱਟ ਅੱਗੇ ਕਰ ਦਿੱਤਾ। ਜੇ ਗੁਰੂ ਕੀ ਸੰਗਤ ਉਹਨੇ ਮੰਗ ਮੰਗੀ ਤਾਂ ਬਾਬਾ ਬਘੇਲ ਸਿੰਘ ਜੀ ਕਹਿਣ ਲੱਗੇ, ਭੈਣ ਤੂੰ ਰੱਖੜੀ ਬੰਨੀ, ਦੱਸ ਤੈਨੂੰ ਕੀ ਦਈਏ। ਗੁਰੂ ਕੀ ਸੰਗਤ ਉਸ ਭੈਣ ਨੇ ਸਿੱਧਾ ਹੀ ਕਹਿ ਦਿੱਤਾ ਕਿ ਜਿਹੜਾ ਤੁਸੀਂ ਰਾਜ ਕਰਦੇ, ਰਾਜ ਹੀ ਸਾਰਾ ਮੈਨੂੰ ਦੇ ਦਿਓ। ਗੁਰੂ ਕੀ ਸੰਗਤ ਖਾਲਸਾ ਵੀ ਹੋਵੇ ਤੇ ਇਦਾਂ ਦਾ ਹੀ ਹੋਵੇ, ਸਾਰਾ ਰਾਜ ਹੀ ਉਹਦੀ ਝੋਲੀ ਵਿੱਚ ਪਾ ਦਿੱਤਾ, ਤਖਤ ਦਾ ਰਾਜ ਹੀ ਪਾ ਦਿੱਤਾ। ਬੋਲੇ ਸਤਿ ਸ੍ਰੀ ਅਕਾਲ। ਗੁਰੂ ਕੀ ਸੰਗਤ ਖਾਲਸੇ ਦੇ ਵਿੱਚ ਦਇਆ ਵੀ ਆ, ਖਾਲਸੇ ਦੇ ਵਿੱਚ ਵੀਰ ਰਸ ਵੀ ਆ, ਖਾਲਸੇ ਦੇ ਵਿੱਚ ਨਿਰਮਤਾ ਵੀ ਆ। ਖਾਲਸਾ ਹੱਕ ਲੈਣਾ ਵੀ ਜਾਣਦਾ, ਖਾਲਸੇ ਨੂੰ ਪਿਆਰ ਕਰਨਾ ਵੀ ਆਉਂਦਾ ਤੇ ਖਾਲਸੇ ਨੂੰ ਵੀਰ ਰਸ ਦੇ ਨਾਲ ਵੀ ਜੰਗ ਵਿੱਚ ਜੂਝਣਾ ਵੀ ਆਉਂਦਾ ਵਾ। ਖਾਲਸਾ ਜੀ ਏਕਤਾ ਚਾਹੀਦੀ ਆ। ਜਿੱਥੇ ਗੁਰੂ ਕੀ ਸੰਗਤ ਦੇ ਸਮੁੱਚੀਆਂ ਸੰਗਤਾਂ ਪਹੁੰਚੀਆਂ ਨੇ, ਦਾਸ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਤਖਤ ਸਾਹਿਬ ਤੋਂ ਬਾਬਾ ਕੁਲਵੰਤ ਸਿੰਘ ਜੀ, ਗੁਰੂ ਕੀ ਸੰਗਤ ਸਮੁੱਚੇ ਰੂਪ 'ਚ ਤਰਨਾ ਦਲ ਤੋਂ ਸ਼ਹੀਦੀ ਬਾਗ ਆਨੰਦਪੁਰ ਸਾਹਿਬ ਤੋਂ ਬਾਬਾ ਗੁਰਦੇਵ ਸਿੰਘ ਜੀ, ਬਾਬਾ ਲੀਡਰ ਸਿੰਘ ਜੀ ਸੈਫਲਾਬਾਦ ਤੋਂ, ਤੇ ਜਿੰਨੇ ਬਾਬਾ ਗੁਰਮੀਤ ਸਿੰਘ ਜੀ ਇੱਥੇ ਬੜੇ ਲੰਮੇ ਸਮੇਂ ਤੋਂ ਗੁਰੂ ਕੀ ਸੰਗਤ ਨਾਲ ਹਜੂਰ ਸਾਹਿਬ ਵੱਲੋਂ ਲੰਗਰ ਵੀ ਚਲਾ ਰਹੇ ਆ ਤੇ ਨਾਲ ਬਹੁਤ ਵੱਡਾ ਸਹਿਯੋਗ ਦੇ ਰਹੇ ਆ। ਬਾਬਾ ਕਰਨੈਲ ਸਿੰਘ ਜੀ ਮੋਗੇ ਤੋਂ, ਬਾਬਾ ਮੇਜਰ ਸਿੰਘ ਜੀ ਸਾਹਨੇਵਾਲ ਤੋਂ, ਬਾਬਾ ਗੁਰਜੀਤ ਸਿੰਘ ਜੀ ਆਲੀ ਤੋਂ, ਬਾਬਾ ਹਰਜਿੰਦਰ ਸਿੰਘ ਜੀ ਸਪਰੋੜ ਤੋਂ। ਗੁਰੂ ਕੀ ਸੰਗਤ ਇਸੇ ਤਰ੍ਹਾਂ ਹੀ ਬਾਬਾ ਸੁਖਵਿੰਦਰ ਸਿੰਘ ਜੀ ਹਜੂਰ ਸਾਹਿਬ ਤੋਂ ਚੇਚੇ ਤੌਰ ਤੇ ਇਸੇ ਕੰਮ ਵਾਸਤੇ ਆਏ। ਬਾਬਾ ਗੁਰਮੇਲ ਸਿੰਘ ਜੀ, ਬਾਬਾ ਅਮਰੀਕ ਸਿੰਘ ਜੀ। ਗੁਰੂ ਕੀ ਸੰਗਤ ਇਸੇ ਤਰ੍ਹਾਂ ਹੀ ਸਰਬੱਤ ਸੰਗਤਾਂ ਜਿਨ ਬਾਬਾ ਕਸ਼ਮੀਰ ਸਿੰਘ ਜੀ ਦੇ ਦਸਤਾਂਜ ਤੋਂ। ਗੁਰੂ ਕੀ ਸੰਗਤ ਸਰਬੱਤ ਸੰਗਤਾਂ ਬਹੁਤ ਵੱਡੇ ਕਾਫਲੇ ਦੇ ਵਿੱਚ ਹਜ਼ਾਰਾਂ ਗੱਡੀਆਂ, ਸੈਂਕੜੇ ਗੱਡੀਆਂ ਤੇ ਹਜ਼ਾਰਾਂ ਸੰਗਤ ਅੱਜ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਆਈ ਆ। ਗੁਰੂ ਕੀ ਸੰਗਤ ਦੇ ਬਚਨ ਕਦੀ ਨਾ ਭੁੱਲਿਓ ਕਿ ਜਿੱਥੇ ਵੀ ਸਿੱਖ ਵਸਦਾ ਵਾ, ਇੱਕ ਇੱਕ ਅਖੰਡ ਪਾਠ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ, ਬੰਦੀ ਸਿੰਘਾਂ ਦੀ ਹਰਿਆਈ ਵਾਸਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਣ ਵਾਸਤੇ ਇੱਕ ਇੱਕ ਅਖੰਡ ਪਾਠ ਕਰਵਾ ਕੇ ਗੁਰੂ ਕੀ ਸੰਗਤ ਦਾ ਅਰਦਾਸਾ ਸੋਧ ਦੋ। ਜਿੱਤ ਤੁਹਾਡੇ ਚਰਨਾਂ ਵਿੱਚ ਆ। ਬੋਲੇ ਸਤਿ ਸ੍ਰੀ ਅਕਾਲ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਖਾਲਸਾ ਜੀ ਵੱਧ ਤੋਂ ਵੱਧ ਇਸ ਮੋਰਚੇ ਨੂੰ ਸਹਿਯੋਗ ਆਪਣਾ ਦਿਓ ਔਰ ਵੱਧ ਤੋਂ ਵੱਧ ਗੁਰੂ ਕੀ ਸੰਗਤ ਏਕਤਾ ਦਾ ਸਬੂਤ ਦਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ। ਝੁਕਾਓ ਸੀਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਵਿੱਚ ਆਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਅਗਵਾਈ ਵਿੱਚ ਲੱਗੇ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੇ ਗੁਰੂ ਰੂਪ ਖਾਲਸਾ ਜੀ। ਸਭ ਤੋਂ ਪਹਿਲਾਂ
ਦਾਸ ਆਪਣੇ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਕੌਮੀ ਇਨਸਾਫ ਮੋਰਚਾ ਉਹਨਾਂ ਕੌਮੀ ਮੁੱਦਿਆਂ ਤੇ ਇਨਸਾਫ ਲੈਣ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਲੱਗਿਆ, ਅੱਜ ਉਸ 'ਚ ਸਾਡੇ ਮਾਣ 'ਚ ਬਹੁਤ ਵੱਡਾ ਵਾਧਾ ਕੀਤਾ। ਬਾਬਾ ਨਰਿੰਦਰ ਸਿੰਘ ਜੀ ਆਪ ਆਪਣੀ ਸੰਗਤਾਂ ਸਮੇਤ, ਜਥੇਦਾਰ ਕੁਲਵੰਤ ਸਿੰਘ ਜੀ, ਜਥੇਦਾਰ ਸ੍ਰੀ ਹਜੂਰ ਸਾਹਿਬ ਤੇ ਬਾਬਾ ਗੁਰਮੀਤ ਸਿੰਘ ਜੀ, ਇਹਨਾਂ ਦੇ ਨਾਲ ਬਾਬਾ ਗੁਰਦੇਵ ਸਿੰਘ ਜੀ ਪਹੁੰਚੇ ਆ। ਅਸੀਂ ਇੱਥੇ ਆਇਆਂ ਨੂੰ ਜੀ ਆਇਓ ਕਹਿੰਦੇ ਆ ਤੇ ਧੰਨਵਾਦ ਕਰਦੇ ਆ ਬਾਬਾ ਜੀ ਦਾ, ਜਿਸ ਦਿਨ ਤੋਂ ਇਸ ਮੋਰਚੇ ਦੀ ਤਿਆਰੀ ਲਈ ਸੰਘਰਸ਼ ਵਿੱਢਿਆ ਗਿਆ, ਤਕਰੀਬਨ 4 ਮਹੀਨੇ ਤੋਂ ਬਹੁਤ ਵੱਡਾ ਉਪਰਾਲਾ ਸੰਗਤਾਂ ਨੂੰ ਪ੍ਰੇਰ ਕੇ ਥਾਂ ਥਾਂ ਹਰਿਆਣੇ 'ਚ, ਪੰਜਾਬ 'ਚ ਮੀਟਿੰਗਾਂ ਕਰਾ ਕੇ ਇਹਨਾਂ ਨੇ ਸਾਨੂੰ ਮਾਣ ਬਖਸ਼ਿਆ। ਸੋ ਅੱਜ ਅਸੀਂ ਉਸ ਦਾ ਰਿਜ਼ਲਟ ਦੇਖ ਰਹੇ ਹਾਂ ਕਿ ਬਾਬਾ ਜੀ ਦੇ ਪ੍ਰਚਾਰ ਤੇ ਹੁਕਮ ਨੂੰ ਮੰਨਦੇ ਹੋਏ ਸੰਗਤਾਂ ਅੱਜ ਆਪ ਮੁਹਾਰੇ ਇਸ ਵਿੱਚ ਆਪਣਾ ਕੌਮੀ ਫਰਜ਼ ਸਮਝਦੇ ਹੋਏ ਸ਼ਾਮਲ ਹੋ ਰਹੀਆਂ। ਸਤਿ ਸ੍ਰੀ ਅਕਾਲ। ਜਿੱਥੇ ਇਸ ਕੌਮੀ ਇਨਸਾਫ ਮੋਰਚੇ ਦੀ ਸਫਲਤਾ ਲਈ ਉੱਥੇ ਬਾਬਾ ਜੀ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ, ਲੰਗਰਾਂ ਦੀ ਸੇਵਾਵਾਂ, ਪੰਗਤਾਂ ਦੀ, ਹੋਰ ਬਹੁਤ ਸਾਰੀਆਂ ਜੋ ਇੱਥੇ ਪ੍ਰਬੰਧ ਵਿੱਚ ਬਹੁਤ ਵੱਡਾ ਹਿੱਸਾ ਬਾਬਾ ਗੁਰਮੀਤ ਸਿੰਘ ਜੀ, ਉਹਨਾਂ ਦੇ ਜਥੇਦਾਰ ਬਾਬਾ ਦਲੀਪ ਸਿੰਘ ਜੀ ਨਿਰੰਤਰ ਇੱਥੇ ਸੇਵਾਵਾਂ ਨਿਭਾ ਰਹੇ ਹਨ। ਸਾਡੇ ਕੋਲ ਕੋਈ ਲਫ਼ਜ਼ ਨਹੀਂ ਵੀ ਇਹਨਾਂ ਦਾ ਅਸੀਂ ਧੰਨਵਾਦ ਕਰ ਸਕੀਏ। ਸੋ ਜਿੱਥੇ ਅੱਜ ਬਾਬਾ ਜੀ ਇਸ ਮੋਰਚੇ 'ਚ ਪਹੁੰਚੇ ਹੈ, ਉੱਥੇ ਜਥੇਦਾਰ ਜਗਜੀਤ ਸਿੰਘ ਜੀ ਡੱਲੇਵਾਲ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਉਹ ਆਪਣੇ ਬਹੁਤ ਵੱਡੇ ਜਥੇ ਨੂੰ ਲੈ ਕੇ ਇਸ ਕੌਮੀ ਇਨਸਾਫ ਮੋਰਚੇ ਵਿੱਚ ਹਾਜ਼ਰੀ ਲਵਾਉਣ ਲਈ ਪਹੁੰਚੇ ਹੈ। ਸੋ ਸਾਡੇ ਮਾਣ ਵਿੱਚ ਵਾਧਾ ਕੀਤਾ। ਸਰਕਾਰਾਂ ਨੂੰ ਦੇਖ ਲੈਣਾ ਚਾਹੀਦਾ ਵੀ ਸਿੱਖ ਆਪਣਾ ਇੱਕ ਇਖਲਾਕੀ ਫਰਜ਼ ਸਮਝਦੇ ਹੋਏ ਇਹ ਸਮਝ ਚੁੱਕੇ ਹੈ ਕਿ ਸਾਡਾ ਆਪਣਾ ਫਰਜ਼ ਬਣਦਾ। ਸੋ ਉਸ ਫਰਜ਼ ਨੂੰ ਨਿਭਾਉਂਦੇ ਹੋਏ ਉਹ ਵੀ ਆਪਣੇ ਜਥੇ ਸਮੇਤ ਪਹੁੰਚੇ ਹੈ। ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਸੋ ਸੰਗਤਾਂ ਦਾ ਧੰਨਵਾਦ ਬਾਬਾ ਜੀ ਦਾ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਲੰਗਰਾਂ ਵਾਲੇ ਹਜੂਰ ਸਾਹਿਬ ਤੇ ਉਹਨਾਂ ਦੇ ਨਾਲ ਆਏ ਸਿੱਖ ਮਹਾਪੁਰਸ਼, ਸੰਤ ਮਹਾਪੁਰਸ਼, ਜਥੇਦਾਰ, ਅਸੀਂ ਉਹਨਾਂ ਨੂੰ ਇੱਥੇ ਜੀ ਆਇਆਂ ਕਹਿੰਦੇ ਕੌਮੀ ਇਨਸਾਫ ਮੋਰਚੇ ਵੱਲੋਂ। ਸੋ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇੰਨੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਉਹ ਵੀ ਸਿੱਖ ਸੰਗਤਾਂ ਦੇ ਨਾਲ ਕੁਝ ਮਿੰਟਾਂ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਉਹਨਾਂ ਵੱਲੋਂ ਸਿਰਫ ਫਤਿਹ ਬੁਲਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਬਾਬਾ ਗੁਰਮੀਤ ਸਿੰਘ ਜੀ ਲਗਾਤਾਰ ਪਹਿਲੇ ਦਿਨ ਤੋਂ ਕੌਮੀ ਇਨਸਾਫ ਮੋਰਚੇ ਦੇ ਲੰਗਰਾਂ ਦੇ ਵਿੱਚ ਸੇਵਾ ਨਿਭਾ ਰਹੇ ਨੇ। ਉਹ ਹੁਣ ਕੁਝ ਮਿੰਟਾਂ ਵਾਸਤੇ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੁਕਾਓ ਸੀਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਸ਼ਾਂ ਵੱਲੋਂ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਗੁਰਦੁਆਰਾ ਲੰਗਰ ਸਾਹਿਬ ਸ਼੍ਰੀ ਹਜੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ ਇਸ ਮੋਰਚੇ ਵਾਸਤੇ ਆਪ ਜੀ ਨੂੰ ਬਾਪੂ ਗੁਰਚਰਨ ਸਿੰਘ ਜੀ ਨੇ ਵਿਸਤਾਰ ਵਿੱਚ ਦੱਸ ਦਿੱਤਾ ਕਿ ਕਈ ਮਹੀਨਿਆਂ ਤੋਂ ਬੰਦੀ ਸਿੰਘਾਂ ਦੀ ਹਰਿਆਈ ਵਾਸਤੇ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਦੋਸ਼ੀਆਂ ਨੇ
ਜਿਨ੍ਹਾਂ ਦੋਸ਼ੀਆਂ ਨੇ ਮਹਾਰਾਜ ਦਾ ਅਪਮਾਨ ਕੀਤਾ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਬਹੁਤ ਲੰਮੇ ਸਮੇਂ ਤੋਂ ਭਾਈ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਅਨੁਸਾਰ ਮਹਾਂਪੁਰਸ਼ਾਂ ਵੱਲੋਂ ਬਹੁਤ ਲੰਮੇ ਸਮੇਂ ਤੋਂ ਜਿਹੜਾ ਸੰਗਤਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸੀ। ਬਹੁਤ ਸਮੇਂ ਤੋਂ ਹਰਿਆਣਾ ਦੀ ਧਰਤੀ ਉੱਤੇ ਤਕਰੀਬਨ 3-4 ਮਹੀਨਿਆਂ ਤੋਂ ਇਸ ਮੋਰਚੇ ਵਾਸਤੇ ਬਾਪੂ ਜੀ ਦੇ ਨਾਲ ਵੀ ਵਿਚਾਰਾਂ ਹੁੰਦੀਆਂ ਰਹੀਆਂ ਔਰ ਸੰਗਤਾਂ ਦੇ ਨਾਲ ਵੀ। ਮੈਂ ਆਪ ਜੀ ਨੂੰ ਬੇਨਤੀ ਕਰਦਾ ਵਾਂ ਕਿ ਇੱਥੇ ਆਪਾਂ ਇਹ ਮਤ ਸਮਝੀਏ ਕਿ ਸ਼ਾਇਦ ਅਸੀਂ ਇਹ ਆਪਣੀ ਖਾਨਾ ਪੂਰਤੀ ਪੂਰੀ ਕਰਨ ਆਏ ਹਾਂ। ਨਹੀਂ, ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਜਿਹੜੇ ਵੀ ਪਿਆਰ ਕਰਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਨ੍ਹਾਂ ਲੋਕਾਂ ਬੇਅਦਬੀ ਕੀਤੀ ਉਹਨਾਂ ਨੂੰ ਕੜਕ ਸਜ਼ਾਵਾਂ ਦਿਵਾਉਣ ਵਾਸਤੇ ਅਤੇ ਅਸੀਂ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਥੇ ਪਹੁੰਚੇ ਆ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਮੈਂ ਸਾਰੇ ਮਹਾਂਪੁਰਸ਼ਾਂ ਨੂੰ ਅਪੀਲ ਔਰ ਬੇਨਤੀ ਕਰਦਾ ਹਾਂ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੀਸ ਝੁਕਾਉਂਦੇ ਨੇ ਉਹ ਇਸ ਮੋਰਚੇ ਦੇ ਵਿੱਚ ਜ਼ਰੂਰ ਸ਼ਮੂਲੀਅਤ ਕਰਨ। ਔਰ ਮੈਂ ਮਹਾਂਪੁਰਸ਼ਾਂ ਵੱਲੋਂ ਇਹ ਬੇਨਤੀ ਕਰਦਾ ਹਾਂ ਕਿ ਗੁਰਦੁਆਰਾ ਲੰਗਰ ਸਾਹਿਬ ਵਾਲੇ ਸਿਰਫ ਇਮਾਰਤਾਂ ਬਣਾਉਣ ਦੀਆਂ ਜਾਂ ਲੰਗਰ ਛਕਾਉਣਾ ਨਹੀਂ ਜਾਣਦੇ। ਜੇ ਕਿਤੇ ਲੋੜ ਪਈ ਸਰਕਾਰ ਨਾਲ ਮੱਥਾ ਲਾਉਣ ਦਾ ਤੇ ਸਭ ਤੋਂ ਅੱਗੇ ਹੋ ਕੇ ਹਜੂਰ ਸਾਹਿਬ ਵਾਲੇ ਮਹਾਂਪੁਰਸ਼ ਇਸ ਨਾਲ ਸਰਕਾਰ ਨਾਲ ਮੱਥਾ ਲਾਉਣਗੇ। ਸੰਤ ਜਰਨੈਲ ਸਿੰਘ ਜੀ ਨੇ ਮਹਾਂਪੁਰਸ਼ ਸਾਡੇ ਕੋਲ ਹਮੇਸ਼ਾ ਹੀ ਸਾਲ 'ਚ 3-4 ਵਾਰ ਜਾਂਦੇ ਹੁੰਦੇ ਸੀਗੇ ਤੇ ਲੈਂਟਰ ਪੈ ਰਿਹਾ ਸੀ ਨਗੀਨਾ ਘਾਟ ਦਾ ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਬਾਬਾ ਗਰਮੇਲ ਸਿੰਘ ਜੀ ਸੇਵਾ ਕਰਵਾ ਰਹੇ ਸੀ ਤੇ ਕਹਿੰਦੇ ਬਾਬਾ ਜੀ ਮੇਰੀਆਂ ਟੋਕਰੀਆਂ ਚੁੱਕਣੀਆਂ ਜਾਣਦੇ ਜੇ ਕਿਤੇ ਲੋੜ ਪਈ ਤਾਂ ਬਾਬਾ ਗਰਮੇਲ ਸਿੰਘ ਨੇ ਕਿਹਾ ਸੀ ਸੰਤ ਜੀ 2 ਮਹੀਨੇ ਪਹਿਲਾਂ ਆ ਜਾਵਾਂਗੇ ਤੁਹਾਡੇ ਕੋਲ। ਉਸ ਮੋਰਚੇ ਦੇ ਵਿੱਚ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਸ੍ਰੀ ਹਜੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ 40 ਸਿੰਘ ਭੇਜੇ ਗਏ ਸੀ ਜਿਨ੍ਹਾਂ ਵਿੱਚੋਂ 37 ਸਿੰਘ ਸ੍ਰੀ ਅਕਾਲ ਤਖਤ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਸ ਕੌਮ ਨੂੰ ਇਸ ਲੰਗਰ ਸਾਹਿਬ ਨੂੰ ਪਹਿਲਾਂ ਦਿਨ ਤੋਂ ਹੀ ਕੌਮ ਪ੍ਰਤੀ ਪੰਥ ਪ੍ਰਤੀ ਬਹੁਤ ਵਡਮੁੱਲਾ ਪਿਆਰ ਮਿਲਿਆ ਔਰ ਪਿਆਰ ਕਰਦੇ ਆਏ। ਜਿੱਥੇ ਵੀ ਲੋੜ ਪਈ ਅਸੀਂ ਅੱਜ ਵੀ ਹਾਜ਼ਰ ਹਾਂ। ਇਹਨੀਆਂ ਕੀ ਬੇਨਤੀਆਂ ਪਰਿਵਾਰ ਕਰੋ। ਮੈਂ ਬਾਬਾ ਗੁਰਚਰਨ ਸਿੰਘ ਬਾਪੂ ਗੁਰਚਰਨ ਸਿੰਘ ਜੀ ਜਥੇਦਾਰ ਸ੍ਰੀ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ ਦਾਸਾਂ ਦੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਿੱਖ ਸੰਗਤਾਂ ਨੂੰ ਹੁਣੇ ਹਜੂਰ ਸਾਹਿਬ ਵਾਲੇ ਸੰਤ ਮਹਾਂਪੁਰਸ਼ਾਂ ਵੱਲੋਂ ਵਿਚਾਰਾਂ ਦੀ ਸਾਂਝ ਪਾਈ ਗਈ ਹੈ, ਉਹਨਾਂ ਨੇ ਇਸ ਗੱਲ ਦੀ ਤਾਕੀਦ ਕੀਤੀ ਗਈ ਹੈ ਕਿ ਅਸੀਂ ਸਿਰਫ ਲੰਗਰ ਲਾਣਾ ਨਹੀਂ ਜਾਣਦੇ। ਜੇਕਰ ਸਰਕਾਰ ਨੇ ਜਲਦੀ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਬਤ ਕੋਈ ਕਦਮ ਨਾ ਚੁੱਕੇ ਤੇ ਉਹ ਖੁਦ ਇਕੱਠਿਆਂ ਹੋ ਕੇ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ। ਸੋ ਅਸੀਂ ਜਕਾਰਾ ਗਜਾਣਾ ਇੱਕ ਵਾਰ ਫੇਰ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸੋ ਸਤਿ ਸ੍ਰੀ ਅਕਾਲ। ਸੋ ਸਾਡੇ ਕੋਲੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਉਹ ਜਥੇਬੰਦੀ ਦਾ ਇੱਥੇ 12 ਤੋਂ 13,000 ਦੀ ਗਿਣਤੀ 'ਚ ਬਹੁਤ ਵੱਡਾ ਕਾਫਲਾ ਲੈ ਕੇ ਪਹੁੰਚੇ ਨੇ। ਉਹਨਾਂ ਦੇ ਪ੍ਰਧਾਨ ਸਾਹਿਬ ਭਾਈ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਤੇ ਉਹਨਾਂ ਦੇ ਨਾਲ ਆਏ ਜਿੰਨੇ ਵੀ ਕਿਸਾਨ ਵੀਰ ਭੈਣ ਭਰਾ ਨੇ, ਅਸੀਂ ਉਹਨਾਂ ਦਾ ਇੱਥੇ ਆਉਣ ਤੇ ਜਕਾਰਾ ਗਜਾ ਕੇ ਸਵਾਗਤ ਕਰਨਾ। ਬੋਲੇ ਸੋ ਨਿਹਾਲ। ਸੋ ਹੁਣ ਮੇਰੀ ਬੇਨਤੀ ਹੈ ਕਿ ਭਾਈ ਪ੍ਰੀਤ ਸਿੰਘ ਸੈਣੀ ਜਿਹੜੇ ਗੁਰਬਾਣੀ ਅਖੰਡ ਬਾਣੀ ਚੈਨਲ ਦੇ ਸੰਚਾਲਕ ਨੇ, ਕੇਵਲ 2 ਮਿੰਟਾਂ ਵਾਸਤੇ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ।
ਉਹਨਾਂ ਤੋਂ ਬਾਅਦ ਸਰਦਾਰ ਡੱਲੇਵਾਲ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕਲਗੀਧਰ ਦੀ ਬਖਸ਼ੀ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਹਾ ਪਹਿਲਾਂ ਦੇ ਤੁਲਨਾ, ਮੈਂ ਹੁਣ ਗੁਲਾਬ ਦਾ ਫੁੱਲ ਨਾ। ਮੇਰੇ ਲਹੂ ਦੇ ਲੱਖ ਦਰਿਆਵਾਂ ਦਾ ਅੱਜ ਪਾਣੀ ਜਿੰਨਾ ਮੁੱਲ ਨਾ। ਅੱਜ ਇੱਕ ਨਹੀਂ ਕਈ ਨਾਦਰ ਸ਼ਾਹ ਮੇਰੀ ਹਿੱਕ ਤੇ ਖੌਰੂ ਪਾ ਰਹੇ। ਮੇਰੇ ਲੱਖਾਂ ਨੇ ਰਣਜੀਤ ਅੱਜ ਜੋ ਢੋਲ ਤੇ ਢੋਲੇ ਗਾ ਰਹੇ। ਮੈਨੂੰ ਕਿਸੇ ਨਾਦਰ ਤੋਂ ਰੰਜ ਨਹੀਂ, ਨਾ ਰੋਸ਼ ਕੋਈ ਅਬਦਾਲੀਆਂ ਤੋਂ। ਝੋਰਾ ਹੈ ਕਿ ਫੂਲਾ ਸਿੰਘ ਕੋਈ ਅੱਜ ਲੱਭਦਾ ਨਹੀਂ ਅਕਾਲੀਆਂ ਚੋਂ। ਮੇਰੀ ਹਿੱਕ ਤੇ ਖੌਰੂ ਨਾ ਪਾਓ, ਮੇਰੀ ਛਾਤੀ ਵਿੱਚ ਡਾਢੀ ਪੀੜ ਹੈ। ਮੈਨੂੰ ਲੱਗਦਾ ਮੇਰੀ ਛਾਤੀ ਤੇ ਅੱਜ ਡੋਗਰਿਆਂ ਦੀ ਪੀੜ ਹੈ। ਬੜੇ ਚਿਰਾਂ ਤੋਂ ਇਸ ਭੀੜ ਚੋਂ ਮੈਂ ਕੋਈ ਨਲੂਆ ਟੋਲਦਾ। ਕਿੱਥੇ ਰਹਿ ਗਏ ਮੇਰੇ ਪੁੱਤਰੋ, ਮੈਂ ਪੰਜਾਬ ਬੋਲਦਾ। ਕਿੱਥੇ ਗੁੰਮ ਗਏ ਮੇਰੇ ਹੀਰਿਓ, ਮੈਂ ਪੰਜਾਬ ਬੋਲਦਾ। ਸੰਗਤ ਜੀ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਕੱਠੇ ਹੋਏ ਹਾਂ, ਬੇਅਦਬੀਆਂ ਵਾਸਤੇ ਇਕੱਠੇ ਹੋਏ ਹਾਂ, ਉਸ ਗੋਲੀ ਕਾਂਡ ਦੇ ਇਨਸਾਫ ਵਾਸਤੇ ਇਕਜੁੱਟ ਹੋਏ ਹਾਂ, ਜਿਸ ਦਾ ਇਨਸਾਫ ਸਾਨੂੰ ਪਤਾ ਇਹਨਾਂ ਹਕੂਮਤਾਂ ਨੇ ਸਾਨੂੰ ਕਦੇ ਨਹੀਂ ਦੇਣਾ। ਜਿੰਨੇ ਵੀ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਹੈ ਨੇ, ਉਹ ਕਦੇ ਆਪਣਾ ਜ਼ਮੀਰ ਨਹੀਂ ਵੇਚ ਸਕਦੇ, ਕਿਉਂਕਿ ਅਗਰ ਉਹਨਾਂ ਵਿੱਚੋਂ ਕਿਸੇ ਨੇ ਵਿਕਣਾ ਹੁੰਦਾ ਤਾਂ 30-30 ਸਾਲ 32-32 ਸਾਲ ਉਹ ਜੇਲ੍ਹਾਂ ਨਾ ਕੱਟਦੇ। ਸਿੱਖ ਕੌਮ ਨੂੰ ਜਦੋਂ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ ਸੀ, ਨੇਸਤੋ ਨਾਬੂਦ ਕਰ ਦਿੱਤਾ ਗਿਆ ਸੀ, ਤੇ ਸੋਚਦੇ ਸੀ ਕਿ ਕੌਮ ਖਤਮ ਹੋ ਗਈ ਹੈ, ਗਰਜਾ ਸਿੰਘ ਬੋਤਾ ਸਿੰਘ ਉਦੋਂ ਵੀ ਚੁੰਗੀ ਲਾ ਕੇ ਖੜ ਗਏ ਸੀ, ਅਸੀਂ ਉਸ ਕੌਮ ਦੇ ਵਾਰਸ ਹਾਂ। ਤੇ ਜੇ ਇਹਨਾਂ ਹਕੂਮਤਾਂ ਨੂੰ ਲੱਗਦਾ ਆ ਕਿ ਚਾਹੇ ਮੋਰਚੇ ਕੋਈ ਵੀ ਹੋਣ, ਦਿੱਲੀ ਵੀ ਲੱਗਿਆ, ਬਰਗਾੜੀ ਵੀ ਲੱਗਿਆ, ਬਹਿਬਲ ਕਲਾ ਇਸ ਵੇਲੇ ਲੱਗਿਆ ਹੋਇਆ, ਇਹ ਮੋਰਚਾ ਚੜ੍ਹਦੀ ਕਲਾ 'ਚ ਹੈ, ਆਪਣੇ ਵੱਲੋਂ ਘੁਸਪੈਠ ਹਰ ਤਰੀਕੇ ਦੇ ਨਾਲ ਸਾਮ ਦਾਮ ਦੰਡ ਭੇਦ ਬਣਾ ਕੇ ਕਰਵਾਉਣ ਦੀ ਸਰਕਾਰ ਕੋਸ਼ਿਸ਼ ਕਰਦੀ ਹੈ। ਬੀਤੇ ਦਿਨ ਇਸ ਮੋਰਚੇ ਦੇ ਵਿੱਚ ਵੀ ਇੱਕ ਸ਼ਿਵ ਸੈਨਾ ਜਾਂ ਬੀਜੇਪੀ ਦਾ ਬੰਦਾ ਫੜਿਆ ਸੀਗਾ, ਹਥਿਆਰਾਂ ਦੇ ਨਾਲ ਘੁੰਮ ਰਿਹਾ ਸੀ। ਤਾਂ ਮੈਂ ਇਹੀ ਗੱਲ ਕਹਾਂਗਾ ਕਿ ਜਿੱਥੇ ਮੋਰਚੇ ਲੱਗਦੇ ਨੇ ਨਾ, ਇੱਕ ਚੀਜ਼ ਯਾਦ ਰੱਖਣਾ, ਦੀਪ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਉਸ ਦੀ ਕਲਾ ਵਰਤ ਰਹੀ ਹੈ। ਜਿੱਥੇ ਇੰਨੀ ਸੰਗਤ ਹੋਵੇ, ਗੁਰੂ ਦਾ ਪ੍ਰਕਾਸ਼ ਹੋਵੇ, ਇਸ ਤੋਂ ਉੱਤੇ ਕੁਝ ਨਹੀਂ ਹੋ ਸਕਦਾ, ਕਿਉਂਕਿ ਤੁਹਾਡੀਆਂ ਭਾਵਨਾਵਾਂ ਦੇ ਨਾਲ ਮੋਰਚਾ ਫਤਿਹ ਹੋਣਾ ਆ। ਸਾਡੇ ਹੁਨਰ ਦੇ ਨਾਲ ਮੋਰਚਾ ਫਤਿਹ ਹੋਣਾ ਹੈ, ਸਾਡੀ ਤਾਕਤ ਤੇ ਹਿੰਮਤ ਦੇ ਨਾਲ ਮੋਰਚਾ ਫਤਿਹ ਹੋਣਾ ਹੈ। ਤੇ ਜਿਹੜੇ ਕਹਿੰਦੇ ਨੇ ਕਿ ਮੋਰਚੇ ਲਾ ਕੇ ਤੁਸੀਂ ਅੱਜ ਤੱਕ ਕੀ ਖੱਟਿਆ, ਤਾਂ ਉਹਨਾਂ ਨੂੰ ਮੈਂ ਯਾਦ ਕਰਾਦਾ 1849 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖੁੱਸਿਆ ਸੀ ਤੇ ਅੰਗਰੇਜ਼ਾਂ ਦੇ ਹੱਥ ਸਾਡੇ ਦਰਬਾਰ ਸਾਹਿਬ ਦੇ ਇਸ ਵੰਸ਼ ਦੇ ਵਾਰਸ ਹੋ। ਤੁਹਾਨੂੰ ਅੱਜ ਦਿਖਾਇਆ ਜਾਂਦਾ, ਦੇਖੋ ਜੀ ਉਸ ਪਿੰਡ 'ਚ ਇੰਨੇ ਨਸ਼ੇ ਨਾਲ ਮਰ ਗਏ, ਉੱਥੇ ਇੰਨੇ ਮਰ ਗਏ, ਆਹ ਨੌਜਵਾਨ ਨੇ ਖਾਲਿਸਤਾਨ ਦਾ ਨਾਅਰਾ ਲਾਇਆ ਸੀ, ਉੱਤੇ ਇੰਨੇ ਪਰਚੇ ਹੋ ਗਏ, ਆਹ ਗੱਡੀ ਦੇ ਵਿੱਚੋਂ ਖਾਲਿਸਤਾਨ ਦੇ ਝੰਡੇ ਮਿਲ ਗਏ, ਉੱਤੇ ਇੰਨੇ ਪਰਚੇ ਹੋ ਗਏ। ਕੁਝ ਨਹੀਂ ਹੁੰਦਾ। ਇਹ ਡਰਾਵਾ ਦੇਣ ਵਾਲੇ ਉਹੀ ਲੋਕ ਨੇ ਜਿਹੜੇ ਪੱਗਾਂ 'ਚ ਸਿਰ ਫਸਾਈ ਬੈਠੇ ਨੇ, ਮਖੌਟੇ ਸਰਦਾਰਾਂ ਵਾਲੇ ਪਾਏ ਨੇ, ਪਰ ਦਲਾਲੀ ਉਹ ਕੇਂਦਰ ਦੀ ਕਰਦੇ ਨੇ। ਬਹੁਤ ਸਾਰੇ ਅਜਿਹੇ ਨੇ ਜਿਨ੍ਹਾਂ ਦੇ ਨਾਮ ਔਨ ਟਿਪਸ ਹੈ ਨੇ। ਇਸ ਮੋਰਚੇ ਬਾਬਤ ਵੀ ਬਹੁਤ ਸਾਰੇ ਲੋਕਾਂ ਨੂੰ ਗਲਤਫਹਿਮੀਆਂ, ਮੈਂ ਉਸੇ ਬਾਰੇ ਕਹਿਣਾ ਆ, ਜਿਨ੍ਹਾਂ ਨੇ ਮੰਦੀ ਸੋਚ ਰੱਖੀ ਹੈ ਉਹਨਾਂ ਦਾ ਮੰਦਾ ਕਰਨ ਵਾਸਤੇ ਉੱਤੇ ਵਾਲਾ ਬੈਠਾ ਆ, ਆਹ ਸਾਡਾ ਪਿਓ ਬੈਠਾ ਆ, ਉਸ ਤੋਂ ਉੱਤੇ ਕੁਝ ਨਹੀਂ। ਅਸੀਂ ਜਿਹੜੀਆਂ ਗੱਲਾਂ ਕਹਿਣੀਆਂ ਨੇ, ਜਿਹੜੀਆਂ ਗੱਲਾਂ ਕਰਨੀਆਂ ਨੇ, ਇੱਕ ਬੇਨਤੀ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਕਰਦਾ ਆ, ਜਿੰਨੇ ਇੱਥੇ ਆਗੂ ਆਉਂਦੇ ਨੇ, ਬੁਲਾਰੇ ਆਉਂਦੇ ਨੇ, ਉਹਨਾਂ ਨੂੰ ਕਰਦਾ। ਅਸੀਂ ਉਰੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਆਏ ਹਾਂ। ਜਗਤਾਰ ਸਿੰਘ ਤਾਰਾ ਜੀ, ਹਵਾਰਾ ਜੀ, ਭਿਓਰਾ ਜੀ, ਹੋਰ ਜਿੰਨੇ ਬੰਦੀ ਸਿੰਘ ਨੇ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਿਰਫ ਜਿਹੜੇ 4 ਮੁੱਦੇ ਹੈ ਨੇ ਉਹਨਾਂ ਉੱਤੇ ਹੀ ਕਨਸੈਂਟਰੇਟ ਕਰੀਏ। ਉਰੇ ਆ ਕੇ ਕਿਸੇ ਨੂੰ ਨਿੰਦੀਏ ਨਾ, ਕਿਸੇ ਨੂੰ ਭੰਜੀਏ ਨਾ, ਕਿਸੇ ਨੂੰ ਇਹ ਨਾ ਕਹੀਏ ਵੀ ਉਹ ਇਹ ਬੋਲ ਗਿਆ। ਤੇ ਜਗਤਾਰ ਸਿੰਘ ਹਵਾਰਾ ਜੀ ਦਾ ਜਿਹੜਾ ਖੱਤ ਜਨਤਕ ਹੋਇਆ ਹੈ, ਉਹ ਵੀ ਮੈਂ ਬਹੁਤ ਧਿਆਨ ਨਾਲ ਪੜ੍ਹਿਆ ਤੇ ਬਹੁਤ ਵਧੀਆ ਉਹਨਾਂ ਨੇ ਕਿਹਾ। ਹਰ ਬੁਲਾਰੇ ਨੂੰ ਹੱਕ ਹੈ ਇੱਥੇ ਬੋਲਣ ਦਾ, ਪਰ ਇੱਥੇ ਜਿਹੜਾ ਪ੍ਰਬੰਧ ਸਾਂਭ ਰਹੇ ਨੇ ਉਹਨਾਂ ਦਾ ਵੀ ਫਰਜ਼ ਬਣਦਾ ਹੈ ਵੀ ਇੱਕ ਵਾਰ ਜਿਹੜਾ ਬੋਲ ਗਿਆ, ਤੁਹਾਨੂੰ ਪਤਾ ਆ ਵੀ ਉਹ ਇਨਸਾਨ ਦਲਾਲੀ ਦੀ ਬੋਲੀ ਬੋਲ ਰਿਹਾ ਹੈ ਤੇ ਉਹਨੂੰ ਅਗਲੀ ਵਾਰ ਤੋਂ ਅਵੋਇਡ ਕੀਤਾ ਜਾਵੇ। ਇੱਕ ਵਾਰ ਹਰ ਕਿਸੇ ਦਾ ਬੋਲਣ ਦਾ ਹੁੰਦਾ ਹੈ। ਤੇ ਇਸੇ ਦੇ ਨਾਲ ਇਹੀ ਬੇਨਤੀ ਕਰਦਾ ਆ ਵੀ ਮੋਰਚਾ ਇਹ ਚੜ੍ਹਦੀ ਕਲਾ 'ਚ ਸੀ, ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹੇਗਾ।
ਕਿਉਂਕਿ ਸਰਕਾਰਾਂ ਨੇ ਪਹਿਲਾਂ ਵੀ ਜ਼ੋਰ ਲਾਇਆ ਸੀ, ਅੱਜ ਵੀ ਲਾ ਰਹੀਆਂ ਨੇ, ਅੱਗੇ ਵੀ ਲਾਣਗੀਆਂ। ਪਰ ਸਿਆਣੇ ਕਹਿੰਦੇ ਨੇ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ ਸਾਨੂੰ ਵੱਢਦਾ, ਅਸੀਂ ਦੂਣ ਸੁਆਣੇ ਹੋਏ। ਤੇ ਆਹ ਭੀੜ, ਆਹ ਇਕੱਠ, ਆਹ ਜਜ਼ਬਾ ਜਿਹੜਾ ਦੇਖ ਕੇ ਸਰਕਾਰ ਦੀਆਂ ਨੀਂਦਾਂ ਜ਼ਰੂਰ ਉੱਡ ਗਈਆਂ ਹੋਣਗੀਆਂ। ਬੇਨਤੀ ਪ੍ਰਵਾਨ ਕਰਨਾ, ਇੱਕ ਅੰਤ ਦੇ ਵਿੱਚ ਗੱਲ ਕਹਿਣੀ ਹੈ। ਨਾਗਾਲੈਂਡ ਤੋਂ ਆਉਂਦੇ ਹੋਏ ਮੈਨੂੰ ਕਾਲ ਆਈ, ਇਹ ਮੋਰਚਾ ਦੇਖ ਕੇ। ਆਰਮੀ ਦਾ ਕੋਈ ਜਰਨਲ ਹੈ ਨਾਗਾਲੈਂਡ ਯੂਨਿਟ ਦੇ ਵਿੱਚ, ਉਸ ਨੇ ਗੁਰਦੁਆਰੇ ਨੂੰ ਤਾਲੇ ਲਾਤੇ, ਕਹਿੰਦਾ ਵੀ ਤੁਸੀਂ ਬੰਦੀ ਸਿੰਘ ਰਿਹਾ ਕਰ ਰਹੇ ਹੋ, ਇੱਥੇ ਅਸੀਂ ਤੁਹਾਡਾ ਗੁਰੂ ਕੈਦ ਕਰਤਾ। ਇਹ ਮਾਨਸਿਕਤਾ ਆਰਮੀ ਦਾ ਵੱਡਾ ਜਰਨਲ ਹੈ, ਜਿਹਦੇ ਨੰਬਰ ਵੀ ਪਹੁੰਚ ਚੁੱਕੇ ਨੇ, ਅੱਗੇ ਦੱਸਾਂਗੇ। ਇਸ ਮੋਰਚੇ ਨੂੰ ਦੇਖ ਕੇ ਉਸਨੇ ਗੁਰੂ ਘਰ ਨੂੰ ਤਾਲੇ ਲਾਏ ਨੇ। ਤੇ ਇਹ ਹਕੂਮਤ ਹੈ, ਇੱਥੋਂ ਪਤਾ ਲੱਗਦਾ ਅਸੀਂ ਗੁਲਾਮ ਆ। ਆਜ਼ਾਦੀ ਦੀ ਲੜਾਈ ਲੜ ਰਹੇ ਹਾਂ ਤੇ ਹਿੱਕ ਠੋਕ ਕੇ ਕਹਿੰਦੇ ਆ, ਜੇ ਸਾਨੂੰ ਸਾਡੇ ਬਣਦੇ ਅਧਿਕਾਰ ਤੁਸੀਂ ਨਹੀਂ ਦੇ ਸਕਦੇ, ਅਸੀਂ ਇਹ ਜੰਗ ਲੜ ਰਹੇ ਹਾਂ, ਜਿੱਤਾਂਗੇ, ਖਾਲਸਾ ਰਾਜ ਹਲੀਮੀ ਪਹਿਲਾਂ ਵਰਗਾ ਲੈ ਕੇ ਆਵਾਂਗੇ। ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਨਾ, ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਹੱਥ ਬਨ ਕੇ ਮਾਫੀ ਹੈ ਜੀ। ਫਤਿਹ ਦੀ ਸਾਂਝ ਪਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣੇ ਵਿਚਾਰਾਂ ਰੱਖੀਆਂ ਨੇ ਭਾਈ ਪ੍ਰੀਤ ਸਿੰਘ ਸੈਣੀ ਜੀ ਵੱਲੋਂ। ਉਹਨਾਂ ਵੱਲੋਂ ਮਹਾਰਾਜਾ ਰਣਜੀਤ ਸਮੇਂ ਜਿਹੜਾ ਸਿੱਖ ਰਾਜ ਦਾ ਨਿਸ਼ਾਨ ਹੁੰਦਾ ਸੀਗਾ, ਉਹ 300 ਤੋਂ ਵੱਧ ਗਿਣਤੀ 'ਚ ਇੱਥੇ ਵੰਡਿਆ ਗਿਆ। ਅਸੀਂ ਧੰਨਵਾਦ ਕਰਦੇ ਹਾਂ। ਤੇ ਉਹਨਾਂ ਵੱਲੋਂ ਹੋਰ ਵੀ ਸੈਂਕੜੇ ਦੀ ਗਿਣਤੀ 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ, ਸਿੱਖ ਰਾਜ ਦੇ ਵਿੱਚ ਜਿਹੜੇ ਸਾਡੇ ਨਿਸ਼ਾਨ ਹੁੰਦੇ ਸੀ, ਉਹ ਹੋਰ ਵੰਡੇ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਹੜਾ ਸਿੱਖ ਰਾਜ ਦਾ ਸਾਡਾ ਨਿਸ਼ਾਨ ਸਾਹਿਬ ਹੁੰਦਾ ਸੀਗਾ, ਸੋ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜਿਨ੍ਹਾਂ ਨੇ ਲੈਣੇ ਨੇ ਇਹ ਥੋੜੀ ਦੇਰ ਬਾਅਦ ਅਸੀਂ ਪੰਡਾਲ ਤੋਂ ਬਾਹਰ ਨੌਜਵਾਨਾਂ ਨੂੰ ਜਾਂ ਸੰਗਤ ਦੇ ਵਿੱਚ ਵੰਡ ਦਿੱਤੇ ਜਾਣਗੇ। ਭਾਈ ਬਲਵੀਰ ਸਿੰਘ ਫੁਗਲਾਣਾ, ਜ਼ਿਲ੍ਹਾ ਹੁਸ਼ਿਆਰਪੁਰ ਪ੍ਰਧਾਨ ਨੇ ਦੁਆਬਾ ਜਨਰਲ ਕੈਟਾਗਰੀ ਫਰੰਟ। ਸੋ ਇਹਨਾਂ ਦਾ ਇੱਥੇ ਜੱਥਾ ਲੈ ਕੇ ਪਹੁੰਚਣ ਦੇ ਉੱਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਾਲ ਭਾਈ ਜਸਵਿੰਦਰ ਸਿੰਘ ਸੰਘਾ, ਮਾਸਟਰ ਅਵਤਾਰ ਸਿੰਘ, ਭਾਈ ਵਰਿੰਦਰ ਸਿੰਘ ਭਿੰਡਰ, ਭਾਈ ਕੁਲਵੰਤ ਸਿੰਘ, ਭਾਈ ਹਰਮਨਜੋਤ ਸਿੰਘ ਪਰਮਾਰ, ਇਹ ਵੀ ਪਹੁੰਚੇ ਨੇ। ਸਾਰੀ ਸੰਗਤ ਦਾ ਧੰਨਵਾਦ ਕੀਤਾ ਜਾਂਦਾ। ਭਾਈ ਦੀਪ ਸਿੰਘ ਸਿੱਧੂ ਦੇ ਨਾਨਕੇ ਪਿੰਡ ਰਾਜਗੜ੍ਹ ਕੁੱਬੇ ਤੋਂ, ਬਠਿੰਡਾ ਤੋਂ ਸੰਗਤ ਆਈ ਹੈ। ਸੋ ਉਹਨਾਂ ਸਾਰੀ ਸੰਗਤ ਦਾ ਅਸੀਂ ਇੱਥੇ ਪਹੁੰਚਣ ਦੇ ਉੱਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਗਰਾਓਂ, ਉਹਨਾਂ ਵੱਲੋਂ 10 ਗੱਡੀਆਂ ਦਾ ਕਾਫਲਾ ਲੈ ਕੇ ਇੱਥੇ ਪਹੁੰਚੇ ਨੇ। ਜਥੇਦਾਰ ਗੁਰਦੀਪ ਸਿੰਘ ਮੱਲਾ, ਭਾਈ ਮਹਿੰਦਰ ਸਿੰਘ ਭੰਮੀਪੁਰਾ, ਸਵਰਨਜੀਤ ਸਿੰਘ ਜਗਰਾਓਂ, ਭਾਈ ਹਰਪ੍ਰੀਤ ਸਿੰਘ ਜਗਰਾਓਂ, ਭਾਈ ਜਸਵੀਰ ਸਿੰਘ ਮੱਲਾ, ਭਾਈ ਜਗਤਾਰ ਸਿੰਘ ਮੱਲਾ। ਸੋ ਇਹ ਸਾਰੇ ਸਿੰਘਾਂ ਦਾ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸੋ ਸਾਡੇ ਦਰਮਿਆਨ ਕਿਸਾਨ ਯੂਨੀਅਨ ਸਿੱਧੂਪੁਰ, ਜਿਨ੍ਹਾਂ ਦਾ 12 ਤੋਂ 13,000 ਦੀ ਗਿਣਤੀ 'ਚ ਅੱਜ ਬਹੁਤ ਵੱਡਾ ਕਾਫਲਾ ਇੱਥੇ ਪਹੁੰਚਿਆ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਕੌਮੀ ਇਨਸਾਫ ਮੋਰਚੇ ਦੀ ਚਾਰੋਂ ਜਿਹੜੀ ਮੰਗਾਂ ਨੇ, ਬੰਦੀ ਸਿੰਘਾਂ ਦੀ ਰਿਹਾਈ ਹੈ, ਗੁਰੂ ਗ੍ਰੰਥ। ਜਸਵੀਰ ਸਿੰਘ ਸਿੱਧੂਪੁਰ ਜਿਹੜੇ ਸੂਬਾ ਸੀਨੀਅਰ ਮੀਤ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ। ਉਹਨਾਂ ਦਾ ਵੀ ਅਸੀਂ ਪਹੁੰਚਣ ਦੇ ਉੱਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਭਾਈ ਜਗਜੀਤ ਸਿੰਘ ਡੱਲੇਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ 'ਚ ਸਾਡੀਆਂ ਬੇਹੁਦਗੀ ਦੇ ਨਾਲ ਚੱਲ ਰਹੀਆਂ ਸਰਕਾਰਾਂ ਨੂੰ ਇਨਸਾਫ ਦੇ ਰਸਤੇ ਦੇ ਉੱਤੇ ਤੋਰਨ ਦੇ ਲਈ ਇਕੱਤਰ ਹੋ ਕੇ ਲਾਏ ਮੋਰਚੇ ਦੇ ਵਿੱਚ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਅਸੀਂ ਭਾਵੇਂ ਇੱਕ ਕਿਸਾਨ ਜਥੇਬੰਦੀ ਨੂੰ ਚਲਾ ਰਹੇ ਹਾਂ, ਇੱਕ ਕਿਸਾਨ ਜਥੇਬੰਦੀ ਦੀ ਕਮਾਂਡ ਸੰਭਾਲੀ ਹੋਈ ਹੈ, ਲੇਕਿਨ ਨਾਲ ਦੀ ਨਾਲ ਅਸੀਂ ਕਿਤੇ ਨਾ ਕਿਤੇ ਉਸ ਮੇਰੇ ਚੋਜੀ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਸਿੱਖ ਵੀ ਹਾਂ। ਸਾਡਾ ਆਪਣੇ ਆਪ ਇੱਕ ਫਰਜ਼ ਬਣ ਜਾਂਦਾ ਹੈ ਕਿ ਜਿੱਥੇ ਕਿਤੇ ਸਾਡੇ ਸਤਿਗੁਰਾਂ ਦੀ ਸੋਚ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਜਿੱਥੇ ਕਿਤੇ ਸੱਟ ਵੱਜਣ ਦੀ ਗੱਲ ਆਏਗੀ ਤਾਂ ਸੁਭਾਵਿਕ ਹੈ ਕਿ ਉਹ ਦਰਦ ਹਰ ਥਾਂ ਦੇ ਉੱਤੇ ਬੈਠੇ ਹਰ ਸਿੱਖ ਨੂੰ ਮਹਿਸੂਸ ਹੋਏਗਾ, ਜਿਹਨੂੰ ਸਾਡੀ ਜਥੇਬੰਦੀ ਨੇ ਵੀ ਮਹਿਸੂਸ ਕੀਤਾ ਹੈ। ਤੇ ਅਸੀਂ ਅਹਿਸਾਨ ਕਰਨ ਨਹੀਂ ਆਏ। ਮੈਂ ਮਾਫੀ ਚਾਹਾਂਗਾ ਮੇਰੇ ਪਾਤਸ਼ਾਹ ਤੋਂ, ਅਸੀਂ ਕੋਈ ਅਹਿਸਾਨ ਕਰਨ ਨਹੀਂ ਆਏ ਇਸ ਮੋਰਚੇ ਤੇ। ਅਸੀਂ ਤੇ ਆਪਦਾ ਫਰਜ਼ ਅਦਾ ਕਰਨ ਆਏ ਹਾਂ, ਸਾਡਾ ਫਰਜ਼ ਬਣਦਾ ਸੀ, ਕਿਉਂਕਿ ਅਸੀਂ ਵੀ ਤਾਂ ਸਿੱਖ ਹਾਂ ਨਾ। ਜੇਕਰ ਦਿੱਲੀ ਦਾ ਮੋਰਚਾ ਚੱਲਿਆ, ਲਗਾਤਾਰ ਕਿਸਾਨ ਮੋਰਚਾ ਚੱਲਿਆ, ਮੇਰਾ ਖਿਆਲ ਹੈ 4 ਵਾਰ ਚਲਦੇ ਮੋਰਚੇ 'ਚ ਦਾਸ ਨੇ ਜਾ ਕੇ ਸ੍ਰੀ ਹਰਿਮੰਦਰ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਨੱਤੀ ਹੈ ਤਾਂ ਸੱਚੇ ਪਾਤਸ਼ਾਹ ਦੀ ਰਹਿਮਤ ਦੇ ਸਦਕਾ ਮਿਲੀ ਹੈ। ਔਰ ਇਹ ਯਕੀਨ ਨਾਲ ਕਿਹਾ ਜਾ ਸਕਦਾ ਹੈ ਕਿ ਮੋਰਚਾ ਜਦੋਂ ਅਸੀਂ ਦਿੱਲੀ ਦੇ ਵਿੱਚ ਲੜੇ ਹਾਂ, ਉਦੋਂ ਵੀ ਅਸੀਂ ਇਹ ਸੋਚ ਕੇ ਲੜੇ ਸੀ ਕਿ ਸਾਡੀ ਹੋਂਦ ਦਾ ਸਵਾਲ ਹੈ, ਸਾਡੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਸਾਡੀਆਂ ਨੋਹਾਂ ਤੇ ਸਾਡੀਆਂ ਧੀਆਂ ਦੀ ਆਬਰੂ ਦਾ ਸਵਾਲ ਹੈ। ਉਹਦੇ ਲਈ ਸਾਨੂੰ ਇਹ ਆਰ ਪਾਰ ਦੀ ਲੜਾਈ ਦੇਣੀ ਪਏਗੀ ਤੇ ਹਰ ਤਬਕੇ ਤੋਂ, ਚਾਹੇ ਉਹ ਕੋਈ ਵੀ ਕੰਮ ਕਰਦਾ ਹੋਵੇ, ਉਹਨੇ ਭਰਪੂਰ ਸਹਿਯੋਗ ਦਿੱਤਾ ਉਸ ਮੋਰਚੇ ਨੂੰ। ਉਹ ਤਾਂ ਹੀ ਜਿੱਤਿਆ ਗਿਆ ਹੈ। ਲੋਕਾਂ ਦੇ ਅੰਦਰੋਂ ਉਸ ਮੋਰਚੇ ਪ੍ਰਤੀ ਪਿਆਰ ਜਾਗਿਆ, ਉਹ ਮੋਰਚਾ ਜਿੱਤਿਆ ਗਿਆ। ਤਾਂ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਆਹ ਮੋਰਚਾ ਵੀ ਵਾਹਿਗੁਰੂ ਉਸੇ ਤਰ੍ਹਾਂ ਅੰਗ ਸੰਗ ਸਹਾਈ ਹੋ ਕੇ ਇਸ ਮੋਰਚੇ ਨੂੰ ਫਤਿਹ ਬਖਸ਼ਣ, ਕਿਉਂਕਿ ਸਰਕਾਰਾਂ ਚਾਹੇ ਉਹ ਕੋਈ ਵੀ ਹੋਣ, ਇਸ ਮੋਰਚੇ ਦੇ ਪ੍ਰਤੀ ਮੇਰੇ ਕੋਲ ਜਦੋਂ ਮੈਂ ਆ ਰਿਹਾ ਸੀਗਾ ਪਿੱਛੇ ਅੰਬ ਸਾਹਿਬ ਦੇ ਵਿੱਚ ਬਹੁਤ ਸਾਰੇ ਪੱਤਰਕਾਰ ਮੁੰਡੇ ਮਿਲੇ, ਇੰਟਰਵਿਊ ਲਈ, ਸਵਾਲ ਕੀਤਾ ਕਿ ਜੀ ਤੁਸੀਂ ਕੀ ਕਹਿੰਦੇ ਹੋ ਇਹਦੇ ਤੇ, ਕੀ ਮੰਨਦੇ ਹੋ, ਕੀ ਸਮਝਦੇ ਹੋ। ਤਾਂ ਦੇਖੋ, ਪੰਜਾਬ ਗਵਰਨਮੈਂਟ ਆਪਣੀ ਲੈਵਲ ਦੇ ਉੱਤੇ ਵੀ ਬਹੁਤ ਕੁਝ ਕਰ ਸਕਦੀ ਹੈ। ਸਾਡੇ ਗਵਰਨਰ ਸਾਹਿਬ ਬਹੁਤ ਕੁਝ ਕਰ ਸਕਦੇ ਹੈ, ਸੈਂਟਰ ਗਵਰਨਮੈਂਟ ਕਰ ਸਕਦੀ ਹੈ। ਤੇ ਜੇਕਰ ਸਾਡਾ ਸੰਵਿਧਾਨ ਕੀ ਕਹਿੰਦਾ ਹੈ, ਅਗਰ ਸੰਵਿਧਾਨ ਦੀ ਹੀ ਗੱਲ ਕਰ ਲਈਏ, ਸਾਡਾ ਸੰਵਿਧਾਨ ਇਹ ਕਹਿੰਦਾ ਹੈ ਕਿ ਜਿਸ ਵੇਲੇ ਕਿਸੇ ਵੀ, ਮੰਨ ਲਓ ਮੈਂ ਕਾਨੂੰਨ ਤੋੜਤਾ ਤੇ ਕਾਨੂੰਨ ਨੇ ਮੈਨੂੰ ਸਜ਼ਾ ਦੇਤੀ, ਤੇ ਸਜ਼ਾ ਪੂਰੀ ਹੋ ਜਾਣ ਤੋਂ ਬਾਅਦ ਸਾਡਾ ਸੰਵਿਧਾਨ ਕਹਿੰਦਾ ਕਿਸੇ ਵਿਅਕਤੀ ਨੂੰ ਇੱਕ ਪਲ ਵੀ ਜੇਲ੍ਹ ਦੇ ਵਿੱਚ ਬੰਦ ਨਹੀਂ ਰੱਖਿਆ ਜਾ ਸਕਦਾ। ਫਿਰ ਉਸ ਸੰਵਿਧਾਨ ਦੀਆਂ ਗੱਲਾਂ ਕਰਨ ਵਾਲੇ ਲੋਕ, ਉਸ ਸੰਵਿਧਾਨ ਦੀ ਰਾਖੀ ਦੀਆਂ ਗੱਲਾਂ ਕਰਨ ਵਾਲੇ ਲੋਕ ਕਿਉਂ ਭੁੱਲ ਜਾਂਦੇ ਆ ਕਿ ਇਹਨਾਂ ਲੋਕਾਂ ਨੂੰ, ਇਹਨਾਂ ਵਿਅਕਤੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕਿਉਂ ਰੱਖਿਆ ਗਿਆ ਹੈ? ਕੀ ਜ਼ਰੂਰਤ ਪਈ ਹੈ ਕਿ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਜਾਏ? ਕੀ ਕਰ ਦੇਣਗੇ? ਕੀ ਕੀਤਾ ਇਹਨਾਂ ਨੇ? ਸਜ਼ਾ ਭੁਗਤੀ ਜਾ ਚੁੱਕੀ ਹੈ ਅੱਜ ਵੀ। ਪਰ ਦੋਸਤੋ, ਗੱਲ ਕੀ ਹੈ? ਗੱਲ ਸੋਚ ਤੇ ਆ ਕੇ ਖੜਦੀ ਹੈ। ਇਹਨਾਂ ਤੋਂ ਡਰ ਨਹੀਂ ਲੱਗਦਾ,
ਇਹਨਾਂ ਦੀ ਸੋਚ ਤੋਂ ਡਰ ਲੱਗਦਾ ਹੈ, ਇਹਨਾਂ ਦੀ ਵਿਚਾਰਧਾਰਾ ਤੋਂ ਡਰ ਲੱਗਦਾ ਹੈ। ਅਗਰ ਤੁਸੀਂ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੀਆਂ ਕਰਤੂਤਾਂ ਤੇ ਨਿਗਾਹ ਮਾਰੀ ਹੋਵੇ ਕਦੇ, ਕਿਉਂਕਿ ਹਰ ਆਦਮੀ ਦਾ ਆਪਣਾ ਖੇਤਰ ਹੈ, ਸਾਡਾ ਉਹ ਖੇਤਰ ਹੈ, ਅਸੀਂ ਉਸ ਖੇਤਰ ਦੇ ਉੱਤੇ ਸਟੱਡੀ ਵੀ ਕਰਦੇ ਹਾਂ। ਸਾਡਾ ਭਾਵੇਂ ਆਹ ਖੇਤਰ ਨਹੀਂ ਹੈ, ਉਸ ਖੇਤਰ ਤੇ ਵੀ ਅਗਰ ਤੁਸੀਂ ਨਿਗਾਹ ਮਾਰੋਗੇ ਤਾਂ ਕੀ ਕੀਤਾ ਪਿਛਲੇ ਸਮੇਂ ਦੇ ਵਿੱਚ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਨਾਮ ਸਾਡੀ ਸਰਕਾਰ ਨੇ ਇੱਕ ਕਰਤੂਤ ਕੀਤੀ ਕਿ ਬੱਚਿਆਂ ਦੇ ਸਿਲੇਬਸ ਦੇ ਵਿੱਚੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਨਾਂ ਕੱਢ ਦਿੱਤਾ ਗਿਆ। ਬਹੁਤ ਚਿਰ ਤੁਹਾਡੇ ਤੋਂ ਯਾਦ ਹੋਏਗਾ ਬਹੁਤ ਸਾਰਿਆਂ ਨੂੰ ਕਿ ਬਹੁਤ ਚਿਰ ਤੁਹਾਨੂੰ ਜਿਹੜੇ ਐਸੇ ਲੇਖ ਆਉਂਦੇ ਹੁੰਦੇ ਸੀ ਕਿ ਲਿਖੋ ਭਗਤ ਸਿੰਘ ਦਾ ਲੇਖ, ਉਹ ਆਉਣੇ ਬੰਦ ਹੋ ਗਏ ਸੀ। ਇਸੇ ਤਰ੍ਹਾਂ ਕਰਨਾਟਕਾ ਦੀ ਸਰਕਾਰ ਨੇ ਟੀਪੂ ਸੁਲਤਾਨ ਦਾ ਨਾਮ ਬੱਚਿਆਂ ਦੇ ਸਿਲੇਬਸ ਚੋਂ ਕੱਢਿਆ। ਕਿਉਂ ਕੱਢਿਆ ਬਈ? ਕੀ ਕਰਦਾ ਸੀ ਟੀਪੂ ਸੁਲਤਾਨ? ਕੀ ਕਹਿੰਦਾ ਸੀ ਭਗਤ ਸਿੰਘ? ਭਗਤ ਸਿੰਘ ਤੋਂ ਤਾਂ ਸਮਾਂ ਲੰਘ ਚੁੱਕਿਆ ਸੀ। ਵਿਚਾਰਨ ਵਾਲੀ ਗੱਲ ਇੱਥੇ ਇੰਪੋਰਟੈਂਟ ਇਹ ਹੈ ਕਿ ਭਗਤ ਸਿੰਘ ਤੋਂ ਡਰ ਕਿਹਨੂੰ ਲੱਗਦਾ ਹੈ? ਭਗਤ ਸਿੰਘ ਦੁਸ਼ਮਣ ਕਿਹਦਾ ਸੀ? ਉਹ ਫਰੰਗੀਆਂ ਦਾ, ਉਹ ਅੰਗਰੇਜ਼ਾਂ ਦਾ। ਫਿਰ ਜਾ ਕੇ ਦੁਬਾਰਾ ਤੁਹਾਡੇ ਬੱਚਿਆਂ ਦੇ ਸਿਲੇਬਸ ਦੇ ਵਿੱਚ ਨਾ ਆਇਆ। ਬਹੁਤ ਵਾਰੀ ਸਵਾਲ ਹੋਏ ਉਹ। ਅਸੀਂ ਪੁੱਛਦੇ ਸੀ ਕਿ ਅਗਰ ਭਗਤ ਸਿੰਘ ਸੱਚਿਓ ਇਸ ਕਾਬਲ ਨਹੀਂ ਕਿ ਉਹ ਬੱਚਿਆਂ ਨੂੰ ਪੜ੍ਹਾਇਆ ਜਾਏ, ਉਹਦੀ ਜ਼ਿੰਦਗੀ ਪੜ੍ਹਾਈ ਜਾਏ, ਉਹਦੀ ਜੀਵਨੀ ਪੜ੍ਹਾਈ ਜਾਏ, ਤਾਂ ਫਿਰ ਉਸ ਭਗਤ ਸਿੰਘ ਦੀ ਸਮਾਧ ਦੇ ਉੱਤੇ ਸ਼ਰਧਾ ਦੇ ਫੁੱਲ ਅਰਪਿਤ ਕਿਸ ਲਈ ਕੀਤੇ ਜਾਂਦੇ ਆ? ਤੇ ਜੇ ਉਹ ਸ਼ਰਧਾ ਦੇ ਫੁੱਲ ਅਰਪਿਤ ਕਰਨ ਦੇ ਕਾਬਲ ਹੈ ਤਾਂ ਫਿਰ ਬੱਚਿਆਂ ਨੂੰ ਪੜ੍ਹਾਉਣ ਤੋਂ ਮਨਾ ਕਿਉਂ ਕੀਤਾ ਜਾ ਰਿਹਾ ਹੈ? ਤਾਂ ਮੇਰੇ ਦੋਸਤੋ, ਉਸ ਵੇਲੇ ਵੀ ਸਰਕਾਰ ਨੇ ਚੁੱਪ ਚਪੀਤੇ ਉਹਨਾਂ ਕੁ ਪ੍ਰੈਸ਼ਰ ਮੰਨ ਕੇ ਤੁਹਾਡੇ ਬੱਚਿਆਂ ਦੇ ਸਿਲੇਬਸ ਦੇ ਵਿੱਚ ਦੁਬਾਰਾ ਮੁੜ ਭਗਤ ਸਿੰਘ ਦਾ ਨਾਂ ਪਾਉਣਾ ਸ਼ੁਰੂ ਕੀਤਾ। ਸੋ ਸਾਡੀ ਬੇਨਤੀ ਹੈ ਦੋਸਤੋ, ਡਰ ਉਸ ਸੋਚ ਤੋਂ ਹੈ, ਉਸ ਵਿਚਾਰਧਾਰਾ ਤੋਂ ਹੈ। ਅਗਰ ਉਸ ਵਿਚਾਰਧਾਰਾ ਨੂੰ, ਉਸ ਵਿਚਾਰਧਾਰਾ ਦੇ ਲੋਕ, ਬੇਤਹਾਸ਼ਾ ਲੋਕ ਉਸ ਵਿਚਾਰਧਾਰਾ ਨੂੰ ਅਪਣਾ ਲੈਂਦੇ ਨੇ, ਬੇਤਹਾਸ਼ਾ ਲੋਕ, ਹਰ ਨੌਜਵਾਨ, ਹਰ ਬਜ਼ੁਰਗ, ਹਰ ਔਰਤ ਉਸ ਵਿਚਾਰਧਾਰਾ ਨੂੰ ਅਪਣਾ ਲੈਂਦੀ ਹੈ, ਤਾਂ ਫਿਰ ਇਹ ਡਰ ਜਿਹੜਾ ਹੈ ਨਾ ਉਹਨਾਂ ਦਾ, ਅੱਜ ਇਹਦੇ ਕਰਕੇ ਉਹਨਾਂ ਨੂੰ ਡਰ ਇਸ ਗੱਲ ਦਾ ਹੈ ਕਿ ਅਗਰ ਇਹ ਬਾਹਰ ਆਉਣਗੇ ਤਾਂ ਇਹ ਆਪਣੇ ਵਰਗੇ ਪਤਾ ਨਹੀਂ ਕਿੰਨੇ ਪੈਦਾ ਕਰਨਗੇ। ਅਗਰ ਤੁਸੀਂ ਇੱਥੇ ਫਿਰਦੇ ਉਹਨਾਂ ਦੇ ਜੇਲ੍ਹਾਂ 'ਚ ਬੈਠਿਆਂ ਤੋਂ ਉਹਨਾਂ ਵਰਗੇ ਵਿਅਕਤੀ ਪੈਦਾ ਕਰਦੇ ਹੋ, ਤਾਂ ਫਿਰ ਉਹ ਸੋਚਣ ਵਾਲੀ ਸਰਕਾਰਾਂ ਮਜਬੂਰ ਹੋਣਗੀਆਂ ਕਿ ਜੇਲ੍ਹਾਂ ਦੇ ਵਿੱਚ ਬੈਠੇ ਆਪਦੇ ਵਰਗੇ ਵੱਧ ਪੈਦਾ ਕਰਦੇ ਆ ਜਾਂ ਜੇਲ੍ਹ 'ਚੋਂ ਬਾਹਰ ਜਾ ਕੇ ਵੱਧ ਪੈਦਾ ਕਰਨਗੇ। ਤੇ ਜਦੋਂ ਜੇਲ੍ਹ 'ਚੋਂ ਬੈਠਿਆਂ ਤੋਂ ਵੱਧ ਪੈਦਾ ਹੋਣਗੇ ਤਾਂ ਫਿਰ ਉਹ ਸੋਚਣਗੇ ਕਿ ਇਹਨਾਂ ਨੂੰ ਬਾਹਰ ਕੱਢ ਦਿਓ, ਜੇਲ੍ਹ 'ਚ ਬੈਠਿਆਂ ਇਹ ਵੱਧ ਪੈਦਾ ਹੋ ਰਹੀ ਹੈ ਵਿਚਾਰਧਾਰਾ। ਸੋ ਮੇਰੀ ਬੇਨਤੀ ਹੈ ਕਿ ਸਾਨੂੰ ਸੋਚਣਾ ਪਏਗਾ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਦੋਸਤੋ, ਅਸੀਂ ਸਿੱਖਿਆ ਹੈ 13 ਮਹੀਨੇ ਤੁਸੀਂ ਸਾਰੇ ਹੀ ਸੀ ਉੱਥੇ, ਆਪਾਂ ਸਾਰਿਆਂ ਨੇ ਲੜਿਆ, ਚਾਲਾਂ ਚੱਲੀਆਂ ਗਈਆਂ ਸਰਕਾਰਾਂ ਵੱਲੋਂ, ਪਰ ਆਪਾਂ ਸ਼ਾਂਤੀ ਦਾ ਪੱਲਾ ਨਹੀਂ ਛੱਡਿਆ। ਅਖੀਰ ਸਰਕਾਰ ਨੂੰ ਗੋਡੀ ਟੇਕਣੀ ਪਈ ਆਪਣੇ ਮੂਹਰੇ। ਸਤਿ ਸ੍ਰੀ ਅਕਾਲ। ਤੇ ਜੇ ਉੱਥੇ ਤੁਸੀਂ ਸਰਕਾਰ ਦੀ ਗੋਡ ਨਹੀਂ ਟਿਕਾਉਣ ਦੇ ਵਿੱਚ ਸਫਲ ਸ਼ਾਂਤੀ ਨਾਲ ਹੋਏ ਹੋ, ਤਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼ਾਂਤੀ ਨਾਲ ਮੋਰਚਾ ਜਿੱਤਿਆ ਜਾਏਗਾ। ਦੁਨੀਆ ਦੀ ਕੋਈ ਤਾਕਤ ਨਹੀਂ, ਦੁਨੀਆ ਦੀ ਕੋਈ ਤਾਕਤ ਨਹੀਂ ਕਿ ਸ਼ਾਂਤੀ ਨਾਲ ਲੜ ਰਹੇ ਲੋਕਾਂ ਨੂੰ ਹਰਾ ਜੇ। ਦੁਨੀਆ ਦੀ ਕੋਈ ਤਾਕਤ ਨਹੀਂ। ਜਿੱਤਾਂਗੇ, ਹਰ ਹਾਲ ਦੇ ਵਿੱਚ ਇਹ ਮੋਰਚਾ ਜਿੱਤਿਆ ਜਾਏਗਾ। ਸੋ ਅਸੀਂ, ਮੈਂ ਪਹਿਲਾਂ ਹੀ, ਮੈਂ ਤੇ ਜਥੇਦਾਰ ਜੀਆਂ ਨੂੰ ਇਹ ਕਿਹਾ ਸੀਗਾ ਕਿ ਅਸੀਂ ਬੋਲਣ ਨਹੀਂ ਆਉਣਾ, ਅਸੀਂ ਸਿਰਫ ਸਮਰਥਨ ਦੇਣ ਆਉਣਾ ਹੈ।
ਸਮਰਥਨ ਆ ਸਾਡਾ। ਅੱਜ ਹਾਜ਼ਰੀ ਸਾਡੀ ਸਾਡੇ ਕੋਲ ਸਮਾਂ ਥੋੜਾ ਸੀ, ਜਿੰਨੀ ਕੁ ਹਾਜ਼ਰੀ ਲਵਾ ਸਕੇ ਆ 12-13 ਕੁ ਹਜ਼ਾਰ ਦੀ ਮੇਰਾ ਖਿਆਲ ਆ ਪਹੁੰਚੀ ਹੋਏਗੀ ਸੰਗਤ ਸਾਡੀ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰ ਲਿਓ। ਅੱਗੇ ਅਗਰ ਕੋਈ ਪ੍ਰੋਗਰਾਮ ਆਉਂਦਾ, ਪ੍ਰੋਗਰਾਮ ਦਿੰਨੇ ਹੋ, ਪਹਿਲਾਂ ਪਤਾ ਲੱਗ ਜੇ ਸਾਨੂੰ, ਵੱਧ ਚੜ ਕੇ ਇਦੋਂ ਕਈ ਗੁਣਾ ਵੱਧ ਗਿਣਤੀ ਦੇ ਵਿੱਚ ਲੈ ਕੇ ਅਸੀਂ ਹਾਜ਼ਰੀ ਭਰਾਂਗੇ। ਔਰ ਇਹ ਮੋਰਚਾ ਉਨੀ ਦੇਰ ਤੱਕ ਇਸ ਮੋਰਚੇ ਦੇ ਨਾਲ ਖੜੇ ਹਾਂ। ਸਾਨੂੰ ਆ ਜੀਰਾ ਮੋਰਚੇ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਸਤਿ ਸ੍ਰੀ ਅਕਾਲ, ਜੀਰਾ ਮੋਰਚੇ ਦੇ ਵਿੱਚ ਜਿਸ ਵੇਲੇ ਉਹ ਮੋਰਚਾ ਲੱਗਿਆ, ਉੱਥੋਂ ਦੀ ਕਮੇਟੀ ਆਈ, ਕਿਹਾ ਕਿ ਪ੍ਰਧਾਨ ਜੀ ਸਪੋਰਟ ਦਿਓ। ਅਸੀਂ ਕਿਹਾ ਯਾਰ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਇਨਸਾਫ ਦੀ ਲੜਾਈ ਲੜ ਰਹੇ ਹੋ, ਤੁਸੀਂ ਆਪਦੇ ਇਲਾਕੇ ਦੀ ਜ਼ਿੰਦਗੀ ਜੀਵਨ ਦੀ ਲੜਾਈ ਲੜ ਰਹੇ ਹੋ, ਅਸੀਂ ਤੁਹਾਨੂੰ ਕਿਤੇ ਕਿਵੇਂ ਭੁਲੇਖਾ ਪੈ ਗਿਆ ਕਿ ਅਸੀਂ ਤੁਹਾਡੇ ਨਾਲ ਨਹੀਂ। ਅਸੀਂ ਤੁਹਾਡੇ ਨਾਲ ਹਾਂ। ਉਸੇ ਦਿਨ ਇੱਕ ਜ਼ਿਲ੍ਹੇ ਦੀ ਡਿਊਟੀ ਲਾ ਦਿੱਤੀ ਕਿ ਤੁਸੀਂ ਲਗਾਤਾਰ ਉੱਥੇ ਰਹਿਣਾ, ਔਰ ਉੱਥੇ ਲੋਕ ਬੈਠੇ ਨੇ। ਔਰ ਇਹ ਵੀ ਕਿਹਾ ਸੀ ਉਹਨਾਂ ਨੂੰ ਕਿ ਜਿਸ ਦਿਨ ਸਰਕਾਰ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਤਸ਼ੱਦਦ ਕਰਨ ਬਾਰੇ ਸੋਚੇਗੀ ਤਾਂ ਉਸ ਦਿਨ ਅਸੀਂ ਤੁਹਾਡੀ ਪਿੱਠ ਤੇ ਆਵਾਂਗੇ, ਬਿਲਕੁਲ ਨਾ ਘਬਰਾਇਓ, ਬਿਲਕੁਲ ਨਾ ਡਰਿਓ। ਤਾਂ ਉਸ ਵੇਲੇ ਤੁਸੀਂ ਦੇਖਿਆ ਹੋਵੇਗਾ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਉਸ ਮੋਰਚੇ ਨੂੰ ਚੁਕਾਉਣ ਦੇ ਲਈ ਬਹੁਤ ਕੁਝ ਕੀਤਾ ਹੈ। ਬੇਸ਼ੱਕ ਇਹ ਸਰਕਾਰਾਂ ਕੁਝ ਵੀ ਕਹਿਣ, ਉਸ ਮੋਰਚੇ ਦੇ ਵਿੱਚ ਲੋਕਾਂ ਦੀਆਂ ਪ੍ਰਾਪਰਟੀਆਂ ਅਟੈਚ ਕਰ ਲਈਆਂ, ਸਾਡੀਆਂ ਧੀਆਂ ਨੂੰ ਤੂੰ ਘੜੀਸ ਕੀਤਾ, ਸਾਡੇ ਬਜ਼ੁਰਗ ਘੜੀਸੇ ਗਏ, ਸਾਡੇ ਲੋਕਾਂ ਦੇ ਮੁਕੱਦਮੇ ਪਾਤੇ, ਲੋਕ ਜੇਲ੍ਹਾਂ ਸਿੱਟਦੇ। ਲੇਕਿਨ ਜਦੋਂ ਪਤਾ ਕੀਤਾ ਸੀਗਾ ਕਿ ਅਸੀਂ ਮੋਰਚੇ 'ਚ ਜਾਣਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਭੋਗ ਪੈਣਾ ਹੈ, ਅਸੀਂ ਉੱਥੇ ਪਹੁੰਚਣਾ ਹੈ, ਸਾਨੂੰ ਰੋਕਿਆ ਨਾ ਜਾਏ। ਲੇਕਿਨ ਸਰਕਾਰ ਤਾਂ ਸਾਨੂੰ ਪਤਾ ਹੈ ਨਾ ਜਿਹੜੀਆਂ ਚਾਲਾਂ ਚੱਲਦੀ ਹੁੰਦੀ ਹੈ, ਉਧਰ ਦੀ ਲੈ ਚਲੇ ਜਾਓ ਜੀ, ਇੱਧਰ ਦੀ ਚਲੇ ਜਾਓ। ਉਹ ਤੁਸੀਂ ਫਿਰ ਸਾਰਿਆਂ ਨੇ ਮੇਰਾ ਖਿਆਲ ਹੈ ਫੇਸਬੁੱਕਾਂ ਤੇ ਚੰਗੀ ਤਰ੍ਹਾਂ ਦੇਖਿਆ, ਜਿਹੜੇ ਤਰੀਕੇ ਦੇ ਨਾਲ ਫਿਰ ਆਪਣੇ ਸਿੰਘ ਉੱਥੇ ਜਾ ਕੇ ਹਾਜ਼ਰੀ ਭਰ ਕੇ ਆਏ ਨੇ, ਔਰ ਉਹਨਾਂ ਲੋਕਾਂ ਦੇ ਉੱਤੋਂ, ਉਹਨਾਂ ਦੇ ਲੋਕਾਂ ਦੇ ਮਨ ਤੋਂ ਉਹ ਦਹਿਸ਼ਤ ਦੇ ਮਾਹੌਲ ਨੂੰ ਤੋੜ ਕੇ ਆਏ। ਸੋ ਘਬਰਾਉਣ ਵਾਲੀ ਗੱਲ ਨਹੀਂ ਹੈ। ਅਸੀਂ ਹਰ ਪਲ ਹਰ ਵਕਤ ਤੁਹਾਡੇ ਨਾਲ ਆ, ਅਸੀਂ ਆਪਦੇ ਗੁਰੂ ਦੇ ਨਾਲ ਆ। ਅਸੀਂ ਕੋਈ ਆਸਾਨ ਨਹੀਂ ਕਰਨਾ ਹੈ। ਮੈਂ ਫਿਰ ਬੇਨਤੀ ਕਰਦੇ ਹਾਂ, ਅਸੀਂ ਆਪਦੇ ਗੁਰੂ ਦਾ ਹੁਕਮ ਵਜਾਉਣ ਆਏ ਹਾਂ। ਸਾਡੇ ਗੁਰੂ ਨੇ ਸਾਨੂੰ ਹੁਕਮ ਲਾਏ ਨੇ ਕਿ ਭਾਈ ਇਨਸਾਫ ਦੀ ਆਵਾਜ਼ ਜੇ ਕਿਤੇ ਚੱਕਣ ਦੀ ਲੋੜ ਹੈ ਤਾਂ ਚੱਕੋ, ਚੱਕਣੀ ਵੀ ਬਣਦੀ ਹੈ, ਹਰ ਵਿਅਕਤੀ ਲਈ ਜ਼ਰੂਰੀ ਬਣਦੀ ਹੈ। ਸੋ ਇਸ ਲਈ ਸਾਨੂੰ ਜਦੋਂ ਸਰਕਾਰਾਂ ਅਜਿਹਾ ਕੁਝ ਕਰਨ, ਇਨਸਾਫ ਦੇਣ ਤੋਂ ਮੁਨਕਰ ਹੋ ਜਾਣ, ਉਦੋਂ ਇਨਸਾਫ ਲੈਣ ਦੇ ਲਈ ਲੋਕਾਂ ਨੂੰ ਸੜਕਾਂ ਤੇ ਮਜਬੂਰ ਆਉਣਾ ਪੈਂਦਾ ਹੈ। ਤੇ ਇਹ ਵੀ ਗੱਲ ਇੱਕ ਸਪਸ਼ਟ ਹੈ, ਕਿਸੇ ਦੀ ਨਿੰਦਿਆ ਭੰਡੀ ਕਰਨ ਦੀ ਲੋੜ ਨਹੀਂ ਹੈ। ਇੱਕ ਗੱਲ ਪੱਲੇ ਬੰਨ੍ਹ ਲਿਓ ਕਿ ਜਦੋਂ ਤੁਸੀਂ ਸੜਕਾਂ ਸੁੰਨੀਆਂ ਛੱਡੋਗੇ ਉਦੋਂ ਸੰਸਦ ਆਵਾਰਾ ਹੋਏਗੀ। ਜਦੋਂ ਸੰਸਦ ਆਵਾਰਾ ਹੋਏਗੀ ਤੁਹਾਡੇ ਖਿਲਾਫ ਕਾਨੂੰਨ ਬਣਨਗੇ, ਤੁਹਾਡੇ ਖਿਲਾਫ ਫੈਸਲੇ ਲਏ ਜਾਣਗੇ। ਔਰ ਉਹ ਸੰਸਦ ਆਵਾਰਾ ਹੋਏ ਹੀ ਨਾ, ਸਾਨੂੰ ਲੋਕਾਂ ਨੂੰ ਵੱਡੀ ਗਿਣਤੀ 'ਚ ਹਰ ਵਕਤ ਹਰ ਸਾਹ ਇਸ ਗੱਲ ਲਈ ਤਿਆਰ ਰਹਿਣਾ ਪਏਗਾ ਕਿ ਸੜਕ ਦੇ ਉੱਤੇ ਅਸੀਂ ਹਰ ਪਲ ਬੈਠਣ ਲਈ ਤਿਆਰ ਬੈਠੇ ਹਾਂ। ਔਰ ਮੈਂ ਦਾਅਵੇ ਨਾਲ ਗੱਲ ਕਰਦਾ, ਸਰਕਾਰਾਂ ਦੀ ਕੋਈ ਜ਼ਰੂਰਤ ਨਹੀਂ ਕਿ ਸੰਸਦਾਂ ਆਵਾਰਾ ਹੋ ਜਾਣ। ਉਹ ਆਵਾਰਾ ਹੋਈ ਸੰਸਦ ਨੇ ਤੁਹਾਡੇ ਖਿਲਾਫ ਆਰਡੀਨੈਂਸ ਲਿਆ ਕੇ ਧੱਕੇ ਨਾਲ ਕਾਨੂੰਨ ਪਾਸ ਕੀਤਾ, ਔਰ ਤੁਸੀਂ ਲੋਕਾਂ ਨੇ ਛੋਟਾ ਜਿਹਾ ਖਿੱਤਾ, ਮੈਂ ਛੋਟਾ ਜਿਹਾ ਖਿੱਤਾ ਇਸ ਲਈ ਕਹਿ ਰਿਹਾ, ਪੰਜਾਬ ਤੇ ਹਰਿਆਣਾ ਹੀ ਜ਼ਿਆਦਾ ਲੜਿਆ। ਲੜੇ ਨੇ ਸਾਡੇ ਹੋਰ ਸਟੇਟਾਂ ਵੀ, ਲੇਕਿਨ ਲੜਿਆ ਤਾਂ ਪੰਜਾਬ ਤੇ ਹਰਿਆਣਾ ਹੀ ਹੈ। ਤੇ ਪੰਜਾਬ ਤੇ ਹਰਿਆਣਾ ਲੜਿਆ ਕਿਉਂ? ਪੰਜਾਬ ਤੇ ਹਰਿਆਣਾ ਲੜਿਆ ਕਿਉਂ? ਸੋਚਣ ਵਾਲੀ ਇਹ ਗੱਲ ਹੈ। ਉਹ ਦੋਸਤੋ ਤੁਹਾਡਾ ਜੀਨ ਹੈ, ਤੁਹਾਡੇ ਜੀਨ 'ਚ ਇਹ ਗੱਲ ਹੈ ਕਿ ਤੁਸੀਂ ਇਸ ਪੰਜਾਬ ਨੇ 93% ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਵਾਇਆ ਹੈ।
ਇਹ ਕਿਉਂ ਦਿੱਤੀਆਂ 93% ਕੁਰਬਾਨੀਆਂ? ਬਾਕੀ ਵੀ ਤਾਂ ਪੂਰਾ ਦੇਸ਼ ਵਸਦਾ ਸੀ। ਉਹ ਇਸ ਕਰਕੇ ਦਿੱਤੀਆਂ ਕਿ ਸਾਡੇ ਰਹਿਬਰ ਕੌਣ ਸੀ, ਸਾਨੂੰ ਸਿਖਾਇਆ ਕਿਹਨੇ ਹੈ, ਸਾਨੂੰ ਪੜ੍ਹਾਇਆ ਕਿਹਨੇ ਹੈ, ਸਾਡੇ ਵਿੱਚ ਜੀਨ ਕਿਹਦਾ ਆਇਆ ਹੈ। ਸਾਡੇ ਵਿੱਚ ਸਾਡੇ ਗੁਰੂ ਨਾਨਕ ਦਾ ਜੀਨ ਹੈ, ਸਾਡੇ ਵਿੱਚ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਜੀਨ ਹੈ। ਉਸ ਜੀਨ ਦੇ ਸਦਕਾ ਅਸੀਂ ਲੜੇ ਹਾਂ। ਮੇਰੇ ਮਿੱਤਰੋ, ਮੇਰੀ ਇੱਕ ਹੋਰ ਹੱਥ ਜੋੜ ਕੇ ਬੇਨਤੀ ਹੈ ਲਾਸਟ ਦੇ ਵਿੱਚ ਕਿ ਇਹਦੇ ਨਾਲ ਨਾਲ ਇੱਕ ਹੋਰ ਮੁਹਿੰਮ ਛੇੜਨ ਦੀ ਲੋੜ ਹੈ, ਇੱਕ ਹੋਰ ਵੱਡੀ ਮੁਹਿੰਮ ਛੇੜਨ ਦੀ ਲੋੜ ਹੈ ਕਿ ਹੁਣ ਤੁਹਾਡੇ ਜੀਨ ਤੇ ਹਮਲਾ, ਤੁਹਾਡੇ ਜੀਨ ਤੇ, ਤੁਹਾਡਾ ਜੀਨ ਖਤਮ ਕਰਨਾ, ਤੁਹਾਡੀ ਨਸਲਕੁਸ਼ੀ ਕਰਨੀ ਇੱਕ ਨਸ਼ੇ ਦੇ ਸਮੁੰਦਰ ਦੇ ਨਸ਼ੇ ਦੇ ਦਰਿਆ ਦੇ ਮਾਧਿਅਮ ਤੋਂ ਸ਼ੁਰੂ ਹੋਈ ਹੈ। ਅੱਜ ਨਹੀਂ ਹੋਈ, ਭੁਲੇਖੇ 'ਚ ਨਾ ਰਹਿ ਜਾਓ ਕਿ ਇਹ ਅੱਜ ਹੋਈ ਹੈ, ਇਹ ਬਹੁਤ ਚਿਰ ਪਹਿਲਾਂ ਦੀ ਹੋਈ ਹੈ। ਸੋ ਇਹ ਸਾਡਾ ਇਤਿਹਾਸ ਸੀ, ਸਾਡਾ ਇਤਿਹਾਸ ਸੀ ਕਿ ਅਸੀਂ ਹਰ ਔਰਤ, ਸਾਡੇ ਬਾਬੇ ਨਾਨਕ ਨੇ ਕਿਹਾ ਕਿ ਜਿਹੜੀ ਤੇਰੀ ਹਮ ਉਮਰ ਲੜਕੀ ਹੈ ਉਹ ਭਾਈ ਤੇਰੀ ਭੈਣ ਹੈ, ਤੇਥੋਂ ਵੱਡੀ ਹੈ ਨਾ ਫਿਰ ਉਹ ਤੇਰੀ ਮਾਂ ਹੈ, ਤੇਥੋਂ ਛੋਟੀ। ਜਿਸ ਵੇਲੇ ਵਰਲਡ ਦੇ ਜਰਨੈਲਾਂ ਦਾ ਸਰਵੇਖਣ ਹੋਣ ਲੱਗਿਆ, ਯਾਦ ਹੈ ਹਰੀ ਸਿੰਘ ਨਲੂਏ ਦਾ ਨਾਂ ਕਿੱਥੇ ਆਇਆ ਤੇ ਕਿਉਂ ਆਇਆ? ਇਹਦੀ ਪੜਚੋਲ ਹੋਈ ਬਾਕਾਇਦਾ, ਨਿੱਕੀਆਂ ਗੱਲਾਂ ਨਹੀਂ ਹੈ, ਇਹ ਪੜਚੋਲ ਹੋਈ ਕਿ ਹਰੀ ਸਿੰਘ ਨਲੂਏ ਦਾ ਇਹ ਕਿਰਦਾਰ ਕਿੱਥੋਂ ਆਇਆ, ਕਿੱਥੋਂ ਆਇਆ ਹਰੀ ਸਿੰਘ ਨਲੂਏ ਦੇ ਵਿੱਚ ਇਹ ਕਿਰਦਾਰ। ਤਾਂ ਫਿਰ ਖੋਜ ਨੇ ਸਿੱਧ ਕੀਤਾ ਕਿ ਗੁਰੂ ਨਾਨਕ ਦਾ ਨਾਮ ਲੇਵਾ ਸਿੱਖ ਹੈ। ਗੁਰੂ ਨਾਨਕ ਨੇ ਕਿਹਾ ਇਹਨੂੰ ਕਿ ਤੇਰੇ ਸਾਹਮਣੇ ਖੜੀ ਹਰ ਔਰਤ ਤੇਰੀ ਭੈਣ ਹੈ, ਤੇਰੀ ਮਾਂ ਹੈ, ਤੇਰੀ ਧੀ ਹੈ। ਸੋ ਦੋਸਤੋ, ਉਸ ਕਿਰਦਾਰ ਨੇ ਸਾਡੀ ਕੌਮ ਨੂੰ ਕਿੱਥੇ ਪਹੁੰਚਾਇਆ ਕਿ ਅਸੀਂ ਗਜਨੀ ਦੇ ਵਿੱਚ ਜਾਂਦੀਆਂ ਸਾਡੀਆਂ ਧੀਆਂ, ਸਾਡੇ ਦੇਸ਼ ਦੀ ਆਬਰੂ ਨੂੰ ਬਚਾਇਆ ਨਾ। ਉਸ ਸੋਚ ਨੇ ਬਚਾਇਆ, ਉਸ ਕਿਰਦਾਰ ਨੇ ਬਚਾਇਆ, ਉਸ ਜੀਨ ਨੇ ਬਚਾਇਆ। ਅੱਜ ਕਿੱਥੇ ਖੜ ਗਏ ਅਸੀਂ? ਅੱਜ ਸਾਡੀ ਬੱਚੀ ਨੂੰ ਆਪਦੇ ਭਾਈ ਤੋਂ ਡਰ ਲੱਗਣ ਲੱਗ ਪਿਆ। ਸਾਡਾ ਕਿਰਦਾਰ ਆ ਬਣ ਗਿਆ। ਸੋ ਇਸ ਲਈ ਮੈਂ ਜ਼ਿਆਦਾ ਸਮਾਂ ਲੈ ਗਿਆ। ਮੈਂ ਫਿਰ ਦੁਬਾਰਾ ਇੱਥੋਂ ਦੀ ਕਮੇਟੀ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਕੋਈ ਬੁਲਾਰੇ ਨਹੀਂ, ਅਸੀਂ ਕੋਈ ਬੋਲਣ ਨਹੀਂ ਆਏ। ਬੋਲਣ ਨੂੰ ਤਾਂ ਸਾਡੀਆਂ ਹੋਰ ਬਥੇਰਾ ਕੁਛ ਹੈ, ਸਾਡੀ ਲੜਾਈ ਹੋਰ ਹੈ। ਸੋ ਇਸ ਕਰਕੇ ਸਾਡੀ ਜਿੰਨੀ ਕੁ ਹਾਜ਼ਰੀ ਲੱਗੀ ਹੈ, ਲਵਾ ਸਕੇ ਹੈ, ਸਾਡੀ ਉਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਅੱਗੇ ਜਿਹੋ ਜਿਹਾ ਵੀ ਕੋਈ ਸਮਾਂ ਆਏਗਾ ਤੁਹਾਡੇ ਨਾਲ ਖੜੇ ਹਾਂ, ਹਰ ਵਕਤ ਹਰ ਪਲ ਤੁਹਾਡੇ ਨਾਲ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਕਿਸਾਨ ਯੂਨੀਅਨ ਸਿੱਧੂਪੁਰ ਦਾ ਤੇ ਉਹਨਾਂ ਦੇ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ, ਜਿਨ੍ਹਾਂ ਨੇ ਸਾਰੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਵਿਸਥਾਰਪੂਰਵਕ ਸੰਗਤਾਂ ਦੇ ਨਾਲ ਸਾਂਝਾ ਕੀਤਾ। ਕੱਲਾ ਸਾਂਝਾ ਹੀ ਨਹੀਂ ਕੀਤਾ, ਉਹਨਾਂ ਵੱਲੋਂ ਇਸ ਗੱਲ ਦਾ ਵੀ ਐਲਾਨ ਕੀਤਾ ਕਿ ਜਦੋਂ ਤੱਕ ਸਰਕਾਰ ਮੰਗਾਂ ਪੂਰੀਆਂ ਨਹੀਂ ਕਰਦੀਆਂ ਅਸੀਂ ਕੌਮੀ ਇਨਸਾਫ ਮੋਰਚੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਸਤਿ ਸ੍ਰੀ ਅਕਾਲ। ਸੋ ਸਰਦਾਰ ਸਾਹਿਬ ਵੱਲੋਂ ਇੱਕ ਗੱਲ ਕਹੀ ਗਈ ਹੈ, ਸਜ਼ਾ ਦਿਵਾਉਣ ਲਈ CBI ਕੋਰਟ 'ਚੋਂ 25 ਸਾਲ ਬਾਅਦ ਸਜ਼ਾ ਹੁੰਦੀ ਹੈ DIG ਬਸਰਾ ਤੇ ਉਹਦੀ ਟੀਮ ਨੂੰ, ਤੇ ਕੈਪਟਨ ਸਰਕਾਰ ਆਉਂਦੇ ਆ, ਉਮਰ ਕੈਦ ਹੋਈ ਸੀ CBI ਕੋਰਟ 'ਚੋਂ। ਕੈਪਟਨ ਸਰਕਾਰ ਆਉਂਦਿਆਂ ਆਰਟੀਕਲ 161 ਸਪੈਸ਼ਲ ਪਾਵਰ ਹੈ ਸਟੇਟ ਦੀ,
ਉਹਨੂੰ ਵਰਤ ਕੇ ਗ੍ਰਹਿ ਮੰਤਰੀ ਤੋਂ ਮਨਜ਼ੂਰੀ ਲੈ ਕੇ 4 ਸਾਲਾਂ 'ਚ ਉਹ ਰਿਹਾ ਕਰਤੇ ਬੰਦੇ। ਸਿਰਫ 4 ਸਾਲਾਂ ਦੇ ਅੰਦਰ ਉਸ ਸਮੇਂ ਇਹਨਾਂ ਦੇ ਕੈਬਨਿਟ ਮਿਨਿਸਟਰ ਚੀਮਾ ਜੀ ਵੱਲੋਂ ਬਿਆਨ ਦਿੱਤਾ ਗਿਆ ਕਿ ਜੇ ਸਾਡੀ ਸਰਕਾਰ ਹੁੰਦੀ ਅਸੀਂ ਸਰਦਾਰ ਭਗਤ ਸਿੰਘ ਦੇ ਪਰਿਵਾਰ ਦਾ ਇਨਕਾਊਂਟਰ ਕਰਨ ਵਾਲਿਆਂ ਨੂੰ ਫਾਹੇ ਟੰਗ ਦਿੰਦੇ। ਉਹ 10 ਵਾਰੀ ਜਾਏ ਆ, ਉਹਨਾਂ ਨੂੰ ਅੱਜ ਤੱਕ ਟਾਈਮ ਨਹੀਂ ਮਿਲਿਆ। ਸੋ ਸਾਡੀ ਵਾਰੀ ਕਾਨੂੰਨ ਹੋਰ ਨੇ ਤੇ ਇਹਨਾਂ ਦੀ ਵਾਰੀ ਹੋਰ ਨੇ। ਸੋ ਮੈਂ ਧੰਨਵਾਦੀ ਹਾਂ ਪਿੰਡ ਮਾਛੀਕੇ, ਨਵੇਂ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਉੱਥੋਂ ਸਿੱਖ ਸੰਗਤਾਂ ਦਾ ਬਹੁਤ ਵੱਡਾ ਜੱਥਾ ਆਇਆ, ਇੱਕ ਕੈਂਟਰ ਆਇਆ, ਬੱਸ ਆਈ ਹੈ ਤੇ ਰਸਦ ਲੈ ਕੇ ਪਹੁੰਚੇ ਨੇ। ਉਹਨਾਂ ਦਾ ਇੱਥੇ ਪਹੁੰਚਣ ਦੇ ਉੱਤੇ ਅਸੀਂ ਧੰਨਵਾਦ ਕਰਦੇ ਹਾਂ। ਜਿਹੜਾ ਸਾਡੇ ਕੋਲੇ YPS ਚੌਂਕ ਤੋਂ ਪੰਡਾਲ ਵੱਲ ਨੂੰ ਰਸਤਾ ਆਉਂਦਾ, ਉੱਥੇ ਕੋਈ ਟਰਾਲੀ ਕਿਸੇ ਵੀਰ ਦੀ ਖੜੀ ਹੈ। ਸੋ ਬੇਨਤੀ ਹੈ ਕਿ ਉਹ ਕਿਰਪਾ ਕਰਕੇ ਸੇਵਾਦਾਰਾਂ ਨੂੰ ਉਹ ਪਾਸੇ ਕਰਾਈ ਜਾਵੇ ਤੇ ਜਿਹੜੇ ਵੀਰ ਦੀ ਟਰੈਲੀ ਹੈ ਉਹਨੂੰ ਜਲਦ ਤੇ ਜਲਦ ਉਹਨੂੰ ਸਾਈਡ ਤੇ ਕੀਤਾ ਜਾਵੇ। ਗੁਰਦੁਆਰਾ ਤੀਰ ਸਾਹਿਬ ਪਾਤਸ਼ਾਹੀ 6ਵੀਂ ਫਤਿਹਪੁਰ ਦੋਨਾ ਜਲੰਧਰ ਅਤੇ ਪਿੰਡ ਭਦੇਰਾ ਤੋਂ ਸੰਗਤਾਂ ਦੀ ਬੱਸ ਭਰ ਕੇ ਆਈ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ। ਸੋ ਇਹਨਾਂ ਦਾ ਅਸੀਂ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਵੱਡੀ ਹੈ, ਪੜ੍ਹਨੀ ਔਖੀ ਹੈ। ਉਹ ਲੰਗਰਾਂ ਲਈ ਰਸਤਾ ਬਹੁਤ ਵੱਡੀ ਗਿਣਤੀ 'ਚ ਲੈ ਕੇ ਆਏ ਨੇ। ਕੋਈ ਗੰਢੇ ਲੈ ਕੇ ਆਇਆ, ਕੋਈ ਗੋਭੀ ਲੈ ਕੇ ਆਏ ਨੇ, ਹੋਰ ਸਬਜ਼ੀਆਂ ਲੈ ਕੇ ਆਏ ਨੇ, ਦੁੱਧ ਲੈ ਕੇ ਆਏ ਨੇ, ਖੰਡ ਲੈ ਕੇ ਆਏ ਨੇ। ਸੋ ਇਹਨਾਂ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਕਿ ਜਿੰਨੀਆਂ ਵੀ ਇਹ ਰਸਦਾਂ ਨੇ, ਜਥੇਦਾਰ ਡੱਲੇਵਾਲ ਜੀ ਵੱਲੋਂ ਬੇਨਤੀ ਹੈ ਸਿੱਧੂਪੁਰ ਜਥੇਬੰਦੀ ਦੇ ਅਹੁਦੇਦਾਰਾਂ ਨੂੰ, ਜ਼ਿਲ੍ਹੇ ਅਹੁਦੇਦਾਰਾਂ ਨੂੰ, ਬਲਾਕ ਅਹੁਦੇਦਾਰਾਂ ਨੂੰ ਕਿ ਜਿਹੜੀਆਂ ਰਸਦਾਂ ਨੇ ਸ਼੍ਰੀ ਹਜੂਰ ਸਾਹਿਬ ਵਾਲੇ ਲੰਗਰ ਜਿਹੜੇ ਪੰਡਾਲ ਦੇ ਸੱਜੇ ਪਾਸੇ ਨੇ, ਉਹਨਾਂ ਨੂੰ ਜਿਹੜੀਆਂ ਉਹ ਸੌਂਪ ਦਿੱਤੀਆਂ ਜਾਣ। ਸਮੂਹ ਨਗਰ ਸਮੂਹ ਗੁਰਦੁਆਰਾ ਕਮੇਟੀਆਂ ਪਿੰਡ ਸੰਘੇੜਾ ਜ਼ਿਲ੍ਹਾ ਬਰਨਾਲਾ ਵੱਲੋਂ 3 ਗੱਡੀਆਂ, ਇੱਕ ਵੱਡਾ ਟਰੱਕ ਸੰਗਤਾਂ ਨੂੰ ਨਾਲ ਲੈ ਕੇ ਮੋਰਚੇ ਤੇ ਪਹੁੰਚੇ ਨੇ। ਖੋਏ ਦੀਆਂ ਪਿੰਨੀਆਂ 2.5 ਕੁਇੰਟਲ ਸਿੱਖ ਸੰਗਤਾਂ ਦੇ ਲਈ ਉਚੇਚੇ ਤੌਰ ਤੇ ਲੈ ਕੇ ਆਏ ਨੇ। ਸਮੂਹ ਨਗਰ ਸੰਘੇੜਾ ਖੁਰਦ ਜ਼ਿਲ੍ਹਾ ਬਰਨਾਲਾ, ਇਹ ਸੰਗਤਾਂ ਦਾ ਵੀ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ਹੀਦ ਕਰਤਾਰ ਸਿੰਘ ਸਰਾਭਾ ਜਿਹੜਾ ਨਗਰ ਹੈ, ਪਿੰਡ ਹੈ ਸਰਾਭਾ, ਉੱਥੇ ਆਪ ਜੀ ਨੂੰ ਪਤਾ ਹੋਵੇਗਾ ਮੋਰਚਾ ਲੱਗਣ ਤੋਂ ਪਹਿਲਾਂ 10 ਮਹੀਨੇ ਦੇ ਕਰੀਬ ਉੱਥੇ ਬੰਦੀ ਸਿੰਘਾਂ ਲਈ ਮੋਰਚਾ ਲੱਗਿਆ ਸੀ। ਉਹ ਮੋਰਚਾ ਲਾਉਣ ਵਾਲੇ ਭਾਈ ਬਲਦੇਵ ਸਿੰਘ ਜੀ ਸਾਡੇ ਕੋਲੇ ਇੱਥੇ ਬੈਠੇ ਨੇ ਨੇੜੇ, ਜਿਨ੍ਹਾਂ ਨੇ ਜਥੇਦਾਰ ਸਾਹਿਬ ਦੀ, ਬਾਪੂ ਜੀ ਦੀ ਬੇਨਤੀ ਮੰਨ ਕੇ ਉੱਥੋਂ ਮੋਰਚਾ ਚੁੱਕ ਕੇ ਮੋਰਚੇ ਨੂੰ ਵੱਡਾ ਕਰਨ ਦਾ ਐਲਾਨ ਕੀਤਾ ਸੀਗਾ। ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਭਾਈ ਹਰਦੀਪ ਸਿੰਘ ਸਰਾਭਾ ਪਹੁੰਚੇ ਨੇ। ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ। ਭਾਈ ਬਲਦੇਵ ਸਿੰਘ ਸਰਾਭਾ ਦਾ ਇੱਥੇ ਪਹੁੰਚਣ ਤੇ ਅਸੀਂ ਜਕਾਰਾ ਲਾ ਕੇ ਸਵਾਗਤ ਵੀ ਕਰਨਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡੇ ਵਿਚਕਾਰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਉਹ 30 ਗੱਡੀਆਂ ਦਾ ਕਾਫਲਾ ਲੈ ਕੇ ਪਹੁੰਚੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਆਗੂ ਮਾਸਟਰ ਮਹਿੰਦਰ ਸਿੰਘ ਜੀ, ਉਹ ਹੁਣ ਸਿੱਖ ਸੰਗਤਾਂ ਦੇ ਨਾਲ ਕੁਝ ਮਿੰਟਾਂ ਲਈ ਵਿਚਾਰਾਂ ਦੀ ਸਾਂਝ ਪਾਉਣਗੇ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਾਬਕਾ ਆਗੂ ਗੁਰਦਾਸਪੁਰ ਤੋਂ ਪਹੁੰਚੇ ਨੇ। ਉਹਨਾਂ ਦਾ ਅਸੀਂ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਹਰਪ੍ਰੀਤ ਸਿੰਘ ਕਾਲੋਂ ਜ਼ਿਲ੍ਹਾ ਕਨਵੀਨਰ ਗੁਰਦਾਸਪੁਰ ਜਥੇਬੰਦੀ ਵੱਲੋਂ ਬਾਬਾ ਬਲਵਿੰਦਰ ਸਿੰਘ, ਸੰਤ ਬਾਬਾ ਕੁਲਵੰਤ ਸਿੰਘ ਜੀ, ਉਹਨਾਂ ਵੱਲੋਂ ਸੰਗਤ ਭੇਜੀ ਗਈ ਹੈ। ਧੰਨਵਾਦੀ ਹਾਂ। ਗੁਰਦਾਸਪੁਰ ਜ਼ਿਲ੍ਹੇ ਦਾ ਫਤਿਹ ਵੀ ਭੇਜੀ ਹੈ, ਉਹਨਾਂ ਵੱਲੋਂ ਫਤਿਹ ਵੀ ਬੁਲਾ ਦਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਸਾਡੇ ਵਿਚਕਾਰ ਕਿਸਾਨ ਯੂਨੀਅਨ ਡਕੌਂਦਾ, ਉਹਨਾਂ ਦੇ ਆਗੂ ਮਾਸਟਰ ਮਹਿੰਦਰ ਸਿੰਘ ਕਮਾਲਪੁਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲੜੀਆਂ ਛੋਟੇ ਛੋਟੇ ਸਾਡੇ ਸਾਹਿਬਜ਼ਾਦੇ, ਇਹ ਮੋਦੀ ਵਰਗੀਆਂ ਹਕੂਮਤ ਸਰਕਾਰਾਂ ਨੇ ਨੀਹਾਂ 'ਚ ਚਿਣ ਕੇ ਵੀ ਦੇਖ ਲਏ, ਸਾਡੇ ਸਿੰਘਾਂ ਨੂੰ ਚਰਖੜੀਆਂ 'ਤੇ ਚੜਾ ਕੇ ਵੀ ਦੇਖ ਲਿਆ, ਦੇਗਾਂ 'ਚ ਵੀ ਉਬਾਲ ਕੇ ਦੇਖ ਲਿਆ, ਪਰ ਇਹ ਉਹਨਾਂ ਦੇ ਵਾਰਸ ਆ ਜਿਹੜੇ ਇਹਨਾਂ ਨੂੰ ਜੇਲ੍ਹਾਂ 'ਚ ਡੱਕਿਆ। ਮੈਨੂੰ ਬਹੁਤ ਦੁੱਖ ਨਾਲ ਕਹਿਣਾ ਪੈਂਦਾ, ਜਦੋਂ ਦੇਸ਼ ਗੁਲਾਮ ਸੀਗਾ ਤਾਂ ਸਾਡੇ ਜਿਹੜੇ ਪੰਜਾਬ ਦੇ ਲੋਕ ਸੀਗੇ, ਜਿਹੜੇ 2% ਸਾਡੀ ਗਿਣਤੀ ਆ ਸਿੱਖਾਂ ਦੀ, ਉਹਨਾਂ ਨੇ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਵਾਇਆ। ਗਦਰੀ ਬਾਬੇ ਸਾਡੇ ਕੈਨੇਡਾ ਅਮਰੀਕਾ ਵੱਡੇ ਮੁਲਕਾਂ ਦੇ ਵਿੱਚੋਂ ਵੱਡੇ ਵੱਡੇ ਫਾਰਮ ਛੱਡ ਕੇ ਆਪਦੇ ਇਸ ਸੰਘਰਸ਼ ਦੇ ਵਿੱਚ ਕੁੱਦੇ ਆ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦੀ ਏਕਤਾ ਡਕਾਉਂਦਾ ਜ਼ਿਲ੍ਹਾ ਲੁਧਿਆਣੇ ਵਿੱਚੋਂ ਸੈਂਕੜੇ ਗੱਡੀਆਂ ਦਾ ਕਾਫਲਾ ਲੈ ਕੇ ਇੱਥੇ ਪਹੁੰਚੇ ਹਾਂ ਅਸੀਂ ਤੁਹਾਡੀ ਹਮਾਇਤ ਦੇ ਉੱਤੇ। ਤੇ ਇਸੇ ਤਰ੍ਹਾਂ ਹੀ 15 ਫਰਵਰੀ ਨੂੰ ਸਾਡੇ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਪੂਰੇ ਪੰਜਾਬ ਦੇ ਵਿੱਚੋਂ ਕਾਫਲਾ ਆ ਰਿਹਾ ਵਾ। ਤੇ ਇਸ ਤੋਂ ਬਾਅਦ ਅਸੀਂ ਜੋ ਵੀ ਇਸ ਕਮੇਟੀ ਦਾ ਫੈਸਲਾ ਹੋਊ, ਜਿੱਥੇ ਸਾਡੀ ਡਿਊਟੀ ਲਾਉਣਗੇ, ਕਿਉਂਕਿ ਸਾਡਾ ਮੋਰਚੇ ਜਿੱਤਣ ਦਾ ਤਜਰਬਾ ਬਹੁਤ ਜ਼ਿਆਦਾ ਹੋ ਗਿਆ। ਡੱਲੇਵਾਲ ਸਾਹਿਬ ਦੱਸ ਕੇ ਗਏ ਆ, 32 ਜਥੇਬੰਦੀਆਂ ਇਕੱਠੀਆਂ ਹੋ ਕੇ ਲੜਾਈ ਲੜੀ। ਜਿਹੜਾ ਮੋਦੀ ਕਹਿੰਦੇ ਸੀ ਝੁਕਦਾ ਨਹੀਂਗਾ, ਉਹਨੂੰ ਤੋੜ ਕੇ ਸਿੱਟਿਆ ਵਾ, ਉਹਨੂੰ ਥੁੱਕ ਕੇ ਚਟਾਇਆ ਵਾ, ਤੇ ਕਾਨੂੰਨ ਉਹ ਰੱਦ ਕਰਾ ਕੇ ਆਏ ਆ। ਦੁਬਾਰੇ ਫੇਰ ਸਾਡੀਆਂ ਜਥੇਬੰਦੀਆਂ ਫੇਰ ਇਕੱਠੀਆਂ ਹੋ ਗਈਆਂ ਵਾ, ਮੋਰਚਾ ਲਾਵਾਂਗੇ। ਜਿੰਨਾ ਚਿਰ ਤੱਕ ਤੁਹਾਡਾ ਮੋਰਚਾ, ਜਿਵੇਂ ਜਿਵੇਂ ਸਾਡੀ ਡਿਊਟੀ ਲਾਵੋਗੇ, ਉਵੇਂ ਅਸੀਂ ਤੁਹਾਨੂੰ ਸਮਰਥਨ ਦਿੱਤੇ ਜਾਣਗੇ ਸਾਡੇ ਵੱਲੋਂ। ਜੇ ਕਹੋਗੇ ਤਾਂ ਜਿਵੇਂ ਅਸੀਂ ਦਿੱਲੀ ਦੇ ਬਾਰਡਰਾਂ ਤੇ ਪੂਰੀਆਂ ਟਰਾਲੀਆਂ ਲੈ ਕੇ ਘਰ ਬਣਾ ਕੇ ਬਹਿ ਗਏ ਸੀਗੇ, ਤੇ ਇਸੇ ਤਰ੍ਹਾਂ ਹੀ ਜਿਹੜੀ ਤੁਹਾਡੀ ਕਮੇਟੀ ਆ, ਬਹੁਤ ਵਧੀਆ ਢੰਗ ਦੇ ਨਾਲ ਤੁਸੀਂ ਮੋਰਚਾ ਚਲਾ ਰਹੇ ਹੋ। ਅਸੀਂ ਹਮੇਸ਼ਾ ਤੁਹਾਡੇ ਸਮਰਥਨ ਦੇ ਵਿੱਚ ਇਹਦੇ ਵਿੱਚ ਸ਼ਾਮਲ ਹੁੰਦੇ ਰਹਾਂਗੇ। ਜਿੱਥੇ ਸਾਡੀ ਕਿਤੇ ਡਿਊਟੀ ਲਾਵਾਂਗੇ, ਉੱਥੇ ਅਸੀਂ ਵੱਧ ਚੜ ਕੇ ਹਿੱਸਾ ਪਾਵਾਂਗੇ। ਇੱਕ ਗੱਲ ਕਹਿਣੀ ਆ ਮੈਂ, ਜਿਹੜੀ ਇੱਥੇ ਦੀ ਸਰਕਾਰ ਆ 75 ਸਾਲ ਤੋਂ ਸਾਡੇ ਤੇ ਰਾਜ ਕਰਦੀ ਆ ਰਹੀ ਆ, ਉਹਦੇ ਕੋਲੇ ਕਾਨੂੰਨ ਦੋ ਤਰ੍ਹਾਂ ਦੇ ਆ। ਆਪਦੇ ਲਈ ਕਾਨੂੰਨ ਹੋਰ ਆ ਤੇ ਤੁਹਾਡੇ ਲਈ ਕਾਨੂੰਨ ਹੋਰ ਆ। ਅਸੀਂ ਉਹ ਕਾਨੂੰਨ ਆ ਜਿਹੜਾ ਉਹ ਇੱਕ ਬਣਾਵਾਂਗੇ। ਇੱਥੇ ਅਸੀਂ ਲੱਗੇ ਆ ਮਗਰਲੇ 35-40 ਸਾਲ ਤੋਂ ਜਥੇਬੰਦੀਆਂ 'ਚ ਕੰਮ ਕਰਦੇ ਆ। ਇਹਨਾਂ ਨੂੰ ਝੁਕਾਵਾਂਗੇ। ਇਹਨਾਂ ਨੇ ਕੀ ਨਹੀਂ ਕੀਤਾ। ਇਹ ਹੁਣ ਇੱਕ ਹਿੰਦੂ ਰਾਸ਼ਟਰਵਾਦ ਬਣਾਉਣ ਲੱਗੇ ਆ। ਕਹਿੰਦੇ ਇੱਥੇ ਹਿੰਦੂ ਹੀ ਰਹਿਣਗੇ, ਇੱਥੇ ਹਿੰਦੀ ਭਾਸ਼ਾ ਹੀ ਬੋਲੀ ਜਾਊਗੀ। ਆ ਜੰਮੂ ਕਸ਼ਮੀਰ ਦੇ ਵਿੱਚ ਉੱਥੇ ਦੇ ਲੋਕਾਂ ਦਾ ਕੀ ਹਾਲ ਇਹਨਾਂ ਨੇ ਕੀਤਾ ਵਾ, ਘਰੋਂ ਬੇਘਰ ਕੀਤੇ ਆ। ਆਦਿਵਾਸੀ ਲੋਕ ਸੀਗੇ ਜਿਨ੍ਹਾਂ ਦੀਆਂ ਜ਼ਮੀਨਾਂ ਦੱਬ ਲੀਆਂ, ਉਹਨਾਂ ਦੇ ਜੰਗਲ ਦੱਬ ਲਏ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਤਾ। ਜੇ ਕੋਈ ਬੁੱਧੀਜੀਵੀ ਅੱਜ ਸਾਡੇ ਸੰਘਰਸ਼ਾਂ ਦੇ ਹੱਕ 'ਚ ਬੋਲਦਾ ਵਾ, ਉਹਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੰਦੇ ਆ। ਇਹ ਜ਼ੁਲਮ ਅਸੀਂ ਮੁੱਢ ਤੋਂ ਝੱਲਦੇ ਵੀ ਆ ਰਹੇ ਹਾਂ, ਇਹਨੂੰ ਰੋਕਦੇ ਵੀ ਆਏ ਹਾਂ। ਅੱਜ ਤੁਹਾਨੂੰ ਪੂਰਨ ਵਿਸ਼ਵਾਸ ਦਿੰਦਾ, ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਵੱਲੋਂ ਸੂਬੇ ਦੇ ਵਿੱਚ ਫੈਸਲਾ ਹੋ ਗਿਆ ਵਾ ਤੁਹਾਡੀ ਹਮਾਇਤ ਦਾ। ਵੱਡੇ ਕਾਫਲੇ, ਵੱਡੇ ਇਦੋਂ ਪਹਿਲਾਂ ਸਾਡੇ ਕੁਝ ਪਿੰਡਾਂ 'ਚੋਂ ਲੰਗਰਾਂ ਦੇ ਵਿੱਚ ਬਾਲਣ ਦੀਆਂ ਟਰਾਲੀਆਂ ਵੀ ਅਸੀਂ ਭੇਜੀਆਂ ਵਾ। ਅੱਜ ਅਸੀਂ ਦੁੱਧ ਵੀ ਲੰਗਰਾਂ ਦੇ ਵਿੱਚ ਲੈ ਕੇ ਆਏ ਹਾਂ। ਹੋਰ ਵੀ ਜਿਹੜੀ ਚੀਜ਼ ਦੀ ਕੋਈ ਇੱਥੇ ਘਾਟ ਹੋਊਗੀ, ਉਹ ਲੰਗਰ ਲੈ ਕੇ ਅਸੀਂ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਇਸ ਸੰਘਰਸ਼ ਦੇ ਵਿੱਚ ਬੜਮੁੱਲਾ ਯੋਗਦਾਨ ਪਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਕਿਸਾਨ ਯੂਨੀਅਨ ਡਕੌਂਦਾ ਤੋਂ ਮਾਸਟਰ ਮਹਿੰਦਰ ਸਿੰਘ ਜੀ ਦੇ, ਜਿਨ੍ਹਾਂ ਵੱਲੋਂ ਪੂਰਨ ਤੌਰ ਤੇ ਕੌਮੀ ਇਨਸਾਫ ਮੋਰਚਾ ਮਲਕਪੁਰ ਨੂਰਪੁਰ ਤੋਂ ਜੱਥਾ ਲੈ ਕੇ ਪਹੁੰਚੇ ਨੇ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਦੇ ਉੱਤੇ ਧੰਨਵਾਦ ਕਰਦੇ ਹਾਂ। ਇੱਕ ਨਾਲ ਹੋਰ ਪਿੰਡ ਹੈ ਭੱਠਾ, ਸੋ ਉਹਨਾਂ ਦਾ ਇੱਥੇ ਆਉਣ ਤੇ ਉੱਤੇ ਅਸੀਂ ਧੰਨਵਾਦ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਹਮੀਦੀ ਇਕਾਈ ਜ਼ਿਲ੍ਹਾ ਬਰਨਾਲਾ ਤੋਂ ਸੰਗਤ ਲੈ ਕੇ ਆਏ ਨੇ, ਉਹਨਾਂ ਦਾ ਅਸੀਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਿੰਡ ਭੁੰਦੜ ਨੇੜੇ ਰਾਮਪੁਰਾ ਬਠਿੰਡਾ ਤੋਂ ਸੰਗਤ ਆਈ ਹੈ, ਇਹਨਾਂ ਦਾ ਵੀ ਅਸੀਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਗਜੀਤ ਸਿੰਘ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਜਗਜੀਤ ਸਿੰਘ ਰਤਨਗੜ੍ਹ, ਉਹਨਾਂ ਦੇ ਨਾਲ ਭਾਈ ਧਰਮਿੰਦਰ ਸਿੰਘ ਕੋਟਲੀ, ਭਾਈ ਮਨਦੀਪ ਸਿੰਘ ਰੋਟੀ, ਭਾਈ ਹਰਪ੍ਰੀਤ ਸਿੰਘ, ਭਾਈ ਸਰਬਜੀਤ ਸਿੰਘ ਖੰਟ, ਭਾਈ ਸਰਬਤੇਜ ਸਿੰਘ ਪਾਲੀ, ਭਾਈ ਰਾਜਾ ਸੁਖਦੀਪ ਸਿੰਘ ਸਰਪੰਚ ਰਾਮਗੜ੍ਹ ਲੰਗਰਾਂ ਦੇ ਲਈ ਰਤ ਲੈ ਕੇ ਆਏ ਨੇ। ਇਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਸਾਡੇ ਵਿਚਕਾਰ ਜਥੇਦਾਰ ਸੰਤੋਖ ਸਿੰਘ ਖਾਲਸਾ, ਜਿਹੜੇ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਹਰਿਆਣਾ ਸਟੇਟ ਦੇ ਜ਼ਿਲ੍ਹਾ ਸਿਰਸਾ ਤੋਂ ਜੱਥਾ ਲੈ ਕੇ ਪਹੁੰਚੇ ਨੇ, ਤੇ ਉਹ ਕੁਝ ਮਿੰਟਾਂ ਵਾਸਤੇ ਆਪ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਉਹਨਾਂ ਤੋਂ ਬਾਅਦ ਸਾਡੇ ਕੋਲੇ ਸਰਾਭਾ ਸਾਹਿਬ ਬੈਠੇ ਨੇ, ਉਹ ਵੀ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਸੰਗਤਾਂ ਨੂੰ ਬੇਨਤੀ ਆ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਵੱਡੀ ਗਿਣਤੀ ਵਿੱਚ ਸਭ ਪੰਜਾਬ, ਹਰਿਆਣਾ, ਦੂਰ ਦੂਰ ਦੀਆਂ ਸਟੇਟਾਂ ਤੋਂ ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਸਾਰੀ ਜਥੇਬੰਦੀਆਂ, ਉਦਾਸੀਨ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਹੁਮ ਹਮਾ ਕੇ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੁਸੀਂ ਪਹੁੰਚੇ ਹੋ। ਇੱਕ ਗੱਲ ਮੈਂ ਤੁਹਾਨੂੰ ਦੱਸ ਦੇਵਾਂ, 7 ਜਨਵਰੀ ਨੂੰ ਜਿਸ ਦਿਨ ਇਹ ਮੋਰਚਾ ਲੱਗਾ ਏ, 7 ਜਨਵਰੀ ਨੂੰ ਜਿਸ ਦਿਨ ਇਹ ਮੋਰਚਾ ਲੱਗਾ ਏ, 3 ਮੀਟਿੰਗਾਂ ਵੱਡੀਆਂ ਪਹਿਲਾਂ ਕਰਨਾਲ, ਡਾਚਰ, ਸੌਂਕੜੇ, ਹਜੂਰ ਸਾਹਿਬ ਦੀ ਪਾਵਨ ਨਗਰੀ, ਬਾਬਾ ਨਰਿੰਦਰ ਸਿੰਘ ਜੀ, ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਤੋਂ ਬਰਸਾਏ ਹੋਏ ਬਾਬਾ ਜਥੇਦਾਰ ਗੁਰਮੀਤ ਸਿੰਘ ਜੀ, ਉਹਨਾਂ ਵੱਲੋਂ ਇਹ ਵੱਡੀਆਂ ਮੀਟਿੰਗਾਂ ਕੀਤੀਆਂ ਗਈਆਂ ਔਰ ਸਰਕਾਰ ਨੂੰ ਬੇਨਤੀ ਕੀਤੀ ਗਈ ਕਿ ਸਾਡੇ ਸਿੰਘ ਜਿਹੜੀਆਂ ਸਜ਼ਾ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਬਰੀ ਕਰ ਦਿਓ। ਜਦੋਂ ਕੋਈ ਸਰਕਾਰ ਨੇ ਗੱਲ ਨਹੀਂ ਸੁਣੀ ਤਾਂ ਫਿਰ 7 ਜਨਵਰੀ ਨੂੰ ਇਸ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ, ਆਰ ਪਾਰ ਦਾ ਮੋਰਚਾ ਲੱਗਾ। ਸ਼੍ਰੀ ਗੁਰੂ ਨਾਨਕ ਨਾਮ ਲੇਵਾ, ਜੋ ਵੀ ਇਸ ਦੇਸ਼ ਦੀ ਵਿਦੇਸ਼ ਦੀ ਧਰਤੀ ਉੱਤੇ ਵਸਦਾ ਹੈ, ਇਸ ਮੋਰਚੇ ਵਿੱਚ ਆਪਣਾ ਵੱਡਾ ਯੋਗਦਾਨ ਪਾਓ। ਬੁਲੰਦ ਇਰਾਦੇ ਰੱਖੋ, ਇਹ ਮੋਰਚਾ ਫਤਿਹ ਹੋਏਗਾ, ਫਤਿਹ ਹੋਏਗਾ। ਜਦ ਵੀ ਦੇਸ਼ ਨੂੰ ਖੂਨ ਦੀ ਲੋੜ ਪੈਗੀ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਕਿਤੇ ਰਚਿਆ ਸਵੰਬਰ ਜਾਂ ਵਿਦ ਮਾਤਾ, ਲਾੜੀ ਮੌਤ ਵੀ ਵਰੀ ਪੰਜਾਬੀਆਂ ਨੇ। ਚੌਹਾਂ ਪਾਸਿਆਂ ਤੋਂ ਕਿਧਰੇ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ। ਉਹ ਦੁਨੀਆ ਵਿੱਚ ਇੱਕ ਧਰਤ ਪੰਜਾਬ ਦੀ ਏ, ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ। ਇੱਕੋ ਮਾਂ ਪੰਜਾਬਣ ਜੋ ਦੇਸ਼ ਬਦਲੇ, ਜਿਹੜੀ ਪੁੱਤ ਮਰਵਾ ਕੇ ਹੱਸਦੀ ਏ। ਇਹ ਜਿਹੜੇ ਸੂਰਮੇ ਜੇਲ੍ਹਾਂ ਵਿੱਚ ਬੈਠੇ ਆ, ਇਹ ਉਹਨਾਂ ਦੀ ਬਦੌਲਤ ਅੱਜ ਪੰਜਾਬ ਵਸ ਰਿਹਾ ਸਾਡਾ। ਨਹੀਂ ਤਾਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ, ਸਾਡੇ ਜਵਾਨ ਬੱਚੇ ਪੁਲਿਸ ਮੁਕਾਬਲੇ ਵਿੱਚ ਸਰਕਾਰ ਚਾਹੁੰਦੀ ਸੀ ਪੰਜਾਬ ਨੂੰ ਖਤਮ ਕਰ ਦੇਣਾ। ਅੱਜ ਉਹਨਾਂ ਸੂਰਮਿਆਂ ਦੀ ਬਦੌਲਤ ਨੀਂਹ ਦੀਆਂ ਇੱਟਾਂ ਜਿਹਦੇ ਉੱਤੇ ਮਹੱਲ ਖਲੋਤਾ ਅੱਜ ਪੰਜਾਬ ਦਾ, ਉਹ ਸੂਰਮੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ, ਅੱਜ ਪੰਜਾਬ ਉਹਨਾਂ ਦੇ ਨਾਂ ਤੇ ਜਿਉਂਦਾ ਹੈ, ਅੱਜ ਗੁਰੂਆਂ ਦੇ ਨਾਂ ਤੇ ਜਿਉਂਦਾ ਹੈ। ਅੱਜ ਬੜੀ ਵੱਡੀ ਗਿਣਤੀ ਵਿੱਚ ਸੰਤ ਬਾਬਾ ਨਰਿੰਦਰ ਸਿੰਘ ਜੀ, ਮੌਜੂਦਾ ਮੁਖੀ ਹਜ਼ੂਰ ਸਾਹਿਬ ਲੰਗਰ ਸਾਹਿਬ ਵਾਲੇ ਬਾਬਾ ਬਲਵਿੰਦਰ ਸਿੰਘ ਜੀ ਔਰ ਬਾਬਾ ਗੁਰਮੀਤ ਸਿੰਘ ਹੁਣਾਂ ਦੀ ਅਗਵਾਈ ਵਿੱਚ ਫਗਵਾੜੇ ਦੀ ਧਰਤੀ ਤੋਂ ਬਹੁਤ ਵੱਡਾ ਕਾਫਲਾ ਅੱਜ ਇਸ ਚੰਡੀਗੜ੍ਹ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਥੇ ਪਹੁੰਚਿਆ ਹੈ। ਜਿੰਨਾ ਚਿਰ ਇਹ ਮੋਰਚਾ ਲੱਗਾ ਰਹੇਗਾ, ਖੁੱਲੇ ਲੰਗਰ ਗੁਰੂ ਦੇ ਚੱਲਣਗੇ, ਲੰਗਰਾਂ ਵਿੱਚ ਤੋਟ ਨਹੀਂ ਆਵੇਗੀ। ਇੱਕ ਗੱਲ ਮੈਂ ਤੁਹਾਨੂੰ ਸਪਸ਼ਟ ਕਰ ਦੇਵਾਂ ਕਿ ਜੋ
ਮਹਾਂਪੁਰਖਾਂ ਬਾਬਾ ਨਰਿੰਦਰ ਸਿੰਘ ਜੀ ਹੁਣਾਂ ਨੇ ਆਪਣੀ ਰਸਨਾ ਤੋਂ ਆਖੀ ਹੈ ਕਿ ਅਸੀਂ ਨਿਰੇ ਲੰਗਰ ਲਾਉਣਾ ਨਹੀਂ ਜਾਣਦੇ, ਅਸੀਂ ਏਡੀਆਂ ਏਡੀਆਂ ਵੱਡੀਆਂ ਬਿਲਡਿੰਗਾਂ ਬਣਾਉਣਾ ਹੀ ਨਹੀਂ ਜਾਣਦੇ। ਜ਼ਰੂਰੀ ਹੈ ਸੰਗਤ ਦੇ ਰਹਿਣ ਵਾਸਤੇ ਬਿਲਡਿੰਗਾਂ, ਜ਼ਰੂਰੀ ਹੈ ਗੁਰੂ ਨਾਨਕ ਦਾ ਚਲਾਇਆ ਹੋਇਆ ਲੰਗਰ, ਪਰ ਜਦੋਂ ਕੋਈ ਸਾਡੇ ਹੱਕਾਂ ਦੀ ਆਣ ਕੇ ਬੇਇਨਸਾਫੀ ਕਰੇਗਾ ਉਦੋਂ ਮਰ ਮਿਟਣ ਵਾਸਤੇ ਵੀ ਕੌਮ ਜਿਹੜੀ ਹੈ ਉਹ ਕਾਰ ਸੇਵਾ ਵਾਲਿਆਂ ਦੀ ਸਭ ਤੋਂ ਅੱਗੇ ਹੋਏਗੀ। ਤੋ ਇਸ ਕਰਕੇ ਸਾਧ ਸੰਗਤ ਨੂੰ ਇਹ ਬੇਨਤੀ ਹੈ ਕਿ ਅੱਜ ਪੰਜਾਬ ਦਾ ਬੱਚਾ ਅਸੀਂ ਜਗਾ ਦੇਾਂਗੇ। ਤੁਸੀਂ ਜਿੰਨੇ ਇੱਥੇ ਆਏ ਹੋ ਸਾਰੇ ਪ੍ਰਚਾਰਕ ਹੋ, ਸਾਰਿਆਂ ਦਾ ਧੰਨਵਾਦ, ਜੀ ਆਇਆਂ। ਤੁਸੀਂ ਸਾਰੇ ਪ੍ਰਚਾਰਕ ਬਣ ਕੇ ਜਾਣਾ ਅੱਜ, ਔਰ ਦੇਸ਼ ਦਾ ਵਰਲਡ ਦਾ ਕੋਣਾ ਕੋਣਾ ਅਸੀਂ ਜਗਾ ਕੇ ਰੱਖ ਦਿਆਂਗੇ ਕਿ ਇਹ ਜੋ ਤਾਨਾਸ਼ਾਹੀ ਸਰਕਾਰਾਂ ਨੇ ਸਾਡੇ ਸੂਰਮਿਆਂ ਨੂੰ ਸਜ਼ਾ ਕੱਟਣ ਤੋਂ ਬਾਅਦ ਵੀ ਅਜੇ ਬਰੀ ਨਹੀਂ ਕਰ ਰਹੇ, ਇਹ ਗੱਲਾਂ ਬਾਤਾਂ ਨਾਲ ਬਰੀ ਨਹੀਂ ਕਰਨਗੇ। ਇਹ ਬੁਲੰਦ ਇਰਾਦੇ ਬਣਾ ਕੇ ਇਹ ਪੱਕਾ ਮੋਰਚਾ ਆਰ ਪਾਰ ਦਾ ਲੱਗਾ ਹੈ। ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਜਿਸ ਦਿਨ ਇਹ ਹੁਕਮਨਾਮਾ ਸੰਗਤ ਵਿੱਚ ਐਲਾਨ ਹੋਇਆ ਸੀ ਕਿ ਹਰ ਗੁਰੂ ਘਰ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੱਡੇ ਪੋਸਟ ਲਾਏ ਜਾਣ, ਮੇਰਾ ਜ਼ਿਲ੍ਹਾ ਸਰਸਾ ਪਿੰਡ ਅੰਮ੍ਰਿਤਸਰ ਖੁਰਦ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਕਾਲ ਤਖਤ ਦੇ ਹੁਕਮ ਮੁਤਾਬਕ ਇਹ ਵੱਡੇ ਪੋਸਟ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਲਾਏ ਗਏ ਸਨ। ਪਰ ਸੱਜਣੋ ਯਾਦ ਰੱਖਿਓ, ਨਾਮਧਾਰੀ ਸੰਪਰਦਾ ਬਾਬਾ ਉਦੈ ਸਿੰਘ ਦੇ ਸਮਰਥਕ ਪ੍ਰੇਮੀਆਂ ਨੇ ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਪੋਸਟ ਪਾੜ ਕੇ ਲਾ ਕੇ ਉਹਨਾਂ ਦੀ ਬੇਅਦਬੀ ਕੀਤੀ ਆ। ਉਹ ਯਾਦ ਰੱਖਣ ਉਹ ਲੋਕ ਜਿਹੜੇ ਇਹ ਸਰਕਾਰ ਨਾਲ ਮਿਲੇ ਹੋਏ ਨੇ, ਉਹ ਚਾਹੁੰਦੇ ਨੇ ਕਿ ਬੰਦੀ ਸਿੰਘ ਬਾਹਰ ਆ ਗਏ ਤੇ ਸਾਨੂੰ ਖਤਰਾ ਹੈ। ਖਤਰਾ ਤੇ ਤੁਹਾਡੀ ਕਰਤੂਤ ਦਾ ਹੈ ਤੁਹਾਨੂੰ। ਤੋਂ ਇਸ ਕਰਕੇ ਸੱਜਣ ਜਨੋ ਅੱਜ ਅਸੀਂ ਹਾਂ ਦਾ ਨਾਰਾ ਮਾਰ ਕੇ ਉਹਨਾਂ ਸੂਰਮਿਆਂ ਵਾਸਤੇ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਆਪਣੇ ਬੁਲੰਦ ਇਰਾਦੇ ਰੱਖੀਏ। ਮੈਂ ਕੁਝ ਟਾਈਮ ਜ਼ਿਆਦਾ ਲੈ ਗਿਆ। ਸਕੱਤਰ ਸਾਹਿਬ ਜੀ ਦਾ, ਬਾਪੂ ਹਵਾਰਾ ਜੀ ਦਾ, ਉਹ ਲਗਾਤਾਰ ਇਹਨਾਂ ਮੀਟਿੰਗਾਂ ਦੇ ਵਿੱਚ ਉਹਨਾਂ ਦੇ ਨਾਲ ਅਸੀਂ ਰਹੇ ਹਾਂ। ਉਹ ਬੁਲੰਦ ਇਰਾਦੇ ਦੇ ਨਾਲ ਇਹ ਸੰਚਾਲਕ ਨੂੰ ਚਲਾ ਰਹੇ ਨੇ। ਸਕੱਤਰ ਸਾਹਿਬ ਬੜੇ ਸੰਚਾਲਕ ਨੇ, ਬੜੇ ਵਧੀਆ ਢੰਗ ਤਰੀਕੇ ਦੇ ਨਾਲ ਸਾਰਿਆਂ ਬੁਲਾਰਿਆਂ ਨੂੰ। ਡੱਲੇਵਾਲ ਸਾਹਿਬ ਮੇਰੇ ਤੋਂ ਪਹਿਲਾਂ ਕਹਿ ਕੇ ਗਏ ਨੇ ਕਿ ਸਭ ਜਥੇਬੰਦੀਆਂ ਬੁਲੰਦ ਇਰਾਦੇ ਨਾਲ, ਮੈਂ ਵੇਖਿਆ ਬਹੁਤ ਵੱਡਾ ਇਕੱਠ 13-14 ਹਜ਼ਾਰ ਦੀ ਗਿਣਤੀ ਵਿੱਚ ਅੱਜ ਡੱਲੇਵਾਲ ਸਾਹਿਬ ਇੱਥੇ ਇਕੱਠ ਲੈ ਕੇ ਆਏ ਨੇ। ਇਸੇ ਤਰ੍ਹਾਂ ਹੀ ਬਾਬਾ ਨਰਿੰਦਰ ਸਿੰਘ ਜੀ ਬਹੁਤ ਵੱਡੇ ਕਾਫਲੇ ਦੇ ਨਾਲ ਅੱਜ ਇਸ ਧਰਤੀ ਉੱਤੇ ਪਹੁੰਚੇ ਨੇ। ਸਭ ਦਾ ਧੰਨਵਾਦ, ਜੀ ਆਇਆਂ। ਇੱਕ ਗਰਜਵੀਂ ਆਵਾਜ਼ ਦੇ ਨਾਲ ਇਹ ਜਕਾਰਾ ਛੱਡੋ ਕਿ ਜਿਹੜਾ ਬੜੈਚ ਜੇਲ੍ਹ ਦੇ ਅੰਦਰ ਜਿਹੜੇ ਸਾਡੇ ਸੂਰਮੇ ਬੈਠੇ ਆ ਉਹਨਾਂ ਦੇ ਇਰਾਦੇ ਬੁਲੰਦ ਹੋ ਜਾਣ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਮੇਰੇ ਦੇਸ਼ ਦਾ ਬੱਚਾ ਜਾ ਕੇ ਸਾਨੂੰ ਛਡਾਉਣ ਵਾਸਤੇ ਇੱਥੇ ਆਇਆ। ਇੱਕ ਗਰਜਵੀਂ ਆਵਾਜ਼ ਦੇ ਨਾਲ ਜਕਾਰਾ ਛੱਡੋ ਸਾਰੇ। ਸਤਿ ਸ੍ਰੀ ਅਕਾਲ। ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦੀਆਂ ਜਥੇਦਾਰ ਬਾਬਾ ਸੰਤੋਖ ਸਿੰਘ ਖਾਲਸਾ ਜਿਹੜੇ ਬਹੁਤ ਵੱਡਾ ਜੱਥਾ ਲੈ ਕੇ ਸਿਰਸਾ ਹਰਿਆਣਾ ਤੋਂ ਪਹੁੰਚੇ ਨੇ। ਸੋ ਹੁਣ ਬੇਨਤੀ ਹੈ ਪਿੰਡ ਮਾਛੀ ਕੇ, ਨਵਾਂ ਮਾਛੀ ਕੇ, ਇੱਕ ਬੱਸ ਇੱਕ ਕੈਂਟਰ ਲੰਗਰਾਂ ਵਾਸਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਰਸਦਾਂ ਬਸਦਾਂ ਮਾਵਾ ਵਿਸ਼ੇਸ਼ ਤੌਰ ਤੇ ਨਾਲ ਲੈ ਕੇ ਆਏ ਹਨ। ਸੋ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਕੁਝ ਮਿੰਟਾਂ 'ਚ ਜ਼ਰੂਰ ਵੀਰ ਸੰਗਤ ਨੂੰ ਇਹਨਾਂ 'ਚੋਂ ਇੱਕ ਵੀਰ ਨੂੰ ਜ਼ਰੂਰ ਸਮਾਂ ਦਿੱਤਾ ਜਾਵੇਗਾ। ਸੋ ਹੁਣ ਸਾਡੇ ਕੋਲੇ ਬਾਬਾ ਦਵਿੰਦਰ ਸਿੰਘ ਖਾਲਸਾ, ਉਹ ਵੀ ਉਚੇਚੇ ਤੌਰ ਤੇ ਸਿੱਖ ਸੰਗਤਾਂ ਤੋਂ ਇੱਥੇ ਨਾਲ ਲੈ ਕੇ ਪਹੁੰਚੇ ਨੇ। ਉਹ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ
ਸੋ ਅਸੀਂ ਧੰਨਵਾਦੀ ਹਾਂ ਸੰਤ ਬਾਬਾ ਲੀਡਰ ਸਿੰਘ ਜੀ ਦਾ, ਉਹ ਵੀ ਬਹੁਤ ਵੱਡਾ ਜੱਥਾ ਲੈ ਕੇ ਇੱਥੇ ਆਏ ਨੇ। ਉਹਨਾਂ ਦਾ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਬਾਬਾ ਦਵਿੰਦਰ ਸਿੰਘ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕੋਟ ਬ੍ਰਹਮੰਡਾਂ ਦੇ ਮਾਲਕ, ਬਖਸ਼ਿਸ਼ਾਂ ਦੇ ਸਾਗਰ, ਜਾਗਤ ਜੋਤ, ਜੁਗੋ ਜੁਗ ਅਟਲ, ਸ਼ਬਦ ਪ੍ਰਕਾਸ਼, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ। ਸਤਿਗੁਰੂ ਸਾਹਿਬ ਜੀ ਦੀ ਰਹਿਮਤ ਦਾ ਸਦਕਾ ਸੰਤ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਮਹਾਂਪੁਰਸ਼ ਤਿੰਨਾਂ ਦੀ ਅਗਵਾਈ ਦੇ ਵਿੱਚ ਬਾਬਾ ਲੀਡਰ ਸਿੰਘ ਜੀ ਗੁਰਦੁਆਰਾ ਗੁਰਸਰ ਸਾਹਿਬ ਪਿੰਡ ਸੈਫਲਾਬਾਦ, ਬਾਬਾ ਜੈ ਸਿੰਘ ਜੀ ਮਹਿਮਦਵਾਲ ਤੇ ਬਾਬਾ ਸੁਲੱਖਣ ਸਿੰਘ ਜੀ ਸੰਗਤਾਂ ਦਾ ਵਿਸ਼ਾਲ ਇਕੱਠ ਲੈ ਕਰਕੇ ਅੱਜ ਇਸ ਕੌਮੀ ਇਨਸਾਫ ਮੋਰਚੇ ਦੇ ਵਿੱਚ ਹਾਜ਼ਰੀ ਭਰਨ ਲਈ ਪਹੁੰਚੇ ਨੇ। ਆਓ ਕੁਝ ਕੁ ਬੇਨਤੀਆਂ ਦਾਸ ਆਪ ਗੁਰਸੰਗਤ ਦੇ ਚਰਨਾਂ ਵਿੱਚ ਕਰ ਸਕੇ। ਸਤਿਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ, ਪ੍ਰੇਮ ਵਿੱਚ ਆਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਹੋਇਆ ਨਾ ਜੀ ਅੱਜ ਮੁੱਖ ਸਟੇਜ ਤੇ 31 ਮੈਂਬਰੀ ਇੱਕ ਜਥਾ ਰਵਾਨਾ ਹੋਇਆ ਹੈ ਪਿਆਰੇ ਪ੍ਰੀਤਮ ਜੀ ਕੋਲੋਂ ਆਗਿਆ ਲੈ ਕੇ ਕਿ ਮੁੱਖ ਮੰਤਰੀ ਦੀ ਰਿਹਾਇਸ਼ ਤੇ ਜਾ ਕੇ ਇੱਕ ਸਾਡੀਆਂ ਹੱਕਾਂ ਦੀ ਪ੍ਰਾਪਤੀ ਲਈ ਇਹ ਯਤਨ ਜੋ ਪ੍ਰਬੰਧਕੀ ਕਮੇਟੀ ਵੱਲੋਂ ਕੀਤਾ ਗਿਆ ਹੈ। ਪਰ ਜੋ ਕਾਬਲੇ ਗੌਰ ਬਾਤ ਹੈ ਕਿ ਜਿੱਥੇ ਆਪਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਸਤਿਗੁਰੂ ਕਹਿੰਦੇ ਆ ਨਾ, ਅੱਜ ਮਹਾਰਾਜ ਨੇ ਦੱਸ ਦਿੱਤਾ ਹੈ ਉਸ ਹੁਕਮਨਾਮੇ ਵਿੱਚ ਕਿ ਇਸ ਮੋਰਚੇ ਦੀ ਫਤਿਹਜਾਬੀ ਕਿਵੇਂ ਹੋਣੀ ਹੈ। ਤਨਾਸਰੀ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਹੁਕਮ ਬਖਸ਼ਿਆ, ਜੀਓ ਤਪਤ ਹੈ ਬਾਰੋ ਬਾਰ, ਸਾਡੇ ਸਭ ਦੇ ਹਿਰਦੇ ਤਪਦੇ ਪਏ ਨੇ ਜੀ। ਤੇ ਪਿਆਰ ਵਾਲਿਓ, ਸੱਚ ਦੀ ਗਵਾਹੀ ਭਰਨ ਦਾ ਜਿਹੜਾ ਸਿਲਸਿਲਾ ਤੱਤੀ ਤਵੀ ਤੇ ਬੈਠ ਕੇ ਸ਼ੁਰੂ ਹੋਇਆ ਨਾ, ਉਹ ਚੱਲਦਿਆਂ ਚੱਲਦਿਆਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਮਾਜ ਦੇ ਵਿੱਚ ਬਹੁ ਗਿਣਤੀ ਝੂਠਿਆਂ ਦੀ ਹੈ ਤੇ ਜਦੋਂ ਸੱਚਾ ਕੋਈ ਬਾਤ ਕਰਦਾ ਹੈ ਤੇ ਫਿਰ ਸੱਚ ਤੇ ਝੂਠ ਦਾ ਵਿਦਰੋਹ ਹੋਣਾ ਜਾਇਜ਼ ਹੈ। ਕਿਸੇ ਝੂਠੇ ਦਾ ਬੰਦ ਨਹੀਂ ਕੱਟਿਆ ਗਿਆ, ਖੋਪੜ ਕਿਸੇ ਝੂਠੇ ਦਾ ਨਹੀਂ ਜਲਾਇਆ ਗਿਆ, ਕੋਈ ਦੱਸੇ ਵੀ ਨੀਹਾਂ ਦੇ ਵਿੱਚ ਕਿਸੇ ਝੂਠੇ ਨੂੰ ਖਿਲਾਰਿਆ ਗਿਆ ਹੋਵੇ। ਜਿਤਨੇ ਤਸੀਹੇ ਇੱਕ ਸੱਚ ਬੋਲਣ ਵਾਲੇ ਨੂੰ ਝੂਠ ਬੋਲਣ ਵਾਲਿਆਂ ਨੇ ਦਿੱਤੇ ਨੇ, ਕਿਸੇ ਝੂਠੇ ਨੂੰ ਤੇ ਤਸੀਹਾ ਮਿਲਿਆ ਹੀ ਨਹੀਂ ਜੀ। ਪਰ ਜੋ ਬੇਨਤੀ ਦਾਸ ਕਰਨਾ ਚਾਹੁੰਦਾ ਹੈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਵਿੱਚ ਪਾਵਨ ਉਪਦੇਸ਼ ਵਿੱਚ ਜੇ ਕਵੇ ਨਾ ਵੀ ਮਹਾਰਾਜ ਉਹ ਮੇਰਾ ਬੁਰਾ ਕਰਦਾ ਪਿਆ ਤੇ ਮੈਂ ਕੀ ਕਰਾਂ ਅੱਗੋਂ,
ਤੇ ਸਿੱਖੀ ਦਾ ਸਿਧਾਂਤ ਬੜਾ ਵਿਲੱਖਣ। ਜੇ ਆਪਾਂ ਕਵਾਂਗੇ ਵੀ ਇੱਟ ਦਾ ਜਵਾਬ ਮੈਂ ਪੱਥਰ ਨਾਲ ਦਿਆਂਗਾ, ਪਰ ਮਾਲਕ ਕਹਿੰਦੇ ਨੇ ਸਵੈ ਪੜਚੋਲ ਕਰ, ਫਰੀਦਾ ਜੋ ਤੈ ਮਾਰਨ ਮੁਕੀਆਂ, ਤਿੰਨਾ ਨਾ ਮਾਰੇ ਘੁੰਮ, ਆਪ ਨੜੈ ਕਰ ਜਾਈਐ ਪੈਰ ਤਿੰਨਾਂ ਦੇ ਚੁੰਮ। ਜੇ ਤੇਰਾ ਕੋਈ ਬੁਰਾ ਕਰਦਾ ਪਿਆ ਹੈ ਤੇ ਤੂੰ ਉਹਦੀ ਛੱਡ ਉਹਦੇ ਤੇ, ਉਹ ਕਰਮ ਉਹਦੇ ਨਾਲ ਨੇ, ਪਰ ਤੂੰ ਸਵੈ ਪੜਚੋਲ ਕਰ, ਫਰੀਦਾ ਬੁਰੇ ਦਾ ਭਲਾ ਕਰ। ਹੁਣ ਦਾਸ ਜੋ ਬੇਨਤੀ ਕਰਨਾ ਚਾਹੁੰਦਾ, ਇਹ ਜਿਹੜੀ ਸੱਚ ਤੇ ਝੂਠ ਦੀ ਇਹ ਆਪਸ ਖਹਿ ਬਹਿ ਜੀ ਹੈ ਨਾ, ਕਦੇ ਨਹੀਂ ਮੁੱਕਣੀ ਜੀ, ਇਹ ਚੱਲਦੀ ਆਈ ਹੈ। ਪਰ ਮਾਲਕ ਜੀ ਨੇ ਕਿਰਪਾ ਕੀਤੀ ਅਸੀਂ ਸਵੈ ਪੜਚੋਲ ਕਰੀਏ ਵੀ ਜੇ ਅੱਜ ਕੋਈ ਬੰਦ ਕੱਟਣ ਨੂੰ ਤਿਆਰ ਬੈਠਾ ਹੈ ਤੇ ਕੀ ਅਸੀਂ ਕਟਾਉਣ ਨੂੰ ਤਿਆਰ ਹੈ? ਸਾਡਾ ਅੰਦਰ ਸਮਰੱਥ ਹੈ ਇਹਦੇ। ਆ ਜੋ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ ਬਚਨ ਕਰਕੇ ਗਏ, ਜਬ ਲਗ ਖਾਲਸਾ ਰਹੇ ਨਿਆਰਾ, ਤੇ ਇੱਕ ਵਾਰ ਆਪਾਂ ਰੋਜ਼ ਸ਼ੀਸ਼ਾ ਤੱਕਦੇ ਆਂ, ਭਲਾ ਆਪਣੇ ਆਪ ਨੂੰ ਤੱਕ ਕੇ ਪੁੱਛੀਏ ਵੀ ਸਾਡੇ ਵਿੱਚ ਨਿਆਰਾਪਨ ਹੈ? ਤਬ ਲਗ ਇਹ ਕੰਡੀਸ਼ਨ ਹੈ ਜੀ, ਯੂ ਹੈਵ ਟੂ ਡੂ ਇਟ। ਤੇਰੇ ਵਿੱਚ ਇਹ ਜਲਾਓ ਖਾਲਸਾ ਹੀ ਉਦੋਂ ਤੱਕ ਹੈ ਜਦੋਂ ਤੱਕ ਤੇਰੇ ਵਿੱਚ ਨਿਆਰਾਪਨ ਹੈ। ਮਹਾਰਾਜ ਨੇ ਹੁਕਮ ਬਖਸ਼ਿਆ, ਉਹ ਪੁਰਖੋ ਜੇ ਆ ਦਸ਼ਾ ਹੋਈ ਹੈ, ਦਾਸ ਫਿਰ ਦੁਹਰਾ ਦੇਵੇ ਧਨਾਸਰੀ ਮਹੱਲਾ ਪਹਿਲਾ। ਇਹ ਤਪ ਅੱਜ ਤਾਂ ਰਹੇ ਆ, ਜੀਓ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ, ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਕੋਏ, ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਇਹ ਮਹਾਰਾਜ ਕਹਿੰਦੇ ਜੇ ਇਸ ਦਸ਼ਾ ਵਿੱਚ ਪਹੁੰਚੇ ਹੋ, ਜੈ ਤਨ ਬਾਣੀ ਵਿਸਰ ਜਾਏ। ਪਿਆਰ ਵਾਲਿਓ, ਕੀ ਆਪਾਂ ਸਾਰੇ ਅੰਮ੍ਰਿਤਧਾਰੀ ਆ? ਖੰਡੇ ਬਾਟੇ ਦੀ ਪੌਲ ਗੁਰਦੇਵ ਦਾ ਹੁਕਮ ਹੈ, ਪ੍ਰਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਸਕੈ। ਇਹ ਦਾਸ ਫਿਰ ਦੁਹਰਾ ਦੇਵੇ, ਸੱਚ ਝੂਠ ਦੀ ਇਹ ਖਹਿਬਾਜੀ ਨਹੀਂ ਮੁੱਕਣੀ। ਪਰ ਜੇ ਕੋਈ ਬੰਦ ਕੱਟਣ ਨੂੰ ਤਿਆਰ ਬੈਠਾ, ਕਿ ਅਸੀਂ ਕਟਾਉਣ ਨੂੰ ਇਹ ਤਿਆਰੀ ਵਿੱਚ ਹਾਂ, ਇਹਦੇ ਵਿੱਚ ਮਹਾਰਾਜ ਨੇ ਹੁਣ ਵੇਖੋ ਧਰਵਾਸਾ ਦਿੱਤਾ ਹੈ ਤੇ ਗੁਰੂ ਤੇ ਭਰੋਸਾ ਕਰੀਏ। ਸਤਿਗੁਰੂ ਸਾਹਿਬ ਨੇ ਹੁਕਮਨਾਮੇ ਦੀ ਸੰਪੂਰਨਤਾਈ ਵਿੱਚ ਬਚਨ ਆਖੇ, ਜੇ ਕੋ ਡੂਬੈ ਫਿਰ ਹੋਵੇ ਸਾਰ, ਨਾਨਕ ਸਾਚਾ ਸਰਬ ਦਤਾਰ। ਕਿ ਜੇ ਇਸ ਹਾਲਤ ਵਿੱਚ ਪਹੁੰਚੇ ਵੀ ਉਹ ਕੋਈ ਨਹੀਂ, ਆਸਰਾ ਲੈ ਲਓ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦਾ, ਤੇ ਇਹਦੇ ਵਿੱਚ ਜਿੱਤ ਜ਼ਰੂਰ ਮਿਲੇਗੀ, ਇਹਦੇ ਵਿੱਚ ਤੇ ਕੋਈ ਦੋ ਰਾਏ ਨਹੀਂ। ਤੇ ਸਾਡਾ ਵਿਸ਼ਵਾਸ ਬਣੇ ਸਤਿਗੁਰੂ ਤੇ, ਕਿਉਂਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ ਤੇ ਸਰਦਾਰ ਹਰੀ ਸਿੰਘ ਭੰਗੀ, ਜਦੋਂ ਸ੍ਰੀ ਦਰਬਾਰ ਸਾਹਿਬ ਨੂੰ ਢਾਇਆ ਗਿਆ ਤੇ ਇਹ ਪੁਨਰ ਨਿਰਮਾਣ ਦੀ ਸੇਵਾ ਚੱਲ ਰਹੀ ਸੀ, ਤੇ ਕਸੂਰ ਦਾ ਬ੍ਰਾਹਮਣ ਇੱਕ ਫਰਿਆਦ ਲੈ ਕੇ ਪਹੁੰਚਿਆ ਕਿ ਮੇਰੀ ਧੀ ਨੂੰ ਜਬਰਨ ਉੱਥੋਂ ਦੇ ਹਾਕਮ ਨੇ ਅਗਵਾ ਕਰ ਲਿਆ। ਤੇ ਉਹਨੇ ਤਰਲਾ ਪਾਇਆ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਬੇਨਤੀ ਕੀਤੀ ਕਿ ਪਿਆਰੇ ਪ੍ਰੀਤਮ ਜੀ, ਇਹ ਕਹਿੰਦੇ ਨੇ ਵੀ ਬੜਾ ਵੱਡਾ ਹਾਕਮ ਹੈ, ਉਹਦੇ ਪਾਸ ਬਹੁਤ ਫੌਜ ਹੈ, ਅਸੀਂ ਗਿਣਤੀ ਦੇ ਮੁੱਠੀ ਭਰ ਸਿੱਖ, ਆਪ ਜੀ ਦਾ ਹੁਕਮ ਕੀ ਹੈ? ਤੇ ਮਹਾਰਾਜ ਨੇ ਹੁਕਮਨਾਮਾ ਬਖਸ਼ਿਆ ਸੀ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਤੇ ਸਰਦਾਰ ਜੱਸਾ ਸਿੰਘ ਜੀ ਨੇ ਉਸ ਵੇਲੇ ਬਚਨ ਆਖੇ, ਹੁਣ ਪਿਆਰੇ ਪ੍ਰੀਤਮ ਜੀ ਦਾ ਹੁਕਮ ਹੋ ਗਿਆ ਹੈ, ਹੁਣ ਕੋਈ ਬਾਤ ਨਹੀਂ, ਹੁਣ ਆਗਿਆ ਮਿਲ ਗਈ ਹੈ। ਤੇ ਜਾ ਕੇ ਕਸੂਰ ਦੇ ਬ੍ਰਾਹਮਣ ਨੂੰ ਜਿਉਂਦੇ ਨੂੰ ਸਾੜਿਆ ਸੀ ਖਾਲਸੇ ਨੇ ਉਸ ਵੇਲੇ। ਬੇਨਤੀ ਇਹ ਕਿ ਸਤਿਗੁਰੂ ਨੇ ਬੜਾ ਤਰਸ ਕੀਤਾ ਹੈ, ਕੌਮ ਦੇ ਜਥੇਦਾਰ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ, ਇਹ ਤਿੰਨਾਂ ਦੇ ਦਿਸ਼ਾ ਨਿਰਦੇਸ਼ ਤੇ ਕੌਮ ਇਕੱਠੀ ਹੋ ਰਹੀ। ਤੇ 1 ਮਿੰਟ ਦੀ ਸਿਰਫ ਬੇਨਤੀ ਦਾਸ ਕਰਕੇ ਆਗਿਆ ਲਵੇਗਾ। ਜਦੋਂ ਅਸੀਂ ਦੁੱਧ ਮੰਗਣਾ ਹੁੰਦਾ ਹੈ, ਪੁੱਤ ਮੰਗਣਾ ਹੁੰਦਾ ਹੈ, ਦੇਸ਼ ਵਿਦੇਸ਼ ਕਿਸੇ ਰੂਪ ਵਿੱਚ ਸੁੱਖ ਦੀ ਮੰਗ ਮੰਗਣੀ ਹੁੰਦੀ ਹੈ, ਉਦੋਂ ਬੇਨਤੀ ਕਿਹਦੇ ਅੱਗੇ ਕਰਦੇ ਹਾਂ? ਕਿਹਦੇ ਅੱਗੇ ਝੋਲੀ ਅੜਦੇ ਹਾਂ ਜੀ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ। ਤੇ ਜਿੰਨੀ ਝੋਲੀ ਅੱਡਣ ਵੇਲੇ ਸਾਡੀ ਸੰਗਤ ਹੁੰਦੀ ਹੈ, ਉਹਨਾਂ ਇਕੱਠ ਕਿਉਂ ਨਹੀਂ ਇੱਥੇ ਜੀ? ਇਹ ਇਕੱਠ ਬਹੁਤ ਅੱਜ। ਪਰ ਜਦੋਂ ਅਸੀਂ ਧੀ ਪੁੱਤਰ ਗੁਰੂ ਕੋ ਮੰਗਣਾ ਹੈ, ਵੀਜੇ ਗੁਰੂ ਕੋਲੋਂ ਮੰਗਣੇ ਨੇ, ਕਾਰੋਬਾਰ ਦੀ ਤਰੱਕੀ ਗੁਰੂ ਕੋਲੋਂ ਮੰਗਣੀ ਹੈ, ਤੰਦਰੁਸਤੀ ਗੁਰੂ ਕੋਲੋਂ ਮੰਗਣੀ ਹੈ, ਤੇ ਇਹ ਕਿਹੜਾ ਗੁਰੂ ਹੈ ਜਿਹਦੇ ਇਨਸਾਫ ਦੇ ਲਈ ਮੋਰਚਾ ਰੰਭਿਆ ਗਿਆ? ਇਹ ਗੁਰੂ ਕੋਈ ਹੋਰ ਹੈ ਜੀ? ਤੇ ਦੂਸਰੀ ਬੇਨਤੀ, ਜੇ ਸੰਪਰਦਾਈ ਤਲ ਤੇ ਸਭ ਵਿੱਚ ਵਖਰੇਵਾ ਹੁੰਦਾ ਹੈ, ਇਹ ਸੰਪਰਦਾਵਾਂ ਦਾ ਬਹੁ ਗਿਣਤੀ ਵਿੱਚ ਹੋਣਾ ਇਹ ਦੁਬਿਧਾ ਦਾ ਵਿਸ਼ਾ ਨਹੀਂ, ਕੋਈ ਚਿੰਤਾ ਦਾ ਵਿਸ਼ਾ ਨਹੀਂ ਹੁੰਦਾ ਹੈ। ਪਰ ਕੀ ਉਹਨਾਂ ਸੰਪਰਦਾਵਾਂ ਦੇ ਵਿੱਚ ਜੋ ਪ੍ਰਚਾਰ ਹੋ ਰਿਹਾ ਹੈ, ਉਹ ਕਿਹੜੀ ਬਾਣੀ ਦਾ ਹੋ ਰਿਹਾ ਜੀ? ਕੀ ਉੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕੋਈ ਹੋਰ ਪ੍ਰਕਾਸ਼ ਨੇ?
ਹੁਣ ਕੱਲੇ ਕੱਲੇ ਨੂੰ ਨਾਂ ਲੈ ਕੇ ਕਹਿਣਾ ਪਵੇਗਾ ਵੀ ਤੁਸੀਂ ਆਓ। ਉਹ ਪਿਆਰ ਵਾਲਿਓ, ਪਿਓ ਦੀ ਦਾੜੀ ਨੂੰ ਹੱਥ ਪਾਇਆ ਹੋਵੇ ਤੇ ਪੋਤੇ ਪੁੱਛਦਾ ਫਿਰੇ ਵੀ ਕਿਹੜਾ ਪੁੱਤ ਜਾ ਕੇ ਇਨਸਾਫ ਲਵੇਗਾ, ਵੱਡਾ ਕਿ ਛੋਟਾ। ਉਹ ਫਲਾਣਿਆ ਤੂੰ ਜਾਣਾ ਕਿ ਮੈਂ ਜਾਵਾਂ। ਇਸ ਹਿਸਾਬ ਨਹੀਂ ਜੇ ਕਰਨ ਆਏ ਆਪਾਂ ਕੋਈ ਵੀ ਕਿਸੇ ਤੇ। ਸਤਿਗੁਰੂ ਕਿਰਪਾ ਕਰੇ, ਜੇ ਦਾਤਾਂ ਝੋਲੀ ਅੱਡ ਕੇ ਮੰਗਦੇ ਆ ਤੇ ਉਸੇ ਦਾਤੇ ਦੇ ਪਾਵਨ ਸਰੂਪਾਂ ਦੀ ਬੇਅਦਬੀ ਦੇ ਇਨਸਾਫ ਦਾ ਮੋਰਚਾ ਹੈ। ਸੰਪਰਦਾ ਕੋਈ ਵੀ ਹੋਵੇ, ਇੱਥੇ ਕਿਸੇ ਨੂੰ ਸੱਦਾ ਭੇਜਣ ਦੀ ਲੋੜ ਨਹੀਂ ਚਾਹੀਦੀ। ਸਤਿਗੁਰੂ ਰਹਿਮਤ ਕਰਨ। ਜੋ ਮਹਾਪੁਰਸ਼ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ, ਬਾਬਾ ਲੀਡਰ ਸਿੰਘ ਜੀ ਗੁਰਦੁਆਰਾ ਗੁਰਸਰ ਸਾਹਿਬ ਸੈਂਫਲਾਬਾਦ ਜ਼ਿਲ੍ਹਾ ਕਪੂਰਥਲਾ, ਬਾਬਾ ਜੈ ਸਿੰਘ ਜੀ ਮਹਿਮਦਵਾਲ ਤੇ ਬਾਬਾ ਸੁਲੱਖਣ ਸਿੰਘ ਜੀ, ਇਹ ਜਥਾ ਬੇਅੰਤ ਸੰਗਤਾਂ ਦੇ ਸਮੇਤ ਪਹੁੰਚਿਆ ਹੈ। ਇਹ ਸ਼ਾਇਦ ਤੀਸਰੀ ਵਾਰ। ਸਤਿਗੁਰੂ ਕਿਰਪਾ ਕਰਨ। ਪਿਆਰੇ ਪ੍ਰੀਤਮ ਜੀ, ਆਪ ਤਰਸ ਕਰੋ, ਇਹ ਆਪ ਜੀ ਕੇ ਕਾਰਜ ਨੇ। ਆਪ ਜੀ ਕੀ ਅਗਵਾਈ ਤੋਂ ਬਿਨਾ ਇਹ ਕਾਰਜਾਂ ਦੇ ਵਿੱਚ ਸਫਲਤਾ ਨਹੀਂ ਮਿਲਣੀ। ਸਤਿਗੁਰੂ ਸਾਹਿਬ ਆਪ ਤਰਸ ਕਰੋ, ਆਪ ਸਭਨਾਂ ਦੇ ਹਿਰਦੇ ਦੇ ਵਿੱਚ ਵਸੋ, ਤਾਂ ਜੋ ਉਸ ਉਪਦੇਸ਼ ਨੂੰ ਅਸੀਂ ਜੀਵਨ ਵਿੱਚ ਕਮਾ ਸਕੀਏ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਪਹਿਲਾਂ ਸਾਡੇ 'ਚ ਬਣੇ ਤੇ ਫਿਰ ਹੱਕ ਲਈਏ। ਖੰਡੇ ਬਾਟੇ ਦੀ ਪਹੁਲ ਛਕੋ। ਗੁਰੂ ਸਾਹਿਬ ਜੀ ਦੇ ਸਿੰਘ ਸਿੰਘਣੀਆਂ ਸਜੋ, ਪੁੱਤਰ ਪੁੱਤਰੀਆਂ ਬਣੋ, ਦੇਹ ਧਾਰੀ ਗੁਰੂ ਡੰਮ ਮੜੀ ਮੱਟ ਕਬਰਾਂ ਦੀ ਪੂਜਾ ਨਾ ਕਰੋ। ਜਾਗਤ ਜੋਤ ਜੁਗੋ ਜੁਗ ਟਲ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਹੁਕਮ ਅਨੁਸਾਰ ਜੀਵਨ ਨੂੰ ਕਮਾਉਣ ਦਾ ਯਤਨ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਕਰਨਾ ਕਰੀਏ ਜੀ। ਪਈਆਂ ਬੇਅੰਤ ਭੁੱਲਾਂ ਦੀ ਦੇਵੋ ਖਿਮਾ, ਦੇਵੋ ਅਸੀਸ। ਪ੍ਰੇਮ ਵਿੱਚ ਆਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਪੰਡਾਲ ਦੇ ਵਿੱਚ ਹੁਣ ਸ਼੍ਰੀ ਦਰਬਾਰ ਸਾਹਿਬ ਤੋਂ ਜਿਹੜੀ ਸਾਡੀ ਸ਼੍ਰੋਮਣੀ ਰਾਗੀ ਸਭਾ ਹੈਗੀ ਹੈ, ਉਹਨਾਂ ਵੱਲੋਂ ਵੀ ਬੰਦੀ ਸਿੰਘਾਂ ਦੇ ਰਿਹਾਈ ਦੇ ਮੋਰਚੇ ਨੂੰ ਸਮਰਥਨ ਦਿੱਤਾ ਗਿਆ। ਤੇ ਜਿਹੜੀ ਸਮੁੱਚੀ ਦਰਬਾਰ ਸਾਹਿਬ ਦੀ ਰਾਗੀ ਸਭਾ ਹੈ, ਜਿਨ੍ਹਾਂ ਦੇ ਮੁੱਖ ਸੇਵਾਦਾਰ ਭੋਈ ਓਂਕਾਰ ਸਿੰਘ ਨੇ, ਉਹ ਸਾਡੇ ਕੋਲੇ ਪੰਡਾਲ ਦੇ ਵਿੱਚ ਪਹੁੰਚੇ ਨੇ। ਆਓ ਉਹਨਾਂ ਦਾ ਇੱਥੇ ਪਹੁੰਚਣ ਦੇ ਅਸੀਂ ਜਕਾਰਾ ਗਜਾ ਕੇ ਸਵਾਗਤ ਵੀ ਕਰਨਾ। ਬੋਲੇ ਸੋ ਨਿਹਾਲ। ਸੋ ਕੁਝ ਮਿੰਟਾਂ ਬਾਅਦ ਰਾਗੀ ਸਭਾ ਵੱਲੋਂ ਇੱਥੇ ਗੁਰਬਾਣੀ ਕੀਰਤਨ ਕੀਤਾ ਜਾਵੇਗਾ। ਜ਼ਿਲ੍ਹਾ ਬਰਨਾਲਾ, ਪਿੰਡ ਖੁੰਡੀ ਕਲਾਂ ਤੋਂ ਬੇਅੰਤ ਸੰਗਤਾਂ ਆਈਆਂ ਨੇ। ਪੱਕੇ ਤੰਬੂ ਲਾ ਕੇ ਰਹਿਣ ਦਾ ਇਹਨਾਂ ਵੱਲੋਂ ਸੰਗਤਾਂ ਵੱਲੋਂ ਲਿਖ ਕੇ ਭੇਜਿਆ ਗਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਹਮੀਦੀ ਵੱਲੋਂ 3100 ਰੁਪਏ ਦੀ ਮਾਇਆ ਦੇ ਵਿੱਚ ਸੇਵਾ 'ਚ ਹਿੱਸਾ ਪਾਇਆ ਗਿਆ। ਜ਼ਿਲ੍ਹਾ ਬਰਨਾਲਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਧਰਮ ਸਿੰਘ ਖਡੂਰ ਸਾਹਿਬ ਤੋਂ ਆਪਣੇ ਬੱਚਿਆਂ ਦੇ ਨਾਲ ਆਏ ਨੇ। ਮਨਜੀਤ ਸਿੰਘ, ਕੁਲਦੀਪ ਸਿੰਘ। ਖਡੂਰ ਸਾਹਿਬ ਤੋਂ 2 ਬੇਟੇ, ਮਨਜੀਤ ਸਿੰਘ 4.5 ਸਾਲ ਤੋਂ, ਕੁਲਦੀਪ ਸਿੰਘ ਇਹ ਜੇਲ੍ਹ 'ਚ ਨੇ। ਸੋ ਇਹਨਾਂ ਦਾ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਸ਼ੇਰੇ, ਜ਼ਿਲ੍ਹਾ ਸੰਗਰੂਰ, ਉੱਥੋਂ ਬਹੁਤ ਵੱਡਾ ਜੱਥਾ ਇੱਥੇ ਪਹੁੰਚਿਆ ਹੈ। ਵੱਡੀ ਗਿਣਤੀ ਸੰਗਤ ਲੈ ਕੇ ਆਏ ਨੇ। ਪ੍ਰਧਾਨ ਮਿੱਠਾ ਸਿੰਘ, ਕਿਸਾਨ ਯੂਨੀਅਨ ਸੁੱਧੋਪੁਰ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਤ ਬਾਬਾ ਲੀਡਰ ਸਿੰਘ ਜੀ ਸੈਫਲਾਬਾਦ ਕਪੂਰਥਲਾ ਤੋਂ ਬਹੁਤ ਵੱਡਾ ਜੱਥਾ ਲੈ ਕੇ ਆਏ ਹਨ। ਪਿਛਲੇ ਹਫਤੇ ਵੀ ਹੋਰ ਸੰਤ ਮਹਾਂਪੁਰਸ਼ਾਂ ਨੂੰ
ਸੋ ਉਹਨਾਂ ਨਾਲ ਗੱਤਕੇ ਦਾ ਮੀਰੀ ਪੀਰੀ ਜਿਹੜਾ ਜੱਥਾ ਉਹ ਵੀ ਪਹੁੰਚਿਆ, ਉਹਨਾਂ ਦਾ ਵੀ ਅਸੀਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਗਤਾਂ ਵੱਲੋਂ ਬਹੁਤ ਵੱਡੀ ਗਿਣਤੀ 'ਚ ਲੰਗਰਾਂ ਲਈ ਰਸਦਾਂ ਆਈਆਂ ਨੇ। 2 ਡਰਮ ਦੁੱਧ ਦੇ, ਗਾਜਰਾਂ ਜਾਂ ਹੋਰ ਸਬਜ਼ੀਆਂ, ਚਾਹ ਪੱਤੀ। ਪਿੰਡ ਪਿੱਥੋਂ, ਬਲਾਕ ਰਾਮਪੁਰਾ, ਜ਼ਿਲ੍ਹਾ ਬਠਿੰਡਾ ਇੱਕ ਬੱਸ ਲੈ ਕੇ ਆਏ ਨੇ, ਮਹਿੰਦਰਾ ਪਿਕਅਪ ਗੱਡੀ ਲੈ ਕੇ ਆਏ ਨੇ। ਸੋ ਇਹਨਾਂ ਸੰਗਤਾਂ ਦਾ ਅਸੀਂ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਢੇਲਵਾਂ ਤੋਂ ਸੰਗਤ ਆਈ ਹੈ, ਉਹਨਾਂ ਦੇ ਨਾਲ ਦਾ ਜਿਹੜਾ ਸਾਥੀ ਸਿੰਘ ਹੈ ਉਹ ਜਿੱਥੇ ਕਿਤੇ ਵੀ ਸਾਡੀ ਆਵਾਜ਼ ਸੁਣਦਾ ਹੋਵੇ ਉਹ ਵੀਰ ਪਿੰਡ ਦੀ ਟਰਨਲੀ ਕੋਲ ਪਹੁੰਚਣ, ਪਿੰਡ ਢੇਲਵਾਂ ਤੋਂ। ਪਿੰਡ ਸਹਿਜੜਾ, ਬਲਾਕ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ। 20 ਸਿੰਘਾਂ ਦਾ ਜੱਥਾ ਰਾਤ ਰਹਿਣ ਵਾਸਤੇ ਆਇਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਕਿਸਾਨ ਯੂਨੀਅਨ ਸਿੱਧੂਪੁਰ ਸਾਂਝੇ ਤੌਰ ਤੇ। ਸੋ ਇਹਨਾਂ ਦਾ ਵੀ ਅਸੀਂ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੂਹ ਨਗਰ ਨਿਵਾਸੀ ਘੁੱਦੂਵਾਲਾ ਜ਼ਿਲ੍ਹਾ ਮਾਨਸਾ, 18 ਸਿੰਘਾਂ ਦਾ ਜੱਥਾ ਪਹੁੰਚਿਆ, ਨਾਲ ਰੈਸ਼ਨ ਲੈ ਕੇ ਆਏ ਨੇ, ਰਾਸ਼ਨ ਲੈ ਕੇ ਆਏ ਨੇ। ਸੋ ਉਹਨਾਂ ਵੱਲੋਂ ਹਰ ਤਰ੍ਹਾਂ ਦਾ ਇੱਥੇ ਕੌਮੀ ਇਨਸਾਫ ਮੋਰਚੇ ਨੂੰ ਸਮਰਥਨ ਦੇਣ ਦਾ ਮਤਾ ਵੀ ਪਾਸ ਕੀਤਾ ਗਿਆ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਗੱਲ ਕੀਤੀ ਗਈ ਹੈ। ਸਿੱਧੂਪੁਰ ਜਥੇਬੰਦੀ ਤੋਂ, ਰਾਮਪੁਰ ਫੂਲ ਬਲਾਕ ਤੋਂ 1 ਡਰਮ ਦੁੱਧ ਲੈ ਕੇ ਸੰਗਤਾਂ ਆਈਆਂ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਪਿੰਡ ਗੋਂਦਵਾਲ 3 ਡਰਮ ਦੁੱਧ ਲੈ ਕੇ ਆਏ ਨੇ। ਸੋ ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਸੋ ਅਸੀਂ ਸਾਰੀਆਂ ਹੀ ਆਈ ਹੋਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਸੋ ਕੁਝ ਮਿੰਟਾਂ ਵਾਸਤੇ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਉਹ ਆਪਣੇ ਵਿਚਾਰਾਂ ਦੀ ਸਾਂਝ ਪਾਣਗੇ। ਉਹਨਾਂ ਤੋਂ ਬਾਅਦ ਭਾਈ ਚਮਕੌਰ ਸਿੰਘ ਜੀ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸ਼ੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੋਰਚਾ 7 ਜਨਵਰੀ ਨੂੰ ਲਗਾਇਆ ਗਿਆ ਸੀਗਾ, ਅੱਜ 6 ਫਰਵਰੀ ਹੋ ਗਈ ਹੈ। ਭਾਵ ਕਹਿਣ ਦਾ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਖਸ਼ਿਸ਼ ਦਾ ਸਦਕਾ 1 ਮਹੀਨਾ ਮੁਕੰਮਲ ਹੋ ਗਿਆ ਹੈ। ਔਰ ਇਸ 1 ਮਹੀਨੇ ਦੇ ਵਿੱਚ ਇਹ ਮੋਰਚਾ ਗਿਣਤੀ ਪੱਖੋਂ ਵੇਖੀਏ ਤਾਂ ਵੀ ਚੜ੍ਹਦੀ ਕਲਾ ਵਿੱਚ, ਜਜ਼ਬੇ ਪੱਖੋਂ ਵੇਖੀਏ ਤਾਂ ਵੀ ਚੜ੍ਹਦੀ ਕਲਾ ਵਿੱਚ। ਦੇਸ਼ ਵਿਦੇਸ਼ ਤੋਂ ਜੋ ਸਹਾਇਤਾ ਮਿਲ ਰਹੀ ਹੈ, ਜੋ ਸਾਨੂੰ ਸਹਿਯੋਗ ਮਿਲ ਰਿਹਾ ਹੈ, ਉਸ ਪੱਖੋਂ ਵੀ ਚੜ੍ਹਦੀ ਕਲਾ ਵਿੱਚ। ਹਰ ਤਰੀਕੇ ਦੇ ਨਾਲ ਇਹ ਮੋਰਚਾ ਚੜ੍ਹਦੀ ਕਲਾ ਵਿੱਚ ਚੱਲ ਰਿਹਾ ਹੈ।
ਤੇ ਅੱਜ ਮੁਬਾਰਕ ਦਾ ਦਿਨ ਇਸ ਕਰਕੇ ਵਿਸ਼ੇਸ਼ ਤੌਰ ਤੇ ਸਾਡੇ ਲਈ ਇਹ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਰਾਗੀ ਸਿੰਘ ਸਾਹਿਬਾਨ ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਲੈ ਕਰਕੇ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰਨ ਲਈ ਇੱਥੇ ਪਹੁੰਚੇ ਨੇ। ਅਸੀਂ ਸਾਰੇ ਰਾਗੀ ਸਿੰਘ ਸਾਹਿਬਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਖਾਲਸਾ ਜੀ ਗੱਲ ਚੇਤੇ ਰੱਖਿਓ, ਰਾਗੀ ਸਿੰਘਾਂ ਦੇ ਕੋਲ ਇਤਨੀ ਤਾਕਤ ਹੁੰਦੀ ਹੈ, ਇਹੋ ਜੀ ਕਲਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ ਗੁਰੂ ਦੀ। ਇਹ ਆਪਣੇ ਕੀਰਤਨ ਦੇ ਰਾਹੀਂ ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੰਕਲਪ ਸਾਨੂੰ ਦ੍ਰਿੜ ਕਰਾ ਸਕਦੇ ਨੇ। ਨਿਸ਼ਚੈ ਕਰ ਆਪਣੀ ਜੀਤ ਕਰੂੰ ਦੇ ਰਾਹ ਦੇ ਉੱਤੇ ਕੀਰਤਨ ਦੇ ਰਾਹੀਂ ਸਾਨੂੰ ਰਾਹ ਦਿਖਾ ਸਕਦੇ ਨੇ। ਕੀਰਤਨ ਦੇ ਵਿੱਚ ਇਤਨੀ ਸ਼ਕਤੀ ਹੈ, ਇਤਨੀ ਤਾਕਤ ਹੈ ਕਿ ਕੀਰਤਨ ਦੇ ਰਾਹੀਂ ਸਾਡੇ ਵਿੱਚ ਜਜ਼ਬਾ ਭਰ ਜਾਂਦਾ ਹੈ। ਅਸੀਂ ਆਪਣੇ ਗੁਰੂ ਦੇ ਹੋਰ ਨੇੜੇ ਪਹੁੰਚ ਜਾਂਦੇ ਹਾਂ। ਸੋ ਅੱਜ ਰਾਗੀ ਸਿੰਘਾਂ ਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਣਾ, ਜਿੱਥੇ ਮੋਰਚੇ ਨੂੰ ਤਾਕਤ ਦੇਵੇਗਾ, ਉੱਥੇ ਦੁਨੀਆ ਭਰ ਦੇ ਵਿੱਚ ਇਹ ਸੁਨੇਹਾ ਪਹੁੰਚੇਗਾ ਕਿ ਕੇਵਲ ਤੇ ਕੇਵਲ ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ ਦੇ ਇਲਾਵਾ ਰਾਗੀ ਸਿੰਘ ਵੀ ਇਸ ਮੋਰਚੇ ਦੀ ਨੂੰ ਬਲ ਦੇਣ ਵਾਸਤੇ, ਤਾਕਤ ਦੇਣ ਵਾਸਤੇ ਅਤੇ ਅਧਿਆਤਮਿਕ ਤੌਰ ਦੇ ਉੱਤੇ ਅਗਵਾਈ ਦੇਣ ਵਾਸਤੇ, ਅਧਿਆਤਮਿਕ ਤੌਰ ਤੇ ਵੀ ਅਗਵਾਈ ਦੇਣ ਵਾਸਤੇ ਸਾਨੂੰ ਇੱਥੇ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਮੈਂ ਗੱਲ ਕਰ ਰਿਹਾ ਸੀਗਾ ਜਜ਼ਬੇ ਦੀ। ਚੇਤੇ ਰੱਖਿਓ, ਸਾਡਾ ਇਤਿਹਾਸ ਸਰਹੰਦ ਦੀ ਦੀਵਾਰ, ਚਮਕੌਰ ਦੀ ਗੜੀ, ਇੱਥੇ ਗਿਣਤੀਆਂ ਦੀ ਖੇਡ ਨਹੀਂ ਸੀਗੀ, ਇੱਥੇ ਜਜ਼ਬੇ ਦੀ ਖੇਡ ਸੀਗੀ। ਜਜ਼ਬੇ ਦੇ ਨਾਲ ਮੁਗਲ ਹਕੂਮਤ ਨੂੰ ਦਾ ਤਖਤਾ ਉਲਟਾ ਦਿੱਤਾ ਗਿਆ। ਜਜ਼ਬੇ ਦੇ ਨਾਲ ਚਮਕੌਰ ਦੀ ਜੰਗ ਜਿੱਤੀ ਗਈ। ਲੱਖਾਂ ਦੀ ਤਾਦਾਦ ਦੇ ਵਿੱਚ ਮੁਗਲ ਫੌਜਾਂ, ਦੂਜੇ ਬੰਨੇ ਕਲਗੀਧਰ ਪਾਤਸ਼ਾਹ ਅਗਵਾਈ ਕਰਦੇ ਨੇ 40 ਸਿੰਘਾਂ ਦੀ। ਜਜ਼ਬਾ, ਸਰਹੰਦ ਦੀ ਦੀਵਾਰ ਜਜ਼ਬੇ ਦਾ ਸੁਨੇਹਾ ਦਿੰਦੀ ਹੈ। ਸਾਡਾ ਇਤਿਹਾਸ ਹੀ ਜਜ਼ਬੇ ਨਾਲ ਭਰਿਆ ਹੈ। ਸੋ ਇਹ ਜਿਹੜਾ ਮੋਰਚਾ ਲੱਗਿਆ ਹੈ, ਚੇਤੇ ਰੱਖਿਓ, ਇਹਨੂੰ ਇੱਕ ਮਹਿਜ ਫਾਰਮੈਲਿਟੀ ਦੇ ਰੂਪ ਵਿੱਚ ਨਾ ਆਇਓ। ਆਪਣੇ ਜਜ਼ਬੇ ਦੇ ਨਾਲ ਇਸ ਮੋਰਚੇ ਤੇ ਭਾਈ ਸਤਨਾਮ ਸਿੰਘ ਜੀ ਝੰਜੀਆਂ ਪੰਜਾਂ ਪਿਆਰਿਆਂ ਚੋਂ ਆਏ ਨੇ। ਅੰਤ ਦੇ ਵਿੱਚ ਬੇਨਤੀ ਇਹੋ ਕਰਾਂਗਾ ਕਿ ਜਥੇਦਾਰ ਰਾਗੀ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਚੱਲ ਰਿਹਾ ਹੈ, ਉਹ ਕੌਮ ਦੀ ਖੁਸ਼ਕਿਸਮਤੀ ਹੈ ਕਿ ਸਾਨੂੰ ਇੱਕ ਐਸਾ ਜਥੇਦਾਰ ਮਿਲਿਆ ਜਿਹਦੀ ਅਗਵਾਈ ਦੇ ਵਿੱਚ ਕੌਮ ਨੇ ਪੂਰਾ ਭਰੋਸਾ ਪ੍ਰਗਟ ਕੀਤਾ। ਚੱਬੇ ਦੀ ਧਰਤੀ ਵਾਲਾ ਮਾਹੌਲ ਇੱਥੇ ਬਣਦਾ ਪਿਆ। ਹੋਰ ਨਿਸ਼ਚੈ ਹੀ ਸਾਡੀ ਝੋਲੀ ਦੇ ਵਿੱਚ ਭਈ ਜੀਤ ਮੇਰੀ ਕਿਰਪਾ ਕਾਲ ਕੇਰੀ ਦੀ ਬਖਸ਼ਿਸ਼ ਅਵश्य ਹੋਏਗੀ। ਭਾਈ ਓਂਕਾਰ ਸਿੰਘ ਜੀ ਜਿਹੜੇ ਨੇ ਹਜੂਰੀ ਰਾਗੀ, ਉਹ ਵੀ ਆਪਣੇ ਵਿਚਾਰ ਪ੍ਰਗਟ ਕਰਨਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦੀ ਯਾਚਨਾ ਕਰਦਾ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਪਤਾ ਆਪ ਜੀ ਨੂੰ ਸ਼੍ਰੀ ਦਰਬਾਰ ਸਾਹਿਬ ਦੀ ਸਮੁੱਚੀ ਰਾਗੀ ਸਭਾ ਪਹੁੰਚੀ ਹੈ। ਉਹ ਹੁਣ ਕੀਰਤਨ ਕਰਨਗੇ। ਕੇਵਲ 1 ਮਿੰਟ ਦੇ ਲਈ ਸਿੱਖ ਨੌਜਵਾਨ ਵੱਲੋਂ ਸਿਰਫ ਫਤਿਹ ਬੁਲਾਉਣੀ ਹੈ। ਉਸ ਤੋਂ ਬਾਅਦ
ਭਾਈ ਸਾਹਿਬ ਹਰੀ ਕੀਰਤਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ। ਤਖਤ ਚਵਰ ਛਤਰ ਦੇ ਮਾਲਕ, ਹਾਜ਼ਰਾ ਹਜੂਰ ਜਾਹਰਾ ਜਹੂਰ, ਸਰਬ ਕਲਾ ਭਰਪੂਰ, ਸਦੀਵੀ ਸੁੱਖਾਂ ਦੇ ਦਾਤੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਮਿਲ ਕੇ ਬੈਠੀ ਗੁਰੂ ਰੂਪ ਪਿਆਰੀ ਸਵਾਰੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਦੀ ਸਾਂਝ ਕਰੀਏ। ਆਖੋ ਸਰਕਾਰ ਦੇ ਨਾਲ ਸਾਡਾ ਮੱਥਾ ਲੱਗਾ ਹੋਇਆ ਹੈ। ਜਿਹੜੀ ਸਰਕਾਰ ਸਾਨੂੰ ਮਲੀਆ ਮੇਟ ਕਰਨਾ ਚਾਹੁੰਦੀ ਹੈ, ਜਿਹੜੀ ਸਰਕਾਰ ਸਾਨੂੰ ਹਿੰਦੁਸਤਾਨ ਦੇ ਨਕਸ਼ੇ ਤੋਂ ਖਤਮ ਕਰਨਾ ਚਾਹੁੰਦੀ ਹੈ, ਇਸ ਕਰਕੇ ਸਨ 47 ਤੋਂ ਲੈ ਕੇ ਅੱਜ ਤੱਕ ਜਿਹੜਾ ਗੁਲਾਮੀ ਦਾ ਫੰਦਾ ਸਾਡੇ ਗਲ ਦੇ ਵਿੱਚ ਪਾਇਆ ਹੋਇਆ ਹੈ, ਉਹਨੂੰ ਲਾਉਣ ਵਾਸਤੇ ਜਥੇਦਾਰ ਜਗਤਾਰ ਸਿੰਘ ਹਵਾਰੇ ਹੋਣਾ ਕੌਮੀ ਸੰਘਰਸ਼ ਕੀਤਾ, ਧਰਮ ਯੁੱਧ ਮੋਰਚੇ ਦਾ ਹਿੱਸਾ ਬਣੇ। ਇਸ ਕਰਕੇ ਆਪਾਂ ਵੀ ਇੱਥੇ ਤਾਂ ਕਰਕੇ ਆਏ ਆ, ਜਿੰਨਾ ਚਿਰ ਗਲੋਂ ਗੁਲਾਮੀ ਨਹੀਂ ਲੱਥਦੀ, ਜਿੰਨਾ ਚਿਰ ਖਾਲਿਸਤਾਨ ਨਹੀਂ ਬਣਦਾ, ਉਹਨਾਂ ਚਿਰ ਕੋਈ ਮਸਲੇ ਦਾ ਹੱਲ ਨਹੀਂ। ਆਪਾਂ ਬੰਦੀ ਸਿੰਘ ਵੀ ਆਜ਼ਾਦ ਕਰਵਾਉਣੇ ਆ। ਆਪਾਂ ਖਾਲਿਸਤਾਨ ਦੀ ਗੱਲ ਕਰਨ ਤੋਂ ਝਕਣਾ ਨਹੀਂ, ਨਾ ਹੀ ਡਰਨਾ ਹੈ, ਕਿਉਂਕਿ ਅਸੀਂ ਹਰ ਰੋਜ਼ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ। ਇਹ ਰਾਜ ਕਰੇਗਾ ਖਾਲਸਾ ਕੱਲਾ ਪੜ੍ਹਨ ਵਾਸਤੇ ਨਹੀਂ ਬਣਿਆ। ਕਿਹੜਾ ਇਨਸਾਫ ਮਿਲਿਆ ਸਾਨੂੰ? ਪਿਛਲੇ ਦਿਨੀ 4 ਜਨਵਰੀ ਲੰਘ ਕੇ ਗਈ। 4 ਜਨਵਰੀ 1986 ਨੂੰ ਨਕੋਦਰ ਦੇ ਵਿੱਚ ਸਾਕਾ ਵਾਪਰਿਆ। ਸਰਕਾਰ ਕਿਹਦੀ ਸੀ? ਸੁਰਜੀਤ ਸਿੰਘ ਵਡਾਲੇ ਦੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਉਹਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਸਵਰਨ ਸਿੰਘ ਘੋਟਨੇ ਵਰਗਿਆਂ ਨੇ ਭਾਈ ਹਰਮਿੰਦਰ ਸਿੰਘ ਨੂੰ ਕੇਸਾਂ ਤੋਂ ਫੜ ਕੇ ਧੂ ਕੇ, ਜਸਕੀਰਤ ਸਿੰਘ ਇੰਸਪੈਕਟਰ ਨੇ ਮੂੰਹ ਟੱਟ ਕੇ ਉਹਦੇ ਵਿੱਚ ਗੋਲੀਆਂ ਮਾਰੀਆਂ। ਅੱਜ ਤੱਕ ਇਨਸਾਫ ਮੰਗ ਰਹੇ ਆ, ਨਹੀਂ ਮਿਲਿਆ। 1986 ਦਾ ਅੱਜ ਤੱਕ ਨਹੀਂ ਇਨਸਾਫ ਮਿਲਿਆ। 78 ਦੇ ਵਿੱਚ ਕਾਂਡ ਹੋਏ, ਉਹਦਾ ਇਨਸਾਫ ਨਹੀਂ ਮਿਲਿਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਢਹਿ ਢੇਰੀ ਕਰਤਾ, ਅਕਾਲ ਤਖਤ ਢਹਿ ਢੇਰੀ ਕਰਤਾ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਨਸਾਫ ਦਿੱਤਾ ਕਦੋਂ ਇਹਨਾਂ ਨੇ ਸਾਨੂੰ? ਅਜੇ 47 ਦੇ ਵਿੱਚ ਆਜ਼ਾਦ ਹੋਏ ਸਾਂ ਤੇ ਜਰਾਇਮ ਪੇਸ਼ਾ ਕੌਮ ਪਹਿਲਾਂ ਕਹਿ ਕੇ ਨਵਾਜਿਆ ਇਹਨਾਂ ਨੇ। ਕਿਹੜੇ ਇਨਸਾਫ ਦੀਆਂ ਗੱਲਾਂ ਕਰਦੇ ਆ ਵੀ ਸਾਨੂੰ ਇਨਸਾਫ ਦੇ ਦੂਗੀ? ਇਹ ਭਾਵੇਂ ਕਾਂਗਰਸ ਸਰਕਾਰ ਹੋਵੇ, ਕਰਨ ਤੋਂ ਅਸੀਂ ਡਰਦੇ ਆ। ਜਿੰਨੇ ਭਾਰਤ ਸਟੇਟ ਨੂੰ ਵੰਗਾਰਿਆ ਸੀ, ਇਹ ਗੱਲ ਕਹੀ ਸੀ, ਸੰਤਾਂ ਵਾਲੀ ਗੱਲ ਉਹਨੇ ਵੀ ਕਹੀ ਸੀ ਕਿ ਸਿੱਖੋ ਜੇਕਰ ਆਜ਼ਾਦੀ ਲੈਣੀ ਹੈ, ਉਹ ਅੱਜ ਲੈ ਲਓ, ਉਹ ਕੱਲ ਲੈ ਲਓ, ਉਹ ਪਰਸੋਂ ਲੈ ਲਿਓ। ਜਿੰਨਾ ਚਿਰ ਆਜ਼ਾਦੀ ਨਹੀਂ ਮਿਲਦੀ, ਖਾਲਿਸਤਾਨ ਨਹੀਂ ਮਿਲਦਾ, ਉਹਨਾਂ ਚਿਰ ਕੋਈ ਮਸਲੇ ਦਾ ਹੱਲ ਨਹੀਂ ਹੈ। ਅਸੀਂ ਉਹਨਾਂ ਪੈੜਿਆਂ ਨੂੰ ਵੀ ਤੈਅ ਕਰਨਾ ਹੈ। ਇਹ ਸਾਡਾ ਇੱਕ ਉਸੇ ਰਸਤੇ ਦਾ ਪੜਾਅ ਹੈ। ਇਸ ਪੜਾਅ ਤੋਂ ਅੱਗੇ ਸਾਡੀ ਮੰਜ਼ਿਲ ਖਾਲਸਾ ਰਾਜ ਹੈ। ਸਾਡੀ ਮੰਜ਼ਿਲ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੈ। ਕੱਲ ਹੀ ਅਜੇ ਭਗਤ ਰਵਿਦਾਸ ਜੀ ਦਾ ਆਗਮਨ ਦਿਹਾੜਾ ਲੰਘ ਕੇ ਗਿਆ। ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ, ਬੇਗਮਪੁਰਾ ਸ਼ਹਿਰ ਕਾ ਨਾਓ। ਅਸੀਂ ਉਸ ਤਰ੍ਹਾਂ ਦੇ ਰਾਜ ਦੀ ਗੱਲ ਕਰਦੇ ਆ ਜਿਹੜੇ ਰਾਜ ਦੇ ਵਿੱਚ ਕੋਈ ਭੁੱਖਾ ਨਾ ਸੋਵੇ, ਕਿਸੇ ਨੂੰ ਕੁੱਟਿਆ ਨਾ ਜਾਵੇ, ਮਾਰਿਆ ਨਾ ਜਾਵੇ, ਧੀਆਂ ਦੀ ਬੇਪਤੀ ਨਾ ਹੋਵੇ, ਨਹਿਰਾਂ ਤੇ ਖੜ ਕੇ ਝੂਠੇ ਮੁਕਾਬਲੇ ਨਾ ਬਣਾਏ ਜਾਣ, ਸਾਡੇ ਬੇਦੋਸ਼ੇ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਕੈਦ ਨਾ ਰੱਖਿਆ ਜਾਵੇ। ਇਸ ਤਰ੍ਹਾਂ ਦੇ ਰਾਜ ਦੀ ਗੱਲ ਕਰਦੇ ਆ। ਉਹਨੂੰ ਖਾਲਿਸਤਾਨ ਕਹਿ ਲੋ, ਉਹਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਕਹਿ ਲੋ, ਉਹਨੂੰ ਬੇਗਮਪੁਰੇ ਵਾਲਾ ਰਾਜ ਕਹਿ ਲੋ। ਉਸ ਰਾਜ ਦੀ ਅਸੀਂ ਗੱਲ ਕਰਦੇ ਆ। ਰਾਜ ਤੋਂ ਕੋਈ ਵੀ ਮੁਨਕਰ ਨਹੀਂ ਹੁੰਦਾ। ਅਸੀਂ ਹਮੇਸ਼ਾ ਰਾਜ ਕਰਨ ਵਾਲੀ ਕੌਮ ਰਹੇ ਹਾਂ ਕਿ ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰੇ ਦੇ ਨਾਲ ਉਸ ਮੰਜ਼ਿਲ ਤੇ ਚੱਲਾਂਗੇ। ਸੋ ਰਾਗੀ ਸਿੰਘ ਆਏ ਆ, ਧੰਨਵਾਦ। ਇੱਕ ਬੇਨਤੀ ਕਰਕੇ ਖਿਮਾ ਮੰਗਾਂਗਾ, ਮੰਜੀ ਹਾਲ ਸਟੇਜ ਹੈ ਆਪਣੀ, ਦੂਸਰੇ ਪਾਸੇ ਬੰਗਲਾ ਸਾਹਿਬ ਸਟੇਜ ਹੈ। ਉਹਨਾਂ ਸਟੇਜਾਂ ਤੇ ਜਿਹੜੇ ਕਥਾਵਾਚਕ ਕਥਾ ਕਰਦੇ ਨੇ, ਕੀ ਉਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ? ਤੁਸੀਂ ਕਿਉਂ ਨਹੀਂ ਇਸ ਮੋਰਚੇ ਦੇ ਵਿੱਚ ਆਉਂਦੇ? ਜਿਨ੍ਹਾਂ ਨੂੰ ਪੰਥ ਰਤਨ ਮਿਲੇ ਹੋਏ ਨੇ,
ਜਿਹੜੇ ਮਹੀਨੇ 'ਚ 2-2 ਵਾਰ ਉੱਥੇ ਕਥਾ ਕਰਦੇ ਨੇ ਇੰਨੀਆਂ ਵੱਡੀਆਂ ਸਟੇਜਾਂ ਤੇ, ਕੀ ਗੱਲ ਉਹਨਾਂ ਦੀਆਂ ਜ਼ਮੀਰਾਂ ਗੁਰੂ ਗ੍ਰੰਥ ਸਾਹਿਬ ਵਾਸਤੇ ਮਰ ਗਈਆਂ? ਕੀ ਗੱਲ ਉਹਨਾਂ ਦੀਆਂ ਜ਼ਮੀਰਾਂ ਬੰਦੀ ਸਿੰਘਾਂ ਵਾਸਤੇ ਮਰ ਗਈਆਂ? ਤੁਹਾਨੂੰ ਕੀ ਹੋਇਆ ਹੈ? ਤੁਸੀਂ ਲਾਲ ਕਿਲੇ ਜਾ ਕੇ ਜੇਕਰ ਮੋਦੀ ਬੁਲਾਵੇ ਤੁਹਾਨੂੰ ਇੱਥੇ ਕਥਾ ਕਰਨੀ ਹੈ, ਉੱਥੇ ਤੁਸੀਂ ਮੋਦੀ ਦੇ ਸਾਹਮਣੇ ਜਾ ਕੇ ਕਥਾ ਕਰਦੇ ਹੋ। ਅੱਜ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ ਹੈ। ਉਹ ਕਥਾਵਾਚਕ ਦਾ ਧਰਮ ਕੀ ਹੈ? ਸੱਚ ਬੋਲਣਾ। ਮੰਦੀ ਹਾਲ ਸਟੇਜ ਤੋਂ ਕਹੋ 328 ਸਰੂਪਾਂ ਦਾ ਹਿਸਾਬ ਚਾਹੀਦਾ ਹੈ। ਜੇਕਰ ਵਾਕਿਆ ਜਾਗਦੀ ਜ਼ਮੀਰ ਵਾਲੇ ਕਥਾਵਾਚਕ ਹੋ, ਕਹੋ ਫਿਰ ਬਾਦਲ ਦੋਸ਼ੀ ਹਨ, ਨਹੀਂ ਤਾਂ ਤੁਸੀਂ ਕਦੀ ਨਹੀਂ ਕਹਿਣਾ, ਫੇਰ ਹੀ ਤੁਸੀਂ ਕਥਾਵਾਚਕ ਅਸਲ ਹੋਵੋਗੇ। ਜੇਕਰ ਕਹੋਗੇ ਬਾਦਲ ਦੋਸ਼ੀ ਹੈ, ਕਿਉਂਕਿ ਤੁਸੀਂ ਤਾਂ ਕਥਾ ਹੀ ਫਿਰ ਕਰਦੇ ਹੋ ਬਾਦਲਾਂ ਤੋਂ ਆਗਿਆ ਲੈ ਕੇ। ਇੰਨੀਆਂ ਬੇਨਤੀਆਂ ਪ੍ਰਵਾਨ, ਗੱਜ ਵੱਜ ਕੇ ਫਤਿਹ ਬੁਲਾਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਚਮਕੌਰ ਸਿੰਘ ਜੀ। ਇਹ ਇੱਕ ਨੌਜਵਾਨੀ ਦਾ ਜਿਹੜਾ ਦਰਦ ਹੈ ਉਹ ਉਹਨਾਂ ਨੇ ਦੱਸਿਆ। ਸੋ ਹੁਣ ਰਾਗੀ ਸਭਾ ਵੱਲੋਂ ਗੁਰਬਾਣੀ ਕੀਰਤਨ ਕੀਤਾ ਜਾਣਾ। ਸੋ ਸਾਰੀ ਸੰਗਤ ਗੁਰਬਾਣੀ ਕੀਰਤਨ ਨੂੰ ਆਓ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣ ਨਿਧਾਨਾ, ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾकुर ऊच भगवाना। तू मेरो मेर पर्वत स्वामी, ओट गही मैं तेरी। मो परम पै फूले, सुत धारा स्यों प्रीत लगाई। एक उत्तम पंथ सुनियो गुर संगत, तेह मिलंत जम त्रास मिटाई। एक अरदास पाठ कीरत की, गुर रामदास राखो सरनाई। गुर रामदास राखो सरनाई। तन जियो तेह को जग में है, तन जियो तेह को जग में है। मुक्ते हर चित में जोत विचार, मुक्ते हर चित में जोत विचार। तन जियो तन जियो तन जियो। देह अनित न नित रहे, देह अनित न नित रहे। देह अनित न नित रहे, देह अनित न नित रहे। जस नाव चढ़े
ਭਵ ਸਾਗਰ ਤਾਰੇ ਜਸ ਨਾਮ ਚੜ੍ਹੇ ਭਵ ਸਾਗਰ ਤਾਰੇ ਭਵ ਸਾਗਰ ਤਾਰੇ ਭਵ ਸਾਗਰ ਤਾਰੇ ਤਨ ਜਿਉ तेह को जग में तन जियो तेह को जग में मुक्ते हर चित में जोत विचारे मुक्ते हर चित में जोत विचारे तन जियो तन जियो तन जियो तन जियो तीरज ताम बनाए है तन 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 बुद्ध सो दीपक ज्यों उजियारे बुद्ध सो दीपक ज्यों उजियारे ज्यों उजियारे ज्यों उजियारे तन जियो देह को जग में तन जियो देह को जग में मुक्ते हर चित में जोत विचार मुक्ते हर चित में जोत विचार तन जियो तन जियो तन जियो तन जियो ज्ञान की बटनी मानो हाथ ले ज्ञान की बटनी मानो हाथ ले ज्ञान ज्ञान की गदनी ज्ञान की बटनी मानो हाथ ले ज्ञान की बटनी मानो हाथ ले कातरता कुतवार बुहारे कातरता कुतवार बुहारे कातरता कुतवार बुहारे कुतवार बुहारे कुतवार बुहारे तन जियो तेह को जग में तन जियो तेह को जग में मुक्ते हर चित में जोत विचार
ਮੁਖ ਤੇ ਹਰ ਚਿਤ ਮੈਂ ਜੋਤ ਵਿਚਾਰੈ। ਤਨ ਜਿਉ ਤੇ ਕੋ ਜਗ ਮਹਿ, ਤਨ ਜਿਉ ਤੇ ਕੋ ਜਗ ਮਹਿ। ਮੁਖ ਤੇ ਹਰ ਚਿਤ ਮੈਂ ਜੋਤ ਵਿਚਾਰੈ। ਮੁਖ ਤੇ ਹਰ ਚਿਤ ਮੈਂ ਜੋਤ ਵਿਚਾਰੈ। ਮੁਖ ਤੇ ਹਰ ਚਿਤ ਮੈਂ ਜੋਤ ਵਿਚਾਰੈ। ਵਾਹਿਗੁਰੂ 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 ਵਾਹਿਗੁਰੂ। ਪੂਰਾ ਨਿਆਉ ਕਰੇ ਕਰਤਾ, ਕਰੇ ਕਰਤਾ। ਪੂਰਾ ਨਿਆਉ ਕਰੇ ਕਰਤਾ, ਕਰੇ ਕਰਤਾ। ਪੂਰਾ ਨਿਆਉ ਕਰੇ ਕਰਤਾ, ਕਰੇ ਕਰਤਾ। अपने दास को, अपने दास को राखनहार। पूरा न्याय कर करता, कर करता। पूरा न्याय कर करता, कर करता। गरीबा ऊपर जिखिंजे दाड़ी, गरीबा ऊपर जिखिंजे दाड़ी। पार ब्रह्म सागन में साड़ी, पार ब्रह्म सागन में साड़ी। अपने दास को, अपने दास को राखनहार। पूरा न्याय कर करता, कर करता। पूरा न्याय कर करता, कर करता।
ਪ੍ਰਤਾਪ ਆਦ ਜੁਗਾਦ ਪ੍ਰਗਟ ਪ੍ਰਤਾਪ ਆਦ ਜੁਗਾਦ ਪ੍ਰਗਟ ਪ੍ਰਤਾਪ ਆਦ ਜੁਗਾਦ ਪ੍ਰਗਟ ਪ੍ਰਤਾਪ ਨਿੰਦਕ ਮੂਆ ਉਪਜ ਵਾਟ ਤਾਪ ਨਿੰਦਕ ਮੂਆ ਉਪਜ ਵਾਟ ਤਾਪ ਆਪਣੇ ਦਾਸ ਕੋ ਆਪਣੇ ਦਾਸ ਕੋ ਰਾਖਣ ਹਾਰ ਪੂਰਾ ਨਿਆਓ ਕਰ ਕਰਤਾ ਕਰ ਕਰਤਾ ਪੂਰਾ ਨਿਆਓ ਕਰ ਕਰਤਾ ਕਰ ਕਰਤਾ ਤਿਨ ਮਾਰਿਆ ਜੇ ਰਖੈ ਨ ਕੋਇ ਤਿਨ ਮਾਰਿਆ ਜੇ ਰਖੈ ਨ ਕੋਇ ਆਗੇ ਪਾਛੈ ਮੰਦੀ ਸੋਏ ਆਗੇ ਪਾਛੈ ਮੰਦੀ ਸੋਏ ਆਪਣੇ ਦਾਸ ਕੋ ਆਪਣੇ ਦਾਸ ਕੋ ਰਾਖਣ ਹਾਰ ਪੂਰਾ ਨਿਆਓ ਕਰ ਕਰਤਾ ਕਰ ਕਰਤਾ ਪੂਰਾ ਨਿਆਓ ਕਰ ਕਰਤਾ ਕਰ ਕਰਤਾ ਆਪਣੇ ਦਾਸ ਰਾਖੈ ਕੰਠ ਲਾਏ ਆਪਣੇ ਦਾਸ ਰਾਖੈ ਕੰਠ ਲਾਏ ਸਰਨ ਨਾਨਕ ਹਰ ਨਾਮ ਧਿਆਏ ਸਰਨ ਨਾਨਕ ਹਰ ਨਾਮ ਧਿਆਏ ਆਪਣੇ ਦਾਸ ਕੋ ਆਪਣੇ ਦਾਸ ਕੋ ਰਾਖਣ ਹਾਰ ਪੂਰਾ ਨਿਆਓ ਕਰ ਕਰਤਾ ਕਰ ਕਰਤਾ ਪੂਰਾ ਨਿਆਓ ਕਰ ਕਰਤਾ ਕਰ ਕਰਤਾ ਆਪਣੇ ਦਾਸ ਕੋ ਆਪਣੇ ਦਾਸ ਕੋ ਰਾਖਣ ਹਾਰ ਪੂਰਾ ਨਿਆਓ ਕਰ ਕਰਤਾ ਕਰ ਕਰਤਾ ਕਰ ਕਰਤਾ ਵਾਹਿਗੁਰੂ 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 ਸਭ ਆਖੋ ਤਨ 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 ਗੁਰ ਸੋਈ
ਸਭ ਆਖੋ ਤਨ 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 ਗੁਰ ਸੋਈ। ਸਭ ਆਖੋ ਤਨ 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 ਗੁਰ ਸੋਈ। ਸਭ ਆਖੋ ਤਨ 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 ਗੁਰ ਸੋਈ। ਗੁਰਮੁਖ ਨਾਨਕ ਅਰਾਧਿਆ। ਗੁਰਮੁਖ ਨਾਨਕ ਅਰਾਧਿਆ। ਗੁਰਮੁਖ ਨਾਨਕ ਅਰਾਧਿਆ। ਸਭ ਆਖੋ ਤਨ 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 ਗੁਰ ਸੋਈ। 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 ਤੂੰ ਕਰਨ ਕਾਰਨ ਸਮਰੱਥ ਹੈ ਕਰਤੇ। ਮੈਂ ਤੁਝ ਬਿਨ ਅਵਰ ਨਾ ਕੋਈ। ਮੈਂ ਤੁਝ ਬਿਨ ਅਵਰ ਨਾ ਕੋਈ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ। ਮੈਂ ਤੁਝ ਬਿਨ ਅਵਰ ਨਾ ਕੋਈ। ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸ੍ਰਿਸ਼ਟ ਸਿਰਜਿਆ। ਆਪੇ ਪੁਨ ਗੋਈ। ਆਪੇ ਪੁਨ ਗੋਈ। ਤੁਧ ਆਪੇ ਸ੍ਰਿਸ਼ਟ ਸਿਰਜਿਆ। ਆਪੇ ਪੁਨ ਗੋਈ। ਗੁਰਮੁਖ ਨਾਨਕ ਅਰਾਧਿਆ। ਗੁਰਮੁਖ ਨਾਨਕ ਅਰਾਧਿਆ। ਗੁਰਮੁਖ ਨਾਨਕ ਅਰਾਧਿਆ। ਸਭ ਆਖੋ ਤਨ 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 ਗੁਰ ਸੋਈ। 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 ਵਡਿਆਈ ਗੁਰਮੁਖ ਦੇ ਪ੍ਰਭ ਹਰਿ ਪਾਵੈ ਸੋਈ। ਵਡਿਆਈ ਗੁਰਮੁਖ ਦੇ ਪ੍ਰਭ ਹਰਿ ਪਾਵੈ ਸੋਈ। ਗੁਰਮੁਖ ਨਾਨਕ ਅਰਾਧਿਆ। ਸਭ ਆਖੋ ਤਨ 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 ਗੁਰ ਸੋਈ। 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 ਗੁਰਮੁਖ ਨਾਨਕ ਅਰਾਧਿਆ।
ਆਖੋ ਤਨ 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 ਗੁਰ ਸੋਈ ਸਭ ਆਖੋ ਤਨ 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 ਗੁਰ ਸੋਈ ਸਭ ਆਖੋ ਤਨ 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 ਗੁਰ ਸੋਈ ਸਭ ਆਖੋ ਤਨ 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 ਗੁਰ ਸੋਈ ਗੁਰ ਸੋਈ ਗੁਰ ਸੋਈ ਸੁਧ ਵਾਹਿਗੁਰੂ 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 ਵਾਹਿ ਜੋ ਪਿਛਲੇ ਦਿਨਾਂ ਤੋਂ ਸਿੱਖਾਂ ਦੀ ਰਿਹਾਈ ਵਾਸਤੇ ਜੂਝ ਰਿਹਾ ਹੈ, ਮੈਂ ਰਸਤੇ ਵਿੱਚ ਆਉਂਦਿਆਂ ਮਹਿਸੂਸ ਕੀਤਾ ਜਿਹੜੀਆਂ ਕੌਮਾਂ ਨੇ ਦੁਨੀਆ ਭਰ ਨੂੰ ਇਨਸਾਫ ਦਿਵਾਏ ਹੋਣ, ਉਹ ਆਪ ਅੱਜ ਸੜਕਾਂ 'ਤੇ ਬਹਿ ਕੇ ਇਨਸਾਫ ਮੰਗਦੀ ਪਈ ਹੈ। 90% ਸ਼ਹੀਦੀਆਂ ਦੇਣ ਵਾਲੇ ਗੁਰੂ ਕੇ ਸਿੱਖ, ਹਰ ਇੱਕ ਦਾ ਭਲਾ ਮੰਗਣ ਵਾਲਾ, 24 ਘੰਟੇ ਗੁਰੂ ਕਾ ਸਿੱਖ ਹਰ ਵੇਲੇ ਅਰਦਾਸ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਸਾਨੂੰ ਸਤਿਗੁਰਾਂ ਨੇ ਹਰ ਵੇਲੇ ਕਿਹਾ ਹੈ, ਭਾਈ ਸਰਬੱਤ ਦਾ ਭਲਾ ਮੰਗਣਾ ਹੈ, ਕਿਸੇ ਦਾ ਬੁਰਾ ਨਹੀਂ ਕਰਨਾ। ਕਿਉਂਕਿ ਮੇਰਾ ਸਤਿਗੁਰ ਕਹਿੰਦਾ ਹੈ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉਂ ਹੋਏ। ਇਹਨਾਂ ਗੁਰਸਿੱਖਾਂ ਨੇ ਕਿਸੇ ਦੇ ਘਰ ਵਾਸਤੇ ਕੋਈ ਆਪਣੇ ਘਰੇਲੂ ਕੰਮ ਵਾਸਤੇ ਇੰਨੀ ਜ਼ਿੰਦਗੀਆਂ ਜਿਹੜੀਆਂ ਜੇਲ੍ਹਾਂ ਵਿੱਚ ਬਿਤਾ ਦਿੱਤੀਆਂ, ਉਹਨਾਂ ਨੇ ਆਪਣੇ ਘਰ ਵਾਸਤੇ ਨਹੀਂ ਬਿਤਾਈਆਂ। ਲੋਕਾਂ ਦੇ ਘਰਾਂ ਦੇ ਬੱਚੇ ਬਚਾਉਣ ਵਾਸਤੇ ਆਪਣੇ ਆਪ ਨੂੰ ਉਹਨਾਂ ਪਾਪੀਆਂ ਨੂੰ ਸੋਧਿਆ ਤੇ ਆਪ ਅੱਜ ਇੰਨੇ ਸਮੇਂ ਤੋਂ ਜੇਲ੍ਹਾਂ ਵਿੱਚ ਪਏ ਨੇ। ਆਪਣਾ ਤੇ ਕੁਝ ਨਹੀਂ ਬਣਾਇਆ ਉਹਨਾਂ ਨੇ, ਪਰ ਫਿਰ ਵੀ ਜੇ ਹਿਸਾਬ ਲਾਇਆ ਜਾਵੇ ਤੇ ਜਦੋਂ ਕਿਸੇ ਨੂੰ ਕੋਈ ਸਜ਼ਾ ਮਿਲਦੀ ਹੈ ਤੇ ਜੱਜ ਸਾਹਿਬ ਕਹਿੰਦੇ ਨੇ ਕਿ ਭਾਈ ਤੈਨੂੰ 10 ਸਾਲ ਦੀ ਸਜ਼ਾ ਜਾਂ 15 ਸਾਲ ਦੀ, ਉਸ ਤੋਂ ਬਾਅਦ ਤੂੰ ਬਰੀ। ਮੈਂ ਸਮਝਦਾ ਹਾਂ ਕਿ ਇੱਥੇ ਜੱਜ ਦੀ ਵੀ ਕੋਈ ਵੈਲਿਊ ਨਹੀਂ ਰਹਿ ਗਈ, ਵਕੀਲ ਦੀ ਕੋਈ ਵੈਲਿਊ ਨਹੀਂ ਰਹਿ ਗਈ। ਇਹ ਇਨਸਾਫ ਮੋਰਚਾ ਤੇ ਸਗੋਂ ਉਹਨਾਂ ਨੂੰ ਜੱਜਾਂ ਨੂੰ ਰਲ ਕੇ ਲੜਨਾ ਚਾਹੀਦਾ ਵੀ ਸਾਡਾ ਇੰਨਾ ਪੜ੍ਹਾਈ ਕੀਤਾ ਹੋਇਆ, ਅਸੀਂ ਜੋ ਇੰਨਾ ਪੜ੍ਹਿਆ ਹੈ ਉਸ ਨੂੰ ਪੜ੍ਹ ਕੇ ਅਸੀਂ ਹਰ ਇੱਕ ਚੀਜ਼ ਨੂੰ ਘੋਖ ਵਿਚਾਰ ਕਰਕੇ ਇਸ ਇਨਸਾਨ ਨੂੰ ਸਜ਼ਾ ਦਿੱਤੀ ਹੈ, ਉਸ ਤੋਂ ਬਾਅਦ ਤੇ ਇਹ ਵਾਕਿਆ ਬਰੀ ਹੋਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਾਨੂੰ ਵਿਸ਼ਵਾਸ ਹੈ, ਪੂਰਨ ਭਰੋਸਾ ਹੈ ਕਿ ਇੱਕ ਨਾ ਇੱਕ ਦਿਨ ਸਾਨੂੰ ਇਹ ਇਨਸਾਫ ਜ਼ਰੂਰ ਮਿਲੇਗਾ ਤੇ ਸਾਡੀ ਕੌਮ ਜੇ ਹਰ ਇੱਕ ਨਾਲ ਇਨਸਾਫ ਕਰਦੀ ਆਈ ਹੈ ਤਾਂ ਸਾਡੀ ਕੌਮ ਨੂੰ ਵੀ ਇਨਸਾਫ ਮਿਲੇਗਾ। ਵੀਰ ਜੀ ਨੇ ਬੜੇ ਵਧੀਆ ਪਹਿਲਾਂ ਵਿਚਾਰ ਦਿੱਤੇ ਨੇ। ਮੈਂ ਸੰਤਾਂ ਦੀ ਗੱਲ ਕਰਾਂ, ਸੰਤ ਜੀ ਕਹਿੰਦੇ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਆਪਣੇ ਹੱਕ ਚਾਹੀਦੇ। ਪਰ ਕਹਿੰਦੇ ਜੇ ਸਾਨੂੰ ਹੱਕ ਨਾ ਦਿੱਤੇ ਫਿਰ ਇੱਕ ਦਿਨ ਸਾਡਾ ਰਾਜ ਜ਼ਰੂਰ ਆਵੇਗਾ। ਇਹ ਨਹੀਂ ਹੋ ਸਕਦਾ ਸਾਡਾ ਰਾਜ ਨਹੀਂ ਆਵੇਗਾ, ਪਰ ਸਾਡੇ ਰਾਜ 'ਚ ਕਿਸੇ ਦੇ ਨਾਲ ਨਿਆਂ ਨਹੀਂ ਹੋਏਗਾ, ਨਿਆਂ ਹੀ ਹੋਵੇਗਾ। ਕਿਉਂਕਿ ਅਸੀਂ ਰਾਜ ਉੱਪਰ ਪਹਿਲਾਂ ਭੋਗ ਚੁੱਕੇ ਹਾਂ ਤੇ ਉਸ ਰਾਜ ਵਿੱਚ ਅੱਜ ਵੀ ਗੋਰੇ ਸਾਨੂੰ ਯਾਦ ਕਰਦੇ ਨੇ ਵੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਿਸੇ ਨੇ ਨਹੀਂ ਕੀਤਾ। ਇਸ ਕਰਕੇ ਆਪਾਂ ਜਦੋਂ ਬਹੁਤਾ ਸਮਾਂ ਨਹੀਂ ਲੈਣਾ, ਸਾਡੇ ਨਾਲ ਬਹੁਤ ਗੁਰੂ ਕੀ ਕੀਰਤਨੀ ਆਏ ਨੇ, ਸਾਰੇ ਇੱਕ ਸ਼ਬਦ ਦੀ ਹਾਜ਼ਰੀ ਲਾਉਣਗੇ। ਆਪਾਂ ਗੁਰੂ ਗਾੜੀ ਅਰਦਾਸ ਕਰਨੀ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਇਸ ਜੋ ਅਸੀਂ ਇਹ ਕੌਮੀ ਇਨਸਾਫ ਮੋਰਚਾ ਸ਼ੁਰੂ ਕੀਤਾ ਹੈ ਆਪਾਂ ਸਾਰਿਆਂ ਰਲ ਕੇ, ਤੇ ਮਹਾਰਾਜ ਜੀ ਤੁਸੀਂ ਆਪ ਕਰੋ ਹਮਰੇ ਸਭ ਕਾਜ। ਇਹ ਕਾਜ ਵੀ ਕੌਮ ਦਾ ਹੈ ਤੇ ਕਰਨਾ ਵੀ ਗੁਰੂ ਨੇ ਹੈ, ਤੇ ਗੁਰੂ ਵਿੱਚ ਸਮਰੱਥ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਓ ਆਪਾਂ ਅਰਦਾਸ ਬੇਨਤੀ ਕਰੀਏ, ਸਤਿਗੁਰੂ ਜੀ ਜਾਨ ਆਪਣਾ ਮੁਝੇ ਨਵਾਜ, ਆਪ ਕਰੋ ਹਮਰੇ ਸਭ ਕਾਜ। ਸਤਿਗੁਰੂ ਨੇ ਕਾਜ ਨੂੰ ਕਰਨਾ ਹੈ, ਸਾਰੇ ਮਿਲ ਕੇ ਪੜ੍ਹੀਏ ਤੇ ਗੁਰੂ ਗਾੜੀ ਅਰਦਾਸ ਕਰੀਏ। ਸਤਿਗੁਰੂ ਤੁਸੀਂ ਸਾਨੂੰ ਬਲ ਵੀ ਬਖਸ਼ਿਓ, ਸਾਨੂੰ ਸਮੱਤ ਵੀ ਬਖਸ਼ਿਓ, ਅਸੀਂ ਕਿਸੇ ਦਾ ਬੁਰਾ ਵੀ ਨਾ ਕਰੀਏ ਤੇ ਸਾਡਾ ਕਾਰਜ ਵੀ ਤੇ ਉਹਨਾਂ ਸ਼ਰਮ ਵੀ ਆਵੇ ਉਹਨਾਂ ਲੋਕਾਂ ਨੂੰ ਕਿ ਇਹ ਕੌਮ ਨੇ ਸਾਡੇ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ
ਤੇ ਅਸੀਂ ਇਹਨਾਂ ਨਾਲ ਕੀ ਕਰ ਰਹੇ ਹਾਂ। आप करो हमरे सब का, आप करो हमरे सब का, जान अपना मुझे निवाज, जान अपना मुझे निवाज, आप करो हमरे सब काज, हमरे सब काज, आप करो हमरे सब काज, हमरे सब काज। जान अपना मुझे निवाज, जान अपना मुझे निवाज, आप करो हमरे सब काज, हमरे सब काज, आप करो हमरे सब काज, हमरे सब काज। तुम हो सब राजन के राजा, आपे आप गरीब निवाजा, दास जानकार कृपा करो मोहे, हार परा मैं आन द्वार तोहे, जान अपना मुझे निवाज, जान अपना मुझे निवाज, आप करो हमरे सब काज, हमरे सब काज, आप करो हमरे सब काज, हमरे सब काज। तुम हो सब राजन के राजा, आपे आप गरीब निवाजा, तुम हो सब राजन के राजा, आपे आप गरीब निवाजा, तुम हो सब राजन के राजा, आपे आप गरीब निवाजा, जान अपना मुझे निवाज, जान अपना मुझे निवाज, आप करो हमरे सब काज, हमरे सब काज। देह शिवा पर मोहे है, शुभ कर्मन ते कबहू ना डरूं, शुभ कर्मन ते कबहू ना डरूं, आरसू जब जाए जाए लरूं, निश्चय कर अपनी जीत करो, निश्चय कर अपनी जीत करो, निश्चय कर अपनी जीत करो, निश्चय कर अपनी जीत
ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ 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 ਗ੍ਰੰਥ ਸਾਹਿਬ ਜੀ। ਨਿਸਚੈ ਕਰ ਆਪਣੀ ਜੀਤ ਕਰੋ, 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 ਜਾਨ ਆਪਣਾ ਮੁਝੇ ਨਿਵਾਜ, ਜਾਨ ਆਪਣਾ ਮੁਝੇ ਨਿਵਾਜ आप करो, हमरे सब काज, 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 हमरे सब काज। वाहिगुरु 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 वाहिगुरु। सब जोत तेरी जग जीवना, एक दाता सब जगत हर जाच सब मंग मंगना, हर जाच सब मंग मंगना, सेवक ठाकुर सब तू है, तू है सेवक ठाकुर सब तू है, तू है गुरमति हर चंग चंगना, गुरमति हर चंग चंगना, सेवक ठाकुर सब तू है, तू है सेवक ठाकुर सब तू है, तू है गुरमति हर चंग चंगना, सेवक ठाकुर सब तू है, तू है गुरमति हर चंग चंगना, गुरमति हर चंग चंगना, सबको मुखो ऋषिकेश हरे, ऋषिकेश हरे जित पावे सब फल फलना, पावे सब फल फलना, जित पावे सब फल फलना, पावे सब फल फलना, सब जोत तेरी जग जीवना, तू घट घट हर रंग रंगना,
ਹਰ ਰੰਗ ਰੰਗਨਾ ਤੂੰ ਘਟ ਘਟ ਹਰ ਰੰਗ ਰੰਗਨਾ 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 ਤੂੰ ਘਟ ਘਟ ਹਰ ਰੰਗ ਰੰਗਨਾ ਤੂੰ ਘਟ ਘਟ ਹਰ ਰੰਗ ਰੰਗਨਾ ਸਭ ਜੋਤ ਤੇਰੀ ਜਗ ਜੀਵਨਾ ਤੂੰ ਘਟ ਘਟ ਹਰ ਰੰਗ ਰੰਗਨਾ ਵਾਹਿਗੁਰੂ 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 ਜਗ ਜੀਵਨਾ ਤੂੰ ਘਟ ਘਟ ਹਰ ਰੰਗ ਰੰਗਨਾ ਤੂੰ ਘਟ ਘਟ ਹਰ ਰੰਗ ਰੰਗਨਾ ਤੂੰ ਘਟ ਘਟ ਹਰ ਰੰਗ ਰੰਗਨਾ ਸ੍ਰੀ ਅਕਾਲ ਸੋਨਿਹਾ ਸ੍ਰੀ ਅਕਾਲ ਸੋਨਿਹਾਲ ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ ਜੀ, ਤੁਸੀਂ ਸਾਰੇ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਕਰਕੇ ਕੌਮੀ ਇਨਸਾਫ ਨੂੰ ਸਮਰਪਿਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੇ ਹੋ, ਕਿਉਂਕਿ ਸਿੱਖ ਦੀ ਜ਼ਿੰਦਗੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਸ਼ੁਰੂ ਹੁੰਦੀ ਹੈ ਤੇ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹੀ ਖਤਮ ਹੁੰਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਹਿਬ ਜੀ ਕੋਲ ਆਪਾਂ ਸਾਰੇ ਅਰਦਾਸ ਕਰਨ ਬੈਠੇ ਹਾਂ ਕਿ ਸਾਹਿਬ ਜੀ ਮਿਹਰ ਕਰੋ, ਕਿਉਂਕਿ ਤੁਹਾਡੇ ਤੋਂ ਹੀ ਆਸ ਹੈ ਸਾਨੂੰ ਇਨਸਾਫ ਦੀ। ਮੇਰੇ ਤੋਂ ਪਹਿਲਾਂ ਮੇਰੇ ਸਾਰੇ ਵੀਰਾਂ ਨੇ ਬੋਲਿਆ, ਭਾਈ ਸਾਹਿਬ ਭਾਈ ਸਤਨਾਮ ਸਿੰਘ ਹੋਰਾਂ ਨੇ, ਭਾਈ ਕਰਨੈਲ ਸਿੰਘ ਹੋਰਾਂ ਨੇ ਸ਼ਬਦ ਦੀ ਹਾਜ਼ਰੀ ਲਵਾਈ, ਭਾਈ ਗੁਰਕੀਰਤ ਸਿੰਘ ਜੀ, ਹੋਰ ਵੀ ਮੇਰੇ ਬੜੇ ਵੀਰ ਆਏ ਨੇ, ਪਰ ਸਮਾਂ ਸਾਡੇ ਕੋਲ ਬਹੁਤ ਥੋੜਾ ਹੈ। ਸਾਰਿਆਂ ਦੇ ਮਨ ਦੇ ਵਲਵਲੇ ਨੇ, ਕਿਉਂਕਿ ਸਾਰੇ ਵੀਰਾਂ ਨੇ ਆਪੋ ਆਪਣੀ ਹਾਜ਼ਰੀ ਲਵਾਉਣੀ ਸੀ, ਪਰ ਸਮਾਂ ਥੋੜਾ ਹੋਣ ਕਰਕੇ ਆਪਾਂ ਸੰਖੇਪ ਦੇ ਵਿੱਚ ਸੰਕੋਚ ਰਹੇ ਹਾਂ। ਤੇ ਮੈਂ ਇਹ ਸਾਰੇ ਨਾਮ ਲੈ ਕੇ ਪਹਿਲਾਂ ਵੀਰਾਂ ਦੀਆਂ ਹਾਜ਼ਰੀਆਂ ਲਵਾਵਾਂਗਾ ਤੇ ਉਹਦੇ ਤੋਂ ਬਾਅਦ ਦੋ ਚਾਰ ਗੱਲਾਂ ਸਾਂਝੀਆਂ ਕਰਾਂਗਾ ਆਪ ਜੀ ਦੇ ਨਾਲ। ਸ਼੍ਰੋਮਣੀ ਰਾਗੀ ਸਭਾ ਸ੍ਰੀ ਦਰਬਾਰ ਸਾਹਿਬ ਬਹੁਤਾਤ ਦੇ ਵਿੱਚ ਵੀਰ ਇੱਥੇ ਬੈਠੇ ਨੇ, ਤੇ ਕੁਝ ਜਿਹੜੇ ਜਿਨ੍ਹਾਂ ਦੀ ਸ੍ਰੀ ਦਰਬਾਰ ਸਾਹਿਬ ਡਿਊਟੀ ਹੈ ਤੇ ਕੁਝ ਬਾਹਰ ਸਮਾਗਮਾਂ ਤੇ ਗਏ ਨੇ, ਉਹਨਾਂ ਸਾਰਿਆਂ ਦੀ ਹਾਜ਼ਰੀ ਤੁਸੀਂ ਜ਼ਰੂਰ ਪ੍ਰਵਾਨ ਕਰਿਓ। ਮੈਂ ਸਾਰਿਆਂ ਦੇ ਨਾਮ ਇੱਕ ਵਾਰ ਲੈਵਾਂਗਾ। ਭਾਈ ਸਤਨਾਮ ਸਿੰਘ ਜੀ ਕੁਹਾੜਕਾ, ਭਾਈ ਸ਼ੌਕੀਨ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ, ਭਾਈ ਕਰਨੈਲ ਸਿੰਘ ਜੀ, ਭਾਈ ਗੁਰਕੀਰਤ ਸਿੰਘ ਜੀ, ਭਾਈ ਸਤਿੰਦਰਵੀਰ ਸਿੰਘ ਜੀ, ਭਾਈ ਬਿਕਰਮਜੀਤ ਸਿੰਘ ਜੀ, ਭਾਈ ਪਲਵਿੰਦਰ ਸਿੰਘ ਜੀ, ਭਾਈ ਹਰਵਿੰਦਰ ਸਿੰਘ ਜੀ, ਭਾਈ ਸ਼ੁਭਦੀਪ ਸਿੰਘ ਜੀ, ਭਾਈ ਸਤਨਾਮ ਸਿੰਘ ਜੀ ਬੈਂਕਾ, ਭਾਈ ਹਰਦੀਪ ਸਿੰਘ ਜੀ, ਭਾਈ ਸੁਖਜੀਤ ਸਿੰਘ ਜੀ ਬਾਬਾ ਬਕਾਲਾ, ਭਾਈ ਜਗਰੂਪ ਸਿੰਘ ਜੀ ਖਾਲਸਾ, ਭਾਈ ਗੁਰਵਿੰਦਰ ਸਿੰਘ ਜੀ ਆਨੰਦਪੁਰੀ, ਭਾਈ ਜਲਵਿੰਦਰ ਸਿੰਘ ਜੀ, ਭਾਈ ਜੁਝਾਰ ਸਿੰਘ ਜੀ, ਭਾਈ ਨਵਨੀਤ ਸਿੰਘ ਜੀ, ਭਾਈ ਸੁਰਿੰਦਰ ਸਿੰਘ ਜੀ, ਭਾਈ ਗੁਰਸੇਵਕ ਸਿੰਘ ਜੀ, ਭਾਈ ਰਵਿੰਦਰ ਸਿੰਘ ਜੀ, ਭਾਈ ਤਾਰ ਬਲਬੀਰ ਸਿੰਘ ਜੀ, ਭਾਈ ਕਮਲਜੀਤ ਸਿੰਘ ਜੀ, ਭਾਈ ਦਵਿੰਦਰ ਸਿੰਘ ਜੀ, ਇਹ ਸਾਰੇ ਵੀਰ ਜਿਨ੍ਹਾਂ ਦੀ ਹਾਜ਼ਰੀ ਤੁਸੀਂ ਆਪਣੇ ਚਰਨਾਂ ਕਮਲਾਂ ਵਿੱਚ ਪ੍ਰਵਾਨ ਕਰਿਓ। ਤੇ ਸਾਡੇ ਜਿਹੜੇ ਵੀਰ ਨੇ ਅਮਰੀਕਾ ਤੋਂ, ਕੈਨੇਡਾ ਤੋਂ, ਉਹਨਾਂ ਦੀ ਵੀ ਤੁਸੀਂ ਹਾਜ਼ਰੀ ਪ੍ਰਵਾਨ ਕਰਿਓ। USA ਤੋਂ ਭਾਈ ਹਰਪ੍ਰੀਤ ਸਿੰਘ ਜੀ ਤੇ ਭਾਈ ਸੁਰਿੰਦਰ ਸਿੰਘ ਜੀ ਸ਼ਿੰਦਾ, ਭਾਈ ਸੁਖਜੀਵਨ ਸਿੰਘ ਜੀ, ਭਾਈ ਨਿਰਮਲ ਸਿੰਘ ਜੀ ਨਾਗਪੁਰੀ, ਸਾਰਿਆਂ ਦੀ ਹਾਜ਼ਰੀ ਤੁਸੀਂ ਪ੍ਰਵਾਨ ਕਰਿਓ। ਸ਼੍ਰੋਮਣੀ ਰਾਗੀ ਸਭਾ ਦਾ ਇੱਥੇ ਆਉਣਾ ਇਹ ਆਪ ਜੀ ਨੇ ਬਲ ਦਿੱਤਾ ਹੈ ਸਾਨੂੰ ਸਾਰਿਆਂ ਨੂੰ। ਮਾਲਕ ਕਿਰਪਾ ਕਰੇ। ਆਪਾਂ ਸਾਰੇ ਅਰਦਾਸ ਕਰਦੇ ਹਾਂ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ। ਮਾਲਕ ਜੀ, ਇਹ ਮੋਰਚਾ ਤੁਹਾਡੀ ਅਗਵਾਈ ਦੇ ਵਿੱਚ ਚੱਲ ਰਿਹਾ ਹੈ, ਤੇ ਜਿੱਥੇ ਤੁਹਾਡੀ ਅਗਵਾਈ ਹੋਵੇ ਨਾ ਉੱਥੇ ਕਦੇ ਹਾਰ ਹੁੰਦੀ ਹੀ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਉਹ ਸਾਡੇ ਵੀਰ ਜਿਨ੍ਹਾਂ ਨੇ ਇਹਨਾਂ ਸਮਾਂ ਸਾਡੇ ਵਾਸਤੇ, ਸਾਡੀਆਂ ਸਰਦਾਰੀਆਂ ਵਾਸਤੇ ਆਪਣੀਆਂ ਜਵਾਨੀਆਂ ਜੇਲ੍ਹਾਂ ਦੇ ਵਿੱਚ ਬਿਤਾਈਆਂ ਨੇ।
ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਕਾਨੂੰਨ ਸਾਰਿਆਂ ਵਾਸਤੇ ਇੱਕ ਹੁੰਦਾ ਹੈ, ਤੇ ਜਿਉਂ-ਜਿਉਂ ਜਾਗਰਤੀ ਆਈ, ਜਿਉਂ-ਜਿਉਂ ਸੋਸ਼ਲ ਮੀਡੀਆ ਸਾਹਮਣੇ ਆਇਆ, ਆਪਣੇ ਹੱਕਾਂ ਦਾ ਪਤਾ ਲੱਗਿਆ, ਤੇ ਫਿਰ ਪਤਾ ਲੱਗਾ ਕਿ ਸਭ ਤੋਂ ਵੱਡੀ ਝੂਠੀ ਗੱਲ ਇਹੋ ਹੀ ਹੈ ਕਿ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੁੰਦਾ ਹੈ। ਜਿਉਂ-ਜਿਉਂ ਜਾਗਰਤੀ ਆਈ, ਤਿਉਂ-ਤਿਉਂ ਸਿੰਘ ਜਾਗੇ, ਤੇ ਪਤਾ ਲੱਗਾ ਕਿ ਜਿਹੜੀ ਸਜ਼ਾ ਕਾਨੂੰਨ ਦੇ ਤਹਿਤ ਮਿਲੀ ਉਹਦੇ ਤੋਂ ਡਬਲ, ਉਹ ਤੋਂ 3 ਗੁਣਾ ਸਜ਼ਾ ਵੀਰ ਭੋਗ ਚੁੱਕੇ ਨੇ, ਤਾਂ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਜਿੱਥੇ ਸਿਆਣਪਾ ਖਤਮ ਹੋ ਜਾਣਾ, ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬੈਠਾ ਸਾਡੀ ਅਗਵਾਈ ਕਰਨ ਵਾਸਤੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਬੈਠਾ ਸਾਡੀ ਅਗਵਾਈ ਕਰਨ ਵਾਸਤੇ। ਤੇ ਮੈਂ 2 ਬੇਨਤੀਆਂ ਕਰਨੀਆਂ ਨੇ ਕਿ ਮੋਰਚੇ ਲੱਗਦੇ ਆਏ ਨੇ ਤੇ ਲੱਗਦੇ ਰਹਿਣੇ ਨੇ ਹੱਕਾਂ ਵਾਸਤੇ, ਕਿਉਂਕਿ ਮੋਰਚਿਆਂ ਦੇ ਵਿੱਚ NRI ਵੀਰ, ਇੱਥੋਂ ਦੇ ਵੀਰ ਹਰ ਪੱਖ ਤੋਂ ਮਦਦ ਕਰਦੇ ਨੇ, ਭਾਵੇਂ ਉਹ ਆਰਥਿਕ ਤੌਰ ਤੇ ਹੋਵੇ ਤੇ ਭਾਵੇਂ ਸ਼ਮੂਲੀਅਤ ਤੌਰ ਤੇ ਹੋਵੇ, ਸਾਰੇ ਉਹ ਮਦਦ ਕਰਦੇ ਨੇ, ਇੱਥੋਂ ਦੇ ਵੀਰ ਵੀ ਤੇ NRI ਵੀਰ ਵੀ। ਅਸੀਂ ਸਾਹਿਬ ਦੇ ਅੱਗੇ ਅਰਦਾਸ ਕਰਦੇ ਹਾਂ, ਮਾਲਕ ਜੀ ਜਿਵੇਂ ਇਸ ਮੋਰਚੇ ਦਾ ਆਗਾਜ਼ ਹੋਇਆ ਹੈ, ਅੰਜਾਮ ਵੀ ਸਤਿਗੁਰੂ ਜੀ ਤੁਸੀਂ ਰਹਿਮਤ ਕਰਕੇ ਪਹੁੰਚਾਉਣਾ ਹੈ ਉਹਨਾਂ ਵੀਰਾਂ ਦੀ ਰਿਹਾਈ ਦੇ ਨਾਲ। ਤੇ ਮੈਂ ਇੱਕ ਬੇਨਤੀ ਕਰਕੇ ਸਮਾਪਤੀ ਕਰਾਂਗਾ। ਇੱਕ ਤੇ ਸਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਿਓ, ਦੂਜਾ ਇਸ ਸਮੇਂ ਸਾਨੂੰ ਲੋੜ ਹੈ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਚੱਲਣ ਦੀ। ਆਪਾਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਨਾ ਕਰੀਏ, ਸਿਰਫ ਇੱਕ ਗੱਲ ਤੇ ਕਨਸੈਂਟਰੇਟ ਰੱਖੀਏ ਕਿ ਉਹਨਾਂ ਸਿੰਘਾਂ ਨੂੰ ਆਪਾਂ ਬਾਹਰ ਲਿਆਉਣਾ ਹੈ ਜਿਨ੍ਹਾਂ ਤੇ ਹਕੂਮਤ ਜ਼ੁਲਮ ਕਰ ਰਹੀ ਹੈ, ਉਹਨਾਂ ਨੂੰ ਬੰਦ ਕਰਕੇ। ਸਿਰਫ ਇੱਕ ਗੱਲ ਦੀ ਅਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਕਰੀਏ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੀਆਂ ਸੰਸਥਾਵਾਂ ਨੂੰ ਤੁਸੀਂ ਨਾਲ ਲੈ ਕੇ ਚੱਲੋ, ਤਾਈਓ ਸਾਡੀ ਫਤਿਹ ਹੋਣੀ ਹੈ। ਕਿਉਂਕਿ ਸਾਡਾ ਜਿਹੜਾ ਆਪਸੀ ਪਾੜ ਹੈ, ਉਹਦੇ ਕਰਕੇ ਸ਼ਾਇਦ ਹੁਣ ਤੱਕ ਬੰਦੀ ਸਿੰਘ ਸਾਡੇ ਬਾਹਰ ਨਹੀਂ ਆਏ। ਆਪਾਂ ਸਾਰੇ ਇੱਕ ਹੋ ਕੇ ਚੱਲੀਏ, ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਚੱਲੀਏ। ਮਾਲਕ ਕਿਰਪਾ ਕਰੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਮੋਰਚੇ ਨੂੰ ਫਤਿਹ ਬਖਸ਼ਿਸ਼ ਕਰਨ। ਇੰਨੀਆਂ ਹਾਜ਼ਰੀਆਂ ਸਾਡੀਆਂ ਪ੍ਰਵਾਨ ਕਰਿਓ। ਸਾਡੇ ਜੇ ਸਮਾਂ ਹੈਗਾ ਵੀਰ ਜੀ ਹੋਰ ਥੋੜਾ ਜਿਹਾ, ਨਹੀਂ ਸਾਡੇ 2-3 ਵੀਰ ਨੇ ਜਿਨ੍ਹਾਂ ਨੇ 5-5 ਮਿੰਟ ਲਾਉਣੇ, ਜੇ ਤੁਹਾਡੀ ਆਗਿਆ ਹੋਵੇ ਤੇ ਫੇਰ ਹੀ ਕਹੀਏ, ਨਹੀਂ ਤੇ ਫਿਰ ਆਪਾਂ। ਅੱਛਾ ਜੀ ਠੀਕ ਹੈ। 2 ਕੀਰਤਨੀਏ, ਹਾਂਜੀ 2 ਕੀਰਤਨੀਏ ਸਿੰਘ ਜਿਹੜੇ 5-5 ਮਿੰਟ ਦਾ ਸ਼ਬਦ ਲਾ ਕੇ ਉਹ ਆਪਣੀ ਹਾਜ਼ਰੀ ਲਵਾਉਣਗੇ ਜੀ। ਹਾਂਜੀ ਦਿਲ ਕੋਈ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਰਾਗੀ ਸਭਾ ਦਾ, ਜਿਹੜੇ ਉਚੇਚੇ ਤੌਰ ਤੋਂ ਸ੍ਰੀ ਦਰਬਾਰ ਸਾਹਿਬ ਤੋਂ ਚੱਲ ਕੇ ਚਾਰੋਂ ਮੰਗਾਂ ਨੂੰ ਸਮਰਥਨ ਦੇਣ ਆਏ ਨੇ। ਸੋ ਅੱਜ ਜਿਵੇਂ ਕਿ ਆਪ ਸੰਗਤ ਨੂੰ ਪਤਾ ਕਿ ਕੌਮੀ ਇਨਸਾਫ ਮੋਰਚੇ ਵੱਲੋਂ 31 ਮੈਂਬਰੀ ਜੱਥਾ ਭੇਜਿਆ ਗਿਆ ਸੀ, ਉਹਨੂੰ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕੀਤਾ ਗਿਆ। ਸੋ ਉਹਦੇ ਸੰਬੰਧੀਆਂ ਪ੍ਰਸ਼ਾਸਨ ਨੂੰ ਤਾੜਨਾ ਤੇ ਬੇਨਤੀਆਂ ਬਾਪੂ ਗੁਰਚਰਨ ਸਿੰਘ ਜੀ ਵੱਲੋਂ ਕਰਨੀਆਂ ਨੇ। ਸੋ ਆਓ ਕੇਵਲ 1-2 ਮਿੰਟਾਂ ਵਾਸਤੇ ਉਹਨਾਂ ਦੀ ਜਿਹੜੀ ਬੇਨਤੀਆਂ ਅਸੀਂ ਜ਼ਰੂਰ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਜੀ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਤਕਰੀਰ ਨਹੀਂ ਕਰਨੀ, ਸਿਰਫ ਪ੍ਰਸ਼ਾਸਨ ਨੂੰ ਵਾਰਨਿੰਗ ਦੇਣੀ ਹੈ। ਜਿਹੜਾ ਅਸੀਂ 3 ਤਰੀਕ ਨੂੰ ਪ੍ਰੋਗਰਾਮ ਬਣਾਇਆ ਸੀ, ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਵੀ ਜੇ 3 ਤਰੀਕ ਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਕੋਰਟ 'ਚ ਪੇਸ਼ ਨਹੀਂ ਕਰਦੇ, ਦਿੱਲੀ ਤੋਂ ਨਹੀਂ ਲਿਆਉਂਦੇ, ਜਿਹੜੇ ਕਿ ਕੋਰਟ ਨੇ ਉਹਨਾਂ ਦੇ ਪ੍ਰੋਡਕਸ਼ਨ ਵਾਰੰਟ ਕੋਰਟ ਨੂੰ ਜੇਲ੍ਹ ਨੂੰ ਭੇਜੇ ਸੀ, ਅਸੀਂ ਕੋਈ ਸਖਤ ਐਕਸ਼ਨ ਲੈ ਸਕਦੇ ਹਾਂ।
ਉਹਦੇ ਖਿਲਾਫ ਅਸੀਂ 31 ਮੈਂਬਰਾਂ ਦਾ ਜਥਾ ਅੱਜ ਭੇਜਿਆ ਸੀ, ਕਿਉਂਕਿ ਉਹ 3 ਤਰੀਕ ਨੂੰ ਨਹੀਂ ਲੈ ਕੇ ਆਏ, ਕਾਨੂੰਨ ਦੀ ਪਾਲਣਾ ਨਹੀਂ ਕੀਤੀ ਉਹਨਾਂ ਨੇ। ਇਸ ਲਈ ਅਸੀਂ ਅੱਜ 31 ਮੈਂਬਰੀ ਜਥਾ ਭੇਜਿਆ ਸੀ ਸੀਐਮ ਦੀ ਕੋਠੀ ਅੱਗੇ। ਸਾਡਾ ਪ੍ਰੋਗਰਾਮ ਸੀ ਉੱਥੇ ਸ਼ਾਂਤਮਈ ਜਾ ਕੇ 2 ਘੰਟੇ ਸਿਮਰਨ ਕਰਨਾ, ਪਰੰਤੂ ਪ੍ਰਸ਼ਾਸਨ ਨੇ ਉਹਨੂੰ ਗ੍ਰਿਫਤਾਰ ਕਰਕੇ 36 ਦੇ ਥਾਣੇ ਲੈ ਗਏ। ਮੈਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਾ ਕਿ ਸਾਨੂੰ ਹੁਣੇ ਪਤਾ ਲੱਗਿਆ ਵੀ ਉਹਨਾਂ ਤੇ ਕੇਸ ਪਾਣ ਜਾ ਰਹੇ ਹੈ। ਜੀ ਛੱਡ ਕੇ ਕੇਸ ਪਾਓ, ਅਸੀਂ ਨਾ ਕੋਈ ਜ਼ਮਾਨਤ ਕਰਾਉਣੀ ਹੈ ਨਾ ਈਨ ਮੰਨਣੀ ਹੈ। ਸਾਡਾ ਹੋਸ ਕਿਆ ਅੱਜ ਨਹੀਂ ਕੱਲ ਨੂੰ 500 ਦਾ ਜਥਾ ਗ੍ਰਿਫਤਾਰੀ ਦੇਣ ਲਈ ਉੱਥੇ ਪਹੁੰਚੇਗਾ। ਸੋ ਮੈਂ ਸੰਗਤ ਤੋਂ ਪ੍ਰਵਾਨ ਨਹੀਂ ਲੈਣਾ ਜਿਹੜਾ ਪ੍ਰਸ਼ਾਸਨ ਸਾਡੇ ਨਾਲ ਬਾਰ-ਬਾਰ ਇਸ ਤਰ੍ਹਾਂ ਦੀਆਂ ਧਮਕੀਆਂ ਦੇ ਕੇ ਸਾਡੇ ਇਸ ਕੌਮੀ ਸੰਘਰਸ਼ ਨੂੰ ਦਬਾਉਣਾ ਚਾਹੁੰਦਾ। 2 ਦਿਨ ਪਹਿਲਾਂ ਇੱਕ ਵਾਇਰਲ ਹੋਈ ਹੈ ਵੀਡੀਓ ਗਵਰਨਰ ਦੀ। ਉਹ ਗਵਰਨਰ ਹੈ ਜਿਹੜਾ 11 ਜਨਵਰੀ 2022 ਨੂੰ ਇਸੇ ਸਥਾਨ ਤੋਂ ਅਸੀਂ ਮੈਮੋਰੰਡਮ ਦੇਣ ਗਏ ਸੀ। ਉਹਨੇ ਵਾਅਦਾ ਕੀਤਾ ਸੀ ਕਿ ਮੈਂ 8 ਦਿਨਾਂ ਦੇ ਅੰਦਰ ਬੰਦੀ ਸਿੰਘਾਂ ਦੀ ਰਿਹਾਈ ਕਰਾਂਗਾ, ਜਿਨ੍ਹਾਂ ਦੀ ਸਜ਼ਾ 25 ਸਾਲ ਤੋਂ ਉੱਪਰ ਬਣਦੀ ਹੈ। ਪਰੰਤੂ ਉਹ 16 ਅਪ੍ਰੈਲ ਨੂੰ ਜਦੋਂ ਅਸੀਂ ਉਹਨੂੰ ਦੁਬਾਰੇ ਮਿਲੇ, ਉਹ ਮੁੱਕਰ ਗਿਆ, ਉਹ ਮਰ ਗਿਆ। ਉਹਨੂੰ ਦੇਖ ਲੈਣਾ ਚਾਹੀਦਾ ਕਿ ਇਹ ਕੌਮ ਹੈ ਜਿਹਨੂੰ ਕਹਿੰਦਾ ਉਹ ਖਾਲਿਸਤਾਨੀ ਹੈ, ਇਹਨਾਂ ਨੂੰ ਦਬਾਉਣ ਵਾਸਤੇ ਸਾਨੂੰ ਕ੍ਰੈਸ਼ ਕਰ ਦੇਣਾ ਚਾਹੀਦਾ। ਉਹਨੂੰ ਦੇਖ ਲਿਆ ਆਪਣਾ ਜ਼ੋਰ ਜਮਾ ਕੇ ਜਿਹੜਾ ਉਹ ਕ੍ਰੈਸ਼ ਕਰਨ ਦੀਆਂ, ਇਸ ਕੌਮ ਨੂੰ ਖਤਮ ਕਰਨ ਦੀਆਂ ਧਮਕੀਆਂ ਦਿੰਦਾ। ਇੱਥੇ ਬੜੇ ਬੜੇ ਮੁਗਲ ਰਾਜ ਚਲੇ ਗਏ ਧਮਕੀਆਂ ਦੇਣ ਵਾਲੇ, ਪਰ ਸਿੱਖ ਕਦੇ ਖਤਮ ਨਹੀਂ ਹੋਏ। ਇਸ ਕਰਕੇ ਉਹਨੂੰ ਸੋਚ ਲੈਣਾ। ਤੀਜੀ ਵਾਰਨਿੰਗ ਹੈ ਬਾਪੂ ਸੂਰਤ ਸਿੰਘ ਜੋ ਬੰਦੀ ਸਿੰਘਾਂ ਦੀ ਰਿਹਾਈ ਲਈ ਤਕਰੀਬਨ 8 ਸਾਲ ਤੋਂ ਸੰਘਰਸ਼ ਲੜ ਰਹੇ ਸੀ। 4.5 ਸਾਲ ਤੋਂ ਪੁਲਿਸ ਦੀ ਕਸਟਡੀ ਹੇਠਾਂ ਹਸਪਤਾਲ 'ਚ ਬੰਦ ਹਨ। ਪਰੰਤੂ ਜਦੋਂ ਕਿ ਉਹ ਪਿਛਲੇ 10 ਦਿਨਾਂ ਪਹਿਲਾਂ ਜਹੇਦਾਰ ਜਗਤਾਰ ਸਿੰਘ ਹਵਾਰਾ ਦਾ ਹੁਕਮ ਨੂੰ ਮੰਨਦੇ ਹੋਏ ਆਪਣਾ ਉਹਨਾਂ ਨੇ ਮਰਨ ਵਰਤ ਤਿਆਗ ਦਿੱਤਾ। ਅਸੀਂ ਪ੍ਰਸ਼ਾਸਨ ਨੂੰ ਮਿਲੇ ਵੀ ਤੁਹਾਡੀ ਡਿਊਟੀ ਖਤਮ ਹੈ, ਕਿਉਂਕਿ ਜਦੋਂ ਇਹਨਾਂ ਨੇ ਆਪਣਾ ਸੰਘਰਸ਼ ਮੁਲਤਵੀ ਕਰ ਦਿੱਤਾ ਤੇ ਆਪਣਾ ਮਰਨ ਵਰਤ ਤਿਆਗ ਦਿੱਤਾ, ਇਹਨੂੰ ਰਿਹਾ ਕਰੋ। ਪਰੰਤੂ ਉਹ ਸਾਨੂੰ ਕਹਿੰਦੇ ਰਹੇ 2 ਦਿਨ 4 ਦਿਨ ਇਹਨਾਂ ਨੂੰ ਨਾਰਮਲ ਖੁਰਾਕ ਦੇ ਕੇ ਉਸ ਤੋਂ ਬਾਅਦ ਰਿਹਾ ਕਰ ਦੇਣਾ। ਪਰੰਤੂ ਕੱਲ ਪ੍ਰਸ਼ਾਸਨ ਨੇ ਕੋਰਾ ਜਵਾਬ ਦਿੱਤਾ ਕਿ ਤਾਂ ਅਸੀਂ ਅਗਲਾ ਐਕਸ਼ਨ ਪੰਜਾਬ ਦੇ ਖਿਲਾਫ ਵੀ ਵੱਡਾ ਲੈਣਾ, ਤਾਂ ਅਸੀਂ ਅਗਲਾ ਐਕਸ਼ਨ ਪੰਜਾਬ ਦੇ ਖਿਲਾਫ ਵੀ ਵੱਡਾ ਲੈਣਾ। ਸੋ ਅੱਜ ਦਾ ਜਿਹੜਾ ਨਾ ਸਾਡੇ ਸਿੰਘ, ਜੇ ਸਾਡੇ ਮੇਰੀ ਆਵਾਜ਼ ਉੱਥੇ ਤੱਕ ਪਹੁੰਚਦੀ ਹੈ, ਸਾਡੇ ਸਿੰਘਾਂ ਨੇ ਕਿਸੇ ਨੇ ਮਾਫੀ ਮੰਗ ਕੇ ਜਾਂ ਜ਼ਮਾਨਤ ਕਰਕੇ ਉਸ ਥਾਣੇ 'ਚੋਂ ਬਾਹਰ ਨਹੀਂ ਆਉਣਾ। ਅਸੀਂ ਇਹ ਸੰਘਰਸ਼ ਤੇਜ਼ ਕਰਨਾ। ਕੱਲ ਤੋਂ ਅਸੀਂ ਜੇ ਪ੍ਰਸ਼ਾਸਨ ਨੇ ਕੋਸ਼ਿਸ਼ ਕੀਤੀ ਉਹਨਾਂ ਤੇ ਕੇਸ ਪਾਉਣ ਦੀ, ਕੱਲ ਤੋਂ ਇੱਕ ਜੇਲ੍ਹ ਪਰ ਅੰਦੋਲਨ ਸ਼ੁਰੂ ਕਰਨਾ, ਜਿਸ 'ਚ ਅਸੀਂ 500 ਦੇ ਜਥੇ ਵੀ ਭੇਜ ਸਕਦੇ ਹਾਂ। ਸੋ ਇਹਨਾਂ ਵਧੀਕੀਆਂ ਦੇ ਖਿਲਾਫ ਤੁਹਾਡਾ ਸੰਗਤਾਂ ਦਾ ਸਹਿਯੋਗ ਜ਼ਰੂਰੀ ਹੈ। ਮੈਂ ਉਹ ਸਹਿਯੋਗ ਲੈਣ ਲਈ ਤੁਹਾਡੀ ਪ੍ਰਵਾਨਗੀ ਲੈਣੀ ਹੈ। ਸੋ ਸੰਗਤ ਜੀ ਤੇ ਉਹ ਕੁਝ ਵਿਚਾਰਾ ਕਰਨੀ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੀ ਗੋਦ ਦਾ ਨਿਗਮਾਨ ਰਹੀ ਸਾਧ ਸੰਗਤ ਜੀ। 1 ਮਹੀਨਾ ਹੋ ਗਿਆ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲੱਗੇ ਨੂੰ, ਖਾਲਸਾ ਪੰਥ ਨੂੰ ਸੜਕ ਤੇ ਆਇਆਂ ਨੂੰ। ਸਰਕਾਰ ਕੋਝੀਆਂ ਹਰਕਤਾਂ ਚੱਲ ਰਹੀ ਹੈ ਕਿ ਸ਼ਾਇਦ ਇਸ ਮੋਰਚੇ ਨੂੰ ਉਹ ਦਬਾਉਣ ਵਿੱਚ ਕਾਮਯਾਬ ਹੋ ਜੂਗੀ। ਇਹ ਤੇਰਾ ਭਰਮ ਹੈ ਭਗਵੰਤ ਸਿਆਂ ਕਿ ਤੂੰ ਇਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਦੇ ਸੰਘਰਸ਼ ਨੂੰ ਦਬਾ ਲੇਗਾ। ਤੇਰੇ ਵਰਗੇ ਕਈ ਆਏ ਤੇ ਕਈ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਜਿਆ ਖਾਲਸਾ ਪੰਥ ਸਾਰੀ ਦੁਨੀਆ ਤੇ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ
ਇੱਥੋਂ ਅਸੀਂ ਇਹ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਤੂੰ ਇੰਨੇ ਜੋਗਾ ਨਹੀਂ ਹੈਗਾ, ਤੂੰ ਇੰਨੇ ਜੋਗਾ ਨਹੀਂ ਹੈਗਾ ਕਿ ਇੱਕ ਖਾਲਸਾ ਪੰਥ ਨਾਲ ਆ ਟੁੱਟੇ ਭੱਜੇ ਭਈਆਂ ਨੂੰ ਨਾਲ ਲੈ ਕੇ ਟਕਰਾ ਸਕੇ। ਜੇ ਤੇਰੇ ਮਨ ਵਿੱਚ ਕੋਈ ਵਹਿਮ ਹੈ ਕਿ ਮੈਂ ਖਾਲਸਾ ਪੰਥ ਨਾਲ ਟਕਰਾਉਣਾ ਹੈ, ਤਾਂ ਸਿੱਖ ਕੌਮ ਦਾ ਖਾਲਸਾ ਪੰਥ ਦਾ ਇਤਿਹਾਸ ਜ਼ਰੂਰ ਪੜ੍ਹ ਲਈ। ਜਿਵੇਂ ਨਰਿੰਦਰ ਮੋਦੀ, ਮੋਹਨ ਭਾਗਵਤ ਤੇ ਅਮਿਤ ਸ਼ਾਹ ਹੁਣੀ ਭੁੱਲ ਗਏ ਸੀ ਨਾ, ਉਹਨਾਂ ਨੇ ਪੜ੍ਹਿਆ ਨਹੀਂ ਸੀ, ਉਹਨਾਂ ਨੇ ਮੱਥਾ ਲਾ ਲਿਆ ਸੀ ਖਾਲਸਾ ਪੰਥ ਨਾਲ। ਇੱਕ ਵਾਰ ਤੂੰ ਪੜ੍ਹ ਲਈ, ਤੈਨੂੰ ਪੰਜਾਬੀ ਵੀ ਆਉਂਦੀ ਹੈ, ਸ਼ਾਇਦ ਉਹਨਾਂ ਨੂੰ ਤਾਂ ਪੰਜਾਬੀ ਨਹੀਂ ਸੀ ਆਉਂਦੀ। ਇਹ ਗੱਲ ਹੈ ਕਿ ਜੇਕਰ ਸਾਡੇ ਸਿੰਘਾਂ ਦੇ ਉੱਤੇ ਕੋਈ ਪਰਚਾ ਦਰਜ ਕੀਤਾ ਗਿਆ ਤਾਂ ਚੰਡੀਗੜ੍ਹ ਪ੍ਰਸ਼ਾਸਨ ਮਤ ਸਮਝੇ ਕਿ ਅਸੀਂ ਇੱਥੇ ਬੈਠਾਂਗੇ। ਅਸੀਂ ਗਵਰਨਰ ਦੇ ਘਰ ਜਾਣ ਦੀ ਹਿੰਮਤ ਰੱਖਦੇ ਹਾਂ। ਇਹ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਨੇ ਭਗਵੰਤ ਸਿੰਘ, ਜਿਨ੍ਹਾਂ ਨੇ 26 ਜਨਵਰੀ ਨੂੰ ਦੀਪ ਸਿੱਧੂ ਦੀ ਅਗਵਾਈ ਹੇਠ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਸਾਹਿਬ ਚਲਾਤਾ ਸੀ। ਤਾਂ ਫਿਰ ਤੇਰਾ ਘਰ ਔਰ ਗਵਰਨਰ ਦਾ ਘਰ ਦੂਰ ਨਹੀਂ, ਇਹ ਕੇਸਰੀ ਨਿਸ਼ਾਨ ਸਾਹਿਬ ਫਿਰ ਤੇਰੇ ਘਰਾਂ ਤੇ ਵੀ ਚਲਾ ਦੇਣੇ ਨੇ ਖਾਲਸਾ ਪੰਥ ਨੇ। ਇਸ ਕਰਕੇ ਭਗਵੰਤ ਸਿੰਘ ਮਾਨ ਨੂੰ ਚੇਤਾਵਨੀ ਦਿੰਦੇ ਆ, ਉਹਦੀ ਪੂਰੀ ਸਰਕਾਰ ਨੂੰ, ਕਿ ਜੇਕਰ ਸਾਡੇ ਜਥੇਬੰਦੇ, ਜਿਹੜੀ ਜਥੇਬੰਦੀ ਦੇ ਸਿੰਘ, ਮੋਰਚੇ ਦੇ ਸਿੰਘ ਇੱਥੋਂ ਗਏ ਨੇ, ਉਹਨਾਂ ਤੇ ਕੋਈ ਕਾਰਵਾਈ ਕੀਤੀ, ਫਿਰ ਭੱਜਦਿਆਂ ਨੂੰ ਬਾਹਣ ਇੱਕੋ ਜਿਹੇ ਨੇ। ਭਗਵੰਤ ਮਾਨ ਸਿੰਘ, ਤੈਨੂੰ ਇੱਥੋਂ ਇਹ ਗੱਲ ਸਪਸ਼ਟ ਕਰ ਦਈਏ। ਨੰਬਰ 2 ਤੇ ਇੱਕ ਹੋਰ ਬੜੀ ਜ਼ਰੂਰੀ ਗੱਲ ਜਿਹੜੀ ਕਰਨ ਵਾਲੀ ਸੀ ਖਾਲਸਾ ਪੰਥ ਦੇ ਸਾਹਮਣੇ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚੋਂ ਗੱਲ ਕਰ ਰਿਹਾ ਕਿ ਪਿਛਲੇ 2-3 ਦਿਨਾਂ ਤੋਂ ਪੂਰੇ ਵਰਲਡ ਦੇ ਵਿੱਚ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਕਿ ਇਹ ਮੋਰਚਾ ਕਾਮਰੇਡੀ ਹੋ ਚੁੱਕਿਆ ਹੈ। ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਰ ਦਿੰਦਾ ਕਿ ਇਹ ਮੋਰਚਾ ਪਹਿਲੇ ਦਿਨ ਤੋਂ ਪੰਥਕ ਸੀ। ਇਹ ਮੋਰਚਾ ਪੰਥਕ ਸੀ ਤੇ ਪੰਥਕ ਹੀ ਰਹੂਗਾ। ਇਹਦੇ ਬਾਰੇ ਮਤ ਕੋਈ ਭਰਮ ਪਾਲੇ ਕਿ ਇੱਥੇ ਕੋਈ ਹੋਰ ਜਥੇਬੰਦੀ ਜਾਂ ਖਾਲਸਾ ਪੰਥ ਦੇ ਉਲਟ ਗੱਲ ਕਰਨ ਵਾਲੀ ਉਰੇ ਕੋਈ ਹੋਊਗੀ। ਜਿਸ ਮੋਰਚੇ ਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰ ਰਹੇ ਨੇ, ਉਹ ਮੋਰਚਾ ਕਾਮਰੇਡੀ ਕਿਵੇਂ ਹੋ ਗਿਆ ਬਈ? ਜੇ ਅੱਜ ਕੁਛ ਵੀਰ, ਮੈਂ ਨਾਂ ਲੈ ਕੇ ਇੱਥੋਂ ਦੱਸਣਾ ਚਾਹੁੰਦਾ ਕਿ 2 ਸਾਡੇ ਵੀਰ ਨੇ, ਇੱਕ ਰੁਪਿੰਦਰ ਤੇ ਇੱਕ ਬਲਵਿੰਦਰ, ਜੇ ਉਹ ਸਹਿਯੋਗ ਕਰ ਰਹੇ ਨੇ, ਯਾਰ ਆਪਾਂ ਨੂੰ ਕੀ ਇਤਰਾਜ਼ ਹੈ? ਉਰੇ ਜਿਹੜੇ ਬਾਕੀ ਨੇ, ਆ ਬਾਪੂ ਜੀ ਨੇ, ਜਸਵਿੰਦਰ ਹੋਣੀ ਨੇ, ਸਰਦਾਰ ਅਮਰਜੀਤ ਸਿੰਘ ਹੋਣੀ ਨੇ, ਸਰਦਾਰ ਪਾਲ ਸਿੰਘ ਹੋਣੀ ਨੇ, ਜਾਂ ਅਸੀਂ ਹੈ, ਅਸੀਂ ਫੇਸਬੁੱਕ ਹੀ ਤਾਂ ਨਹੀਂ ਯਾਰ ਹੈਗੇ, ਅਸੀਂ ਤਾਂ ਸੰਘਰਸ਼ ਪਿੰਡੇ ਤੇ ਹੰਡਾਇਆ। ਕੀ ਖਾਲਸਾ ਪੰਥ ਨੂੰ ਇਹ ਲੱਗਦਾ ਕਿ ਅਸੀਂ ਕਾਮਰੇਡੀ ਹੋ ਜਾਾਂਗੇ ਜਾਂ ਪੰਥਕ ਸੋਚ ਛੱਡ ਦਾਂਗੇ? ਅਸੀਂ ਵੱਡੇ ਤਾਂ ਜਾ ਸਕਦੇ ਹਾਂ, ਸ਼ਹਾਦਤਾਂ ਤਾਂ ਦੇ ਸਕਦੇ ਹਾਂ, ਲੇਕਿਨ ਕਦੇ ਇੰਡੀਅਨ ਸਟੇਟ ਦੇ ਔਰ ਕਾਮਰੇਡੀ ਦੇ ਹੱਥ ਠੋਕੇ ਨਹੀਂ ਬਣ ਸਕਦੇ। ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਸਾਰੀਆਂ ਜ਼ਿੰਦਗੀਆਂ ਪੰਥ ਵਾਸਤੇ ਗਾਲਤੀਆਂ, ਸਾਰੀਆਂ ਜ਼ਿੰਦਗੀਆਂ ਤਸ਼ੱਦਦ ਦੇਖ ਲਏ, ਜੇਲਾਂ ਦੇਖ ਲੀਆਂ, ਸਾਰਾ ਕੁਝ ਦੇਖ ਲਿਆ। ਜੇ ਹੁਣ ਕਿੰਨਾ ਕੁ ਸਮਾਂ ਜਿਉਣ ਦਾ ਬਈ? ਹੁਣ ਅਸੀਂ ਕਲੰਕ ਲੈ ਕੇ ਮਰਨੇ? ਇਹ ਮੋਰਚਾ ਪੰਥਕ ਹੈ ਔਰ ਇਹ ਪੰਥਕ ਰਹੂਗਾ। ਜਿਸ ਦਿਨ ਵੀ 1% ਇਹਦੇ ਵਿੱਚ ਕੋਈ ਸਾਨੂੰ ਲੱਗੂਗਾ ਕਿ ਪੰਥਕ ਨਹੀਂ ਹੈਗਾ, ਪੰਥਕ ਗੱਲ ਨਹੀਂ ਹੋ ਰਹੀ, ਸਭ ਤੋਂ ਪਹਿਲਾਂ ਅਸੀਂ ਸਾਰੇ ਮੋਰਚਾ ਛੱਡ ਜਾਾਂਗੇ। ਲੇਕਿਨ ਇਹ ਭਰਮ ਨਾ ਫੈਲਾਓ, ਇਹ ਨੈਰੇਟਿਵ ਨਾ ਸਿਰਜੋ। ਇਹ ਇੰਡੀਅਨ ਸਟੇਟ ਦੀ ਇੱਕ ਬਹੁਤ ਵੱਡੀ ਚਾਲ ਹੈ ਕਿ ਮੋਰਚਾ ਫੇਲ ਕਰ ਦਈਏ, ਲੇਕਿਨ ਉਹ ਕਦੇ ਕਾਮਯਾਬ ਨਹੀਂ ਹੋਣਗੇ। ਜਿਸ ਮੋਰਚੇ ਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰ ਰਹੇ ਨੇ, ਜਿਸ ਮੋਰਚੇ ਦੇ ਵਿੱਚੋਂ ਬਬਰ ਸ਼ੇਰ ਯੋਧੇ ਆ ਰਹੇ ਨੇ, ਜਿਨ੍ਹਾਂ ਨੇ ਸਾਰਾ ਤਸ਼ੱਦਦ ਆਪਣੇ ਸਰੀਰਾਂ ਤੇ ਹੰਡਾਇਆ, ਉਹ ਮੋਰਚਾ ਪੰਥ ਦਾ ਹੈ, ਪੰਥ ਦਾ ਸੀ ਤੇ ਪੰਥ ਦਾ ਹੀ ਰਹੂਗਾ। ਇਹਦੇ ਤੇ ਮਤ ਕੋਈ ਭੁਲੇਖਾ ਪਾਲੇ। ਇਹ ਬੇਨਤੀਆਂ ਸੀਗੀਆਂ ਔਰ ਇਹ ਬੇਨਤੀਆਂ ਪੰਥ ਦੇ ਸਾਹਮਣੇ ਕਰਨੀਆਂ ਸੀ। ਜੇਕਰ ਕੋਈ ਗੱਲ ਹੋਊਗੀ, ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ। ਸਾਰੇ ਖਾਲਸਾ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਕਦੇ ਪੰਥ ਦਾ ਮੇਣਾ ਨਾ ਲਿਓ। ਅਸੀਂ ਤੁਹਾਡੇ ਨਾਲ ਇਸ ਸਟੇਜ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਵਾਅਦਾ ਕਰਦੇ ਹਾਂ
ਕਿ ਪੰਥ ਦਾ ਮੇਣਾ ਨਾ ਲਿਆ ਤੇ ਨਾ ਜਿਉਂਦੇ ਜੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਪਲਵਿੰਦਰ ਸਿੰਘ ਜੀ ਤਲਵਾੜਾ। ਸੋ ਮੈਂ ਕਲੀਅਰ ਕਰ ਦਿਆਂ ਕਿ ਜਿਹੜਾ ਅੱਜ ਜੱਥਾ ਭੇਜਿਆ ਗਿਆ ਸੀਗਾ ਕੌਮੀ ਇਨਸਾਫ ਮੋਰਚੇ ਵੱਲੋਂ, ਉਹਨੂੰ ਚੰਡੀਗੜ੍ਹ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਜਿੰਨੇ ਵੀ ਸਿੰਘ ਗਏ ਸੀ ਨਾਲ, ਉਹਨਾਂ ਨੇ ਨਾਲ ਇਹ ਵੀ ਐਲਾਨ ਕੀਤਾ ਗਿਆ ਅਸੀਂ ਕਦੇ ਵੀ ਜ਼ਮਾਨਤ ਨਹੀਂ ਕਰਾਵਾਂਗੇ। ਸੋ ਕੱਲ ਨੂੰ ਵੀ ਜਿਹੜੇ ਸਿੰਘਾਂ ਨੇ ਜੱਥੇ ਦੇ ਵਿੱਚ ਜਾਣਾ, ਉਹ ਕੋਈ ਮੇਰਾ ਵੀਰ ਭੈਣ ਇਹ ਸੋਚ ਕੇ ਨਾ ਜਾਵੇ ਕਿ ਮੈਂ ਸ਼ਾਮੀ ਘਰੇ ਮੁੜਨਾ ਵਾ। ਉਹ ਇਹ ਸੋਚ ਕੇ ਜਾਵੇ ਕਿ ਜੇਲ੍ਹ ਦੇ ਵਿੱਚ ਜਿਹੜੇ ਸਾਡੇ ਸਾਥੀ ਬੈਠੇ ਨੇ, ਬੰਦੀ ਸਿੰਘ ਭਾਈ ਸ਼ਮਸ਼ੇਰ ਸਿੰਘ ਜੀ, ਭਾਈ ਜਗਤਾਰ ਸਿੰਘ ਤਾਰਾ, ਭਾਈ ਗੁਰਮੀਤ ਸਿੰਘ ਜੀ, ਭਾਈ ਪਰਮਜੀਤ ਸਿੰਘ ਪਿਓਰਾ, ਉਹਨਾਂ ਦੀ ਗੋਦੀ 'ਚ ਜਾ ਕੇ ਅਸੀਂ ਮੁਲਾਕਾਤ ਕਰਨੀ ਉਹਨਾਂ ਨਾਲ। ਸੋ ਕੱਲ ਜਿਹੜੇ ਵੀ ਜੱਥੇ 'ਚ ਸਿੰਘ ਜਾਣ, ਉਹ ਇਹ ਸੋਚ ਕੇ ਜਾਣ ਅਸੀਂ ਪੱਕੇ ਤੌਰ ਤੇ ਜੇਲ੍ਹਾਂ ਦੇ ਵਿੱਚ ਰਹਾਂਗੇ। ਮੈਂ 1 ਮਿੰਟ 'ਚ ਬਸ ਸਮਾਪਤੀ ਕਰਦੇ ਹਾਂ। ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਪੜ੍ਹਦੇ ਹਾਂ ਕਿ ਉੱਥੇ ਆ ਜੋ ਰਾਗੀ ਸਭਾ ਬੈਠੀ ਹੈ, ਇਹਨਾਂ ਨੂੰ ਜਾਣਕਾਰੀ ਇਸ ਗੱਲ ਦੀ ਕਿ ਜਦੋਂ ਸਰਕਾਰ ਦੇ ਨਾਲ ਅੰਗਰੇਜ਼ਾਂ ਦੇ ਨਾਲ ਸਮਝੌਤਾ ਹੋਇਆ ਸੀਗਾ, ਬਹੁਤੇ ਜਿਹੜੇ ਆਗੂ ਸੀਗੇ ਉਹ ਸਰਕਾਰ ਨਾਲ ਸਮਝੌਤਾ ਕਰਕੇ ਬਾਹਰ ਆ ਗਏ ਸੀਗੇ। ਸਰਦਾਰ ਤੇਜਾ ਸਿੰਘ ਉਹ ਸਿੰਘ ਹੋਇਆ ਜਿਹਨੇ ਜੇਲ੍ਹ ਦੇ ਵਿੱਚ ਮਰਨਾ ਮਨਜ਼ੂਰ ਕਰ ਲਿਆ, ਸ਼ਹੀਦ ਹੋਣਾ ਮਨਜ਼ੂਰ ਕਰ ਲਿਆ, ਪਰ ਸਰਕਾਰ ਨਾਲ ਕੋਈ ਸਮਝੌਤਾ ਨਹੀਂ ਕੀਤਾ। ਸੋ ਅਸੀਂ ਤੇਜਾ ਸਿੰਘ ਸਮੁੰਦਰੀ ਦੇ ਵਾਰਸਾਂ, ਇਹ ਸਰਕਾਰ ਸੋਚ ਲਵੇ। ਤੁਸੀਂ ਬਾਕੀ ਨੋਆਂ ਦੀ ਗੱਲ ਕਰਦੇ ਹੋ, ਸਾਰਾ ਖਾਲਸਾ ਪੰਥ ਜੇਲ੍ਹ 'ਚ ਆਉਣ ਨੂੰ ਤਿਆਰ ਹੈ। ਕਿਹਨੂੰ ਕਿਹਨੂੰ ਰੱਖ ਲਓਗੇ ਤੁਸੀਂ? ਸੋ ਮੈਂ ਸਮਾਂ ਨਹੀਂ ਲੈਣਾ ਕਿਉਂਕਿ ਰਾਗੀ ਸਭਾ ਵੱਲੋਂ ਕੀਰਤਨ ਕੀਤਾ ਜਾ ਰਿਹਾ। ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਾਂ ਐ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਰਹਿਣਾ। ਸਵੇਰੇ ਜਦੋਂ ਇਸ ਗੱਲ ਦੀ ਚਰਚਾ ਹੋਵੇਗੀ ਤੇ ਨਾਂ ਲਿਖੇ ਜਾਣਗੇ। ਸੋ ਹੁਣ ਭਾਈ ਸਾਹਿਬ ਵੱਲੋਂ ਕੀਰਤਨ ਕੀਤਾ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪੱਤਰ ਕੈ ਸੱਚਾ ਸਾਹਿਬ, ਜਿਸ ਪੱਤਰ ਕੈ ਸੱਚਾ ਸਾਹਿਬ, ਜਿਸ ਪੱਤਰ ਕੈ ਸੱਚਾ ਸਾਹਿਬ, ਨਾਨਕ ਮੇਟ ਨਾ ਸਕੈ ਕੋਈ, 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 ਜਿਸ ਪੱਤਰ ਕੈ ਸੱਚਾ ਸਾਹਿਬ, ਜਿਸ ਪੱਤਰ ਕੈ ਸੱਚਾ ਸਾਹਿਬ। ਟੈਂਡੇ ਸਿਮਰਨ ਹਬ ਕਿਛ ਲਦਮ, ਬਿਖਮ ਨਾ ਡਿਠਮ ਕੋਈ, ਬਿਖਮ ਨਾ ਡਿਠਮ ਕੋਈ। ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਟਕਣ ਕੂਪਤ ਮੇਰੀ, ਟਕਣ ਕੂਪਤ ਮੇਰੀ। ਦਾਨਾ ਬਿਨਾ ਸਾਈ ਮੇਡਾ, ਨਾਨਕ ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ। ਨਾਨਕ ਮੇਟ ਨਾ ਸਕੈ ਕੋਈ, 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 ਜਿਸ ਪੱਤਰ ਕੈ
सच्चा साहिब जिस पत रखे सच्चा साहिब नानक मेट ना सके कोई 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 जिस पत रखे सच्चा साहिब जिस पत रखे सच्चा साहिब सच्चा साहिब सच्चा साहिब वाहेगुरु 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 जयकार कियो धर्मिया का पापी को दंड दियो पापी को दंड दियो हर आप बै करन आओ जन गरीब अनाथ राख लियो जब बाण लाग्यो तब रोस जाग्यो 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 करन लै कमान हण बाण दान करन लै कमान हण बाण दान जब बाण लाग्यो तब रोस जाग्यो जब बाण लाग्यो तब रोस जाग्यो भाई जी तुम्हेरी कृपा काल केरी भाई जी तुम्हेरी कृपा काल केरी भाई जी तुम्हेरी कृपा काल केरी कृपा काल केरी कृपा काल केरी सब वीर धाए सरोगम चलाए सब वीर धाए सरोगम चलाए तब तक बाण हण्यो एक जान तब तक बाण हण्यो एक जान हरिचंद मारे सोजो दाल तारे हरिचंद मारे सोजो दाल तारे 100 करोड़ रायं वह काल कायं 100 करोड़ रायं वह काल कायं जब बाण लाग्यो तब रोस जाग्यो जब बाण लाग्यो
ਕਰਨ ਲੈ ਕਮਾਣ ਹਣ ਬਾਣ ਤਾਣ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ ਸਭੈ ਬੀਰ ਧਾਏ ਸਰੋਗੰ ਚਲਾਏ ਸਭੈ ਬੀਰ ਧਾਏ ਸਰੋਗੰ ਚਲਾਏ ਤਬੈ ਤਾਕ ਬਾਣੰ ਹਨਿਓ ਏਕ ਜਵਾਨੰ ਤਬੈ ਤਾਕ ਬਾਣੰ ਹਨਿਓ ਏਕ ਜਵਾਨੰ ਹਰੀ ਚੰਦ ਮਾਰੇ ਸੋ ਜੋਦਾ ਲਤਾਰੇ ਹਰੀ ਚੰਦ ਮਾਰੇ ਸੋ ਜੋਦਾ ਲਤਾਰੇ ਸੋ ਕਰੋੜ ਰਾਇੰ ਵੈ ਕਾਲ ਕਾਇੰ ਸੋ ਕਰੋੜ ਰਾਇੰ ਵੈ ਕਾਲ ਕਾਇੰ ਸਭੈ ਬੀਰ ਧਾਏ ਸਰੋਗੰ ਚਲਾਏ ਤਬੈ ਤਾਕ ਬਾਣੰ ਹਨਿਓ ਏਕ ਗਾਣੰ ਰਣਜੀਤ ਆਏ ਜਯੰਗੀਤ ਗਾਏ ਰਣਜੀਤ ਆਏ ਜਯੰਗੀਤ ਗਾਏ ਧਨੰਕਾਰ ਪਰਖੇ ਸਭੈ ਸੂਰ ਹਰਖੇ ਰਣ ਤਿਆਗ ਰਣ ਤਿਆਗ ਭਾਗੇ ਸਭੈ ਤਰਾਸ ਪਾਗੇ ਰਣ ਤਿਆਗ ਭਾਗੇ ਸਭੈ ਤਰਾਸ ਪਾਗੇ ਭਈ ਜੀਤ ਮੇਰੀ ਕਿਰਪਾ ਕਾਲ ਕੇਰੀ ਭਈ ਜੀਤ ਮੇਰੀ ਕਿਰਪਾ ਕਰ ਤੇਰੀ ਭਈ ਜੀਤ ਮੇਰੀ ਭਈ ਜੀਤ ਮੇਰੀ ਭਈ ਜੀਤ ਮੇਰੀ ਕਿਰਪਾ ਕਾਲ ਤੇਰੀ ਭਈ ਜੀਤ ਮੇਰੀ ਭਈ ਜੀਤ ਮੇਰੀ ਭਈ ਜੀਤ ਮੇਰੀ ਕਿਰਪਾ ਕਾਲ ਤੇਰੀ ਕਿਰਪਾ ਕਾਲ ਤੇਰੀ ਕਿਰਪਾ ਕਾਲ ਤੇਰੀ ਵਾਹਿਗੁਰੂ ਜੀ ਵਾਹਿਗੁਰੂ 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 ਦੇਹ ਸ਼ਿਵਾ ਦੇਹ ਸ਼ਿਵਾ ਬਰ ਮੋਏ ਹੈ ਸ਼ੁਭ ਕਰਮਨ ਤੇ ਕਬੂ ਨਾ ਡਰੋ ਦੇਹ ਸ਼ਿਵਾ ਬਰ ਮੋਏ ਹੈ ਸ਼ੁਭ ਕਰਮਨ ਤੇ ਕਬੂ ਨਾ ਡਰੋ ਡਰੋ ਅਰ ਸੋ ਜਬ ਜਾਏ ਡਰੋ ਅਰ ਸੋ ਜਬ ਜਾਏ ਡਰੋ ਨਿਸਚੈ ਕਰ ਆਪਣੀ ਜੀਤ ਕਰੋ ਨਿਸਚੈ ਕਰ ਆਪਣੀ
ਰਣ ਮੈਂ ਤਬ ਜੂਝ ਮਰੋ ਹੱਥ ਹੀ ਰਣ ਮੈਂ ਤਬ ਜੂਝ ਮਰੋ ਦੇਹ ਸ਼ਿਵਾ ਪਰ ਮੋਏ ਹੈ ਸ਼ੁਭ ਕਰ ਮਨ ਤੇ ਕਬਹੂ ਨਾ ਡਰੋ ਸ਼ੁਭ ਕਰ ਮਨ ਤੇ ਕਬਹੂ ਨਾ ਡਰੋ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੈ ਕਬੂ ਨ ਛੱਡ ਕੇ ਕਬੂ ਨ ਛੱਡ ਕੇ ਬੋਲੇ ਸੋਨਿਹਾ ਸਾਸਰੀ ਅਕਾਲ। ਮੋਰਚਾ ਕੌਮੀ ਇਨਸਾਫ ਦਾ ਲੱਗਾ ਹੋਵੇ ਤੇ ਕੋਈ ਸਿੰਘ ਜਕਾਰਾ ਛੱਡੇ ਜਾਂ ਫਤਿਹ ਬੁਲਾਵੇ, ਜਵਾਬ ਨਾ ਆਵੇ ਤੇ ਮਜ਼ਾ ਨਹੀਂ ਆਉਂਦਾ। ਸੋ ਗੁਰੂ ਪਿਆਰੀ ਸਾਧ ਸੰਗਤ, ਜਦੋਂ ਕੋਈ ਸਟੇਜ ਤੇ ਉੱਤੋਂ ਕੀਰਤਨੀਆ ਕਥਾਵਾਚਕ ਰਾਗੀ ਢਾਡੀ ਫਤਿਹ ਬੁਲਾਉਂਦਾ ਹੈ ਜਾਂ ਜਕਾਰਾ ਛੱਡਦਾ ਹੈ ਤੇ ਆਵਾਜ਼ ਪਤਾ ਕਿਸ ਤਰ੍ਹਾਂ ਦੀ ਆਉਣੀ ਚਾਹੀਦੀ, ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਰਣਜੀਤ ਨਗਾਰੇ ਦੀ ਆਉਂਦੀ ਸੀ। ਛੱਡੋ ਜੀ, ਕਰੋ ਕਿਰਪਾ। ਗਗਨ ਤਮਾਮਾ ਬਾਜਿਓ ਪਰਿਓ ਨਿਸ਼ਾਨੇ ਕਾ ਇਹ ਜਵਾਡੋ ਸੂਰਮਾ ਅਬਜੂ ਜਨ ਕੋ ਦਾਓ ਅਬਜੂ ਜਨ ਕੋ ਦਾਓ ਬੋਲੇ ਸੋਨੇਹਾ ਸਾਸਰੀ ਅਕਾਲ ਬੋਲੇ ਸੋਨੇਹਾ ਸਾਸਰੀ ਅਕਾਲ ਇਹ ਸ਼ਿਵਾ ਪਰ ਮੋਹੇ ਹੈ ਸ਼ੁਭ ਕਰ ਮਨ ਤੇ ਕਬਹੂ ਨਾ ਡਰੋ ਸ਼ੁਭ ਕਰ ਮਨ ਤੇ ਕਬਹੂ ਨਾ ਡਰੋ ਰੋਇਰ ਸੋ ਜਬ ਜਾਏ ਨਰੋ ਨਿਸਚੈ ਕਰ ਆਪਣੀ ਜੀ ਬੋਲੇ ਸੋਨੇਹਾ ਸਾਸਰੀ ਅਕਾਲ। ਪਹਿਲਾ ਮਰਨ ਕਬੂਲ ਜੀਵਨ ਕੀ ਛੜਿਆ ਉਹ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ ਆਓ ਹਮਾਰੇ ਪਾਸ ਬੋਲੇ ਸੋਨੇਹਾ ਸਾਸਰੀ ਅਕਾਲ ਬੋਲੇ ਸੋਨੇਹਾ ਸਾਸਰੀ ਅਕਾਲ ਬੋਲੇ ਸੋਨੇਹਾ ਸਾਸਰੀ ਅਕਾਲ ਸਾਸਰੀ ਵਾਹਿਗੁਰੂ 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 ਵਾਹਿਗੁਰੂ। ਗੁਰੂ ਕੀ ਸਾਜੀ ਸਾਧ ਸੰਗਤ ਜੀ, ਬੇਨਤੀ ਹੈ ਵੀ 5-5 ਮਿੰਟ ਸਿੰਘਾਂ ਨੇ ਹੋਰ ਲੈਣੇ ਨੇ, ਕਿਉਂਕਿ ਦੂਰੋਂ ਆਏ ਨੇ ਤੇ ਸਾਰਿਆਂ ਦੇ ਮਨ ਦੇ ਵਿੱਚ ਆਓ ਵੀ ਇੱਕ ਸ਼ਬਦ ਆਪਾਂ ਹਾਜ਼ਰੀ ਲਵਾਈਏ। ਤਾਂ ਤੁਸੀਂ ਥੋੜਾ ਜਿਹਾ ਸਾਨੂੰ ਇਕਾਗਰਤਾ ਦੇ ਦਿਓ। 2 ਸਿੰਘ ਸਿਰਫ ਹੋਰ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਥੋੜੀ ਦੇਰ ਪਹਿਲਾਂ ਆਪਾਂ ਬੇਨਤੀਆਂ ਕੀਤੀਆਂ ਸੀ ਪ੍ਰਸ਼ਾਸਨ ਨੂੰ ਕਿ ਸਾਡੇ ਜਿਹੜੇ 31 ਸਿੰਘ ਨੇ ਉਹ ਗ੍ਰਿਫਤਾਰ ਕੀਤੇ ਨੇ ਕਿ ਤੁਸੀਂ 31 ਛੱਡੋ, ਅਸੀਂ 1 ਲੱਖ ਬੰਦਾ ਗ੍ਰਿਫਤਾਰੀ ਦੇਣ ਨੂੰ ਤਿਆਰ ਹਾਂ। ਸੋ ਬੇਨਤੀਆਂ ਕਰਨ ਕਰਕੇ ਰੋਕਣਾ ਪੈ ਗਿਆ। ਸੋ ਸਿੰਘਾਂ ਨੂੰ ਉਹਦੀ ਰਿਹਾਈ ਦੀ ਜਿਹੜੀ ਜਾਣਕਾਰੀ ਹੈ ਉਹ ਦੇਣੀ ਬੜੀ ਜ਼ਰੂਰੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। जुग जुग भगतां के रखदा आया, जुग जुग भगतां के रखदा आया, जुग जुग भगतां के रखदा आया। करो कृपा। जुग जुग भगतां के रखदा आया, भगतां की रखदा आया, भगतां की रखदा आया। करो कृपा। भगतां की रखदा आया, भगतां की
ਰੱਖਦਾ ਆਇਆ, ਜੁਗ ਜੁਗ ਭਗਤਾਂ ਕੇ ਰੱਖਦਾ ਆਇਆ, ਜੁਗ ਜੁਗ ਭਗਤਾਂ ਕੇ ਰੱਖਦਾ ਆਇਆ। ਦੈਤ ਪੁੱਤਰ ਪ੍ਰਹਿਲਾਦ ਗਾਇਤਰੀ ਤਰਪਣ ਕਿਛੂ ਨ ਜਾਣੈ, ਸ਼ਬਦੇ ਮੇਲ ਮਿਲਾਇਆ, ਸ਼ਬਦੇ ਮੇਲ ਮਿਲਾਇਆ, ਜੁਗ ਜੁਗ ਭਗਤਾਂ ਕੇ ਰੱਖਦਾ ਆਇਆ, ਜੁਗ ਜੁਗ ਭਗਤਾਂ ਕੇ ਰੱਖਦਾ ਆਇਆ। ਦੁਖ ਨ ਹੋਈ ਤਿਨ ਮਨ, ਦੁਖ ਨ ਹੋਈ, ਅਨ ਦਿਨ ਭਗਤ ਕਰਹਿ ਦਿਨ ਰਾਤੀ, ਅਨ ਦਿਨ ਭਗਤ ਕਰਹਿ ਦਿਨ ਰਾਤੀ, ਦੁਬਿਧਾ ਸ਼ਬਦੇ ਖੋਈ, ਸਦਾ ਨਿਰਮਲ ਹੈ ਜੋ ਸੱਚ ਰਾਤੇ, ਸੱਚ ਵਸਿਆ ਮਨ ਸੋਈ, ਸੱਚ ਵਸਿਆ ਮਨ ਸੋਈ, ਜੁਗ ਜੁਗ ਭਗਤਾਂ ਕੇ ਰੱਖਦਾ ਆਇਆ। ਕਰੋ ਕਿਰਪਾ, ਜੁਗ ਜੁਗ ਭਗਤਾਂ ਕੇ ਰੱਖਦਾ ਆਇਆ, ਭਗਤਾਂ ਕੀ ਰੱਖਦਾ ਆਇਆ, ਭਗਤਾਂ ਕੀ ਰੱਖਦਾ ਆਇਆ, ਜੁਗ ਜੁਗ ਭਗਤਾਂ ਕੇ ਰੱਖਦਾ ਆਇਆ, ਜੁਗ ਜੁਗ ਭਗਤਾਂ ਕੇ ਰੱਖਦਾ ਆਇਆ। ਪ੍ਰਹਿਲਾਦ ਦੁਬਿਧਾ ਨ ਪੜੈ, ਹਰ ਨਾਮ ਨ ਛੋਟੈ, ਡਰੈ ਨਾ ਕਿਸੇ ਦਾ ਡਰਾਇਆ, ਡਰੈ ਨਾ ਕਿਸੇ ਦਾ ਡਰਾਇਆ, ਸੰਤ ਜਨਾ ਕਾ ਹਰ ਜੀਉ ਰਾਖਾ, ਦੈਤੇ ਕਾਲ ਨੇੜਾ ਆਇਆ, ਆਪਣੀ ਪੈਜ ਆਪੇ ਰਾਖੇ, ਭਗਤਾਂ ਦੇ ਵਡਿਆਈ, ਭਗਤਾਂ ਦੇ ਵਡਿਆਈ, ਨਾਨਕ ਹਰ ਨਾਖਸ਼ ਨਖੀ ਪਿਦਾਰਿਆ, ਅੰਧੇ ਦਰ ਕੀ ਖਬਰ ਨ ਪਾਈ, ਅੰਧੇ ਦਰ ਕੀ ਖਬਰ ਨ ਪਾਈ, ਜੁਗ ਜੁਗ ਭਗਤਾਂ ਕੇ ਰੱਖਦਾ ਆਇਆ। ਜਿਨ ਗੁਰ ਕੀ ਕੀਤੀ ਚਾਕਰੀ, ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਤ ਬਲਹਾਰੀ, ਤਿਨ ਸਤ ਬਲਹਾਰੀ, ਜਿਨ ਗੁਰ ਕੀ ਕੀਤੀ ਚਾਕਰੀ, ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਤ ਬਲਹਾਰੀ, ਤਿਨ ਸਤ ਬਲਹਾਰੀ, ਜਿਨ ਸਤ ਗੁਰ ਪਿਆਰਾ
ਦੇਖਿਆ ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕੋ ਹਉ ਵਾਰੀ ਤਿਨ ਕੋ ਹਉ ਵਾਰੀ ਜਿਨ ਗੁਰ ਕੀ ਕੀਤੀ ਚਾਕਰੀ ਆਇਆ ਬਲਹਾਰੀ ਗੁਰ ਆਪਣੇ ਗੁਰ ਕੋ ਬਲ ਗਾਇਆ ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ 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 ਹਰ ਕੇ ਗੁਣ ਹਰ ਭਾਵ ਦੇ ਹਰ ਕੇ ਗੁਣ ਹਰ ਭਾਵ ਦੇ ਸੇ ਗੁਰੂ ਤੇ ਪਾਏ ਸੇ ਗੁਰੂ ਤੇ ਪਾਏ ਸੇ ਗੁਰੂ ਤੇ ਪਾਏ ਸੇ ਗੁਰੂ ਤੇ ਪਾਏ ਜਿਨ ਗੁਰ ਕਾ ਭਾਣਾ ਮੰਨਿਆ ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁਮ ਘੁਮ ਜਾਏ ਤਿਨ ਘੁਮ ਘੁਮ ਜਾਏ ਹਰ ਹਰ ਤੇਰਾ ਨਾਮ ਹੈ ਹਰ ਹਰ ਤੇਰਾ ਨਾਮ ਹੈ ਦੁੱਖ ਮੇਟਨ ਹਾਰਾ ਦੁੱਖ ਮੇਟਨ ਹਾਰਾ ਗੁਰ ਸੇਵਾ ਤੇ ਪਾਈਐ ਗੁਰ ਸੇਵਾ ਤੇ ਪਾਈਐ ਗੁਰਮੁਖ ਨਿਸਤਾਰਾ ਗੁਰਮੁਖ ਨਿਸਤਾਰਾ ਜੋ ਹਰ ਨਾਮ ਧਿਆਏ ਦੇ ਜੋ ਹਰ ਨਾਮ ਧਿਆਏ ਦੇ ਤੇ ਜਨ ਪਰਵਾਨਾ ਤੇ ਜਨ ਪਰਵਾਨਾ ਤਿਨ ਵਿਟੂ ਨਾਨਕ ਵਾਰਿਆ ਤਿਨ ਵਿਟੂ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ ਸਦਾ ਸਦਾ ਕੁਰਬਾਨਾ ਜਿਨ ਗੁਰ ਕੀ ਕੀਤੀ ਚਾਕਰੀ ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਹਾਰੀ ਤਿਨ ਸਦ ਬਲਹਾਰੀ ਜਿਨ ਸਤਿਗੁਰ ਪਿਆਰਾ ਦੇਖਿਆ ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕੋ ਹਉ ਵਾਰੀ ਤਿਨ ਕੋ ਹਉ ਵਾਰੀ ਜਿਨ ਗੁਰ ਕੀ ਕੀਤੀ ਚਾਕਰੀ ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਹਾਰੀ ਤਿਨ ਸਦ ਬਲਹਾਰੀ ਤਿਨ ਸਦ
ਬਲਹਾਰੀ। ਵਾਹਿਗੁਰੂ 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 ਵਾਹਿਗੁਰੂ। क्षत्रि को पूत हो बामण को नह। क्षत्रि को पूत हो बामण को नह। कै तप आवत है जो करो। कै तप आवत है जो करो। क्षत्रि को पूत हो बामण को नह। क्षत्रि को पूत हो बामण को नह। आर और जंजार जितों ग्रह को। तो है त्याग कहाँ चित ता मैं करो। तो है त्याग कहाँ चित ता मैं करो। क्षत्रि को पूत हो बामण को नह। क्षत्रि को पूत हो बामण को नह। कै तप आवत है जो करो। कै तप आवत है जो करो। क्षत्रि को पूत हो बामण को नह। क्षत्रि को पूत हो बामण को नह। अब रीज कदे हो वह हमको। जो हो बिनती कर जोर करो। जो हो बिनती कर जोर करो। क्षत्रि को पूत हो बामण को नह। क्षत्रि को पूत हो बामण को नह। जब आवत ओद निधान बने। जब आवत ओद निधान बने। अति हिरण में तब जूझ मरो। अति हिरण में तब जूझ मरो। क्षत्रि को पूत हो बामण को नह। गुरु हर सत कियो। रामदास गुरु हर सत कियो। समरथ गुरु सिर हथ धरियो। सिर हथ धरियो। समरथ गुरु सिर हथ धरियो।
ਸਮਰੱਥ ਗੁਰੂ ਸਿਰ ਹੱਥ ਧਰਿਓ, ਸਿਰ ਹੱਥ ਧਰਿਓ, ਸਿਰ ਹੱਥ ਧਰਿਓ। ਨਿਸਪਾਸੁਰ ਏਕ ਸਮਾਨ ਧਿਆਨ, ਸੁਨਾਮ ਸੁਨੇ ਸੁਤ ਪਾਣ ਕਰਿਓ। ਸੁਨਾਮ ਸੁਨੇ ਸੁਤ ਪਾਣ ਕਰਿਓ। ਪੰਧ ਦਾਸ ਸੁਵਾਸ ਜਗਤ ਗੁਰੂ ਕੀ, ਪੰਧ ਦਾਸ ਸੁਵਾਸ ਜਗਤ ਗੁਰੂ ਕੀ। ਪਾਰਸ ਭੇਟ ਪਰਸ ਕਰਿਓ, ਪਾਰਸ ਭੇਟ ਪਰਸ ਕਰਿਓ। ਸਮਰੱਥ ਗੁਰੂ ਸਿਰ ਹੱਥ ਧਰਿਓ, ਸਿਰ ਹੱਥ ਧਰਿਓ। ਸਮਰੱਥ ਗੁਰੂ ਸਿਰ ਹੱਥ ਧਰਿਓ, ਸਿਰ ਹੱਥ ਧਰਿਓ। ਰਾਮਦਾਸ ਗੁਰੂ ਹਰ ਸਤ ਕੀਓ, ਰਾਮਦਾਸ ਗੁਰੂ ਹਰ ਸਤ ਕੀਓ। ਸਮਰੱਥ ਗੁਰੂ ਸਿਰ ਹੱਥ ਧਰਿਓ, ਸਿਰ ਹੱਥ ਧਰਿਓ, ਸਿਰ ਹੱਥ ਧਰਿਓ। ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡੇ ਸਾਹਮਣੇ ਜਿਹੜੇ ਸਿੰਘ ਗ੍ਰਿਫਤਾਰ ਕੀਤੇ ਸੀ ਉਹ ਪਹੁੰਚ ਗਏ ਨੇ। ਆਓ ਜਕਾਰਾ ਲਗਾਈਏ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। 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 ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਆਪ ਜੀ ਕਾ ਨਾਮ ਜਪਿਆ, ਵੰਡ ਛਕਿਆ ਦੇਗ ਚਲਾਈ ਤੇਗ ਵਹਾਈ ਦੇਖ ਕੇ ਅੰਡਿਠ ਕੀਤਾ ਤਿਨਾਂ ਪਿਆਰਿਆਂ ਸਿਆਰਿਆਂ ਦੀ ਪਵਿੱਤਰ ਕਮਾਈ ਵੱਲ ਧਿਆਨ ਧਰਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਘਟਾਏ, ਪੁੱਠੀਆਂ ਖੱਲਾ ਲੋਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ। ਤਿੰਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਮਰ ਜੀਵੜਿਆਂ ਦੀ ਪਵਿੱਤਰ ਕਮਾਈ ਵੱਲ ਧਿਆਨ ਧਰਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਾ ਸਾਹਿਬ ਜੀ ਕਾ ਧਿਆਨ ਧਰਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤੇ ਆਵੈ, ਚਿੱਤੇ ਆਵਨ ਕਾ ਸਦਕਾ ਸਰਬੱਤ ਸੁਖ ਹੋਏ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਚਨ ਕਾਣਾ ਸਾਹਿਬ, ਪੰਜਾ ਸਾਹਿਬ ਤੇ ਹੋਰ ਅਨੇਕਾਂ ਗੁਰੂ ਦੁਆਰਿਆਂ ਗੁਰੂ ਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਗੁਰੂ ਧਾਮਾਂ ਦੇ ਮੇਲ ਕਰੋਣੇ ਤੇ ਸੇਵਾ ਸੰਭਾਲਤਾ ਦਾਨ ਖਾਲਸਾ ਪੰਥ ਨੂੰ ਬਖਸ਼ੋ।
ਹੇ ਨਿਮਾਣਿਆਂ ਦੇ ਮਾਣ, ਨੀ ਤਾਣਿਆਂ ਦੇ ਤਾਣ, ਨੀ ਓਟਿਆਂ ਦੀ ਓਟ, ਨੀ ਆਸਰਿਆਂ ਦੇ ਆਸਰੇ, ਸੱਚੇ ਪਿਤਾ ਹਾਜ਼ਰ ਨਾਜ਼ਰ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਦੀ ਅਪਾਰ ਕਿਰਪਾ ਮਿਹਰ ਰਹਿਮਤ ਦੇ ਸਦਕਾ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ ਦੇ ਮਹਾਨ ਵਾਕ ਅਨੁਸਾਰ ਸੱਚੇ ਪਿਤਾ ਜੀਓ ਕੌਮੀ ਇਨਸਾਫ ਮੋਰਚੇ ਵੱਲੋਂ ਜੋ ਪਹਿਲਾ ਜਥਾ ਸੱਚੇ ਪਿਤਾ ਜੀ 31 ਸਿੰਘਾਂ ਦਾ ਸੱਚੇ ਪਿਤਾ ਜੀ ਆਪ ਦੀ ਰਹਿਨੁਮਾਈ ਹੇਠ, ਆਪ ਜੀ ਦੀ ਛਤਰ ਛਾਇਆ ਹੇਠ ਸੱਚੇ ਪਿਤਾ ਜੀਓ ਜਥੇਦਾਰ ਭਾਈ ਰੇਸ਼ਮ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੱਚੇ ਪਿਤਾ ਜੀ ਜੋ ਆਪ ਜੀ ਨੇ ਅਪਾਰ ਕਿਰਪਾ ਰਹਿਮਤ ਕਰਕੇ ਭੇਜਿਆ ਸੀ, ਸੱਚੇ ਪਿਤਾ ਜੀਓ ਜਥਾ ਆਪਣੀ ਸੇਵਾ ਨਿਭਾ ਕਰਕੇ ਸੱਚੇ ਪਿਤਾ ਜੀ ਨਿਰਵਿਘਨਤਾ ਸਹਿਤ ਆਪ ਦੇ ਚਰਨਾਂ ਪਾਸ ਪਹੁੰਚਿਆ ਹੈ। ਅੱਗੇ ਵਾਸਤੇ ਇਸੇ ਤਰ੍ਹਾਂ ਹੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਨਿਰੰਤਰ ਜਥੇ ਜਾਂਦੇ ਰਹਿਣਗੇ। ਆਪ ਜੀ ਨੇ ਕਿਰਪਾ ਕਰਨੀ ਹੈ, ਜਿਸਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ, ਰਾਮ ਦੇ ਮਹਾਨ ਵਾਕ ਅਨੁਸਾਰ ਆਪਣਾ ਕਾਰਜ ਆਪ ਸਮਝ ਕੇ ਆਪ ਆਪਣੀ ਕਲਾ ਵਰਤਾ ਕੇ ਸੱਚੇ ਪਿਤਾ ਜੀ ਰਹਿੰਦੇ ਕਾਰਜਾਂ ਨੂੰ ਨੇਪਰੇ ਚਾੜ ਲੈਣਾ ਹੈ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਚੱਲਦਾ ਨਿਰੰਤਰ ਮੋਰਚਾ, ਇਹਦੇ ਵਿੱਚ ਉਹ ਹਰ ਰੋਜ਼ ਜਥੇ ਜਾਣਗੇ। ਸੱਚੇ ਪਿਤਾ ਜੀ ਆਪ ਜੀ ਨੇ ਆਪ ਜਥਿਆਂ ਦੇ ਸਿਰ ਤੇ ਮਿਹਰ ਪਿਆ ਹੱਥ ਰੱਖ ਕੇ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣਾ। ਸਮੂਹ ਸੇਵਾਵਾਂ, ਸਮੂਹ ਜਥੇ ਦੀ ਸੇਵਾ ਦਰ ਪ੍ਰਵਾਨ ਕਰਨੀ, ਸਮੂਹ ਸਿੰਘਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਕਦਮ ਕਦਮ ਚੱਲਿਆ ਲੇਖੇ ਲਾਣਾ, ਸਹੀ ਪਿਆਰੇ ਮਿਲਣਾ, ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿੱਤੇ ਆਵੈ, ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੋਹਰਾ ਆਗਿਆ ਭਈ ਅਕਾਲ ਕੀ, ਤਵਾ ਚਲਾਇਓ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲ ਵੋਚ ਹੈ ਖੋਸ, ਰਾਜ ਕਰੇਗਾ ਖਾਲਸਾ ਆਕੀ ਰਹਿ ਨਾ, ख्वार होए सा मिलेंगे बच्चे शरण जो, ख्वार होए सा मिलेंगे बच्चे, बोले सो निहाल। वाहिगुरू जी का खालसा, वाहिगुरू जी की फतेह। वाहिगुरू जी का खालसा, ਵਾਹਿਗੁਰੂ ਜੀ ਕੀ ਫਤਿਹ। ਸੋ ਸਿੱਖ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਬੈਠਣ ਦੀ ਜਿਹੜੀ ਕਿਰਪਾਲਤਾ ਉਹ ਕੀਤੀ ਜਾਵੇ। ਮੇਰੀ ਬੇਨਤੀ ਹੈ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਬੈਠਣ ਦੀ ਜਿਹੜੀ ਕਿਰਪਾਲਤਾ ਕੀਤੀ ਜਾਵੇ। ਸੋ ਕੇਵਲ ਭਾਈ ਰੇਸ਼ਮ ਸਿੰਘ ਜੀ ਵਡਾਲੀ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਸਾਰੇ ਕੀਰਤੀਆਂ ਨੂੰ ਤੇ ਮਾਲਕ ਦਾ ਸ਼ੁਕਰਾਨਾ ਹੈ ਵੀ ਇੱਥੇ ਆਇਆ ਸਾਡਾ ਸਫਲ ਹੋ ਗਿਆ। ਆਖੋ ਸਤਨਾਮ। ਸਤਿ ਸ੍ਰੀ ਅਕਾਲ। ਦੇਖੋ ਮਾਲਕ ਕਿੱਡਾ ਡਾਢਾ ਹੈ ਸਾਡਾ, ਸਤਿਗੁਰੂ ਜੀ ਦੇ ਜਿਹੜੋ ਭਰੋਸਾ ਰੱਖ ਕੇ ਚੱਲੀਦਾ ਨਾ ਤੇ ਸਾਰੇ ਕਾਰਜ ਸਿੱਧ ਹੁੰਦੇ ਨੇ। ਤੁਹਾਡਾ ਭਰੋਸਾ ਹੋਣਾ ਚਾਹੀਦਾ ਤੇ ਧੰਨਵਾਦ ਕਰਾਂਗਾ ਮੇਰੇ NRI ਵੀਰ ਵੀ ਬੈਠੇ ਨੇ ਆ ਕੇ ਤੇ ਮੇਰੇ ਨਾਲ ਹਾਸੇ ਦੇ ਵਿੱਚ ਗੱਲ ਕਰ ਰਹੇ ਸੀ। ਭਾਈ ਸਾਹਿਬ ਤੁਸੀਂ ਦਰਬਾਰ ਸਾਹਿਬ ਤੋਂ ਆਏ, ਅਸੀਂ ਅਮਰੀਕਾ ਤੋਂ ਆਏ ਆ। ਬੜੀ ਖੁਸ਼ੀ ਹੈ, ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਪਹਿਲਾ ਜਥਾ ਸਿੰਘਾਂ ਦਾ ਰਿਹਾਈ ਹੋ ਕੇ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚਿਆ ਹੈ। ਮਾਲਕ ਜੀ ਕਿਰਪਾ ਕਰਨ, ਸਾਡੀ ਹਾਜ਼ਰੀ ਸਾਰਿਆਂ ਦੀ ਪ੍ਰਵਾਨ ਕਰ ਲਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਰਾਗੀ ਸਭਾ ਸ੍ਰੀ ਦਰਬਾਰ ਸਾਹਿਬ ਦਾ, ਜਿਨ੍ਹਾਂ ਨੇ ਕਾਫੀ ਸਮੇਂ ਤੋਂ ਤਕਰੀਬਨ 2 ਘੰਟੇ ਤੋਂ ਲਗਾਤਾਰ ਗੁਰਬਾਣੀ ਕੀਰਤਨ ਕਰ ਰਹੇ ਨੇ ਸਾਰੇ ਹੀ ਸਿੰਘ, ਤਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਹੋ ਜਾਵੇ। ਸੋ ਧੰਨਵਾਦੀਆਂ ਤੇ ਉਹਨਾਂ ਵੱਲੋਂ ਸਮੇਂ-ਸਮੇਂ ਤੇ ਦੁਬਾਰਾ ਵੀ ਇੱਥੇ ਹਾਜ਼ਰੀ ਹੈ ਉਹ ਲਾਉਂਦੇ ਰਹਿਣਗੇ। ਸੋ ਇੱਥੇ ਹਰਿਆਣੇ ਤੋਂ, ਕਰਨਾਲ ਤੋਂ ਵੱਡੀ ਗਿਣਤੀ 'ਚ ਸਿੱਖ ਸੰਗਤ ਬੰਦੀ ਸਿੰਘਾਂ ਦੀ ਰਿਹਾਈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਲਈ ਕਰਨਾਲ ਤੋਂ ਪੈਦਲ ਸੰਗਤ ਪਹੁੰਚੀ ਹੈ। ਸੋ ਉਹਨਾਂ ਦਾ ਆਉਣ ਤੇ ਅਸੀਂ ਜਕਾਰੇ ਲੈ ਕੇ ਸਵਾਗਤ ਕਰਨਾ। ਬੋਲੇ
ਸੋ ਨਿਹਾਲ। ਦਵਾਂਗੇ ਸੋ ਬਿਠਾ ਦਿਓ ਇੱਕ ਮਿੰਟ। ਸੋ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਬੈਠੋ। ਕਰਨਾਲ ਦੀ ਸੰਗਤ ਨੂੰ ਬੇਨਤੀ ਹੈ ਕਿ ਪਿੱਛੇ ਪੰਡਾਲ ਖਾਲੀ ਹੈ, ਆਪਾਂ ਸਾਰੇ ਬੈਠੀਏ। ਪਰਚੀ ਅਸੀਂ ਮੰਗਾ ਲਾਂਗੇ ਆਪਣੇ ਆਪ। ਹੱਥ ਬੰਨ ਕੇ ਚਰਨਾਂ ਦੇ ਵਿੱਚ ਬੇਨਤੀ ਹੈ, ਸਮੁੱਚੀ ਸੰਗਤ ਪੰਡਾਲ ਦੇ ਵਿੱਚ ਬੈਠੇ। ਅਸੀਂ ਧੰਨਵਾਦੀ ਹਾਂ ਕਰਨਾਲ ਦੀ, ਹਰਿਆਣੇ ਦੀ ਸਿੱਖ ਸੰਗਤ ਦਾ, ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਲਈ, ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਪੈਦਲ ਪਹੁੰਚੇ ਨੇ। ਸੋ ਸਾਡੇ ਕੋਲੇ NRI ਵੀਰ ਅਮਰੀਕਾ ਤੋਂ, ਕੈਨੇਡਾ ਤੋਂ, ਜਰਮਨ ਤੋਂ ਪਹੁੰਚੇ ਨੇ। ਇਹ ਉਹ ਵੀਰ ਨੇ ਜਿਹੜੇ ਕਿਸਾਨੀ ਮੋਰਚੇ ਦੇ ਦੌਰਾਨ ਵੀ ਗੱਡੀਆਂ, ਬੱਸਾਂ ਦੇ ਕਾਫਲੇ ਭੇਜਦੇ ਰਹੇ ਨੇ, ਲੰਗਰਾਂ ਲਈ ਵੱਡੀ ਗਿਣਤੀ 'ਚ ਰਸਦਾਂ ਭੇਜਦੇ ਰਹੇ ਨੇ। ਸੋ ਲੋੜ ਹੈ ਇਹੋ ਜਿਹੇ ਕੌਮ ਨੂੰ, ਵੀਰਾਂ ਦੀ। ਸੋ ਕੇਵਲ 1 ਮਿੰਟ ਦੇ ਵਾਸਤੇ ਸੰਗਤਾਂ ਨੂੰ ਫਤਿਹ ਬੁਲਾਉਣਗੇ ਭਾਈ ਭੁਪਿੰਦਰ ਸਿੰਘ ਜੀ ਬੋਪਾ ਰਾਏ, ਨਿਊਯਾਰਕ USA। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਉਹਨਾਂ ਸਿੰਘਾਂ ਦੇ, ਬਾਪੂ ਗੁਰਚਰਨ ਸਿੰਘ ਜੀ, ਪਾਲ ਸਿੰਘ ਜੀ ਫਰਾਂਸ ਤੇ ਹੋਰ ਉਹਨਾਂ ਜਿਨ੍ਹਾਂ ਨੇ ਇਹ ਬੰਦੀ ਸਿੰਘਾਂ ਵਾਸਤੇ ਉਪਰਾਲਾ ਕੀਤਾ ਕਿ ਬੰਦੀ ਸਿੰਘ ਜਿਹਨਾਂ ਨੂੰ 20-20 ਸਾਲ, 25-25, 30-30 ਸਾਲ ਹੋ ਗਏ ਨੇ। ਸਰਕਾਰਾਂ ਬੋਲੀਆਂ, ਸਰਕਾਰਾਂ ਉਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਖੜਕੀ, ਕਿਉਂਕਿ ਉਹਨਾਂ ਵੀਰਾਂ ਨੇ ਕੌਮ ਦੇ ਲਈ ਉਹਨਾਂ ਨੇ ਜਿਹੜੇ ਉਹ ਕਾਰਜ ਕੀਤੇ ਸੀ। ਕੋਈ ਉਹਨਾਂ ਨੇ ਕੋਈ ਆਪਣੇ ਪਰਸਨਲ ਵਾਸਤੇ ਕਾਰਜ ਨਹੀਂ ਕੀਤੇ। ਹੁਣ ਕੌਮ ਦਾ ਫਰਜ਼ ਬਣਦਾ ਕਿ ਆਪਾਂ ਸਾਰੇ ਹੁਮਾ ਕੇ, ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਜਿਹੜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਉਹਨਾਂ ਦੀ ਰਿਹਾਈ ਕਰਵਾਈਏ। ਮੈਂ ਧੰਨਵਾਦੀ ਹਾਂ ਗੁਰਬਖਸ਼ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਇਹ ਪਹਿਲਾਂ ਜਿਹੜੀ ਪੈਰ ਪਾਈ ਸੀ ਪਹਿਲਾ ਮੋਰਚਾ ਉਹਨਾਂ ਲਾਇਆ ਸੀ। ਦੂਜਾ ਮੋਰਚਾ ਬਾਪੂ ਸੂਰ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਕਿ 7 ਸਾਲ ਤੋਂ ਵੀ ਉੱਪਰ ਦਾ ਸਮਾਂ ਹੋ ਗਿਆ, ਉਹਨਾਂ ਨੂੰ ਅਜੇ ਵੀ ਪੁਲਿਸ ਦੀ ਕਸਟਡੀ ਵਿੱਚ ਨੇ। ਉਹਨਾਂ ਨੂੰ ਬਾਪੂ ਜੀ ਨੇ ਪਹਿਲਾਂ ਦੱਸਿਆ ਕਿ ਇਹ ਸਰਕਾਰ ਨੇ ਜੇ ਨਾ ਛੱਡਿਆ ਤੇ ਸਾਨੂੰ ਕੋਈ ਨਾ ਕੋਈ ਉਹਨਾਂ ਵਾਸਤੇ ਵੀ ਮੋਰਚਾ ਲਾਉਣਾ ਪਏਗਾ, ਤੇ ਉਹਨਾਂ ਦਾ ਵੀ 10ਵਾਂ ਨੰਬਰ ਜਿਹੜਾ ਵਾ ਬੰਦੀ ਸਿੰਘਾਂ ਦੇ ਵਿੱਚ ਉਹਨਾਂ ਦਾ ਨੰਬਰ ਵੀ ਰੱਖਤਾ। ਇਸੇ ਤਰ੍ਹਾਂ ਮੈਂ ਜ਼ਿਆਦਾ ਟਾਈਮ ਨਹੀਂ ਲਾਉਣਾ। ਇਹ ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਿਲੇ ਹੈ। ਜਿੰਨਾ ਚਿਰ ਖਾਲਸਾ ਰਾਜ ਨਹੀਂ ਲਿਆ ਜਾਂਦਾ ਉਹਨਾਂ ਚਿਰ ਇੱਦਾਂ ਹੋਣਾ। ਸਰਦਾਰ ਕਪੂਰ ਸਿੰਘ ਹੁਣਾਂ ਨੇ ਕਿਹਾ ਸੀ, ਸਿੰਘੋ ਜੇ ਤੁਹਾਡਾ ਰਾਜ ਨਾ ਆਇਆ ਤੇ ਤੁਹਾਡੇ ਬੱਚਿਆਂ ਦੇ ਬੱਚੇਗਾ ਇਹਨਾਂ ਹਿੰਦੂਆਂ ਦੀ ਗੁਲਾਮੀ ਕਰਨਗੇ ਤੇ ਇਹਨਾਂ ਦੀਆਂ ਗੱਡੀਆਂ ਦੇ ਡਰਾਈਵਰ ਤੇ ਹੋਟਲਾਂ ਦੇ ਪ੍ਰਧਾਨ ਹੋਣਗੇ। ਉਹ ਗੱਲਾਂ ਸਾਨੂੰ ਉਹਨਾਂ ਦੀਆਂ ਯਾਦ ਰੱਖਣੀਆਂ ਚਾਹੀਦੀਆਂ ਨੇ। ਸਾਨੂੰ ਸਾਰੀ ਕੌਮ ਇਕੱਠੇ ਹੋ ਕੇ ਜਿਹੜਾ ਹਮਲਾ ਮਾਰਨਾ ਚਾਹੀਦਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਆਸੇ ਨਾਲ ਇਹਨਾਂ ਦੀ ਕਿਰਪਾ ਨਾਲ ਹੀ ਇਹ ਜਿਹੜਾ ਕਾਰਜ ਹੋਣਾ ਪੂਰਾ ਹੋਣਾ। ਤੇ ਅਸੀਂ ਜਿਹੜੇ ਲੋਕੀ ਅਸੀਂ ਉਹਦੇ ਬਾਅਦ ਨਿਊਯਾਰਕ ਦੇ ਵਿੱਚ ਬੈਠੇ ਹਾਂ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਰ ਪੱਖੋਂ ਅਸੀਂ ਤੁਹਾਡੇ ਨਾਲ ਹਾਂ। ਹਰ ਤਰ੍ਹਾਂ ਦੀ ਅਸੀਂ ਸੇਵਾ ਕਰਾਂਗੇ। ਅਸੀਂ ਸੇਵਾ ਕਰਨ ਲਈ ਤਿਆਰ ਹਾਂ। ਨਿਊਯਾਰਕ ਦੀ ਸੰਗਤ ਆਪ ਜੀ ਦੇ ਉਹਨਾਂ ਦਾ ਮੈਂ ਸੁਨੇਹਾ ਹੀ ਲੈ ਕੇ ਆਇਆ, ਤੁਹਾਨੂੰ ਸੁਣਾਵਾਂਗੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਬਚ ਗਿਆ, ਕਿਉਂਕਿ ਟਾਈਮ ਕਾਫੀ ਹੋ ਗਿਆ। ਮੇਰੇ ਨਾਲ ਰਿਆਲੀ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਮਰੜ ਪਿੰਡ, ਭਾਰਤਵਾਲ ਪਿੰਡ ਤੇ ਸੁੰਡਲ ਪਿੰਡ ਇਲਾਕਾ ਨਿਵਾਸੀ ਦੀ ਸੰਗਤਾਂ ਮੇਰੇ ਨਾਲ ਕੋਈ 65-70 ਆਦਮੀ ਜਿਹੜੇ ਆ ਉਹ ਅਸੀਂ ਜਥੇ ਦੇ ਨਾਲ ਲੈ ਕੇ ਆਏ ਆ। ਮੈਂ ਉਹਨਾਂ ਜਥਿਆਂ ਦਾ ਵੀ ਸਾਰਿਆਂ ਦਾ ਧੰਨਵਾਦੀ ਕਰਦਾ। ਮੇਰੇ ਨਾਲ ਹੋਰ ਵੀ ਵੀਰ ਆਏ ਨੇ, ਰਣਜੀਤ ਸਿੰਘ ਜੀ ਸਾਡੇ ਪਿੰਡ ਦੇ ਹੀ ਕਵੀਸੀ ਜਥਾ ਨੇ, ਉਹ ਵੀ ਆਏ ਨੇ। ਉਹ ਵੀ ਜਿਹੜੇ 2 ਮਿੰਟ ਆਣ ਕੇ ਹਾਜ਼ਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਭਾਈ ਰਣਜੀਤ ਸਿੰਘ ਬੱਗਾ ਜਿਹੜੇ ਕੈਨੇਡਾ ਤੋਂ ਉਚੇਚੇ ਤੌਰ ਤੇ ਕੌਮੀ ਇਨਸਾਫ ਮੋਰਚੇ ਨੂੰ ਸਮਰਥਨ ਦੇਣ ਪਹੁੰਚੇ ਨੇ, ਇਹਨਾਂ ਦੇ ਨਾਲ ਭਾਈ ਰਣਜੀਤ ਸਿੰਘ ਗੁਰਦਾਸਪੁਰ ਕਵਿਸ਼ਰੀ ਉਹ ਵੀ ਆਏ ਨੇ।
ਸਰਦਾਰ ਬਿਕਰਮ ਸਿੰਘ ਜਰਮਨੀ, ਜਿਹੜੇ ਕਿਸਾਨੀ ਮੋਰਚੇ ਦੇ ਦੌਰਾਨ ਵੀ ਸੰਗਤਾਂ ਦੇ ਸੇਵਾ ਕਰਦੇ ਰਹੇ ਨੇ, ਬੱਸਾਂ ਗੱਡੀਆਂ ਲੰਗਰ ਦੀ ਰਸਦਾਂ ਉਹ ਭੇਜਦੇ ਰਹੇ ਨੇ। ਇਹਨਾਂ ਵੱਲੋਂ ਹੁਣ ਵੀ ਕੌਮੀ ਇਨਸਾਫ ਮੋਰਚੇ ਦਾ ਹਰ ਤਰ੍ਹਾਂ ਦਾ ਸਮਰਥਨ ਕੀਤਾ ਤੇ ਰਸਦਾਂ ਬਸਤਾਂ ਲੰਗਰਾਂ ਦੀ ਉਹ ਵੀ ਇਹ ਵੱਡੀ ਗਿਣਤੀ 'ਚ ਭੇਜਣਗੇ। ਸੋ ਹੁਣ ਭਾਈ ਰਣਜੀਤ ਸਿੰਘ ਬੱਗਾ ਕੈਨੇਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬਾਪੂ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਕ ਇਨਸਾਫ ਮੋਰਚੇ ਦੀ ਅਗਵਾਈ ਕਰ ਰਹੇ ਹਨ, ਤੇ ਸਾਰਿਆਂ ਤੋਂ ਪਹਿਲਾਂ ਇਹਨਾਂ ਦਾ ਮੈਂ ਧੰਨਵਾਦ ਕਰਨਾ ਜਿਨ੍ਹਾਂ ਨੇ ਇਹਨਾਂ ਨੂੰ ਸ਼ੁਰੂਆਤ ਕੀਤੀ ਆ। ਅਸੀਂ ਵੀ ਟਰਾਈ ਕਰ ਰਹੇ ਹਾਂ ਬੜੇ ਚਿਰ ਤੋਂ ਕਿ ਸਾਡੇ ਵੀਰਾਂ ਦੀ ਰਿਹਾਈ ਕੀਤੀ ਜਾਏ, ਪਰ ਕਿਤੇ ਵੀ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਕੋਈ ਐਸਾ ਦੇਸ਼ ਨਹੀਂ ਜਿਹਦੇ ਵਿੱਚ ਕੋਈ ਸਜ਼ਾ ਭੁਗਤ ਗਏ ਹੋਣ ਤੇ ਉਹਨਾਂ ਨੂੰ ਅੰਦਰ ਰੱਖਿਆ ਜਾਏ। ਇੱਕ ਦਿਨ ਇੱਕ ਘੰਟਾ ਵੀ ਨਹੀਂ ਰੱਖ ਸਕਦੇ। ਮੈਂ 40 ਸਾਲ ਤੋਂ ਕੈਨੇਡਾ 'ਚ ਰਿਹਾ ਹਾਂ ਤੇ 50 ਦੇਸ਼ਾਂ ਵਿੱਚ ਫਿਰ ਚੁੱਕਾ ਹਾਂ। ਬੜੀ ਮਾੜੀ ਗੱਲ ਹੈ ਸਾਡੀ ਕੌਮ ਵਾਸਤੇ, ਜਿਹੜੇ ਇਕੱਠੇ ਨਹੀਂ ਹੋ ਰਹੇ, ਇਕੱਠੇ ਹੋ ਕੇ ਜੇਲ੍ਹਾਂ ਤੋੜਨ ਵਾਸਤੇ ਭਰਨ ਵਾਸਤੇ ਤਿਆਰ ਹੋ ਜਾਓ। ਇਦਾਂ ਇਹ ਰਿਹਾਈ ਨਹੀਂ ਹੋਣੀ, ਇੱਥੇ ਬਿਠਿਆਂ ਗੱਲ ਨਹੀਂ ਬਣਨੀ। ਤੁਹਾਨੂੰ ਪਾਰਲੀਮੈਂਟ ਘੇਰਨੀ ਪੈਣੀ ਹੈ, ਤੁਹਾਨੂੰ ਜੇਲ੍ਹਾਂ ਭਰਨੀਆਂ ਪੈਣੀਆਂ ਹਨ, 50-50 ਹਜ਼ਾਰ ਜਥੇ ਭੇਜਣੇ ਪੈਣੇ ਹਨ, ਫਿਰ ਤੁਹਾਡੀ ਗੱਲ ਬਣਨੀ ਹੈ। ਬਣ ਵੀ ਸਕਦੀ ਹੈ, ਪਹਿਲੋਂ ਵੀ ਹੋ ਸਕਦਾ ਹੈ, ਪਰ ਕੋਸ਼ਿਸ਼ ਕਰਨੀ ਪੈਣੀ ਹੈ। ਸਾਨੂੰ ਸੰਤ ਜਰਨੈਲ ਸਿੰਘ ਭਿੰਡਰਿਆਂ ਵਾਲਿਆਂ ਦੇ ਪੂਰਨਿਆਂ ਤੇ ਚੱਲਣਾ ਪੈਣਾ ਹੈ। ਅਸੀਂ ਜੋ ਉਹਨਾਂ ਦੀ ਇੱਕ ਵੀ ਗੱਲ ਮੰਨ ਲਈਏ ਇਹ ਰਿਹਾਈ ਹੋ ਸਕਦੀ ਹੈ। ਅਸੀਂ ਉਹਨਾਂ ਦੀ ਮੰਨ ਲਈਏ, ਇਹਨਾਂ ਵੀਰਾਂ ਨੇ ਮੰਨੀ ਸੀ ਜਿਹੜੇ ਅੱਜ ਜੇਲ੍ਹ 'ਚ ਬੈਠੇ ਹਨ, ਉਹਨਾਂ ਨੂੰ ਰਿਹਾ ਕਰਾਉਣਾ ਸਾਡਾ ਫਰਜ਼ ਹੈ। ਬਾਕੀ ਜਿੰਨੇ ਵੀ NRI ਭੈਣ ਭਰਾ ਸਾਡੇ ਬੈਠੇ ਹਨ ਬਾਹਰ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਜਿਹੜੇ ਵੀ ਦੇਸ਼ਾਂ 'ਚ ਬੈਠੇ ਆਪਣਾ ਆਪਣਾ ਪਿੰਡ ਸਾਂਭ ਲਓ। 13,000 ਪ੍ਰਗਾਸਲੀ ਪਿੰਡ ਹਨ, ਇੱਕ ਬੱਸ ਪੈਸੇ ਜੋ ਵੀ ਤੁਸੀਂ ਭੇਜ ਸਕਦੇ ਹੋ ਆਪਣੇ ਵੀਰਾਂ ਭਰਾਵਾਂ ਨੂੰ ਬੇਨਤੀ ਕਰੋ ਕਿ ਇੱਥੇ ਬੱਸਾਂ ਭਰ ਕੇ ਇੱਕ ਵਾਰੀ ਜੇ ਅਸੀਂ ਦਿੱਲੀ ਵਿੱਚ 500 ਕਿਲੋਮੀਟਰ ਜਾ ਸਕਦੇ ਹਾਂ, ਚੰਡੀਗੜ੍ਹ ਮਹਾਲੀ ਬਹੁਤਾ ਦੂਰ ਨਹੀਂ ਕਿ ਗਵਰਨਮੈਂਟਾਂ ਨੂੰ ਪਤਾ ਲੱਗ ਜਾਏ। ਇੱਥੇ ਨਹੀਂ ਗੱਲ ਬਣਦੀ, ਦਿੱਲੀ ਨੂੰ ਟੂਰਾਂ ਪੱਟ ਦਿਓ, ਤੁਹਾਨੂੰ ਦਿੱਲੀ ਆਖਰੀ ਦਿੱਲੀ ਹੀ ਘੇਰਨੀ ਪੈਣੀ ਆ। ਪਹਿਲਾਂ ਕਿਸਾਨ ਮੋਰਚੇ ਵਿੱਚ ਵੀ ਉਹਨਾਂ ਦੇ ਹੱਥ ਖੜੇ ਤੋਂ ਕਰਾਏ ਹਨ, ਤੇ ਹੁਣ ਇਹ ਕੌਮ ਦਾ ਕੰਮ ਹੈ, ਸਾਡੇ ਵੀਰਾਂ ਦਾ ਕੰਮ ਹੈ, ਤੁਹਾਡਾ ਆਪਣਾ ਕੰਮ ਹੈ। ਇਹ ਤੁਹਾਡਾ ਹੀ ਫਰਜ਼ ਬਣਦਾ। ਅਸੀਂ ਜਿੰਨਾ ਵੀ ਸਾਥ ਦਿਓਗੇ, ਜਿੱਦਾਂ ਵੀ ਕਹੋ, ਅਸੀਂ ਵੀ ਜੇਲ੍ਹਾਂ ਜਾਣ ਨੂੰ ਤਿਆਰ ਹਾਂ। ਸਾਨੂੰ ਅੱਜ ਬੰਦੀ ਬਣਾ ਲੈਣ, ਸਾਨੂੰ ਕੋਈ ਡਰ ਨਹੀਂ। ਮੈਂ ਆਪ ਤਿਆਰ ਹਾਂ, ਜਿੰਨੇ ਵੀ ਕਹੋ ਅਸੀਂ ਬਾਹਰਲੇ ਵੀਰ ਅਸੀਂ ਲੈ ਕੇ ਆਵਾਂਗੇ। ਜੇਲ੍ਹਾਂ ਅਸੀਂ ਜਹਾਜ਼ਾਂ ਦੇ ਨਾਲ ਲਿਆ ਕੇ ਜੇਲ੍ਹਾਂ ਭਰ ਦਾਂਗੇ ਇਹਨਾਂ ਦੀਆਂ, ਜਿੰਨੇ ਸਾਡੇ ਭਰਾ। ਬਾਕੀ ਸ਼ਾਂਤੀ ਤੁਹਾਂ ਬੜੀ ਦੇਖ ਲਈ ਹੈ, ਸ਼ਾਂਤੀ ਪਤਾ ਨਹੀਂ ਕਿੱਥੇ ਸੁੱਤੀ ਹੈ। ਸੰਤ ਭਿੰਡਰਾਂ ਵਾਲਿਆਂ ਨੇ ਸ਼ਾਂਤੀ ਨੂੰ ਜਗਾਇਆ ਸੀ, ਬਹੁਤ ਸਮਾਂ ਹੋ ਗਿਆ। ਸਾਡੇ ਵੀਰਾਂ ਨੇ ਜਗਾਇਆ, ਸਵੰਸੇ ਹੋਣਾ ਨੇ, ਬਿਆੰਸੇ ਹੋਣਾ ਨੇ। ਹੁਣ ਤੁਹਾਡਾ ਫਰਜ਼ ਹੈ ਕਿ ਸ਼ਾਂਤੀ ਸੁੱਤੀ ਰਹਿਣ ਦੇਣੀ ਹੈ ਕਿ ਇਹਨੂੰ ਜਗਾਉਣਾ ਵਾ। ਇਹ ਤੁਹਾਂ ਹੀ ਜਗਾਉਣਾ ਵਾ ਤੇ ਤੁਹਾਂ ਹੀ ਕਾਰਜ ਕਰਨੇ ਆ ਤੇ ਤੁਹਾਂ ਹੀ ਰਿਹਾ ਕਰਾਉਣਾ ਹੈ। ਜੇਲ੍ਹਾਂ ਭਰਨ ਨੂੰ, ਤੋੜਨ ਨੂੰ, ਜੋ ਵੀ ਹੋਏ ਕਰਨਾ ਪਏ, ਅਸੀਂ ਇਹਨਾਂ ਵੀਰਾਂ ਨੂੰ ਛਡਾਵਾਂਗੇ। ਜਿੱਧਰ ਵੀ ਜਾਣਾ ਪਿਆ, ਜੋ ਵੀ ਕਰਨਾ ਪਿਆ, ਅਸੀਂ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਜਿਹੜੇ ਜਥੇ ਵੱਲੋਂ ਅੱਜ ਗ੍ਰਿਫਤਾਰੀ ਦਿੱਤੀ ਗਈ ਹੈ, ਮੁੱਖ ਮੰਤਰੀ ਨਿਵਾਸ ਦੇ ਬਾਹਰ ਪ੍ਰਦਰਸ਼ਨ ਕੀਤਾ, ਉਹਨਾਂ ਦੀ ਅਗਵਾਈ ਕਰ ਰਹੇ ਭਾਈ ਰੇਸ਼ਮ ਸਿੰਘ ਬਡਾਲੀ, ਉਹ ਸਿੱਖ ਸੰਗਤਾਂ ਦੇ ਨਾਲ ਅੱਜ ਦੀ ਉੱਥੇ ਘਟਨਾਕ੍ਰਮ ਬਾਰੇ ਕੁਝ ਮਿੰਟਾਂ 'ਚ ਸਾਂਝ ਪਾਉਣਗੇ ਭਾਈ ਰੇਸ਼ਮ ਸਿੰਘ ਬਡਾਲੀ। ਆਓ ਇਹਨਾਂ ਦਾ ਸਵਾਗਤ ਵੀ ਕਰਨਾ ਦੁਬਾਰਾ ਜਕਾਰੇ ਦੇ ਨਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਮੰਜ਼ਲ ਏਦਾਂ ਮੁਕਾਮ ਦਾ ਵੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਮ ਦਾ ਵੇਖਿਆ ਨਾ। ਹੰਸਾਂ ਜਿਹੇ ਪਿਆਰੇ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਮ ਦਾ ਵੇਖਿਆ ਨਾ। ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਮ ਦਾ ਵੇਖਿਆ ਨਾ। ਸੋ ਸਭ ਤੋਂ ਪਹਿਲਾਂ ਕਰੋ ਕਲਗੀਧਰ ਪਿਤਾ ਜੀ ਦੀ ਬਖਸ਼ਿਸ਼ ਫਤਿਹ ਨੂੰ ਪ੍ਰਵਾਨ। ਆਖੋ ਜੀ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਪਿਤਾ ਨੇ ਕਿਰਪਾ ਕੀਤੀ, ਮੇਰੇ ਪਰੇ ਹੱਥ ਰੱਖਿਆ। ਅੱਜ ਜੋ ਪਹਿਲੇ ਜਥੇ ਦੀ ਸੇਵਾ ਮਿਲੀ ਹੈ ਮੇਰੇ ਨਗਰ ਬਡਾਲੀ ਤੋਂ, 31 ਦੇ 31 ਮੈਂਬਰ ਮੇਰੇ ਨਗਰ ਬਡਾਲੀ ਤੋਂ ਅੱਜ ਦੇ ਜਥੇ ਦੇ ਵਿੱਚ ਸ਼ਾਮਲ ਹੋਏ ਨੇ।
ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਸਾਡੇ ਤੇ, ਮਿਹਰ ਭਰਿਆ ਹੱਥ ਕਰਕੇ ਮਹਾਰਾਜ ਨੇ। ਕਿਉਂਕਿ ਖਾਲਸਾ ਜੀ ਇਹ ਜਿਹੜਾ ਕੌਮੀ ਇਨਸਾਫ ਮੋਰਚਾ ਜੇ, ਮੈਂ 2-4 ਮਿੰਟ ਆਪਣੇ ਵੀਰ ਨੂੰ ਬੇਨਤੀ ਕਰਕੇ ਲੈਣੇ। ਕਿਉਂ ਲੈਣੇ ਉਹ ਵੀ ਦੱਸਦਾ। ਕਿਉਂਕਿ ਜੋ ਮੈਂ 5-4 ਦਿਨ ਤੋਂ ਦੇਖ ਰਿਹਾ, ਪਹਿਲੇ ਦਿਨ ਤੋਂ ਸਾਡੇ ਨਗਰ ਦੀ ਟਰੈਲੀ ਇੱਥੇ ਖੜੀ ਹੈ, ਪਹਿਲੇ ਦਿਨ ਤੋਂ, ਪਿੰਡ ਹਵਾਰੇ ਦੀ ਤੇ ਪਿੰਡ ਬਡਾਲੀ ਦੀ। ਦਿੱਲੀ ਦੇ ਵਿੱਚ ਜੇ ਆਪਾਂ ਉਂਗਲੀ ਤੇ ਗਿਣ ਲਈਏ ਨਾ, ਉਂਗਲੀ ਤੇ ਮੈਨੂੰ ਕੱਲੇ ਨਾ ਪੰਜਾਬ ਦੇ ਵਿੱਚੋਂ ਉਂਗਲੀ ਤੇ ਗਿਣੇ ਹੋਏ ਪਿੰਡ ਹੈ ਜਿਨ੍ਹਾਂ ਨੇ ਸਿਰਫ 10 ਪਿੰਡ ਹੋਣਗੇ ਜਿਨ੍ਹਾਂ ਨੇ ਉੱਥੇ ਇੱਕ ਵੀ ਨਾਗਾ ਨਹੀਂ ਪਿਆ। ਸੋ ਮੇਰੇ ਨਗਰ ਬਡਾਲੀ ਨੇ ਇੱਕ ਵੀ ਨਾਗਾ ਨਹੀਂ ਸੀ ਪਾਇਆ ਦਿੱਲੀ ਦੇ ਮੋਰਚੇ ਦੇ ਵਿੱਚ। ਸੋ ਇੱਥੇ ਵੀ ਅਸੀਂ ਉਸੇ ਤਰ੍ਹਾਂ ਡਟੇ ਮਾਂ। ਲੇਕਿਨ ਅੱਜ ਬੇਨਤੀ ਕੀ ਹੈ ਕੌਮ ਨੂੰ ਕਿ ਵੀਰੋ, ਕੱਲ ਜਦੋਂ ਸੰਦੇਸ਼ ਆਇਆ ਏ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਜੀਆਂ ਦਾ, ਅਸੀਂ ਤਾਂ ਜਦੋਂ ਉਹਨਾਂ ਨੇ ਪਹਿਲਾ ਸੰਦੇਸ਼ ਕੀਤਾ ਸੀ ਉਦੋਂ ਤੋਂ ਹੀ ਲੱਗੇ ਵੇਂ। ਲੇਕਿਨ ਜਿਹੜਾ ਕੱਲ ਸੰਦੇਸ਼ ਆਇਆ ਜ਼ਰੂਰ ਆਪਣੇ ਹਿਰਦਿਆਂ ਨੂੰ ਟੁੰਬ ਗਿਆ। ਜੋ ਅਸੀਂ ਦੇਖ ਰਹੇ ਹਾਂ ਇੱਕ ਲਹਿਰ ਚੜਾਈ ਜਾ ਰਹੀ ਹੈ ਅੱਜ ਸੋਸ਼ਲ ਮੀਡੀਆ ਤੇ ਸਰਕਾਰ ਵੱਲੋਂ, ਕਿਉਂਕਿ ਸਰਕਾਰ ਬਕਲਾੜ ਦੇ ਵਿੱਚ ਹੈ। ਸਰਕਾਰ ਬਦਨਾਮ ਕਰ ਰਹੀ ਹੈ ਮੋਰਚੇ ਨੂੰ ਵੀ ਹਾਂ ਜੀ ਇੱਥੇ ਕਾਮਰੇਡਾਂ ਨੇ ਪਤਾ ਨਹੀਂ ਕਬਜ਼ਾ ਕਰ ਲਿਆ, ਅਸੀਂ ਤਾਂ ਨਾਮ ਹੀ ਉਰੇ ਸੁਣਿਆ। ਉਹ ਜਿੱਥੇ ਗੁਰੂ ਪਿਤਾ ਮਹਾਰਾਜ ਆਪ ਬੈਠੇ ਹੋਣ ਬਿਰਾਜਮਾਨ, ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਏ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਬੈਠੇ ਨੇ, ਜਿਹੜੇ ਵਾਕਈ ਸਿੱਖ ਨੇ, ਜਿਹੜੇ ਸਮਰਪਿਤ ਨੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ, ਕਿ ਵੀਰੋ ਤੁਸੀਂ ਸਾਡਾ ਮੋਬਾਈਲ ਨੰਬਰ ਲੈ ਜਿਓ। ਜਿੱਥੇ ਕੌਮ ਨੂੰ ਲੋੜ ਪਈ, 10 ਸਾਲ ਹੋ ਗਏ ਪੰਜਾਬ ਦੀ ਧਰਤੀ ਤੇ ਕੋਈ ਮੋਰਚਾ ਐਸਾ ਨਹੀਂ ਜਿੱਥੇ ਅਸੀਂ ਸ਼ਮੂਲੀਅਤ ਨਹੀਂ ਕੀਤੀ। ਚਾਹੇ ਬਗਰਾੜੀ ਦੀ ਧਰਤੀ, ਚਾਹੇ ਤਰਨਤਾਰਨ ਸਾਹਿਬ, ਜਦੋਂ ਭਾਈ ਪਰਮਜੀਤ ਸਿੰਘ ਜੀ ਭਿਓਰਾ ਦੀ ਮਾਤਾ ਦਾ ਸੰਸਕਾਰ ਹੋਣ ਤੋਂ ਉਪਰੰਤ ਭੋਗ ਪਿਆ, ਅਸੀਂ ਸਿੰਘ ਸਾਹਿਬ ਜਿਹੜੇ, ਚਾਹੇ ਉਹ ਕਿਸੇ ਪਾਰਟੀ ਨੇ ਬਣਾਏ ਵਿਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਸਾਹਮਣੇ ਆਖਿਆ ਸੀ ਕਿ ਕੌਮ ਦੀ ਸੇਵਾ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੂੰ ਮਿਲੀ ਹੈ। ਚੱਬੇ ਦੀ ਧਰਤੀ ਤੇ ਤੁਸੀਂ ਉਹ ਫਰਜ਼ ਨਹੀਂ ਨਿਭਾ ਰਹੇ, ਚਾਹੇ ਤੁਸੀਂ ਕਿਸੇ ਪਾਰਟੀ ਵੱਲੋਂ ਅੱਜ ਉੱਥੇ ਬੈਠੇ ਹੈ। ਲੇਕਿਨ ਵੀਰੋ, ਸਾਨੂੰ ਜੇ ਅਸੀਂ ਵਾਕਈ ਸਮਰਪਿਤ ਹੈ ਸ਼ਹੀਦਾਂ ਦੇ ਡੁੱਲੇ ਖੂਨ ਨੂੰ, ਸਾਡੀਆਂ ਆਪ ਹੁਤਰੀਆਂ ਦੇ ਕਾਰਨ ਹਰਮਿੰਦਰ ਸਿੰਘ ਸੰਧੂ ਵਰਗੇ ਨੌਜਵਾਨ ਦਾ ਕਤਲ ਸਾਡੇ ਆਪਣੇ ਹੱਥੋਂ ਹੋਇਆ। ਭਾਈ ਇੱਕ ਨਹੀਂ ਅਨੇਕਾਂ, ਭਾਈ ਗੁਰਜਨ ਸਿੰਘ ਬੁੱਧ ਸਿੰਘ ਵਾਲਾ, ਭਾਈ ਰਸ਼ਵਾਲ ਸਿੰਘ ਛੱਦੜਾ, ਭਾਈ ਜੁਗਰਾਜ ਸਿੰਘ ਤੂਫਾਨ ਵਰਗੇ ਸੂਰਮੇ, ਭਾਈ ਸੋਢੀ ਸਿੰਘ ਵਰਗੇ ਸੂਰਮੇ, ਉਹ ਕਿਹਨੇ ਸ਼ਹੀਦ ਕੀਤੇ ਨੇ? ਉਹ ਤੁਹਾਡੇ ਪੱਗਾਂ ਵਾਲਿਆਂ ਨੇ ਸ਼ਹੀਦ ਕਰਵਾਏ ਤੇ ਪੱਗਾਂ ਵਾਲਿਆਂ ਨੇ ਸ਼ਹੀਦ ਕੀਤੇ ਨੇ। ਜੇ ਆਪਾਂ ਅਜੇ ਵੀ ਨਾ ਟਿਕੇ, ਕਿਉਂਕਿ ਮੋਰਚੇ ਕਦੇ ਕਦੇ ਲੱਗਦੇ ਹੁੰਦੇ ਨੇ, ਜੈਤੋਂ ਦੇ ਮੋਰਚਾ, ਚਾਬੀਆਂ ਦਾ ਮੋਰਚਾ, ਅੱਜ ਵੀ ਕੌਮ ਯਾਦ ਕਰਦੀ ਹੈ ਸਾਡੇ ਵੱਡੇ ਵਡੇਰਿਆਂ ਨੂੰ ਜਿਨ੍ਹਾਂ ਨੇ ਉਸ ਮੋਰਚੇ ਦੇ ਵਿੱਚ ਜਾ ਕਰਕੇ ਆਪਣਾ ਬਣਦਾ ਯੋਗਦਾਨ ਪਾਇਆ। ਗਲਤੀ ਇਨਸਾਨ ਤੋਂ ਹੁੰਦੀ ਹੈ, ਗਲਤੀ ਗੁਰੂ ਤੋਂ ਨਹੀਂ ਹੁੰਦੀ। ਇਹ ਗੱਲ ਚੇਤੇ ਰੱਖ ਲੈਣੀ। ਅਸੀਂ ਗੁਰੂ ਕੀ ਹਜ਼ੂਰੀ ਦੇ ਵਿੱਚ ਇਕੱਤਰ ਹੋਏ ਆ, ਲੇਕਿਨ ਪਾਤਸ਼ਾਹ ਜੀ ਆਖਦੇ ਨੇ ਜਿਨ ਭੈ ਆਦਮ ਨਹੀਂ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਅੱਜ ਅਸੀਂ ਸਿੱਖ ਅਕਾਉਣ ਦੇ ਕਾਬਲ ਨਹੀਂ ਜੇ ਆਪਣਾ ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਹੈ ਅਤੇ ਪੰਥ ਇੱਥੇ ਸਾਂਭ ਰਿਹਾ ਜ਼ਿੰਮੇਵਾਰੀ। ਜੇ ਅੱਜ ਅਸੀਂ ਆਖਾਂਗੇ ਮੋਰਚਾ ਕਿਸੇ ਨੇ ਸਾਂਭ ਲਿਆ, ਕਿਸੇ ਨੇ ਸਾਂਭ ਲਿਆ, ਇਹ ਆਪਣੇ ਵਾਸਤੇ ਗੱਲਾਂ ਚੰਗੀਆਂ ਨਹੀਂ। ਅਸੀਂ ਸਰਕਾਰ ਦੀ ਮੋਲੀ ਨਹੀਂ ਬੋਲਣੀ, ਅਸੀਂ ਮੋਰਚੇ ਪ੍ਰਤੀ ਇਕਜੁੱਟ ਹੋਣਾ ਹੈ। ਗਲਤੀਆਂ ਇਨਸਾਨ ਤੋਂ ਹੋ ਜਾਂਦੀਆਂ, ਕੋਈ ਵੱਡੀ ਗੱਲ ਨਹੀਂ। ਜੇ ਕਿਸੇ ਨੂੰ ਇੱਥੇ ਬੁਲਾ ਦਿੱਤਾ ਗਿਆ ਹੋਇਆ, ਕੋਈ ਗਲਤੀ ਹੋ ਗਈ, ਇਹ ਛੋਟੀਆਂ ਗੱਲਾਂ ਨੇ। ਜਿਹੜਾ ਕੋਈ ਚੱਲ ਕੇ ਆਉਂਦਾ ਹੈ ਉਹ ਚਾਰ ਮੰਗਾਂ ਨੂੰ ਸਮਰਪਿਤ ਹੋ ਕੇ ਆਉਂਦਾ ਹੈ। ਹੁਣੇ ਮੈਨੂੰ ਇੱਕ ਵੀਰ ਗੱਲ ਕਹਿ ਕੇ ਗਿਆ ਮੇਰੇ ਨਗਰ ਤੋਂ, ਇਸ ਦਾ ਟਰੈਕਟਰ ਪੂਰਾ ਸਾਲ ਉੱਥੇ, ਸਾਲ ਤੋਂ ਵੱਧ ਲਗਾਤਾਰ ਖੜਿਆ ਰਿਹਾ ਦਿੱਲੀ ਮੋਰਚੇ ਦੇ ਵਿੱਚ। ਕਹਿੰਦਾ ਵੀਰ ਬੇਨਤੀ ਕਰੋ ਆਗੂਆਂ ਨੂੰ ਵੀ ਕਿਸੇ ਨੂੰ ਇੱਥੇ ਮੋੜਿਆ ਨਾ ਜਾਵੇ, ਆਪਾਂ ਨੇ ਮੋਰਚਾ ਜਿੱਤਣਾ ਹੈ। ਵਡਿਆਈ ਇੱਥੇ ਗੁਰੂ ਗ੍ਰੰਥ ਦੀ ਅਗਵਾਈ, ਗੁਰੂ ਗ੍ਰੰਥ ਦੀ ਆ ਵਡਿਆਈ ਗੁਰੂ ਪੰਥ ਨੂੰ ਮਿਲਣੀ ਹੈ ਜਿੱਤੇ ਤੋਂ ਬਾਅਦ। ਜੇ ਦਿੱਲੀ ਅੰਦੋਲਨ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕੀਤੀ ਹੈ, ਉੱਥੇ ਵੀ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ, ਕੇਸਰੀ ਨਿਸ਼ਾਨ ਦੇ ਥੱਲੇ ਅਸੀਂ ਲੜ ਕੇ ਆਏ ਆ। ਮੈਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ ਜ਼ਿਲ੍ਹਾ ਰੋਪੜ ਦੀ ਅਗਵਾਈ ਕਰਦਾ, ਪਰ ਪਹਿਲੇ ਦਿਨ ਤੋਂ ਦੇਖ ਲਓ ਅਸੀਂ ਕੋਈ ਝੰਡਾ ਨਹੀਂ ਲਾਇਆ, ਕੁਛ ਨਹੀਂ ਲਾਇਆ। ਜਿੱਥੇ ਗੁਰੂ ਦਾ ਝੰਡਾ ਆ ਗਿਆ ਸਾਰੇ ਉਹਦੇ ਵਿੱਚ ਆ ਗਏ, ਕਿਉਂਕਿ ਗੁਰੂ ਦਾ ਨਿਸ਼ਾਨ ਸ਼੍ਰੋਮਣੀ ਹੈ। ਝੰਡੇ ਇੱਕ ਬੰਦੇ ਦੇ ਹੋ ਸਕਦੇ ਤੇ ਬੰਦੇ ਦੇ ਵਿੱਚ ਔਗਣ ਵੀ ਹੋ ਸਕਦੇ ਆ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਮੇਰੀ ਬੇਨਤੀ ਹੈ ਸਾਰੇ ਬੰਦਿਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਵੀਰੋ ਯਾਦ ਰੱਖਿਓ, ਅਸੀਂ ਉਦੋਂ ਨਾ ਕਿਸੇ ਦੀ ਈਨ ਮੰਨੀ ਜਦੋਂ ਤਨ ਤੋਂ ਲੱਥਾ ਸੀ ਚੰਮ ਸਾਡਾ, ਸਾਨੂੰ ਮਾਰ ਮਕਾਉਣ ਵਾਲੇ ਕਈ ਆਏ, ਕਾਇਮ ਰਿਹਾ ਸੰਗਰਾਮ ਦਾ ਥੰਮ ਸਾਡਾ। ਕਿਉਂਕਿ ਇਹ ਪੰਥ ਔਰੰਗੇ ਜਿਹੇ ਜ਼ਾਲਮਾਂ ਤੋਂ ਕਦੇ ਕਿਸੇ ਤਰ੍ਹਾਂ ਵੀ ਮੁੱਕਿਆ ਨਾ।
ਖੂਨ ਨਾਲੇ ਪਾਲਿਆ ਬੂਟਾ ਅਹਿਮਦ ਸ਼ਾਹ ਤੋਂ ਸੁੱਕਿਆ ਨਾ। ਜੋ ਇਹਨੂੰ ਮਕਾਉਣਾ ਚਾਹੁੰਦੇ ਨੇ ਉਹਨਾਂ ਨੂੰ ਮੇਰਾ ਕਹਿਣਾ ਏ ਸਿੰਘ ਚੜ੍ਹਦੀ ਕਲਾ 'ਚ ਰਹਿੰਦੇ ਨੇ, ਇਹਨਾਂ ਚੜ੍ਹਦੀ ਕਲਾ 'ਚ ਰਹਿਣਾ ਏ। ਲੇਕਿਨ ਤੁਸੀਂ ਜ਼ਰੂਰ ਅੱਜ ਗੁਰੂ ਨੇ ਇੱਕ ਹੋਰ ਮਿਹਰ ਕੀਤੀ, ਕਿਉਂਕਿ ਇਤਿਹਾਸ ਸਦਾ ਸਥਿਰ ਨਹੀਂ ਹੁੰਦਾ, ਇਤਿਹਾਸ ਬਣਾਏ ਜਾਂਦੇ ਨੇ। ਕਲਗੀਧਰ ਪਿਤਾ ਨੇ ਕਿਰਪਾ ਕੀਤੀ, ਜਿਵੇਂ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਜਦੋਂ ਗੁਰੂ ਪਿਤਾ ਆਪਣੀ ਰਫਲ ਨੂੰ ਪਰਖਣ ਦੀ ਗੱਲ ਕੀਤੀ ਭਾਈ ਡੱਲੇ ਦੇ ਮੂਹਰੇ, ਤਾਂ ਉਹ ਗੁਰੂ ਕੇ ਲਾਲ ਇੱਕ ਦੂਏ ਤੋਂ ਵੱਧ ਕੇ ਅੱਗੇ ਰਾਏ। ਮੈਂ ਅੱਜ ਬੇਨਤੀ ਕਰਦਾ ਸੰਗਤ ਨੂੰ, ਜਰੂਰ ਦਰਸ਼ਨ ਕਰੋ। ਮੇਰੇ ਪਿੰਡ ਤੋਂ 2 ਨੌਜਵਾਨ ਭਰਾ, ਅਜੇ ਥੋੜੀ ਉਮਰ ਹੈ, ਲੇਕਿਨ ਉੱਥੇ ਜੇਲ੍ਹ ਦੇ ਵਿੱਚੋਂ ਲੜੇ ਆਪਸ ਦੇ ਵਿੱਚ। ਦੂਆ ਕਹਿੰਦਾ ਮੈਂ ਰਹਿਣਾ, ਮੈਂ ਕਿਹਾ ਇੱਕ ਜਣਾ ਘਰਾਂ ਜਾਓ, ਘਰਾਂ ਬੜੀ ਔਖੀ ਹੈ, ਕਿਉਂਕਿ ਅਸੀਂ ਜ਼ਿਆਦਾ ਬੰਦੇ ਸਨ, 31 ਤੋਂ ਵੀ 32 ਸਨ। ਮੈਂ ਕਿਹਾ ਇੱਕ ਬੰਦਾ ਤੁਹਾਡੇ ਚੋਂ ਜਾ ਸਕਦਾ, ਲੇਕਿਨ ਉਹ ਦੇਖੋ ਨੌਜਵਾਨ ਖੜੇ ਦੋਨੇ ਭਰਾ। ਤੁਸੀਂ ਹੈਰਾਨ ਹੋਊਗਾ ਕਿੰਨਾ ਦ੍ਰਿੜ ਨਿਸ਼ਚਾ ਇਸ ਤਰ੍ਹਾਂ ਦੇ ਨੌਜਵਾਨਾਂ 'ਚ। ਅੱਜ ਇਹ ਆਪਸ ਦੇ ਵਿੱਚ ਲੜ ਪਏ, ਕਹਿੰਦੇ ਦੂਜਾ ਕਹਿੰਦਾ ਮੈਂ ਰਹਿਣਾ, ਦੂਜਾ ਕਹਿੰਦਾ ਮੈਂ ਰਹਿਣਾ। ਇਹ ਖੇਡ ਕਲਗੀਧਰ ਪਿਤਾ ਦੀ ਹੈ, ਕਿਉਂਕਿ ਮਹਾਰਾਜ ਕੁਝ ਵੀ ਕਰਾ ਸਕਦੇ हैं। ਮਹਾਰਾਜ ਜੇ ਕਿਸੇ ਸਰੀਰ ਤੇ ਹੱਥ ਕਰਾ ਕੇ ਵੱਡੀ ਸ਼ਹਾਦਤ ਵੀ ਲੈ ਸਕਦੇ हैं, ਵੱਡੀ ਕੁਰਬਾਨੀ ਵੀ ਕਰ ਸਕਦੇ हैं। ਕਿਸੇ ਨੇ ਸੋਚਿਆ ਨਹੀਂ ਇਤਿਹਾਸ 'ਚ, ਭਾਈ ਜਿੰਦਾ ਤੇ ਭਾਈ ਸੁੱਖਾ ਨੇ ਸੋਚਿਆ ਨਹੀਂ ਸੀ, ਲੇਕਿਨ ਇਤਿਹਾਸ ਅੱਜ ਉਹਨਾਂ ਨੂੰ ਸ਼੍ਰੋਮਣੀ ਸ਼ਹੀਦ ਮੰਨਦੀ ਹੈ, ਕਿਉਂਕਿ ਕੁਰਬਾਨੀ ਵੱਡੀ ਸੀ। ਸੋ ਮੇਰੀ ਆਖਰ ਦੇ ਵਿੱਚ ਇਹੀ ਬੇਨਤੀ ਹੈ ਵੀ ਆਪਾਂ ਇਸ ਮੋਰਚੇ ਪ੍ਰਤੀ ਵਫਾਦਾਰ ਹੋਈਏ। ਜੇ ਆਪਾਂ ਨੂੰ ਕੱਲ ਸਾਡੇ ਜਥੇ 'ਚ ਇੱਕ ਮਾਤਾ ਵੀ ਗਏ ਸਨ, ਉਹਨਾਂ ਨੇ ਨੀਚਾ ਕੀਤਾ ਮੈਂ ਜਾਣਾ ਹੀ ਜਾਣਾ। ਦੇਖੋ ਇਹ ਵੀ ਬੜੇ ਮਾਤਾ ਭਾਗ ਕੌਰ ਦੀ ਵਾਰਸ ਹੈ, ਮਾਤਾ ਜਿਹਨੇ ਪੂਰਾ ਜਿੱਦ ਲਾਈ, ਕਹਿੰਦੇ ਮੈਂ ਜਾਣਾ ਹੀ ਜਾਣਾ ਹੈ। ਇਹ ਮਾਤਾ ਜੀ ਖੜੇ ਨੇ, ਇੱਕ 5 ਸਾਲ ਦਾ ਬੱਚਾ ਵੀ ਸੀ ਮੋਰਚੇ 'ਚ ਜਾ ਰਿਹਾ, ਜਿੱਦ ਕਰਦਾ, ਉਹ ਸੀ ਮੋੜਿਆ ਵੀ ਨਹੀਂ ਕਿ ਆਪ ਤੱਕ ਕਿੰਨੇ ਦਿਨ ਲੱਗ ਜਾਵੇ, ਅਸੀਂ ਹੁਣ ਵਾਪਸ ਨਹੀਂ ਆਉਣਾ। ਉਹ ਬੱਚਾ ਆਇਆ, ਸਾਨੂੰ ਹੁਕਮ ਗਿਆ ਇੱਥੋਂ ਬਾਪੂ ਜੀ ਦਾ ਵੀ ਜੇ ਤੁਹਾਨੂੰ ਅੱਜ ਇਹ ਮਿੰਨਤਾਂ ਕਰ ਰਹੇ ਆ, ਛੱਡ ਰਹੇ, ਤੁਸੀਂ ਅੱਜ ਦਾ ਦਿਨ ਆ ਜਾਓ, ਅਸੀਂ ਕੱਲ ਨੂੰ ਪ੍ਰੋਗਰਾਮ ਹੋਰ ਵੀ ਉਲੀਕ ਸਕਦੇ, ਤਕੜਾ ਉਲੀਕ ਸਕਦੇ। ਤੇ ਅਸੀਂ ਜ਼ਰੂਰ ਇਹੀ ਬੇਨਤੀ ਕਰਾਂਗੇ ਮੋਰਚੇ ਦੇ ਆਗੂ ਸਾਹਿਬਾਨਾਂ ਨੂੰ, ਮੈਂ ਆਪਣੇ ਨਗਰ ਤੋਂ, ਆਪਣੇ ਜ਼ਿਲ੍ਹੇ ਤੋਂ ਇਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜਦੋਂ ਮਰਜ਼ੀ ਤੁਸੀਂ ਹੁਕਮ ਕਰੋ, ਅਸੀਂ ਤਿਆਰ ਹੈ। ਚਾਹੇ ਸਰਕਾਰ ਸਾਨੂੰ 5 ਸਾਲ ਰੱਖ ਲਵੇ, 10 ਸਾਲ ਰੱਖ ਲਵੇ, ਕੋਈ ਚੱਕਰ ਨਹੀਂ। ਪਰ ਵੀਰੋ ਚੇਤੇ ਕਰਿਓ ਉਹਨਾਂ ਰੂਹਾਂ ਨੂੰ, ਜਦੋਂ ਪਰਮਜੀਤ ਸਿੰਘ ਜੀ ਭਿਓਰੇ ਦੀ ਮਾਤਾ ਜੀ ਸਵਾਸਾਂ ਦੇ ਵਿੱਚ ਸਨ, ਮੈਂ ਉਦੋਂ ਵੀ ਉਸ ਮਾਤਾ ਨੂੰ ਜਾ ਕੇ ਮਿਲਿਆ, ਕਿਉਂਕਿ ਉੱਥੋਂ ਜਾ ਕੇ ਸਾਨੂੰ ਸ਼ਕਤੀ ਮਿਲਦੀ ਹੈ। ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਦੀ ਹਵਾਰਾ ਨੂੰ ਮੈਂ ਜਾ ਕੇ ਮਿਲਿਆ, ਉਹ ਮਾਤਾ ਡਿਪਰੈਸ਼ਨ ਦੇ ਵਿੱਚ ਹੈ। ਅੱਜ ਬੜੀਆਂ ਗੱਲਾਂ ਅਸੀਂ ਕਰ ਸਕਦੇ ਹਾਂ, ਅੱਜ ਆਪਾਂ ਇਲਜ਼ਾਮ ਲਾ ਸਕਦੇ ਹਾਂ, ਆਪਾਂ ਕਹਿੰਦੇ ਜੀ ਹਾਂਜੀ ਸਮਝੌਤਾ ਨਹੀਂ ਕਰਨਾ, ਸਮਝੌਤਾ ਨਹੀਂ ਕਰਨਾ। ਉਹ ਵੀਰੋ ਬੇਨਤੀ ਸੁਣੋ ਮੇਰੀ, ਉਹ ਸੂਰਮੇ ਉਹਨੇ ਜਿਨ੍ਹਾਂ ਨੇ ਅੱਜ ਤੱਕ ਸਮਝੌਤਾ ਕੀਤਾ ਨਹੀਂ ਤੇ ਅੱਗੇ ਤੇ ਕਰਨਾ ਨਹੀਂ। ਅਸੀਂ ਲੋਕ ਬਦਲ ਸਕਦੇ ਹਾਂ ਗੱਲਾਂ ਕਰਕੇ, ਪਰ ਲੇਕਿਨ ਜੇ ਉਹਨਾਂ ਨੇ ਸਮਝੌਤੇ ਕਰਨੇ ਹੁੰਦੇ ਤਾਂ ਸਰਕਾਰ ਤਾਂ ਉਹਨਾਂ ਨੂੰ ਸਭ ਕੁਝ ਦੇਣੇ ਨੂੰ ਤਿਆਰ ਸੀ, ਅੱਜ ਵੀ ਤਿਆਰ ਬੈਠੀ ਹੈ। ਆਪਾਂ ਇਲਜ਼ਾਮ ਨਾ ਲਾਈਏ, ਰਸਤਾ ਇੱਕੇ ਹੁੰਦਾ, ਮੰਜ਼ਿਲ ਉਹੀ ਹੁੰਦੀ ਹੈ। ਜਾਪ ਕਰਨ ਦੇ ਵੱਖ-ਵੱਖ ਤਰੀਕੇ ਆਪਾਂ ਨੇ ਅੱਜ ਤੱਕ ਕੌਮ ਨੇ, ਪੰਥ ਨੇ ਸਵੀਕਾਰ ਕੀਤਾ ਕਿ ਆਪਾਂ ਸਤਨਾਮ ਵਾਹਿਗੁਰੂ ਕਹੀਏ ਕਿ ਕੱਲਾ ਵਾਹਿਗੁਰੂ ਕਹੀਏ। ਇਹ ਤਰੀਕੇ ਨੇ ਗੁਰੂ ਨੂੰ ਪਾਉਣ ਦੇ। ਮਾਰੇ ਕਹਿੰਦੇ ਸਾਚ ਕਹੋ ਸੁਣ ਲਿਓ ਸਭੈ, ਕਲਗੀਧਰ ਪਿਤਾ ਨੂੰ ਕਹਿਣਾ ਪਿਆ ਕਿ ਮੈਂ ਸੱਚ ਕਹਿਣਾ, ਇਹ ਲਕੀਰ ਹੈ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਸਾਡਾ ਅੱਜ ਪ੍ਰੇਮ ਕਿੱਥੇ? ਅਸੀਂ ਕਹਿੰਦੇ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸੀਂ ਗੁਰੂ ਕੀ ਬਾਣੀ ਪੜ੍ਹਦੇ ਹਾਂ, ਲੇਕਿਨ ਕਦੇ ਵਿਚਾਰਦੇ ਨਹੀਂ। ਮਾਰੇ ਕਹਿੰਦੇ ਸੋ ਸਿੱਖ ਸਕਾ ਬੰਤ ਪਹਿ ਪਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜੇ ਆਪਾਂ ਨੂੰ ਪਿਆਰ ਹੈ ਗੁਰੂ ਕੀ ਬਾਣੀ ਨਾਲ, ਤਾਂ ਇਹ ਮੋਰਚਾ ਗੁਰੂ ਗ੍ਰੰਥ ਦਾ ਹੈ, ਗੁਰੂ ਪੰਥ ਦਾ ਹੈ। ਇੱਥੇ ਕਿਸੇ ਨਾਲ ਵਿਤਕਰਾ ਨਾ ਕੀਤਾ ਜਾਵੇ। ਜਿਹੜਾ ਨੀਵਾਂ ਹੋ ਕੇ ਆਉਂਦਾ ਹੈ, ਜੋ ਸ਼ਰਨ ਆਵੇ ਉਹ ਕੰਠ ਲਾਤੀ। ਜਦੋਂ ਵੀ ਕੌਮ ਨੂੰ ਲੋੜ ਪਈ, ਚਾਹੇ ਉਹ ਚੱਬੇ ਦੀ ਧਰਤੀ ਤੇ ਪਈ ਸੀ, ਚਾਹੇ ਉਹ ਅੱਜ ਪਈ ਆ, ਦੇਖੋ ਡਟ ਕੇ ਖੜੇ ਨੇ ਮਹਾਂਪੁਰਸ਼। ਉਹਨਾਂ ਦੇ ਸੇਵਾਦਾਰ ਇੱਥੇ ਗੁਰੂ ਕਾ ਲੰਗਰ ਪਹਿਲੇ ਦਿਨ ਤੋਂ ਟੁੱਟ ਬਤਾ ਰਹੇ ਨੇ। ਇਸ ਤਰ੍ਹਾਂ ਦੀਆਂ ਪੰਥ ਦੇ ਵਿੱਚ ਸ਼ਖਸੀਅਤਾਂ ਨੇ, ਲੇਕਿਨ ਸਾਨੂੰ ਸਭਨਾਂ ਨੂੰ ਮੋਰਚੇ ਦਾ ਪੂਰਾ ਸਹਿਯੋਗ ਕਰਨਾ ਪਵੇਗਾ। ਜੇ ਕੋਈ ਗਲਤੀ ਹੁੰਦੀ ਹੈ ਜਾਂ ਕੋਈ ਕਿਤੇ ਗਲਤੀ ਹੋਗੀ ਵੀਰੋ, ਤੁਸੀਂ ਲਿਖ ਕੇ ਦਿਓ।
ਜਿਸ ਤਰ੍ਹਾਂ ਤੁਸੀਂ ਕਹੋਗੇ ਅਸੀਂ ਕਹਿਣੇ ਨੂੰ ਉਹ ਦੁਆਰਾ ਹੈ, ਤੁਹਾਡੇ ਕਿਸੇ ਨਾਲ ਵਿਚਾਰ ਵੀ ਕਰਵਾ ਸਕਦੇ। ਆਪਾਂ ਅੰਦਰ ਬੈਠ ਕੇ ਵਿਚਾਰ ਕਰੀਏ, ਆਪਾਂ ਤਮਾਸ਼ਾ ਨਾ ਬਣਾਈਏ। ਜੇ 27 ਸਾਲ ਸਾਡੇ ਸੂਰਮਿਆਂ ਨੇ ਸਾਡੇ ਲਈ ਆਪਣੇ ਜੇਲ੍ਹਾਂ ਦੇ ਵਿੱਚ ਅਣਖ ਗੈਰਤ ਲਿਖਾਏ, ਤੇ ਅੱਜ ਮੇਰੇ ਵਰਗਾ ਉੱਠ ਕੇ ਕਹਿੰਦਾ ਹੈ ਨਾ ਜੀ ਇਹ ਤਾਂ ਸਮਝੌਤੇ ਕਰ ਸਕਦੇ। ਦੱਸੋ ਕਿੱਡੀ ਹਾਸੋਹੀਣੀ ਗੱਲ ਹੈ ਵੀਰੋ। ਮਰਨ ਹੁੰਦਾ ਦੇਖ ਕੇ ਕਾਲਜਾ ਫਟ ਆਉਂਦਾ ਏ। ਮੈਂ ਕਹਿਣਾ ਰੁੱਖ ਰੋ ਪਿਆ ਕੁਹਾੜੇ ਵਿੱਚ ਵੇਖ ਦਸਤਾ, ਟੱਕ ਜਨਾਂ ਨੂੰ ਲਾਇਆ ਤਾਂ ਆਪਣੇ ਨੇ। ਬੁਲਬੁਲ ਰੋ ਪਈ ਮਾਲਣ ਹੱਥ ਫੇ ਦੇਖ ਸੂਈ, ਸ਼ੇਖ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਕਲਗੀ ਧਰਦੇ ਜਿਗਰ ਦੇ ਟੁਕੜਿਆਂ ਨੂੰ ਨੀਹਾਂ ਵਿੱਚ ਚਿਣਾਇਆ ਤਾਂ ਆਪਣੇ ਨੇ, ਨੀਹਾਂ ਵਿੱਚ ਚਿਣਾਇਆ ਤਾਂ ਆਪਣੇ ਨੇ। ਆਪਾਂ ਦੱਸਦੇ ਨਾ ਬੜੀਆਂ ਸਰਕਾਰਾਂ ਦੇ, ਅੱਜ ਸਰਕਾਰ ਨੇ ਲੇਲੜੀਆਂ ਕੱਢੀਆਂ, ਅੱਜ ਪ੍ਰਸ਼ਾਸਨ ਨੇ ਲੇਲੜੀਆਂ ਕੱਢੀਆਂ। ਮੈਂ ਮਾਣ ਨਾਲ ਕਹਿਣਾ ਹੈ ਮੇਰੇ ਨਗਰ ਤੋਂ ਇੱਕ ਵੀ ਮੇਰਾ ਵੀਰ, ਜਦ ਸਾਨੂੰ ਕਿਹਾ ਗਿਆ ਵੀ 6 ਮਹੀਨੇ ਆਪਾਂ ਨੂੰ ਅੰਦਰ ਲਾਉਣੇ ਪੈ ਸਕਦੇ ਆ, ਆਪਾਂ ਨੇ ਜ਼ਮਾਨਤ ਨਹੀਂ ਲੈਣੀ, ਇੱਕ ਨੇ ਵੀ ਇਹ ਨਹੀਂ ਕਿਹਾ ਵੀ ਹਾਂ ਜੀ ਮੈਨੂੰ ਜ਼ਰੂਰਤ ਹੈ। ਪਰਿਵਾਰ ਦੇ 2-2 ਜਣੇ, ਇੱਕ ਬੰਦਾ ਚੱਕੀ ਚਲਾਉਂਦਾ ਆਪਣੀ ਦੁਕਾਨ ਬੰਦ ਕਰਕੇ ਆਇਆ ਵਾ, ਉਹਦਾ ਫਾਦਰ ਵੀ ਆਇਆ ਵਾ, ਮੈਂ ਖੁਦ ਆਇਆ, ਮੇਰਾ ਫਾਦਰ ਵੀ ਨਾਲ ਹੈ। 15-20 ਡੰਗਰ ਘਰੇ ਬੈਠੇ ਆਪ ਚੋਨੇ ਅਸੀਂ। ਪਰ ਲੇਕਿਨ ਵੀਰੋ ਆਪਾਂ ਨੂੰ ਮੋਰਚਾ ਅੱਜ ਜ਼ਰੂਰੀ ਹੈ। ਇਹ ਮੋਰਚੇ ਸਦਾ ਨਹੀਂ ਲੱਗਦੇ ਹੁੰਦੇ। ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ ਪੰਜਾਬ ਦੇ ਉਹਨਾਂ ਨੂੰ ਗੈਰਤਮੰਦ ਲੋਕਾਂ ਨੂੰ, ਜਿਹੜੇ ਵਾਕਈ ਗੁਰੂ ਨਾਨਕ ਪਿਤਾ ਨੂੰ ਸਮਰਪਿਤ ਹੈ, ਜਿਹੜੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੈ, ਆਪ ਦੇ ਨਗਰਾਂ ਦੇ ਵਿੱਚ ਆਵਾਜ਼ਾਂ ਪਹੁੰਚਾ ਦਿਓ। ਆਪਣੇ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਕਰਾ ਦਿਓ ਕਿ ਵਹੀਰਾਂ ਬਣ ਕੇ ਇਸ ਮੋਰਚੇ ਦੇ ਵਿੱਚ ਸ਼ਾਮਲ ਹੋ ਜਾਓ, ਨਹੀਂ ਤਾਂ ਫਿਰ ਇਤਿਹਾਸ ਕਦੇ ਵੀ ਮਾਫ ਨਹੀਂ ਕਰਦਾ। ਸੂਰ ਬੇਗੈਰਤ ਨਿਤ ਜੰਮਦੇ ਤਾਂ ਵੀ ਮੁੱਕ ਜਾਂਦੇ, ਸੂਰਮੇ ਨਿਤ ਮਰਦੇ ਤਾਂ ਵੀ ਮੁੱਕਦੇ ਨਾ। ਤੁਸੀਂ ਸੂਰਮਿਆਂ ਦੇ ਕੋਈ ਭਾਈ ਵੱਧ ਘੱਟ ਗੱਲ ਕਹਿ ਹੋ ਗਈ ਹੋਵੇ, ਉਸ ਦੀ ਅਸੀਂ ਗੁਸਤਾਖੀ ਚਾਹੁੰਦੇ ਹਾਂ। ਬਸ ਇੱਕ ਗੱਲ ਜ਼ਰੂਰ ਚੇਤੇ ਰੱਖਿਓ, ਇਤਿਹਾਸ ਅੱਜ ਵੀ ਯਾਦ ਕਰਦਾ ਹੈ ਉਹ ਸਰਦਾਰਨੀ ਸਦਾ ਕੌਰ ਨੂੰ, ਜਿਸ ਨੇ ਆਪ ਦੀ ਧੀ ਦੇ ਮਹਿਤਾਬ ਕੌਰ ਦਾ ਰਿਸ਼ਤਾ, ਜਦੋਂ ਇਹ ਮਿਸਲਾਂ ਆਪਸ ਦੇ ਵਿੱਚ ਲੜ ਚੁੱਕੀਆਂ ਸਨ, ਜਦੋਂ ਭਾਈ ਮਹਾ ਸਿੰਘ ਹੱਥੋਂ ਸਰਦਾਰਨੀ ਸਦਾ ਕੌਰ ਦੇ ਪਤੀ ਦਾ ਕਤਲ ਕੀਤਾ ਗਿਆ ਜੰਗ ਦੇ ਵਿੱਚ, ਸਿੱਖ ਮਿਸਲਾਂ ਆਪਸ ਵਿੱਚ ਲੜਦੀਆਂ ਸਨ, ਲੇਕਿਨ ਉਸ ਮਾਂ ਨੇ, ਉਸ ਸਰਦਾਰਨੀ ਨੇ ਦੂਰ ਅੰਦੇਸ਼ੀ ਦੇ ਨਾਲ ਮਹਾਰਾਣੀ ਸਦਾ ਕੌਰ ਨੇ ਆਪਣੀ ਧੀ ਮਹਿਤਾਬ ਕੌਰ ਦਾ ਰਿਸ਼ਤਾ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤਾ ਅਤੇ ਫਿਰ ਰਣਜੀਤ ਸਿੰਘ ਨਾਲ ਮਿਲ ਕੇ ਸਿੱਖ ਰਾਜ ਕਾਇਮ ਕੀਤਾ। ਜੇ ਉਹ ਮਾਂ, ਉਹ ਸਰਦਾਰਨੀ ਇਹ ਈਰਖਾ ਆਪਣੇ ਮਨ 'ਚ ਪਾਲ ਕੇ ਰੱਖਦੀ ਤਾਂ ਸਿੱਖ ਰਾਜ ਕਾਇਮ ਨਹੀਂ ਜੇ ਹੋ ਸਕਦਾ। ਇਹ ਉਸ ਦੀ ਫਰਾਕ ਦਿਲੀ ਸੀ, ਇਹ ਉਹਦਾ ਬੜਪਣ ਸੀ। ਜੇ ਉਹ ਕਹਿੰਦੀ ਹਾਂ ਜੀ ਮੇਰੇ ਤਾਂ ਸ਼ੌਹਰ ਨੂੰ ਮਾਰਿਆ ਸੀ, ਮੇਰੇ ਪਤੀ ਨੂੰ ਮਾਰਿਆ ਸੀ, ਮੇਰੀ ਅਣਖ ਕਿੱਥੇ ਗਈ? ਬੜਾ ਕੁਝ ਕਰਨਾ ਪੈਂਦਾ ਏ। ਜੇ ਅੱਜ ਮੋਰਚੇ ਦੇ ਆਗੂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੜਾ ਕੁਝ ਦੇਖ ਕੇ ਚੱਲ ਰਹੇ ਵੀ ਕੋਈ ਵੀ ਆ ਜਾਵੇ ਅਸੀਂ ਸਤਿਕਾਰ ਕਰਨਾ ਹੈ, ਇਹ ਕੋਈ ਬਹੁਤ ਵੱਡੀ ਵੀ ਗੱਲ ਹੋ ਸਕਦੀ ਹੈ। ਆਪਾਂ ਨੂੰ ਸੋਚਣਾ ਪੈਣਾ ਹੈ, ਨਿੰਦਣਾ ਨਹੀਂ ਜੇ ਪੈਣਾ। ਮਹਾਰਾਣੀ ਜਿੰਦ ਕੌਰ ਤੜਫੀ ਮਰ ਗਈ ਆਪਦੇ ਪੁੱਤਰ ਦੀ। ਜੇ ਅਸੀਂ ਐਡੇ ਹੀ ਬਹੁਤ ਤਕੜੇ ਸੂਰਮੇ ਹੁੰਦੇ, ਅੱਜ ਵੀ ਸਾਡਾ ਮਹਾਰਾਜਾ, ਜਿਹੜਾ ਮਹਾਰਾਜਾ ਅੱਜ ਵੀ ਦਲੀਪ ਸਿੰਘ ਹੈ, ਉਹ ਅੱਜ ਵੀ ਇੰਗਲੈਂਡ ਦੀ ਧਰਤੀ ਵਿੱਚ ਦਫਨ ਪਿਆ ਹੈ। ਸਾਡੀ ਸਿੱਖ ਕੌਮ ਦੁਨੀਆ ਦੇ ਵਿੱਚ ਹੈ। ਅਸੀਂ ਉਹ ਸੂਰਮੇ ਦੀਆਂ ਅਸਥੀਆਂ ਅੱਜ ਵੀ ਲਿਆ ਕੇ ਸੰਸਕਾਰ ਨਹੀਂ ਜੇ ਕਰਕੇ ਗਏ, ਜਿਹੜਾ ਅੰਮ੍ਰਿਤਧਾਰੀ ਸੀ, ਜਿਹੜਾ ਅੰਮ੍ਰਿਤ ਛਕ ਕੇ ਉਹ ਆਪਣੇ ਸਵਾਸਾਂ ਨੂੰ ਪੂਰੀਆਂ ਕਰਕੇ ਗਿਆ ਹੈ। ਮਹਾਰਾਣੀ ਜਿੰਦ ਕੌਰ ਵਾਸਤਾ ਪਾ ਕੇ ਗਈ ਅਖੀਰ ਦੇ ਟਾਈਮ ਤੱਕ ਆਪਣੇ ਪੰਥ ਨੂੰ, ਗ੍ਰੰਥ ਨੂੰ, ਵੀ ਅੱਜ ਵੀ ਇਕੱਠੇ ਹੋ ਜਾਓ, ਖਾਲਸਾ ਜੀ ਇਕੱਠੇ ਹੋ ਜਾਓ। ਲੇਕਿਨ ਉਸ ਟਾਈਮ ਵੀ ਸਾਡੇ ਬੰਦਿਆਂ ਨੇ ਕਿਤੇ ਨਾ ਕਿਤੇ ਆਪ ਦੀ ਕਮਜ਼ੋਰੀ ਦਿਖਾਈ ਹੈ। ਲੇਕਿਨ ਉਹ 82 ਸਾਲ ਦਾ ਬਜ਼ੁਰਗ 10 ਫਰਵਰੀ ਨੂੰ ਆ ਰਿਹਾ ਉਸ ਦਾ ਸ਼ਹੀਦੀ ਦਿਹਾੜਾ, ਸ਼ਾਮ ਸਿੰਘ ਅਟਾਰੀ ਜਿਸ ਨੂੰ ਚਿੱਠੀ ਲਿਖੀ ਸੀ, ਉਹ ਕਿਸੇ ਦਿਨ ਫੇਰ ਸਾਂਝੀ ਕਰਾਂਗੇ। ਸਮਾਂ ਜ਼ਿਆਦਾ ਹੋ ਗਿਆ। ਉਹ ਸੂਰਮਾ ਗੈਰਮੰਦੀ ਨਾਲ ਲੜਿਆ। ਅੰਗਰੇਜ਼ ਮੰਨਦੇ ਨੇ ਕਿ ਉਹ ਸ਼ਹੀਦ ਦੀ ਬਾਹ ਦੇ ਵਿੱਚੋਂ ਕਿਰਪਾਨ ਮੋਏ ਹੋਏ ਤੋਂ ਵੀ ਛਡਾ ਨਹੀਂ ਸਕੇ। ਉਸ ਦਾ ਗੁੱਟ ਵੱਢ ਕੇ ਲੈ ਕੇ ਗਏ ਨੇ। ਇਸ ਨੇ ਦਲੇਰ ਸਨ, ਉਸ ਨੂੰ ਪਤਾ ਸੀ ਕਿ ਆਪਣੇ ਨਾਲ ਗਦਾਰੀ ਹੋ ਗਈ, ਲੇਕਿਨ ਉਸ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਕਰੀ ਅਰਦਾਸ ਦਾ ਪ੍ਰਣ ਪੂਰਾ ਕੀਤਾ ਹੈ। ਦਰਸ਼ਨ ਸਿੰਘ ਫੇਰੂਮਾਨ ਉਸ ਅਰਦਾਸ ਦਾ ਪ੍ਰਣ ਪੂਰਾ ਕਰਕੇ ਗਿਆ ਸੀ। ਕਿੱਥੇ ਗਏ?
ਗਲਤੀਆਂ ਸਾਡੀਆਂ ਵੱਡੀਆਂ ਨੇ, ਲੇਕਿਨ ਅੱਜ ਸਾਰੀਆਂ ਹੀ ਗਲਤੀਆਂ ਸਮੇਟਣ ਦਾ ਸਮਾਂ ਆ ਗਿਆ। ਅੱਜ ਅਸੀਂ ਆਪ ਦੀਆਂ ਗਲਤੀਆਂ ਸਮੇਟ ਲਈਏ। ਗੁਰੂ ਗ੍ਰੰਥ ਸਾਹਿਬ ਮਾੜੀ ਇਸ ਤਰ੍ਹਾਂ ਵਾਸਤਾ ਕਰਕੇ ਮੰਗੀਏ, ਪਾਤਸ਼ਾਹ ਇਸ ਮੋਰਚੇ ਦੇ ਵਿੱਚੋਂ ਸਾਨੂੰ ਸਫਲਤਾ ਬਖਸ਼ਿਓ, ਸਾਡਾ ਏਕਾ ਇਤਫਾਕ ਬਖਸ਼ਿਓ, ਸਾਡੇ ਵਿੱਚ ਸਬਰ ਬਖਸ਼ਿਓ ਪਾਤਸ਼ਾਹ ਜੀ। ਇੱਕ ਦੂਜੇ ਪ੍ਰਤੀ ਅਸੀਂ ਕੜਤਣ ਨਾਲ ਨਾ ਦੇਖੀਏ, ਸਾਡੇ 'ਚ ਪਿਆਰ ਹੋਵੇ। वही इलाही वो भी दिन होगा जब अपना राज देखेंगे, अपनी जमीन होगी और अपना आसमान होगा। वाहिगुरु जी का खालसा, वाहिगुरु जी की फतेह। जिन्ना कंध सरहंद दी तोड़नी है, अजे तक वो साडे हथियार जिउंदे गुठा लाया नहीं जिन्हां बेदावियां ते। सिंह अजे भी लख हजार जिउंदे, सिंह हजे भी लख हजार जिउंदे। सो खालसा जी साहिबजादे जदों वड्डे शहीद हो गए ते गुरु कलगीधर पातशाह जी ने थमा होने वाला ਆਪਾਂ 2-3 ਬੁਲਾਰੇ ਨੇ, ਉਹਨਾਂ ਨੂੰ ਜ਼ਰੂਰ ਉਹਨੇ ਕੱਪਾ ਮਿੰਟ ਲਾਉਣੇ ਨੇ ਕਿ ਸਾਰਿਆਂ ਨੂੰ ਸਮਾਂ ਮਿਲ ਜਾਵੇ। ਸੋ ਭਾਈ ਰਣਜੀਤ ਸਿੰਘ ਨੂੰ ਬੇਨਤੀ ਹੈ ਕਿ ਉਹ ਕੇਵਲ 2-3 ਮਿੰਟਾਂ ਦੇ ਅੰਦਰ ਆਪਣੀ ਜਿਹੜੀ ਗੱਲ ਹੈ ਸੰਗਤਾਂ ਦੇ ਰੱਖਣ। ਜਿਹੜੇ ਇੰਟਰਨੈਸ਼ਨਲ ਕਵੀਸ਼ਰੀ ਜੱਥਾ ਵੀ ਹੈ ਉਹਨਾਂ ਦਾ, ਪਰ ਅੱਜ ਸੰਗਤਾਂ ਦੇ ਸਾਹਮਣੇ ਉਹ ਖੁਦ ਵਿਚਾਰ ਰੱਖਣਗੇ ਤੇ ਇੱਕ ਕਵਿਤਾ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਜੀ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ, ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਘੱਟ ਹੈ। ਸਿੱਖ ਕੌਮ ਹਮੇਸ਼ਾ ਸਰਕਾਰਾਂ ਦੀਆਂ ਅੱਖਾਂ ਵਿੱਚ ਤੀਲਾ ਬਣ ਕੇ ਰੜਕਦੀ ਰਹੀ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਯਤਨ ਕੀਤਾ ਕਿ ਸਿੱਖ ਕੌਮ ਨੂੰ ਖਤਮ ਕੀਤਾ ਜਾ ਸਕੇ। ਜਿੱਥੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਉੱਥੇ ਸਾਨੂੰ ਹੋਰ ਕਮਜ਼ੋਰ ਕਰਨ ਵਾਸਤੇ ਸਾਡੀ ਆਰਥਿਕ ਹਾਲਤ ਇੰਨੀ ਕਮਜ਼ੋਰ ਕਰ ਦਿੱਤੀ, ਅਸੀਂ ਆਪਣੇ ਪਰਿਵਾਰਾਂ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ ਹਾਂ। ਉਹਨਾਂ ਸਰਕਾਰਾਂ ਨੇ ਹਮੇਸ਼ਾ ਸਾਡੇ ਨਾਲ ਹਮੇਸ਼ਾ ਵਿਤਕਰਾ ਕੀਤਾ ਹੈ। ਕਹਿੰਦੇ ਜਿਸ ਕੌਮ ਨੂੰ ਖਤਮ ਕਰਨਾ ਹੋਵੇ ਉਹਨੂੰ ਉਹਦੀ ਮਾਂ ਬੋਲੀ ਭਾਸ਼ਾ ਤੋਂ ਦੂਰ ਕਰ ਦਿਓ। ਬਿਲਕੁਲ ਇਸੇ ਤਰ੍ਹਾਂ ਸਾਡੇ ਨਾਲ ਐਸਾ ਹੋ ਰਿਹਾ ਹੈ। ਸਮਾਂ ਨਹੀਂ ਮੈਂ ਬਹੁਤੀਆਂ ਗੱਲਾਂ ਕਰਾਂ। ਅੱਜ ਰਸਤੇ ਵਿੱਚ ਆਉਂਦਿਆਂ ਇੱਕ 2-3 ਮਿੰਟ ਦੀ ਕਵਿਤਾ ਲਿਖੀ ਹੈ। ਸਮੇਂ ਤੋਂ ਅੱਗੇ ਜਾ ਕੇ ਕੁਝ ਕਹਿਣਾ ਮੇਰਾ ਸੁਭਾਅ ਨਹੀਂ। ਆਓ ਇਸ ਮੋਰਚੇ ਦੇ ਸੰਬੰਧ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੋ ਇੱਕ ਕਵਿਤਾ ਲਿਖੀ ਗਈ ਹੈ, ਮੇਰੇ ਸਾਥੀ ਰਣਜੀਤ ਸਿੰਘ ਰਿਆਲੀ ਦੇ ਸਾਥੀ ਬਿਆਨ ਕਰ ਰਹੇ ਨੇ। ਆਓ ਸਰਵਣ ਕਰੀਏ ਜੀ। ਉਹੀ ਫੁੱਲ ਜਹਾਨ ਤੇ ਖਿੜੇ ਰਹਿੰਦੇ, ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ। ਉਹ ਨਹੀਂ ਕੱਚਿਆਂ ਦੀ ਪਰਵਾਹ ਕਰਦੇ, ਤੇ ਜਿਹੜੇ ਵੇਖ ਲੈਂਦੇ ਕੰਡੇ ਪਾਰਦੇ ਨੇ। ਉਹਨਾਂ ਉਤੋਂ ਸਰਵਾਰ ਨੇ ਕਰੇ ਦੁਨੀਆ, ਜਿਹੜੇ ਦੇਸ਼ ਲਈ ਆਪਾਂ ਵਾਰਦੇ ਨੇ। ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ, ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ। ਸਦੀਆਂ ਤੋਂ ਸਿੱਖਾਂ ਤੇ ਕੀਤੇ ਜ਼ੁਲਮ ਸਦਾ ਸਰਕਾਰਾਂ, ਅਸੀਂ ਹੱਕ ਮੰਗਦੇ ਰਹੇ ਚੱਲੀਆਂ ਸਾਡੇ ਤੇ ਤਲਵਾਰਾਂ। ਉਹ ਦੱਸ ਕਿਤੇ ਸੁਣਾਈਏ ਜੀ ਜੋ ਜੋ ਸਾਡੇ ਦਿਲ ਤੇ ਬੀਤੀ, ਕਿਉਂ ਰੱਖਦੀ ਦਿਲੀਏ ਨੀ ਸਿੱਖਾਂ ਨਾਲ ਤੁਮਾਰੀ ਨੀਤੀ। ਸਦੀਆਂ ਤੋਂ ਸਿੱਖਾਂ ਤੇ ਕੀਤੇ ਜ਼ੁਲਮ ਸਦਾ ਸਰਕਾਰਾਂ, ਅਸੀਂ ਹੱਕ ਮੰਗਦੇ ਰਹੇ
ਚੱਲੀਆਂ ਸਾਡੇ ਤੇ ਤਲਵਾਰਾਂ। ਦੱਸ ਕਿੱਥੇ ਸੁਣਾਈਏ ਨੀ ਜੋ ਜੋ ਸਾਡੇ ਦਿਲ ਤੇ ਬੀਤੀ, ਕਿਉਂ ਰੱਖਦੀ ਦਿਲੀਏ ਨੀ ਸਿੱਖਾਂ ਨਾਲ ਤੁਮਾਰੀ ਨੀਤੀ। ਸਜ਼ਾ ਪੂਰੀ ਹੋਵਣ ਤੇ ਸਜ਼ਾ ਪੂਰੀ ਹੋਵਣ ਤੇ ਛੱਡੇ ਜਾਵਣ ਸਾਰੇ ਕੈਦੀ, ਡਬਲ ਸਜ਼ਾਵਾਂ ਭੋਗ ਲਈਆਂ ਛੱਡੇ ਸਿੱਖ ਕਿਉਂ ਨਾ ਕੈਦੀ। ਕਿਉਂ ਕਰੇ ਵਿਤਕਰਾਨੀ ਬਦਲੇ ਕਿਉਂ ਨਾ ਆਪਣੀ ਨੀਤੀ, ਕਿਉਂ ਰੱਖਦੀ ਦਿਲੀਏ ਨੀ ਸਿੱਖਾਂ ਨਾਲ ਤੁਮਾਰੀ ਨੀਤੀ। ਤੂੰ ਸਦਾ ਹੀ ਦਿਲੀਏ ਨੀ ਤੂੰ ਸਦਾ ਹੀ ਦਿਲੀਏ ਨੀ ਸਿੱਖਾਂ ਉੱਤੇ ਜ਼ੁਲਮ ਗੁਜ਼ਾਰੇ, ਕਦੇ ਮੁਕਾਬਲੇ ਝੂਠੇ ਤੇ ਕਦੇ ਟੈਰ ਗਲੇ ਪਾ ਸਾੜੇ। ਕਈ ਗੁਰਦੁਆਰਿਆਂ 'ਚ ਕਈ ਗੁਰਦੁਆਰਿਆਂ 'ਚ ਤੂੰ ਹੈ ਬਹੁਤ ਬੇਅਦਬੀ ਕੀਤੀ, ਕਿਉਂ ਰੱਖਦੀ ਦਿਲੀਏ ਨੀ ਸਿੱਖਾਂ ਨਾਲ ਤੁਮਾਰੀ ਨੀਤੀ। ਓਏ ਅਸੀਂ ਉਜੜੇ 47 ਚ ਮਰਿਆ 10 ਲੱਖ ਸੀ ਪੰਜਾਬੀ, ਜੰਗ 65 ਤੇ 71 ਚ ਸਭ ਤੋਂ ਵੱਧ ਕੇ ਮਰੇ ਪੰਜਾਬੀ। ਪੰਜਾਬੀ ਸੂਬੇ ਨੂੰ ਕੱਟ ਗਈ ਤੂੰ ਚੁੱਪ ਚਪੀਤੀ, ਕਿਉਂ ਰੱਖਦੀ ਦਿਲੀਏ ਨੀ ਸਿੱਖਾਂ ਨਾਲ ਤੁਮਾਰੀ ਨੀਤੀ। ਤੇਰੇ ਨਾਲ ਕਿਉਂ ਨੀ ਤੇਰੇ ਸਾਧ ਪਖੰਡੀ ਜੋ, ਕਿਉਂ ਰਹਿਣ ਜੇਲ੍ਹ ਤੋਂ ਬਾਰੇ ਕੱਟ ਲਈਆਂ ਸਜ਼ਾਵਾਂ ਨੇ ਕਈ ਬੰਦੀ ਸਿੰਘ ਹਵਾਰੇ। ਨਿਰਦੋਸ਼ਾਂ ਨੂੰ ਕਰਦੀ ਰਹੀ ਤੂੰ ਸਦਾ ਕੁਰੀਤੀ, ਕਿਉਂ ਰੱਖਦੀ ਦਿਲੀਏ ਨੀ ਸਿੱਖਾਂ ਨਾਲ ਤੁਮਾਰੀ ਨੀਤੀ। ਬਹੁਤ ਬਹੁਤ ਧੰਨਵਾਦ ਸਮੂਹ ਪ੍ਰਬੰਧਕਾਂ ਦਾ। ਇੱਥੇ ਹੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੁਲਾਰਿਆਂ ਤੋਂ ਮਾਫੀ ਮੰਗਦੇ ਹਾਂ ਜਿਹੜੇ ਸੰਗਤਾਂ ਦੇ ਸਾਡੇ ਕੋਲੇ ਕਾਰਡ ਆਏ ਹੋਏ ਨੇ, ਪਰਚੀਆਂ, ਕਿਉਂਕਿ ਹੁਣ ਰਹਿਰਾਜ ਸਾਹਿਬ ਜੀ ਦਾ ਸਮਾਂ ਥੋੜਾ ਰਹਿ ਗਿਆ। ਅਸੀਂ ਬੁਲਾਣੋ ਸਮਰੱਥਾਂ ਜਿਹੜੇ ਬੁਲਾਰੇ ਰਹਿ ਗਏ, ਕਿਰਪਾ ਕਰਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਉਹਨਾਂ ਨੂੰ ਕੱਲ ਨੂੰ ਦੁਬਾਰਾ ਸਮਾਂ ਦਿੱਤਾ ਜਾਵੇਗਾ। ਅਸੀਂ ਸਿਰਫ ਇੱਕ ਬੁਲਾਰਾ ਹੁਣ ਬੁਲਾਉਣਾ, ਜਿਹੜੀ ਸੰਗਤ ਕਰਨਾਲ ਤੋਂ ਪੈਦਲ ਤੁਰ ਕੇ ਆਈ ਆ ਤੁਸੀਂ ਦੇਖ ਰਹੇ ਹੋ ਸਿੱਖ ਨੌਜਵਾਨ ਗੁਰਜੰਟ ਸਿੰਘ। ਇਹ ਉਹ ਸਿੱਖ ਨੌਜਵਾਨ ਹੈ ਜਦੋਂ ਕਿਸਾਨੀ ਸੰਘਰਸ਼ ਹੋਇਆ, ਇਸ ਨੌਜਵਾਨ ਤੇ ਪੁਲਿਸ ਨੇ ਕਰਨਾਲ ਵਿਖੇ ਤਸ਼ੱਦਦ ਕੀਤਾ। ਪਹਿਲਾਂ ਇਹਨਾਂ ਦੀਆਂ ਲੱਤਾਂ ਦੇ ਉੱਤੇ ਡਾਂਗਾ ਮਾਰੀ ਗਈਆਂ, ਉਸ ਤੋਂ ਬਾਅਦ ਇਹਨਾਂ ਦੇ ਬਾਹਾਂ ਦੇ ਉੱਤੇ ਡਾਂਗਾ ਮਾਰੀ ਗਈਆਂ। ਫਿਰ ਜਦੋਂ ਫਿਰ ਵੀ ਸਿੰਘ ਜਕਾਰੇ ਛੱਡਣੋਂ ਨਹੀਂ ਹਟਿਆ ਤੇ ਜ਼ਾਲਮਾਂ ਨੇ ਸਿੰਘ ਦੀ ਅੱਖ ਭੰਨੀ। ਸੋ ਗੁਰੂ ਦੀ ਕਿਰਪਾ ਨਾਲ ਅੱਖ ਦਾ ਬਚਾਅ ਹੋ ਗਿਆ, ਠੀਕ ਰਿਹਾ। ਸੋ ਮੇਰੀ ਬੇਨਤੀ ਹੈ ਕਿ ਭਾਈ ਗੁਰਜੰਟ ਸਿੰਘ ਜੀ ਉਹ ਕੇਵਲ 2-3 ਮਿੰਟਾਂ ਲਈ ਸੰਗਤਾਂ ਦੇ ਸਾਹਮਣੇ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਸਭ ਨੂੰ ਪਤਾ ਹੈ ਕਿ ਬੜਾ ਲੰਮਾ ਸਮਾਂ ਹੋ ਗਿਆ ਸਾਡੇ ਕੌਮੀ ਯੋਧਿਆਂ ਨੂੰ ਜੇਲ੍ਹਾਂ ਦੇ ਅੰਦਰ, ਲੇਕਿਨ ਭਾਰਤ ਦੀ ਸਰਕਾਰ ਅੱਜ ਤੱਕ ਵੀ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ। ਉਸ ਦੀ ਰਿਹਾਈ ਦੇ ਲਈ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਜਿਹੜੀ ਕੌਮ ਨੂੰ ਚਿੱਠੀ ਲਿਖੀ ਗਈ ਹੈ ਕਿ ਸਾਰੇ ਇਕੱਤਰਤ ਹੋ ਕੇ ਆਪਾਂ ਹੱਲਾ ਮਾਰ ਕੇ ਆਪਣੇ ਬੰਦੇ ਸਿੰਘਾਂ ਨੂੰ ਰਿਹਾ ਕਰਾਈਏ। ਸੋ ਉਸੇ ਨੂੰ ਹੀ ਮੁੱਖ ਰੱਖ ਕੇ ਜਦੋਂ 7 ਜਨਵਰੀ ਨੂੰ ਮੋਰਚਾ ਲੱਗਾ ਸੀਗਾ, ਉਸ ਟਾਈਮ ਵੀ ਹਰਿਆਣਾ ਦੀ ਸੰਗਤ, यूपी ਦੀ ਸੰਗਤ ਵੀ ਪਹੁੰਚੀ ਸੀ, ਰਾਜਸਥਾਨ ਦੀ ਸੰਗਤ ਵੀ ਪਹੁੰਚੀ ਸੀ ਇਸ ਕੌਮੀ ਇਨਸਾਫ ਮੋਰਚੇ ਦੇ ਵਿੱਚ। ਸੋ ਅਸੀਂ ਬਾਪੂ ਜੀ ਨਾਲ ਵਾਅਦਾ ਕਰਕੇ ਗਏ ਸੀਗੇ ਕਿ ਨੈਕਸਟ ਟਾਈਮ ਅਸੀਂ ਜ਼ਰੂਰ ਆਵਾਂਗੇ। ਇਹ ਸਾਡੇ ਆਪਣੇ ਕਾਰਜ ਨੇ, ਧੰਨ ਤੁਸੀਂ ਹੋ। ਦਿਨ ਉਹਨਾਂ ਦੇ ਸਮਰਥਕ ਆਪਣੀ ਛਾਤੀ ਘੁੱਟ-ਘੁੱਟ ਕੇ ਉਹਨਾਂ ਨੂੰ ਪਰੋਲ ਤੇ ਬਾਹਰ ਮੰਗਵਾ ਲੈਂਦੇ ਨੇ, ਲੇਕਿਨ ਸਾਡੀ ਕੋਈ ਰਿਹਾਈ ਨਹੀਂ।
किसी हिंदी के शायर ने बहुत सोना क्या है कि ये पेड़ कटने का किस्सा ना होता अगर कुहाड़ी में लकड़ी का हिस्सा ना होता, हम कभी हार ना होते अगर हमारे अपने गद्दार ना होते। ਅਸੀਂ कभी हार ना होंगे। अज भी असी किसी तो हारते नहीं, अज भी किसी तो घट नहीं। अज जो करनाल की धरती तो ये नौजवान वीर पहुंचे ने, ना ये कोई मेरी अगवाई च पहुंचे ने, ना किसी होर दी अगवाई च पहुंचे ने। ये भाई जगतार सिंह हवारा दा दर्द लैके पहुंचे ने। सानू अज पता लगा है कि बेड़ियां दे विच जकड़ियां दा दर्द की हुंदा है। सानू अज समझ लगी है कि ये बेड़ियां किवें पाईयां जांदियां ने। ये ते असी अपने पक्षों पाईयां ने, जड़ियां सरकार ने पवाईयां ने ओ किड्डियां चंगियां समझदे होवोगे। सो सारे पंजाब, सारी सिख कौम नू साडी हथ जोड़ के बेनती है कि ये कौम दी गल है, इहदे विच हल्ला मार के पुजो ਅਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜੇ ਵੀ ਜੁਰਮ ਦੇ ਨਾਲ ਸਾਨੂੰ ਟੱਕਰ ਲੈਣੀ ਪਈ ਅਸੀਂ ਲਵਾਂਗੇ, ਅਸੀਂ ਪਿਛਾਂ ਨਹੀਂ ਹਟਾਂਗੇ। ਸੋ ਦਾਸ ਖਿਮਾ ਦਾ ਜਾਚਕ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀ ਸੰਗਤ ਹਰਿਆਣੇ ਤੋਂ ਕਰਨਾਲ ਤੋਂ ਪੈਦਲ ਆਈ ਹੈ, ਉਹਨਾਂ ਨਾਲ ਇੱਕ ਸਿੱਖ ਨੌਜਵਾਨ ਹੈ, ਸਿਰਫ ਫਤਿਹ ਹੀ ਬੁਲਾਉਣੀ 1 ਮਿੰਟ ਦੇ ਲਈ। ਭਾਈ ਨਰਵੈਰ ਸਿੰਘ ਰੱਤਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰੂ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਹੱਕ ਨਹੀਂ ਬਣਦਾ ਜਦੋਂ ਪਾਠ ਜਾਂ ਕੀਰਤਨ ਦਾ ਟਾਈਮ ਹੋਵੇ ਤੇ ਅਸੀਂ ਆਪਣੀਆਂ ਗੱਲਾਂ ਰੱਖੀਏ। ਗੱਲਾਂ ਬਹੁਤ ਨੇ ਪਰ ਹੁਣ ਟਾਈਮ ਜਿਹੜਾ ਉਹ ਰਹਿਰਾਸ ਸਾਹਿਬ ਦਾ ਹੈ, ਤੇ ਜੇ ਟਾਈਮ ਮਿਲਿਆ ਤੇ ਸਵੇਰੇ ਸੰਗਤ ਦੇ ਜ਼ਰੂਰ ਰੂਬਰੂ ਹੋਵਾਂਗੇ। ਪਰ ਇੱਕ ਜਕਾਰਾ ਉਹਨਾਂ ਸਿੰਘਾਂ ਲਈ ਜਿਨ੍ਹਾਂ ਨੇ ਪੰਥ ਨੂੰ ਇੰਨਾ ਬਲਸ਼ਾਲੀ ਤੇ ਮਹਾਨ ਬਣਾਉਣ ਵਾਸਤੇ ਸ਼ਹੀਦੀਆਂ ਦਿੱਤੀਆਂ ਔਰ ਆਪਣੀਆਂ 32 ਸਾਲਾਂ ਤੋਂ ਬੰਦੀ ਬਣ ਕੇ ਆਪਣੀ ਕੌਮ ਦੀ ਸੇਵਾ ਕੀਤੀ। ਉਹਨਾਂ ਲਈ ਇੱਕ ਜਕਾਰਾ ਬਣਦਾ ਹੈ, ਬੋਲੇ ਸੋ ਨਿਹਾਲ। ਸੋ ਜਿਹੜੀ ਸੰਗਤ ਕਰਨਾਲ ਤੋਂ ਪੈਦਲ ਚੱਲ ਕੇ ਆਈ ਏ, ਇਹਨਾਂ ਦਾ ਸਿਰਫ ਇੱਕੋ ਮਿਸ਼ਨ ਹੈ ਕਿ ਆਪਾਂ ਪੂਰੀ ਸਿੱਖ ਕੌਮ ਨੂੰ ਜਗਾਈਏ ਔਰ ਆਪਣੇ ਜਿੰਨੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਵਾਈਏ। ਅਸੀਂ ਹਰਿਆਣੇ 'ਚ ਥੋੜੀ ਗਿਣਤੀ 'ਚ ਸਿੱਖ ਹਾਂ, ਪਰ ਤੁਸੀਂ ਪੰਜਾਬ ਦੇ ਵਿੱਚ ਬੜੀ ਗਿਣਤੀ ਤੋਂ ਸਿੱਖ ਹੋ। ਅਸੀਂ ਤੁਹਾਡੇ ਨਾਲ ਬੜਾ ਪਿਆਰ ਰੱਖਦੇ ਆ। ਜੇ ਤੁਸੀਂ ਇੱਕ ਪਿੰਡ ਚੋਂ ਨਿਕਲੋਗੇ ਨਾ ਤੇ ਅਸੀਂ ਆਪਣੇ ਸਾਰੇ ਪਿੰਡਾਂ ਚੋਂ ਨਿਕਲਾਂਗੇ। ਤੁਸੀਂ ਵੱਧ ਤੋਂ ਵੱਧ ਆਪਣਾ ਕੌਮ ਦਾ ਦਰਦ ਲੈ ਕੇ ਆਓ ਤੇ ਸਾਨੂੰ ਵੀ ਨਾਲ ਲੈ ਕੇ ਉਹਨਾਂ ਭਰਾਵਾਂ ਦੀ ਰਿਹਾਈ ਦਾ ਕੋਈ ਉਪਰਾਲਾ ਕਰੋ। ਔਰ ਜਿਹੜਾ ਵੀ ਕੋਈ ਆਪਾਂ ਅੱਜ ਤੱਕ ਇਹ ਜਿੰਨਾ ਵੀ ਚੱਲਦਾ ਪਿਆ ਨਾ, ਇਹਦੇ 'ਚ ਇੱਕ ਮੈਂ ਹੁਣ ਸੁਣਨਾ ਪਿਆ ਸਾਂ, ਉਹ ਛੋਟੀ ਜੀ ਗੱਲ ਕਰਨੀ ਹੈ ਕਿ ਸਾਡੇ ਦੇ ਵਿੱਚ ਮੈਂ ਬੜੀ ਹੋ ਗਈ ਕਿ ਜੋ ਵੀ ਆਪਾਂ ਕੰਮ ਕੌਮ ਲਈ ਛੋਟਾ ਕਰਨੇ ਆ ਪਰ ਉਹਦੇ ਵਿੱਚ ਆਪਾਂ ਆਪਣੇ ਗੀਤ ਬੜੇ ਗਾਣੇ ਆ। ਉਹ ਛੱਡੀਏ, ਜਿੱਦਣ ਆਪਾਂ ਵਡਿਆਈ ਆਪਣੀ ਦੂਜੇ ਨੂੰ ਦੇਣ ਲੱਗ ਪਏ ਉਦੋਂ ਕੌਮ ਵੀ ਅੱਗੇ ਲੱਗੇਗੀ ਤੇ ਇਹ ਸਾਰੇ ਕਾਰਜ ਸਫਲੇ ਹੋਣ ਦੇ। ਇੱਕ ਸਾਡੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵਾਂ, ਮੈਂ ਦੀ ਗੱਲ ਕਿ ਭਾਈ ਮਹਿੰਦਰ ਸਿੰਘ ਜਿੰਨਾ ਸਟੱਪਣੀ ਬੰਮ ਚਲਾ ਕੇ ਉਹਨੂੰ ਸੌਦੇ ਸਾਧ ਨੂੰ ਗੱਡੀ ਚੜਾਉਣ ਬਾਰੇ ਉਪਰਾਲਾ ਕੀਤਾ, ਪਰ ਉਹਨਾਂ ਅੱਜ ਤੱਕ ਕਦੀ ਇਹ ਨਾਂ ਨਹੀਂ ਲਿਆ ਔਰ ਨਾ ਹੀ ਕੌਮ ਨੇ ਕਦੀ ਉਹਨਾਂ ਦਾ ਨਾਂ ਲਿਆ ਹੈ। ਕੌਮ ਵੀ ਉਹਨਾਂ ਨੂੰ ਭੁੱਲ ਗਈ ਏ ਤੇ ਉਹ ਤੇ ਆਪਣੇ ਆਪ ਨੂੰ ਭੁਲਾ ਕੇ ਬੈਠੇ ਨੇ, ਸਾਡੇ ਵਿੱਚ ਬੈਠੇ ਨੇ। ਹੁਣ ਸ਼ਾਇਦ ਥੋੜਾ ਬਾਹਰ ਗਏ ਨੇ, ਬੜੀਆਂ ਗੱਲਾਂ ਨੇ ਪਰ ਜੇ ਮੌਕਾ ਮਿਲਿਆ ਕੱਲ ਕਰਾਂਗੇ। ਹੁਣ ਗੁਰੂ ਪਾਤਸ਼ਾਹ ਦੇ ਜਿਹੜੇ ਬਖਸ਼ੇ ਸਿਧਾਂਤ ਨੇ ਉਹਨਾਂ ਤੇ ਅਮਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਸ ਹੁਣ ਮਾਤਾ ਜੀ ਵੱਲੋਂ ਫਤਿਹ ਬੁਲਾਈ ਜਾਣੀ ਹੈ ਜਿਹੜੇ 31 ਮੈਂਬਰੀ ਜਥੇ 'ਚ ਗਏ ਨੇ। ਸਾਰੀ ਸਾਧ ਸੰਗਤ ਜੀ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਛੋਟੀ ਜਿਹੀ ਬੇਨਤੀ ਇਹ ਕਰਨਾ ਚਾਹੁੰਦੀ ਹਾਂ ਬਾਪੂ ਜੀ ਅੱਗੇ। ਪਹਿਲੀ ਗੱਲ, ਅਸੀਂ ਇਹਨਾਂ ਦੇ ਕਹਿਣੇ ਤੋਂ ਬਾਹਰ ਹੋ ਨਹੀਂ ਸਕਦੇ, ਪਰ ਜੇ ਅਸੀਂ ਇਹਨਾਂ ਦਾ ਕਹਿਣਾ ਮੰਨਦੇ ਹਾਂ ਤੇ ਇਹਨਾਂ ਨੂੰ ਮਨਵਾ ਵੀ ਸਕਦੇ ਹਾਂ।
ਕੁਝ ਮੇਰੇ ਨਾਲ ਆਈਆਂ ਹੋਈਆਂ ਭੈਣਾਂ ਦੀ ਅੱਜ ਮੇਰੇ ਨਾਲ ਬੜਾ ਗਿਲਾ ਸ਼ਿਕਵਾ ਹੋਇਆ ਵੀ ਤੁਸੀਂ ਇਕੱਲੇ ਚਲੇ ਗਏ। ਅਸੀਂ ਤਾਂ ਘਰੇ ਫਤਿਹ ਬੁਲਾ ਕੇ ਆਏ ਹੋਏ ਹਾਂ ਵੀ ਕੱਲ ਨੂੰ ਉਹ ਬੀਬੀਆਂ ਨੂੰ ਵੀ ਜ਼ਰੂਰ ਭੇਜਿਆ ਜਾਵੇ। ਤੇ ਆਪਾਂ ਇਹ ਕੋਈ ਗਿਣਤੀ ਮਿੰਤੀ ਨਾ ਰੱਖੀਏ, ਕੋਈ ਨਹੀਂ 31 ਦੇ ਅਗਲੀ ਵਾਰੀ ਆਪਾਂ ਨੇ ਭਾਜੀ ਜ਼ਿਆਦਾ ਚੜਾਣੇ, ਨੀਂਦਾ ਜ਼ਿਆਦਾ ਪਾ ਕੇ ਆਣਾ, 51 ਦਾ ਹੀ ਪਾਈ ਆਪੇ। ਜੋ 31 ਨਹੀਂ ਰੱਖ ਸਕਦੇ 51 ਕਿਵੇਂ ਰੱਖਣਗੇ? ਬਸ ਬਾਕੀ ਮੈਂ ਜ਼ਿਆਦਾ ਸਮੇਂ ਨਹੀਂ ਲੈ ਸਕਦੀ ਕਿਉਂਕਿ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰੂ ਕੇ ਨਿਹੰਗ ਸਿੰਘ ਭੁਜੰਗ ਸਿੰਘ ਸੋਦਰ ਦੀ ਚੌਂਕੀ ਲਾਉਣਗੇ। ਸਾਡੇ ਵਿੱਚ ਹੈਡ ਰਾਗੀ ਬਾਬਾ ਬਲਦੇਵ ਸਿੰਘ ਜੀ ਦਿੱਲੀ ਵਾਲੇ ਬੁੱਢਾ ਦਲ ਤੋਂ ਸੋਦਰ ਦੀ ਚੌਂਕੀ ਲਾਉਣਗੇ। ਉਹਨਾਂ ਦੇ ਨਾਲ ਬਾਬਾ ਕੁਲਦੀਪ ਸਿੰਘ ਜੀ ਚੰਡੀਗੜ੍ਹ ਵਾਲੇ ਉਹ ਸੋਦਰ ਦੀ ਚੌਂਕੀ ਲਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਕਿ ਲੰਗਰ ਪ੍ਰਸ਼ਾਦੇ ਛਕ ਕਰਕੇ ਜੋ ਸੰਗਤ ਬਾਹਰ ਵਿਚਰ ਰਹੀ ਹੈ ਉਹ ਗੁਰੂ ਕੇ ਪੰਡਾਲਾਂ ਦੇ ਵਿੱਚ ਦੀਵਾਨਾਂ ਦੇ ਵਿੱਚ ਆ ਕਰਕੇ ਸੱਜਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜਕਾਰੇ ਵਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ ਹੈਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵ ਸਤਿ ਸ੍ਰੀ ਅਕਾਲ। ਗੁਰਵਰ ਕਾਲ ਦੇਖ ਦੇਖ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਹੀ ਮੋਹੀ ਮੋਹੀ ਤੋਹੀ ਤੋਹੀ ਮੋਹੀ ਮੋਹੀ ਤੋਹੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਅੰਤਰ ਕਾ ਜਾਪੈ ਹਮ ਨਾ ਪਾਪ ਕਰੰਤਾ पतत पावन नाम कैसे हम पतत पावन नाम कैसे हम पतत पावन नाम पतत पावन नाम कैसे तो ही मोहि मोहि तो ही मोहि मोहि